ਪੰਜਾਬ ਦੀ ਆਬੋ ਹਵਾ ਬਦਲਦੀ ਨਜ਼ਰ ਆ ਰਹੀ ਆ ਤੇ ਪੰਜਾਬ ਦੇ ਲੋਕ ਇਸ ਵਾਰ ਪੰਥਕ ਧਿਰਾਂ ਨੂੰ ਅੱਗੇ ਕਰਨਾ ਚਾਹੁੰਦੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਹਲਕਾ ਸੰਗਰੂਰ ਦੀਆਂ ਨੇ, ਲੋਕ ਸਭਾ ਹਲਕਾ ਸੰਗਰੂਰ ਪੈ ਜਾਂਦਾ, ਪਰ ਜਿੱਥੇ ਅਸੀਂ ਖੜੇ ਹਾਂ ਇਸ ਵਕਤ ਵਿਧਾਨ ਸਭਾ ਹਲਕਾ ਬਰਨਾਲਾ ਪੈ ਜਾਂਦਾ, ਜਿੱਥੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਰੋਡ ਸ਼ੋਅ ਆ ਜਿਹੜਾ ਉਹ ਉਲੀਕਿਆ ਗਿਆ। ਨੌਜਵਾਨਾਂ ਦਾ ਕਾਫੀ ਭਾਰੀ ਇਕੱਠ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਤੇ ਅਸੀਂ ਇੱਥੋਂ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਜਿਹੜਾ ਨੌਜਵਾਨਾਂ ਦਾ ਜਿਹੜਾ ਗੜ੍ਹ ਆ ਉਹ ਇਸ ਧਰਤੀ ਦੇ ਉੱਪਰ ਜਿਹੜਾ ਕਿ ਆਇਆ ਹੈਗਾ। ਕਈ ਵਾਰ ਇਹ ਹੁੰਦਾ ਅਕਸਰ ਕਿ ਨੌਜਵਾਨ ਜਿਹੜੇ ਆ ਤਾਂ ਜਾਂਦੇ ਨੇ, ਪਰ ਵੋਟਾਂ ਜਿਹੜੀਆਂ ਪਾਰਟੀਆਂ ਨੇ ਉਹ ਦੂਜਿਆਂ ਦੇ ਨਾਲ ਜੁੜੇ ਹੁੰਦੇ ਨੇ। ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਨੌਜਵਾਨ ਨੇ ਇੱਥੇ ਇਕੱਠੇ ਹੋ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਧਾਨ ਸਭਾ ਹਲਕਾ ਬਰਨਾਲੇ ਦੀਆਂ ਤਸਵੀਰਾਂ ਨੇ। ਤਾਂ ਖਾਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਵਾਕਈ ਜਿਹੜਾ ਕਿ ਸਰਦਾਰ ਸਾਹਿਬ ਦੀ ਸਪੋਰਟ ਕਰਨ ਆਏ ਨੇ ਜਾਂ ਇੱਕ ਫੋਟੋ ਕਰਾਉਣ ਆਏ ਨੇ। ਬਾਈ ਜੀ, ਕਿਹੜੇ ਥਾਂ ਤੋਂ ਆਏ, ਕਿਹੜਾ ਪਿੰਡ ਆ ਤੁਹਾਡਾ? ਧਨੌਲਾ ਪਿੰਡ ਆ ਬਾਈ। ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਵਾਕਈ ਮਾਨ ਸਾਹਿਬ ਦੀ ਸਪੋਰਟ ਤੇ ਆਏ ਹੋ ਜਾਂ ਇੱਕ ਯਾਰ ਸਪੋਰਟ ਕਿਉਂ? ਸਾਰਾ ਕੁਝ ਹੀ ਸਾਡਾ ਤੁਹਾਨੂੰ ਮਨਾ ਜੀ, ਹਾਂ ਸਾਰਾ ਕੁਝ ਹੀ ਆ ਬਣੋ ਆਇਆ ਸੀ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ। ਹਾਂਜੀ, ਉਹ ਬੰਦੇ ਨਾ ਖਨੌਰੀ ਬਾਰਡਰ ਤੋਂ ਆਏ ਸਪੈਸ਼ਲ। ਤੁਸੀਂ ਕਿਹੜੇ ਥਾਂ ਤੋਂ ਆਏ ਹੋ ਬਾਈ? ਕਿ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੋਂ ਆਏ ਹੋ? ਹਾਂਜੀ। ਇੱਥੋਂ ਦਾ ਮਾਹੌਲ ਕੀ ਲੱਗ ਰਿਹਾ? ਤੁਸੀਂ ਇੱਥੇ ਮਾਨ ਸਾਹਿਬ ਦੀ ਸਪੋਰਟ ਕਰਨ ਆਏ ਹੋ, ਵੋਟ ਵੀ ਪਾਓਗੇ ਜਾਂ ਇੱਕ ਫੋਟੋ? ਕਈ ਵਾਰ ਨੌਜਵਾਨਾਂ ਦਾ ਅਕਸਰ ਇਹ ਹੁੰਦਾ ਵੀ ਬਾਹਰਲੀਆਂ ਕੰਟਰੀਆਂ ਜਾਣਾ, ਅਮਰੀਕਾ ਜਾਣਾ, ਇੱਕ ਫੋਟੋ ਕਰਾ ਲਓ ਜਾਂ ਕਰ ਲਓ। ਅਸੀਂ ਮਾਨ ਸਾਹਿਬ ਦੀ ਸਪੋਰਟ ਵਾਸਤੇ ਆਏ ਆ, ਆਪਦੇ ਦਿਲੋਂ ਤਹਿਲ ਦਿਲੋਂ ਕਰਕੇ ਆਏ ਆ। ਅਸੀਂ ਤਿੰਨੇ ਜਣੇ ਭਰਾ ਆਏ ਆ, ਆਪਣੇ ਇਲਾਕੇ 'ਚੋਂ ਇਕੱਲੇ ਆਏ ਆ। ਮਾਨ ਸਾਹਿਬ ਦੀ ਫੁੱਲ ਸਪੋਰਟ ਕਰਾਂਗੇ, ਵੱਧ ਤੋਂ ਵੱਧ ਸਪੋਰਟ ਕਰਾਂਗੇ ਜਿੰਨੀ ਹੋ ਸਕਦੀ। ਆਪਣੇ ਏਰੀਏ 'ਚ ਵੀ ਪ੍ਰਚਾਰ ਕਰਦੇ ਪਏ ਆ। ਕੱਲ ਅਸੀਂ ਪ੍ਰੋਫੈਸਰ ਮਹਿੰਦਰਪਾਲ ਦੇ ਨਾਲ ਰੋਡ ਸ਼ੋਅ ਕਰਦੇ ਪਏ ਸੀ, ਅੱਜ ਅਸੀਂ ਇੱਧਰ ਆ ਗਏ ਆ ਰੋਡ ਸ਼ੋਅ ਵਾਸਤੇ। ਸਿਮਰਜੀਤ ਮਾਨ ਦੇ ਨਾਲ ਫੁੱਲ ਸਪੋਰਟ ਹੈ, ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਆ। ਨੌਜਵਾਨੀ ਬਹੁਤ ਨਾਲ ਹੈ, ਸਾਰੇ ਤੁਰ ਰਹੇ ਆ ਵੀਰੇ ਨਾਲ। ਕੀ ਕਹਿੰਦੀ ਹੈ ਹਵਾ? ਕੀ ਕਹਿੰਦੀ ਹੈਗੀ ਸ਼ਹਿਰ ਦੀ ਜਿਹੜੀ ਹਵਾ ਗੀ ਉਹ ਬਦਲੀ ਇਸ ਵਾਰ ਨਜ਼ਰ ਆ ਰਹੀ ਹੈ? ਇਸ ਵਾਰ ਦਾ ਵੀ ਪੰਥ ਦੀ ਪੱਕੀ ਜਿੱਤ ਆ। ਅਸੀਂ ਇੱਕੇ ਪਏ ਝਾੜੂ ਵਾਲੇ ਤੋਂ ਬਹੁਤ ਸਪੋਰਟ ਕਰੀ, ਉਹਨਾਂ ਨੇ ਕੋਈ ਫਾਇਦਾ ਨਹੀਂ ਕਰਿਆ ਸਾਡਾ। ਅਸੀਂ ਸਿਮਰਜੀਤ ਮਾਨ ਦੀ ਬਹੁਤ ਜ਼ਿਆਦਾ, ਸਾਰੇ ਜਿੰਨੇ ਸਾਡੇ ਨੌਜਵਾਨ ਆ ਫੁੱਲ ਸਪੋਰਟ ਕਰਦੇ ਜੀ। ਝਾੜੂ ਵਾਲਿਆਂ ਤੋਂ ਕਿਉਂ ਅੱਕ ਗਏ ਹੋ? ਝਾੜੂ ਵਾਲਿਆਂ ਦੀ ਤਾਂ ਅਜੇ ਸਰਕਾਰ ਹੀ 2 ਸਾਲ ਹੋਇਆ ਕਹਿੰਦੇ ਬੜਿਆਂ ਨੂੰ। ਉਹ ਜੀ ਜਿਹੜੇ ਉਹਨਾਂ ਨੇ ਵਾਅਦੇ ਕਰੇ ਉਹ ਸਾਰੇ ਫੇਕ ਸੀਗੇ ਜੀ। ਬੁੜੀਆਂ ਨੂੰ 1000 ਰੁਪਇਆ ਦੇ ਦੇਣਾ, ਕੋਈ 100 ਦੇ ਦੇਣਾ, ਬਸ ਗੱਲਾਂ ਵਾਲੇ ਨੇ ਜੀ ਉਹ। ਜਾਂ ਇੱਕ ਦੂਜੇ ਨੂੰ ਬਸ ਉਹ ਹੋਰ ਨੂੰ ਨਿੰਦਦਾ, ਕਿਸੇ ਦੀ ਬਾਂਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਇਹ ਬਸ ਇਹਨਾਂ ਕੋਈ ਗੱਲਾਂ ਵਾਲੇ ਨੇ ਸਾਰੇ ਜੀ। ਹਾਂਜੀ ਹਾਂਜੀ। ਇਹ ਸਾਨੂੰ ਫ੍ਰੀ ਤੇ ਰੱਖਣਾ ਚਾਹੁੰਦੇ ਨੇ ਵੀ ਆਪਣੇ ਹੱਕ ਨਾ ਮੰਗ ਸਕਣ। ਜਿਵੇਂ ਕਿ ਕਦੀ ਕੁਛ ਕਹਿ ਦਿੰਦੇ ਅਸੀਂ ਤੁਹਾਨੂੰ ਆਹ ਫ੍ਰੀ ਦੇ ਦਾਂਗੇ, ਅਸੀਂ ਤੁਹਾਨੂੰ ਆਹ ਫ੍ਰੀ ਦਾਂਗੇ। ਸਾਨੂੰ ਫ੍ਰੀ ਕੁਛ ਨਹੀਂ ਚਾਹੀਦਾ, ਸਾਨੂੰ ਸਾਡੇ ਹੱਕ ਚਾਹੀਦੇ, ਸਾਨੂੰ ਸਾਡੇ ਰਾਈਟ ਚਾਹੀਦੇ ਨੇ। ਸਾਡੇ ਕੋਲ ਰਾਈਟ ਹੋਏਗਾ ਅਸੀਂ ਆਪ ਸਾਰਾ ਕੁਝ ਆਪ ਕਮਾ ਸਕਦੇ ਹਾਂ, ਕਰ ਸਕਦੇ ਹਾਂ। ਇਹ ਜਿਹੜੀਆਂ ਨਵੀਆਂ ਸਰਕਾਰਾਂ ਆਉਂਦੀਆਂ ਨੇ ਕਹਿੰਦੀਆਂ ਨੇ ਅਸੀਂ ਤੁਹਾਨੂੰ ਨੌਜਵਾਨਾਂ ਨੂੰ ਆਹ ਕਰ ਦਾਂਗੇ, ਤੁਹਾਨੂੰ ਫ੍ਰੀ ਰਾਸ਼ਨ ਦੇ ਦਾਂਗੇ, ਬੀਬੀਆਂ ਦਾ ਕਿਰਾਇਆ ਮਾਫ ਕਰ ਦਾਂਗੇ, ਜਦੋਂ ਕਿ ਇਹ ਸਾਡੇ ਦੇਸ਼ ਦਾ ਲੋਸ ਹੋ ਰਿਹਾ ਨਾ ਕਿ ਵਾਧਾ ਜਾ ਰਿਹਾ ਹੈ। ਇਸ ਕਰਕੇ ਸਿਮਰਜੀਤ ਦੀ ਸੋਚ ਸਾਨੂੰ ਬਹੁਤ ਵਧੀਆ ਲੱਗੀ। ਅਸੀਂ ਸਿਮਰਜੀਤ ਮਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੁੰਦੇ ਹਾਂ ਤੇ ਨਾਲ ਫੁੱਲ ਸਪੋਰਟ ਹੈ ਜੀ ਸਾਡੀ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਲਗਾਤਾਰ ਸਾਂਝੀਆਂ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕਿਵੇਂ ਦਾ ਜਿਹੜਾ ਮਾਹੌਲ ਆ, ਕੀ ਕਹਿੰਦੀ ਹੈ ਇਸ ਵਾਰ ਦੀ ਆਬੋ ਹਵਾ? ਵੈਸੇ ਤਾਂ ਚਲੋ ਤੁਸੀਂ ਮਾਨ ਸਾਹਿਬ ਦੀ ਸਪੋਰਟ ਕਰ ਰਹੇ ਹੋ, ਵੋਟ ਵੀ ਪਾਓਗੇ, ਪਰ ਪੂਰੇ ਨਿਰਪੱਖਤਾ ਦੇ ਨਾਲ ਦੱਸਣਾ। ਪੱਖਤਾ ਤਾਂ ਮੈਂ ਤਾਂ ਪਹਿਲੀ ਗੱਲ ਆਮ ਆਦਮੀ ਪਾਰਟੀ ਨੂੰ ਇਹ ਕਹਿਣੀ ਚਾਹੁੰਦਾ, ਜਿਹੜੀ 2014 ਤੋਂ ਲੈ ਕੇ ਸੰਗਰੂਰ ਨੂੰ ਆਪਦੀ ਰਾਜਧਾਨੀ ਦੱਸਦੀ ਆਉਂਦੀ ਸੀਗੀ, ਉਹਦੀਆਂ ਜੜ੍ਹਾਂ ਤਾਂ 2022 ਦੇ ਵਿੱਚ ਹਿੱਲ ਚੁੱਕੀਆਂ ਸੀਗੀਆਂ, ਪਰ ਐਤਕੀ ਉਹਨੂੰ ਖਾੜ ਕੇ ਇੱਥੋਂ ਜਮਨਾ ਦੇ ਪਾਰ ਸਿੱਟ ਦੇਣਾ, ਆਪਦਾ ਵੀ ਉੱਧਰ ਆਪਦੀ ਰਾਜਧਾਨੀ ਕੋਈ ਲੱਭ ਲੈਣਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰਦੇ ਹਾਂ। ਲਗਾਤਾਰ ਸਾਡਾ ਕੀ ਮਾਹੌਲ ਆ, ਪਿੰਡਾਂ ਦੀ ਨੌਜਵਾਨੀ ਕੀ ਕਰ ਰਹੀ ਆ, ਨੌਜਵਾਨਾਂ ਦੇ ਵਿੱਚ ਰਿਸਪੌਂਸ ਕਿੱਦਾਂ ਦਾ ਗਾ? ਅਸੀਂ ਵੀਰੇ ਦੇਖੋ ਜਾਂਦੇ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਅਪ੍ਰੈਲ ਤੋਂ ਜਾ ਰਹੇ ਹਾਂਗੇ, ਅਪ੍ਰੈਲ ਨਹੀਂ ਕਹਿੰਦੇ ਮਾਰਚ ਦੇ ਐਂਡ ਤੋਂ ਜਾ ਰਹੇ ਹਾਂਗੇ। ਉਸ ਤੋਂ ਲੈ ਕੇ ਅਸੀਂ ਆ ਰਹੇ ਹਾਂ। ਜਿਵੇਂ ਝਾੜੂ ਪਾਰਟੀ ਦਾ ਪਹਿਲਾਂ ਬਣਿਆ ਹੋਇਆ ਸੀ ਹਊਆ ਸੀਗਾ ਵੀ ਹਾਂ ਝਾੜੂ ਪਾਰਟੀ ਸਾਰੀਆਂ ਸੀਟਾਂ ਕੱਢ ਸਕਦੀ ਆ, ਉਸ ਤਰ੍ਹਾਂ ਇਸ ਟਾਈਮ ਆਪਣਾ ਹਊਆ ਵੀ ਆਪਣੀ ਸੀਟਾਂ ਨਿਕਲ ਸਕਦੀਆਂ ਨੇ। ਤੇ ਉਸ ਟਾਈਮ ਕੀ ਸੀ, ਅਸੀਂ ਜਦੋਂ ਜਾਂਦੇ ਸੀ ਪਿੰਡ ਕਹਿੰਦੇ ਸੀ ਝਾੜੂ ਤੋਂ ਅੱਕ ਗਏ। ਬਹੁਤ ਮੁੰਡੇ ਸਾਨੂੰ ਇੱਥੇ ਖੜੇ ਨੇ ਮਿਲਾ ਦੂੰਗਾ ਜਿਹੜੇ ਕਿ ਝਾੜੂ ਤੋਂ ਆਪਣੇ ਇੱਧਰ ਸ਼੍ਰੋਮਣੀ ਅਕਾਲੀ ਦਲ 'ਚੋਂ ਆਏ ਨੇਗੇ। ਤੇ ਉਸ ਤੋਂ ਬਾਅਦ ਕੀ ਆ ਗਏ, ਸਾਨੂੰ ਐਂ ਨਹੀਂ ਪਤਾ ਕਹਿਣਾ ਕੀ ਆ, ਕਹਿਣਾ ਕੀ ਨਹੀਂ ਹੈਗਾ ਉਹਨਾਂ ਨੂੰ। ਸਾਨੂੰ ਘੱਟੋ ਘੱਟ ਇੰਨਾ ਦਾ ਪਤਾ ਸਾਡੀ ਸੋਚ ਕੀ ਆ, ਅੱਗੇ ਜਾ ਕੇ ਕਰਨਾ ਕੀ ਆ। ਉਹਨਾਂ ਨੂੰ ਐਂ ਨਹੀਂ ਪਤਾ ਕਰਨਾ ਕੀ ਆ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਹੀ ਨਹੀਂਗਾ ਨਾ। ਤਾਂ ਅੱਗੇ ਉਹਨੇ ਸੋਚ ਕੇ ਚੱਲੇ ਨੇਗੇ। ਤੁਸੀਂ ਜਦੋਂ ਮਰਜ਼ੀ ਦੇਖ ਲਓ ਉਹਨਾਂ ਦੀ, ਕਦੇ ਵੀ ਜਾ ਕੇ ਦੇਖ ਲਿਓ, ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ, ਅਸੀਂ ਬਦਲਾ ਲਿਆਉਣਾ। ਜਿਵੇਂ ਉਹ ਪਹਿਲਾਂ ਬਦਲਾ ਆਇਆ ਕੀ ਆ, ਸੰਗਤ ਦੀਆਂ ਕਿੰਨੇ ਦੀਪ ਸਿੱਧੂ ਮੂਸੇਵਾਲ, ਕਬੱਡੀ ਖਿਡਾਰੀ ਨੰਗਲ ਅੰਬੀਆਂ, ਉਸ ਤੋਂ ਬਾਅਦ ਤੁਸੀਂ ਹਰਦੀਪ ਸਿੰਘ ਨਿੱਜਰ ਬਾਹਰ, ਕਿੰਨੇ ਕਤਲ ਹੋਏ ਨੇ ਆਪਣੇ ਨੌਜਵਾਨ, ਕੋਈ ਇਨਸਾਫ ਮਿਲਿਆ?
ਕੁਝ ਵੀ ਨਹੀਂ। ਤਾਂ ਸਾਰੇ ਲੋਕ ਬਹੁਤ ਮੁੰਡੇ ਮਿਲਾਓ ਤੁਹਾਨੂੰ, ਅਸੀਂ ਤਾਂ ਪਹਿਲਾਂ ਤੋਂ ਹੀ ਨਾਲ ਆ। ਜਿਹੜੇ ਮੁੰਡੇ ਝਾੜੂ ਪਾਰਟੀ ਤੋਂ ਅੱਕ ਕੇ ਇੱਧਰ ਆਏ ਨੇ, ਤੁਸੀਂ ਮਿਲ ਸਕਦੇ ਹੋ, ਮਿਲਾਵਾਂਗੇ ਤੁਹਾਨੂੰ, ਕੋਈ ਚੱਕਰ ਨਹੀਂ। ਇਹ ਵੀ ਤਾਂ ਬਾਈ ਤੁਸੀਂ ਕਿਹੜੇ ਥਾਂ ਤੋਂ ਆਏ ਹੋ, ਕਿਹੜਾ ਪਿੰਡ? ਕੈਲੀਫੋਰਨੀਆ ਤੋਂ ਆ ਬੇਸਿਕਲੀ, ਉੱਦਾਂ ਬਰਨਾਲੇ ਤੋਂ ਹੀ ਆ ਲੋਕਲ। ਮੈਂ ਵੈਸੇ ਇਲੈਕਸ਼ਨ ਦੇ ਲਈ ਕੈਲੀਫੋਰਨੀਆ ਤੋਂ ਆਇਆ ਹੈਗਾ, ਇਹ ਮੈਂ ਥੋੜ੍ਹੇ ਦਿਨ ਹੀ ਹੋਏ ਆ। ਪਰ ਜਿਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾ ਇੱਥੇ ਜਿਵੇਂ ਲੋਕਾਂ ਦਾ ਹੈਗਾ, ਲੋਕਾਂ ਨੇ ਜਿੱਦਾਂ ਮਾਨ ਸਾਹਿਬ ਨੇ ਸਟੈਂਡ ਨੂੰ ਦੇਖ ਕੇ ਲੋਕਾਂ ਨੇ ਸਟੈਂਡ ਲੈ ਲਿਆ। ਜਿਵੇਂ ਹੁਣ ਤੁਸੀਂ ਦੇਖਦੇ ਹੀ ਆ, ਕੋਈ ਕਿਸੇ ਪਾਰਟੀ ਨੂੰ ਛੱਡ ਕੇ ਆਇਆ, ਪਹਿਲੀ ਗੱਲ ਤਾਂ ਤੁਸੀਂ ਇਹ ਨਹੀਂ ਪਹਿਚਾਣ ਸਕਦੇ ਵੀ ਇਹ ਬੰਦਾ ਅੱਜ ਤੋਂ 3 ਪਾਰਟੀਆਂ ਕਿਹਦੇ ਵਿੱਚ ਸੀਗਾ, ਹੁਣ ਕਿਹਦੇ ਨਾਲ ਆ, ਗਾਂਹ ਨੂੰ ਕਿਹਦੇ ਨਾਲ ਹੋਊਗਾ। ਇਸ ਗੱਲ ਦਾ ਬਹੁਤ ਜ਼ਿਆਦਾ ਇਫੈਕਟ ਜਿਹੜੀ ਮੈਂ ਦੇਖਦਾ ਨਾ ਯੂਥ ਹੈਗਾ ਪਿੰਡਾਂ ਦੇ ਵਿੱਚ, ਤੇ ਉਹਨਾਂ ਨੇ ਜ਼ਿਆਦਾ ਸਟੈਂਡ ਲਿਆ ਵਾ। ਬਾਕੀ ਵੋਟ ਤਾਂ ਯੂਥ ਦੇ ਮਗਰ ਪੈਣੀ ਆ, ਬਾਕੀ ਤਾਂ ਮੈਂ ਦੇਖਦਾ ਨਹੀਂ ਕਿਸੇ ਦੀ ਗੱਲਬਾਤ ਹੈ ਨਹੀਂ ਗੀ ਪਿੰਡਾਂ 'ਚ ਜ਼ਿਆਦਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਕੱਲੇ ਬੰਦੇ ਕੋਲ ਪਹੁੰਚਾਂਗੇ, ਇਕੱਲੇ ਨੌਜਵਾਨ ਪਹੁੰਚ। ਕਿਵੇਂ ਦਾ ਲੱਗਦਾ ਜਿਹੜਾ ਮਾਹੌਲ ਆ ਇਸ ਵਾਰ ਸੰਗਰੂਰ ਦੀ ਆਬੋ ਹਵਾ ਕੀ ਕਹਿ ਰਹੀ ਹੈਗੀ? ਬਾਪੂ ਜਿੱਤੂਗਾ ਬਾਈ ਪੱਕਾ, ਬਾਪੂ ਜਿੱਤੂਗਾ, ਸੀਟ ਲੈ ਕੇ ਜਾਊਗਾ। ਬਾਕੀ ਪਾਰਟੀਆਂ ਤਾਂ ਕਰੀ ਕੁਛ ਨਹੀਂ। ਪਹਿਲਾਂ ਅਸੀਂ ਵੀ ਝਾੜੂ ਨਾਲ ਰਹੇ ਹਾਂ, ਕੁਛ ਨਹੀਂ ਕਰਿਆ। ਮੀਤ ਹਜ਼ਾਰ ਨੇ ਇੱਥੇ ਕੋਈ ਕਾਲਜ ਨਹੀਂ ਆਇਆ, ਕੋਈ ਸਟੇਡੀਅਮ ਨਹੀਂ ਆਇਆ ਕੀ ਆ, ਕੁਛ ਨਹੀਂ ਆਇਆ। ਉਹ ਤਾਂ ਕਹਿੰਦੇ ਸੀ ਮੁਹੱਲਾ ਕਲੀਨਿਕ ਬਣਾ ਤੇ ਨੌਜਵਾਨਾਂ ਨੂੰ ਕਹਿੰਦੇ ਨੌਕਰੀਆਂ ਦਿੱਤੀਆਂ। ਕਲੀਨਿਕ ਤਾਂ ਜਿਹੜੇ ਪੁਰਾਣੇ ਮੁਹੱਲਾ ਕਲੀਨਿਕ ਸੀ ਉਹਨਾਂ ਨੂੰ ਪੇਂਟ ਕਰਕੇ ਮੁਹੱਲਾ ਕਲੀਨਿਕ ਬਣਾ ਤੇ ਉਹਨਾਂ ਨੇ ਕੀ ਕੀਤਾ, ਉੱਥੇ 300 ਤੋਂ 400 ਮੁੰਡਾ ਡੇਲੀ ਗੋਲੀਆਂ ਲੈ ਕੇ ਆਂਦਾ, ਨਸ਼ੇ ਵਾਲੀਆਂ, ਜੀਭ ਵਾਲੀਆਂ। ਆਹ ਕੰਮ ਕੀਤਾ ਉਹਨਾਂ ਨੇ। ਹਸਪੀਟਲ ਤਾਂ ਕੋਈ ਖੋਲਿਆ ਨਹੀਂ ਆਪਣਾ। ਕੋਈ ਮਰੀਜ਼ ਹੋਵੇ ਇੱਥੋਂ ਕੋਈ ਜਾਂਦਾ, ਟੀਕਾ ਲਾ ਕੇ ਕਹਿਣਗੇ ਲੈ ਜਾਓ ਫਿਰੋਜ਼ਪੁਰ, ਲੈ ਜਾਓ ਫਰੀਦਕੋਟ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। 7 ਸਾਲ ਹੋ ਗਏ ਮੀਤੇ ਨੂੰ ਬਰਨਾਲੇ ਦੇ ਵਿੱਚ ਕੀ ਕੀਤਾ, ਕੁਛ ਨਹੀਂ ਕੀਤਾ। ਮਾਨ ਸਾਹਿਬ ਨੂੰ 1.5 ਸਾਲ ਮਿਲਿਆ, 1.5 ਸਾਲ ਦੇ ਵਿੱਚ ਆਪਾਂ ਇੰਨੇ ਕੁ ਕੰਮ ਕਰਤੇ। ਵਾਹਿਗੁਰੂ ਦੀ ਕਿਰਪਾ ਨਾਲ ਆ ਦੇਖ ਲਓ, ਤੁਸੀਂ ਆਪ ਹੀ ਦੇਖਦੇ ਹੁਣ ਕਿੰਨਾ ਰਸ਼ ਹੋਇਆ ਹੋਇਆਗਾ। ਆਉਣ ਵਾਲੇ ਟਾਈਮ ਤੇ ਆਪਾਂ ਨੂੰ 5 ਸਾਲ ਹੋਰ ਮਿਲਦੇ ਆ, ਹੂਮ ਹਮਾ ਕੇ ਕੰਮ ਕਰਾਂਗੇ, ਵਧੀਆ ਤੋਂ ਵਧੀਆ ਵੋਟਾਂ ਪਾਣਗੇ ਲੋਕ। ਤਾਂ ਆਪਾਂ ਪੂਰੀ ਮਿਹਨਤ ਕਰ ਰਹੇ ਆ। ਬਾਕੀ ਉਹ ਮਾਲਕ ਦੀ ਇੱਛਾ, ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ, ਜੋ ਉਹਨਾਂ ਨੇ ਕਰਨਾ ਹੈ ਨਾ। ਸਾਡੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ। ਮਾਨ ਬਾਪੂ ਨੂੰ ਐਤਕੀ ਜਿਤਾਵਾਂਗੇ। ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਹਾਂਜੀ ਬਾਈ ਤੁਸੀਂ ਕੁਝ ਕਹਿ ਰਹੇ ਸੀ। ਇਹ ਪੰਥਕ ਲਹਿਰ ਚੱਲ ਪਈ ਬਾਈ। ਦੇਖੋ ਜਿਵੇਂ ਅੰਮ੍ਰਿਤਪਾਲ ਸਾਹਿਬ ਲੜ ਰਹੇ ਨੇ ਖੰਡੂਰ ਸਾਹਿਬ ਤੋਂ, ਫਰੀਦਕੋਟ ਤੋਂ ਸਰਬਜੀਤ ਲੜ ਰਹੇ ਨੇ, ਇੱਥੋਂ ਮਾਨ ਸਾਹਿਬ ਲੜ ਰਹੇ ਨੇ। ਹੁਣ ਪੰਥਕ ਲਹਿਰ ਚੱਲੂ। ਆਉਣ ਵਾਲੇ ਸਮੇਂ 'ਚ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਬਾਈਕਾਟ ਹੋਣਾ ਬਾਈ ਪੰਜਾਬ 'ਚ। ਜੀ ਬਿਲਕੁਲ। ਤਾਂ ਇਹ ਪੁਰਾਣੇ ਜਥੇਦਾਰ ਨੇ। ਮੋਤੇ ਕਿਵੇਂ ਦਾ ਮਾਹੌਲ ਆ? ਤੁਸੀਂ ਅਕਸਰ ਲੱਖੇ ਦੇ ਨਾਲ ਦੇਖਦੇ ਹੋ ਸਾਨੂੰ, ਮਾਹੌਲ ਕਿਵੇਂ ਆ ਅੱਜ ਤੁਸੀਂ ਇੱਧਰ ਬਰਨਾਲੇ ਵਾਲੀ ਸਾਈਡ ਨੂੰ ਆਏ ਹੋ? ਮਾਹੌਲ ਬਈ ਚਾਰੇ ਸੀਟਾਂ ਦੀ ਪੂਰਾ ਵਧੀਆ। ਖਡੂਰ ਸਾਹਿਬ, ਫਰੀਦਕੋਟ, ਸੰਗਰੂਰ ਤੇ ਬਠਿੰਡਾ, ਚਾਰਾਂ 'ਚ ਜਿਹੜੇ ਜਿੰਨੇ ਨੌਜਵਾਨ ਨੇ ਉਹ ਚਾਰੇ ਸੀਟਾਂ ਪੰਥ ਦੀ ਝੋਲੀ 'ਚ ਪਾ ਕੇ ਦੇਣਗੇ। ਹਾਂਜੀ। ਕੀ ਲੱਗਦਾ ਵੀ ਜਿਵੇਂ ਵਿਰੋਧੀ ਪਾਰਟੀਆਂ ਕਾਫੀ ਕੁਝ ਜਿਹੜਾ ਕਿ ਪ੍ਰਚਾਰ ਰਹੀਆਂ ਨੇ, ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਪਹਿਲਾਂ ਇਹਨਾਂ ਨੂੰ ਜਿਤਾਤਾ ਸੀਗਾ, ਕੁਝ ਵੀ ਨਹੀਂ ਹੋਇਆ, ਕੰਮ ਨਹੀਂ ਹੋਏ ਜਾਂ ਇਹ ਨਹੀਂ ਹੋਇਆ, ਬੜਾ ਕੁਝ ਜਿਹੜਾ ਕਿ ਪ੍ਰਚਾਰਿਆ ਜਾ ਰਿਹਾ ਹੈਗਾ। ਇਹਨਾਂ ਦੇ ਜੀ ਰਾਜ ਸਭਾ ਮੈਂਬਰ ਨੇ, ਉਹ ਰਾਜ ਸਭਾ 'ਚ ਹੀ ਨਹੀਂ ਗਏ। ਇਹ ਆਪਦੀ ਪੀੜੀ ਥੱਲੇ ਸੋਟਾ ਫੇਰਨ। ਸਾਡੇ ਮਾਨ ਸਾਹਿਬ ਨੇ 1.5 ਸਾਲ ਦੇ ਵਿੱਚ ਅਨੇਕਾਂ ਮੁੱਦੇ ਚੱਕੇ। ਭਾਈ ਹਰਦੀਪ ਸਿੰਘ ਨਿੱਜਰ ਦਾ, ਅਵਤਾਰ ਸਿੰਘ ਖੰਡੇਜਾਤ ਦਾ, ਅਨੇਕਾਂ ਮੁੱਦੇ, ਸਿੱਧੂ ਮੂਸੇਵਾਲੇ ਦਾ, ਦੀਪ ਸਿੱਧੂ ਦਾ। ਕੈਂਸਰ ਪੀੜਤਾਂ ਨੂੰ ਇੱਥੇ ਫੰਡ ਪੈਸੇ ਦਿੱਤੇ ਨੇ। ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਆਪਣੀ ਹਾਜ਼ਰੀ ਲੱਗੀ ਹੈਗੀ ਵਿਕਾਸ ਦੇ ਤੌਰ ਤੇ। ਇਹਨਾਂ ਦੇ 7 ਰਾਜ ਸਭਾ ਮੈਂਬਰ ਨੇ। ਕੋਈ ਗਿਆ ਰਾਜ ਸਭਾ 'ਚ? ਹਰਭਜਨ ਸਿੰਘ IPL ਦੇਖੀ ਜਾਂਦਾ। ਰਾਜ ਸਭਾ ਪੈਸਾ ਪੰਜਾਬ ਦਾ, ਨਜ਼ਾਰੇ ਉਹ ਲਈ ਜਾਂਦੇ ਨੇ। ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਬਈ। ਹਾਂਜੀ। ਜਥੇਦਾਰ ਸਾਹਿਬ ਕਾਫੀ ਲੰਬੇ ਸਮੇਂ ਤੋਂ ਤੁਸੀਂ ਮਾਨ ਸਾਹਿਬ ਦੇ ਨਾਲ ਹੋ। ਇਸ ਵਾਰ ਦੀ ਕਹਿੰਦੇ ਹਵਾ ਬਦਲ ਗਈ ਆ, ਕਹਿੰਦੇ ਇਸ ਵਾਰ ਮਾਨ ਸਾਹਿਬ ਨਹੀਂ ਜਿੱਤਦੇ ਇੱਥੋਂ। ਮਾਨ ਸਾਹਿਬ ਦੇ ਜੀ ਇੰਨਾ ਵਧੀਆ ਕੰਪੀਟੀਸ਼ਨ ਮੁਕਾਬਲੇ ਚੱਲ ਰਹੇ ਨੇ। ਗੁਰੂ ਕਿਰਪਾ ਕਰੂ ਆਪਾਂ ਰੋਲ ਦੇਂਗੇ ਬਾਈ ਜੀ। ਲੋਕ ਰੋਲ ਦੇਣਗੇ ਆਪਣੇ ਦਾ ਜੀ। ਇਹ ਤੋਂ ਲੋਕ ਕੱਕੇ ਪਏ ਨੇ ਆਪਣੇ ਤੋਂ। ਦੇਖੋ ਵੀ ਜੀ 2-2.5 ਮਹੀਨਿਆਂ ਬਾਅਦ ਆਪਾਂ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ। ਠੀਕ ਹੈ ਜੀ। 2 ਮਹੀਨਿਆਂ 'ਚ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਆਮ ਆਦਮੀ ਪਾਰਟੀ ਦੇ ਕੰਮ ਕੀ ਹੋਏ ਨੇ। ਕਹਿੰਦੇ ਹੁਣ 2 ਸਾਲਾਂ 'ਚ ਕੰਮ ਹੀ ਬਹੁਤ ਹੋ ਗਿਆ। ਅੱਛਾ ਜੀ। 2.5 ਸਾਲ 'ਚ ਜੋ ਕੰਮ ਕਰਾਏ ਨੇ ਵੀ ਗਿਣਾਦੇ ਨੇ ਕੀ ਕੰਮ ਕਰਾਤੇ। ਕਹਿੰਦੇ ਅਸੀਂ ਬਿਜਲੀ ਮੁਫਤ ਦਿੱਤੀ, ਪਾਣੀ ਲਿਆਤਾ। ਕਹਿੰਦੇ ਹੋਰ ਕੀ ਕਰੀਏ, ਕਹਿੰਦੇ ਜੱਟਾਂ ਦੇ ਲਈ ਇੰਨੇ ਬਹੁਤ ਹੁੰਦਾ। 20,000 ਰੁਪਏ ਪਾਤਾ, ਬੀਬੀਆਂ ਦਾ ਵਾਅਦਾ ਕੀਤਾ ਇਹਨਾਂ ਨੇ। 1000 ਰੁਪਏ ਪਾਤਾ, ਬੀਬੀਆਂ ਜਾ ਕੇ ਪਿੱਟਦੀਆਂ ਨੇ। ਰਾਸ਼ਨ ਕਾਰਡ ਜੀ ਬਣੀ ਕਣਕ ਆਉਂਦੀ ਵੀਰ ਜੀ, ਸੈਂਟਰ ਸਰਕਾਰ ਦੀ ਸੀ। ਰਾਸ਼ਨ ਕਾਰਡ ਕਟਾ ਦੇ ਵੀਰ ਜੀ ਇਹਨਾਂ ਨੇ। ਜਦੋਂ ਪੈਨਸ਼ਨ ਸੀ ਜੀ, ਉਹ ਪੈਨਸ਼ਨ ਕੱਟਦੀਆਂ ਜੀ। ਲੋਕ ਤਾਂ ਤਰ੍ਹਾਂ ਕਰ ਰਹੇ, ਬਹੁਤ ਔਖੇ ਨੇ ਜੀ। ਮਾਨ ਸਾਹਿਬ ਨੇ 3 ਹਸਪੀਟਲ ਲੈ ਕੇ ਆਏ ਜੀ, ਬਰਨਾਲਾ, ਸੰਗਰੂਰ ਤੇ ਮਲੇਰਕੋਟਲੇ ਲਈ। ਜੋ ਬਿਜਲੀ ਤਾਰਾਂ ਪਈਆਂ ਹੋਈਆਂ ਨੇ ਜੀ, ਅੰਡਰਗਰਾਊਂਡ ਲਈ 351 ਕਰੋੜ ਰੁਪਏ ਇਹ ਆ ਚੁੱਕਿਆ ਜੀ। 2025 ਦਸੰਬਰ ਤੱਕ ਇਹ ਸਾਰੇ ਅੰਡਰਗਰਾਊਂਡ ਹੋ ਜਾਣਗੀਆਂ ਜੀ। ਮਾਨ ਸਾਹਿਬ ਜਿੰਨਾ ਟਾਈਮ ਮਿਲਿਆ ਸੀ ਜੀ, ਉਹ ਤੋਂ ਵੱਧ ਕੰਮ ਕਰ ਰਹੇ ਨੇ ਜੀ। ਬਿਲਕੁਲ ਬਾਈ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਪਹਿਲਾਂ ਤਾਂ ਇਹ ਦੱਸ ਦਿਓ। ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਸਿਮਰਜੀਤ ਮਾਨ ਨਾਲ ਵੀਰੇ। ਸਿਮਰਜੀਤ ਸਿੰਘ ਮਾਨ ਨਾਲ। ਹਾਂਜੀ ਹਾਂਜੀ।
ਕੀ ਲੱਗਦਾ ਵੀ ਇੱਥੋਂ ਦੀ ਜਿਹੜੀ ਮਾਹੌਲ ਆ, ਹਵਾ ਜਿਹੜੀ ਕਿ ਬਦਲੀ ਹੈਗੀ ਕੁਛ? ਹਾਂਜੀ ਪੂਰੀ ਫੁੱਲ ਵੀਰੇ। ਕਿਉਂਕਿ ਅਸੀਂ ਇਕੱਠ ਦੇਖਦੇ ਹਾਂ, ਖਹਿਰਾ ਸਾਹਿਬ ਦੇ ਨਾਲ ਵੀ ਉਨਾ ਹੀ ਹੁੰਦਾ, ਮੀਤ ਹੇਅਰ ਦੇ ਨਾਲ ਵੀ ਉਨਾ ਹੀ ਹੁੰਦਾ, ਹਰ ਇੱਕ ਦੇ ਨਾਲ ਉਨਾ ਹੀ ਹੁੰਦਾ। ਹਾਂਜੀ ਪਰ ਵੀਰੇ ਇੱਧਰ ਸਪੋਰਟ ਥੋੜੀ ਵੱਧ ਹੈਗੀ ਇਸ ਵਾਰ, ਕਿਉਂ ਨਵਾਂ ਯੂਥ ਬਹੁਤ ਹੈ ਇਸ ਵਾਰ ਇੱਧਰ। ਸਰਪੰਚ ਸਾਹਿਬ, ਇਹ ਮਾਹੌਲ ਜੋ ਬਦਲਿਆ, ਨੌਜਵਾਨਾਂ ਦੀ ਜੋ ਰਾਜਨੀਤੀ ਦੇ ਵਿੱਚ ਪੈਰ ਧਰਿਆ ਨੌਜਵਾਨਾਂ ਨੇ, ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਇਹ ਮਾਹੌਲ ਦਾ ਜੀ ਸਾਰੇ ਬੱਚੇ ਦੇ ਵਿੱਚ ਛਾਇਆ ਪਿਆ ਹੈ ਕਿ ਇਹਨਾਂ ਲੋਕਾਂ ਨੇ ਲੁੱਟਿਆ, ਲਾਰੇ ਲਾਇਆ, ਨਾਅਰੇ ਲਾਇਆ। ਸਿਮਰਜੀਤ ਮਾਨ ਇੱਕੋ ਹੀ ਬੰਦਾ ਹੈ ਕੌਮ ਦਾ ਜਿਹੜਾ ਨੱਕ ਦੀ ਸੇਧ ਨਾਲ ਹੀ ਚੱਲ ਰਿਹਾ ਹੈ। ਹਰੇਕ ਕੌਮ ਦੀ ਗੱਲ ਕਰਦਾ ਹੈ, ਚਿੱਟੇ ਤੇ ਗੱਲ ਕਰਦਾ ਹੈ, ਪਾਣੀਆਂ ਤੇ ਗੱਲ ਕਰਦਾ ਹੈ। ਇਹ ਜਿਹੜੀ ਹਵਾ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਸਰਕਾਰਾਂ ਨੇ ਅੰਦਰ ਦਿੱਤਾ ਹੈ। ਕਿਉਂ ਦਿੱਤਾ? ਜਿਹੜਾ ਸ਼ਰੇਆਮ ਚਿੱਟਾ ਚੱਲ ਰਿਹਾ ਹੈ, ਧੜਾ ਧੜ ਚਿੱਟੇ ਨਾਲ ਨੌਜਵਾਨੀ ਮਰ ਰਹੀ ਹੈ। ਚਿੱਟੇ ਦਾ ਮੁੱਦਾ ਹੀ ਖਤਮ ਹੈ ਸਰਕਾਰਾਂ ਲਵੇ। ਕੀ ਚਿੱਟਾ ਖਤਮ ਹੋ ਗਿਆ? ਸਾਡੀ ਜਵਾਨੀ ਰੋਲਤੀ, ਸਾਡੀ ਕਿਸਾਨੀ ਰੋਲਤੀ, ਸਾਨੂੰ ਨਵੇਂ ਬਿੱਲ ਲਾਤੇ ਸਰਕਾਰਾਂ ਨੇ। ਇੱਕੋ ਕੌਮ ਦਾ ਯੋਧਾ ਹੈ ਸਿਮਰਨਜੀਤ ਮਾਨ। ਇਹ ਹਵਾ ਨੂੰ ਰੋਕ ਨਹੀਂ ਸਕਦੇ। ਭਾਈ ਅੰਮ੍ਰਿਤਪਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਲੱਖਾ ਸਿੰਘ ਸਧਾਣਾ ਫਰੀਦਕੋਟ ਤੇ ਸਰਬਜੀਤ ਸਿੰਘ ਖਾਲਸਾ, ਇਹ ਚੜ੍ਹਦੀ ਕਲਾ 'ਚ ਹੈ। ਲੋਕਾਂ ਨੂੰ ਪਤਾ ਲੱਗ ਗਿਆ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਭਾਨੇ ਸਿੱਧੂ ਵਰਗੇ ਜਾਗਦੀ ਜ਼ਮੀਰ ਵਾਲੇ ਨੌਜਵਾਨਾਂ ਦੇ ਵਿੱਚ ਇੱਕ ਰੂਹ ਫੂਕ ਦਿੱਤੀ ਹੈ। ਹੁਣ ਇਹ ਹਵਾ ਨਹੀਂ ਰੁਕੇਗੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਧਰਲੇ ਪਾਸਿਓਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਤਸਵੀਰਾਂ ਨੇ ਬਹੁਤ ਕੁਝ ਜਿਹੜਾ ਕਿ ਬਿਆਨ ਕਰਦੀਆਂ ਨੇ। ਮਾਤਾ, ਕਿਵੇਂ ਦਾ ਮਾਹੌਲ ਆ? ਬਾਈ ਖਾਲਸਾ ਬਾਈ ਫਤਿਹ, ਕਿਵੇਂ ਦਾ ਮਾਹੌਲ ਆ ਇੱਥੋਂ ਦਾ ਜੋ ਸੰਗਰੂਰ ਹਲਕੇ ਦਾ ਗਾ? ਬਹੁਤ ਵਧੀਆ ਹੈਗਾ ਬੱਚੀ, ਸਾਨੂੰ ਬਹੁਤ ਉਮੀਦ ਆ ਗਈ, ਮਤਲਬ ਕਿ ਸਾਡੇ ਸਿਮਰਜੀਤ ਮਾਨ ਜੀ ਬਹੁਤ ਵਧੀਆ ਵੋਟ ਲੈ ਕੇ ਜਿੱਤਣਗੇ। ਅਸੀਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਵੀ ਕਰਦੇ ਆਂਗੇ, ਬਹੁਤ ਵਧੀਆ ਹੰਗਾਰਾ ਮਿਲਦਾ ਗਾ ਸਾਨੂੰ। ਜਿਹੜੇ ਝਾੜੂ ਵਾਲੇ ਕਹਿੰਦੇ ਅਸੀਂ ਬੜੇ ਕੰਮ ਕਰੇ ਨੇ, ਕਹਿੰਦੇ 2 ਸਾਲਾਂ ਦੇ ਵਿੱਚ, ਕਹਿੰਦੇ ਕਿ ਤੁਸੀਂ ਸਾਨੂੰ ਇੱਕ ਮੌਕਾ ਹੋਰ ਦੇ ਦਿਓ, 13 ਜਿੱਤ ਕੇ ਭੇਜ ਦਿਓ, 13 ਹੱਥ ਹੋਰ ਦੇ ਦਿਓ, ਭਗਵੰਤ ਮਾਨ ਮੰਗਦਾ। ਨਹੀਂ ਜੀ, ਉਹਨਾਂ ਨੂੰ ਕੁਝ ਨਹੀਂ ਮਿਲਣਾ ਚਾਹੀਦਾ। ਕੀ ਕੀਤਾ ਗਾ ਉਹਨਾਂ ਨੇ ਕਿਸੇ ਵਾਸਤੇ? ਬੱਚੇ ਬੇਰੁਜ਼ਗਾਰ ਫਿਰਦੇ ਆਗੇ, ਗਰੀਬਾਂ ਦੇ ਬੱਚੇ ਸਕਾਲਰਸ਼ਿਪ ਉਹ ਰੋਕੀ ਬੈਠੇ ਆਗੇ, ਜਿਹੜੇ ਕਿ ਮਾਂ-ਬਾਪ ਪਤਾ ਨਹੀਂ ਕਿਵੇਂ ਕਰਕੇ ਉਹਨਾਂ ਦੀਆਂ ਫੀਸਾਂ ਭਰਦੇ ਆਗੇ, ਕੁਝ ਨਹੀਂ ਸੋਚ ਰਹੇ ਬੱਚਿਆਂ ਦੇ ਭਵਿੱਖ ਬਾਰੇ, ਪਰ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਹੁਣ। ਹਾਂਜੀ, ਬਾਕੀ ਸਾਡੇ ਨੌਜਵਾਨਾਂ ਨੂੰ ਇਹੀ ਗੁੱਸਾ ਜ਼ਿਆਦੇ ਆ, ਅਸੀਂ ਕੋਈ ਕੰਮ ਨਹੀਂ ਲੈਣਾ ਇਹਨਾਂ ਤੋਂ। ਸਾਨੂੰ ਤਾਂ ਸਿਰਫ ਇਹ ਸਾਡੇ ਨੌਜਵਾਨੀ ਜਿਹੜੀ ਇਹਨਾਂ ਜੇਲ੍ਹਾਂ ਸਿੱਟੀ ਆ, ਸਾਨੂੰ ਇਹਦਾ ਸਭ ਤੋਂ ਵੱਡਾ ਦੁੱਖ ਆ। ਅਸੀਂ ਨਹੀਂ ਚਾਹੁੰਦੇ ਇਹਨਾਂ ਨੂੰ। ਬਿਲਕੁਲ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਜੋ ਕੁਝ ਬਿਆਨ ਆ ਉਹ ਸਾਹਮਣੇ ਆ, ਜੋ ਕੁਝ ਹੋ ਰਿਹਾ। ਤਾਂ ਅਸੀਂ ਇਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਹੋਰ ਵੀ ਸਾਂਝੀਆਂ ਕਰਾਂਗੇ, ਸਾਂਝੀਆਂ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਜੋ ਰੋਡ ਸ਼ੋਅ ਦੀਆਂ ਤਸਵੀਰਾਂ ਹੋਣੀਆਂ ਉਹ ਵੀ ਸਾਂਝੀਆਂ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਰਨਾਲਾ ਦੀਆਂ ਨੇ, ਜਿੱਥੇ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਕਾਫਲਾ ਜਿਹੜਾ ਕਿ ਚੱਲ ਰਿਹਾ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਹੜੇ ਵੱਧ ਚੜ ਕੇ ਇਸ ਕਾਫਲੇ ਦੇ ਵਿੱਚ ਹਿੱਸਾ ਪਾ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਲੱਗਦਾ ਇਸ ਵਾਰ ਦੀ ਹਵਾ ਕੀ ਕਹਿੰਦੀ ਆ? ਹਵਾ ਕੀ ਕਹਿੰਦੀ ਆ ਇਸ ਵਾਰ ਦੀ? ਹਵਾ ਤਾਂ ਕਿਤੇ ਮਾਨ ਨੂੰ ਵੋਟ ਵਧੀਆ ਗਈ, ਜਿੱਤ ਜਾਣਾ ਪੂਰਾ। ਝਾੜੂ ਵਾਲੇ ਕਹਿੰਦੇ ਅਸੀਂ ਜਿੱਤਾਂਗੇ, ਇਹ ਜਿੱਤੂਗਾ ਮਾਨ, ਜਿੱਤੂ ਮਾਨ। ਅਸੀਂ ਲਗਾਤਾਰ ਇਹ ਕਵਰੇਜ ਕਰ ਰਹੇ ਹਾਂ ਤੁਹਾਡੇ ਨਾਲ, ਜਿਹੜੀਆਂ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਝਾੜੂ ਵਾਲੇ ਕਹਿੰਦੇ ਮਾਨ ਨਹੀਂ ਜਿੱਤਣਾ, ਅਸੀਂ ਜਿੱਤਾਂਗੇ। ਬਾਈ ਜੀ, ਇਹ ਤਾਂ ਪੰਥ ਦੀ ਲੜਾਈ ਆ। ਪੰਥ ਕਿਤੇ ਵੀ ਹਾਰਦਾ ਹੀ ਨਹੀਂ ਹੁੰਦਾ। ਇਹ ਤਾਂ ਛੋਟੀ ਸੋਚ ਦੀਆਂ ਗੱਲਾਂ ਕਰਦੇ ਨੇ, ਦਿੱਲੀ ਦੇ ਦਲਾਲ ਨੇ। ਇਹ ਸਿੱਖਾਂ ਦੇ ਕਿਤੇ ਹੋਈ ਨਹੀਂ। ਨੀਤ ਯਾਰ ਦਾ ਘਰ ਇੱਥੇ ਸਾਹਮਣੇ ਹੀ ਆ, ਕੀ ਕਹਿਣਾ ਚਾਹੋਗੇ? ਬਾਈ ਇੱਥੇ ਕੁੱਟ ਪਈ ਆ ਅਧਿਆਪਕਾਂ ਦੇ, ਕੀ ਕਹਿਣਾ ਚਾਹਣਾ? ਇੱਥੇ ਇਹਦੇ ਨਾਲ ਦੁਕਾਨਾਂ ਨੇ ਪਰਚੂਨ ਦੀਆਂ, ਉੱਥੇ ਹੀ ਚਿੱਟਾ ਮਿਲਦਾ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਨਸ਼ਾ ਇੱਥੋਂ ਹੀ ਮਿਲਦਾ। ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਇਹ ਕਾਫਲਾ ਲੰਬਾ ਅੱਗੇ ਨੂੰ ਵਧ ਰਿਹਾ, ਚੱਲ ਰਹੇ ਹੋ। 120% ਸਰਦਾਰ ਸਿਮਰਜੀਤ ਮਾਨ ਸਾਹਿਬ ਦੀ ਜਿੱਤ ਪ੍ਰਾਪਤ ਹੈ ਜੀ। ਗਰਾਊਂਡ ਪੱਧਰ ਦੇ ਲੋਕ ਨੇ ਜਿਹੜੇ, ਉਹਨਾਂ ਨੇ ਮਨ ਬਣਾ ਲਿਆ ਵੀ ਸਰਦਾਰ ਮਾਨ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਕਿਉਂਕਿ ਜਿਹੜੀਆਂ 70 ਸਾਲ ਤੋਂ ਪਹਿਲਾਂ ਵੀ ਲੋਕ ਅੱਕੇ ਪਏ ਨੇ। ਜਿਹੜਿਆਂ ਨਵੀਆਂ ਆਈ ਸੀਗੇ ਇਹਦਾ 2 ਸਾਲ ਤੋਂ ਇੰਨਾ ਅੱਕ ਗਏ, ਉਹਨਾਂ 70 ਸਾਲ ਤੋਂ ਅੱਕੇ। ਬਿਲਕੁਲ। ਤਾਂ ਅਸੀਂ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕੱਲੇ ਤਾਂ ਇਹ ਤਸਵੀਰਾਂ ਨੇ। ਤਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ।
ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਤੁਹਾਨੂੰ ਦੇਖ ਰਹੇ ਹੋਣੇ ਆ, ਮੁੱਛਾਂ ਨੂੰ ਤਾ ਦਿੰਦੇ। ਤਾਂ ਇੱਥੇ ਸਨਮਾਨ ਤਾਂ ਜਿਹੜਾ ਉਹ ਵੀ ਕੀਤਾ ਜਾਣਾ ਇਹਨਾਂ ਦਾ, ਪਿੱਛੇ ਤੋਂ ਜਿਹੜਾ ਕਿ ਸਨਮਾਨ ਤਾਂ ਉਹ ਕਰ ਰਹੇ ਨੇ ਲੋਕ। ਤਾਂ ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਾਨ ਸਾਹਿਬ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਕਿ ਸਵਾਗਤ ਕੀਤਾ ਜਾ ਰਿਹਾ ਸਰਦਾਰ ਸਿਮਰਜੀਤ ਸਿੰਘ ਮਾਨ ਦਾ। ਮਾਨ ਸਾਹਿਬ ਅੱਜ ਵੱਡੇ ਕਾਫਲੇ ਦੇ ਨਾਲ ਫੇਰ ਚੱਲੇ ਹੋ, ਫੇਰ ਅੱਜ ਮੁੱਛਾਂ ਨੂੰ ਤਾ ਦਿੱਤਾ। ਤੁਹਾਡੀ ਮੁੱਛ ਮੇਥੋਂ ਬਹੁਤ ਵੱਡੀ ਹੈ ਸਰ ਜੀ। ਕਿਵੇਂ ਦਾ ਕੀ ਲੱਗਦਾ ਆ ਮਾਹੌਲ ਕੀ ਕਹਿੰਦਾ? ਦੇਖੋ ਮੇਰੇ ਸ਼ਹਿਰ ਹਰੇ ਭਰੇ ਹੋਣੇ ਚਾਹੀਦੇ ਹੈ। ਨਵਾਂ ਹਸਪੀਟਲ ਆ ਰਿਹਾ 56 ਕਰੋੜ ਦਾ, ਜਿਹਦੇ ਨਾਲ ਸਾਰੇ ਰਾਜਸਥਾਨ, ਹਰਿਆਣੇ, ਹਿਮਾਚਲ, ਮਾਝੇ ਦੇ, JNK ਦੇ ਸਾਰੇ ਮਰੀਜ਼ ਇੱਥੇ ਆਉਣਗੇ। ਇੱਥੇ ਹੋਟਲ ਬਣਨੇ ਹੈ, ਵੱਡਾ ਸ਼ਹਿਰ, ਦੁਕਾਨਾਂ ਹੋ ਜਾਣੀਆਂ, ਟ੍ਰੇਡ ਦਾ ਸੈਂਟਰ ਬਣ ਜਾਣਾ ਤੇ ਕਿਸੇ ਦੇ ਉੱਤੇ ਇਨਕਮ ਟੈਕਸ ED ਦੀ ਰੇਟ ਨਹੀਂ ਮੈਂ ਵੱਜਣ ਦੇਣੀ। ਇਸ ਵਾਰ ਨੌਜਵਾਨੀ ਦਾ ਬੜਾ ਹੜਾ, ਕਹਿੰਦੇ ਸਰਦਾਰ ਸਾਹਿਬ ਨੂੰ ਹੀ ਜਿਤਾਉਣਾ, ਜਿੱਥੋਂ ਵੀ ਜਿਤਾਉਣਾ ਹੈਗਾ। ਬਹੁਤ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹੈ। ਮੰਤਰੀ ਸਾਹਿਬ ਦੇ ਘਰ ਮੂਹਰ ਦੀ ਲੰਘ ਰਹੇ ਹੋ, ਮੀਤ ਹੈਰ ਦੇ ਘਰ ਮੂਹਰ ਦੀ ਲੰਘ ਰਹੇ ਹੋ। ਇੱਧਰ ਸਾਹਮਣੇ ਮੀਤ ਹੈਰ ਦਾ ਘਰ ਆ ਜੀ। ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦਾ ਹੁੰਦਾ, ਬੜੀ ਚੰਗਾ ਹੈ, ਆਪਣਾ ਕੰਮ ਕਰੇ, ਲੋਕਾਂ ਦਾ ਸਵਾਰੇ, ਲੋਕਾਂ ਦੀ ਇਮਦਾਦ ਕਰੇ, ਪਰ ਮੇਰੇ ਖਿਲਾਫ ਸ਼ਿਕਾਇਤਾਂ ਨਾ ਕਰਿਆ ਕਰੇ। ਇਸ ਵਾਰ ਦੀ ਆਬੋ ਹਵਾ ਬਦਲ ਚੁੱਕੀ ਆ, ਪੰਜਾਬ ਕਹਿੰਦੇ ਪੰਥ ਦੀ ਲੜਾਈ ਲੜ ਰਿਹਾ। ਹਾਂ ਬਿਲਕੁਲ ਪੰਥ ਚੱਲ ਰਿਹਾ ਹੁਣ। ਖੰਡੂਰ ਸਾਹਿਬ ਵਾਲੀ ਸੀਟ ਨੂੰ ਲੈ ਕੇ ਕੀ ਕਹੋਗੇ? ਉਹ ਤਾਂ ਆਪਾਂ ਜਿੱਤਾਂਗੇ। ਹਾਂ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਸਰਦਾਰ ਸਾਹਿਬ ਦੇ ਨਾਲ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ। ਤਾਂ ਲਗਾਤਾਰ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਿੱਛੇ ਲੰਬਾ ਕਾਫਲਾ ਜਿਹੜਾ ਕਿ ਰੋਡ ਸ਼ੋਅ ਦਾ ਕਾਫਲਾ ਚੱਲ ਰਿਹਾ ਹੈਗਾ, ਜਿੱਥੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਭਰਮਾ ਜਿਹੜਾ ਕਿ ਹੰਗਾਰਾ ਮਿਲ ਰਿਹਾ ਸਰਦਾਰ ਸਾਹਿਬ ਨੂੰ। ਤਾਂ ਲਗਾਤਾਰ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਜਿਹੜੇ ਜਕਾਰੇ, ਇਹ ਜਿਹੜੇ ਨਾਰੇ ਲੱਗ ਰਹੇ ਨੇ, ਆਪਾਂ ਇਹ ਗੱਡੀ 'ਚ ਚੜ੍ਹ ਜਾਈਏ ਨਾ, ਕਾਫਲਾ ਦਿਖਾ ਦਈਏ ਸਾਰਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੇ ਕਿ ਕਾਫਲੇ ਨੇ ਉਹ ਅੱਗੇ ਵਧ ਰਹੇ ਨੇ, ਅੱਗੇ ਵੱਲ ਜਾਂਦੇ ਕਾਫਲਿਆਂ ਦੀਆਂ ਤਸਵੀਰਾਂ ਨੇ। ਤਾਂ ਇਹਨਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਬਹੁਤ ਕੁਝ ਸਾਂਝਾ ਕਰਨਾ। ਅੱਜ ਜੋ ਭਰਮਾ ਹੰਗਾਰਾ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਮਿਲ ਰਿਹਾ ਹੈ, ਉਸ ਹੰਗਾਰੇ ਦੇ ਤਹਿਤ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਥੋੜੀ ਸਾਈਡ ਤੇ ਕਰ ਲੈ ਗੱਡੀ, ਕਹਿੰਦੇ ਇੱਧਰ ਬਾਈ, ਥੱਲੇ ਵੀ ਲਾਈਵ ਚੱਲੀ ਜਾਂਦਾ। ਤਾਂ ਲਗਾਤਾਰ ਇਹ ਕਾਫਲਾ ਅੱਗੇ ਵੱਲ ਵਧਦਾ ਨਜ਼ਰ ਆ ਰਿਹਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਚਲੋ ਜੀ ਚਲੋ। ਕਹਿੰਦੇ ਮਾਨ ਸਾਹਿਬ ਕਹਿੰਦੇ ਗਰਮੀ ਬਹੁਤ ਆ, ਕਹਿੰਦੇ ਗਰਮੀ ਦੇ ਵਿੱਚ ਕਿੱਦਾਂ ਦਾ ਰੂਟ ਪਲਾਨ ਰਹਿੰਦੇ ਨੇ ਤੁਹਾਡੇ? ਇਹ ਜਿਹੜੀ ਲੂ ਹੈ ਨਾ, ਇਹ ਬੰਦੇ ਨੂੰ ਤਕੜਾ ਕਰ ਦਿੰਦੀ ਹੈ ਜੀ।
ਤੇ ਸਾਡਾ ਪਰਿਵਾਰ ਭਾੜ ਜਾਂਦਾ ਹੁੰਦਾ ਗਰਮੀਆਂ 'ਚ, ਪਰ ਮਈ ਜੂਨ ਦੀ ਲੂ ਨੂੰ ਹੰਢਾ ਕੇ ਜਾਂਦਾ। ਇਹ ਮੈਨੂੰ ਤਕੜਾ ਕਰ ਰਹੀ ਹੈ ਲੂ। ਅੱਜ ਮੁਕਾਬਲਾ ਕਿਸ ਨਾਲ ਮੰਨਦੇ ਹੋ? ਜਿਹੜੇ ਕਾਫਲੇ ਨੂੰ ਦੇਖ ਕੇ ਹੌਸਲਾ ਹੋਇਆ, ਕਹਿੰਦੇ 5 ਸਾਲ ਉਮਰ ਵਧ ਜਾਂਦੀ ਹੈ ਸਾਹਿਬ ਦੀ ਜਦੋਂ ਨੌਜਵਾਨਾਂ ਦੇ ਹੜ ਨੂੰ ਦੇਖਦੇ ਹੋ। ਨਹੀਂ ਵਧਾਉਣਾ ਚਾਹੁੰਦਾ, ਜਿਹੜਾ ਸ਼ੇਰ ਹੁੰਦਾ ਉਹ ਮਰ ਜਾਂਦਾ ਪਰ ਉਹ ਬੁੱਢਾ ਨਹੀਂ ਹੁੰਦਾ। ਬਿਲਕੁਲ, ਤਾਂ ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਥੱਲੇ ਆ ਜਾ। ਤਾਂ ਤੁਸੀਂ ਦੇਖੋ ਕਿ ਜਿਹੜਾ ਇਹ ਹਾੜਾ ਨੌਜਵਾਨਾਂ ਦਾ ਇਹ ਆਇਆ ਹੋਇਆ ਇੱਥੇ, ਤਾਂ ਲਗਾਤਾਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਨੌਜਵਾਨ ਨੇ, ਜੋ ਸੰਗਤ ਆ ਉਹ ਸਵਾਗਤ ਕਰ ਰਹੀ ਆ। ਗਗਨ, ਲਗਾਤਾਰ ਨਾਲੋਂ ਕਿਵੇਂ ਦਾ ਮਾਹੌਲ ਆ, ਕੀ ਰਿਸਪੌਂਸ ਆ ਲੋਕਾਂ ਦਾ? ਬਿਲਕੁਲ। ਸੋ ਜਿਸ ਤਰ੍ਹਾਂ ਦੇ ਨਾਲ ਆਪਾਂ ਐਜ਼ ਮੀਡੀਆ ਇਸ ਸਾਰੇ ਚੀਜ਼ ਨੂੰ ਦੇਖ ਰਹੇ ਹਾਂ, ਤੇ ਜ਼ਰੂਰ ਹੈ ਕਿ 3 ਸੀਟਾਂ ਦੇ ਸਮੀਕਰਨ ਬਦਲੇ ਨੇ। ਬੇਸ਼ੱਕ ਉਹ ਖਡੂਰ ਸਾਹਿਬ ਹੋਵੇ, ਸੰਗਰੂਰ ਹੋਵੇ ਜਾਂ ਫਰੀਦਕੋਟ ਸੀਟ ਦੀ ਗੱਲ ਕਰੀਏ, 3 ਸੀਟਾਂ ਦੇ ਸਮੀਕਰਨ ਪਿਛਲੇ ਕੁਝ ਦਿਨਾਂ 'ਚ ਬਦਲੇ ਨੇ। ਹਾਲਾਂਕਿ ਸੰਗਰੂਰ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਸੰਗਰੂਰ ਦੇ ਸਮੀਕਰਨ ਸਰਕਾਰ ਦੇ ਖਿਲਾਫ ਜਾ ਸਕਦੇ ਨੇ। ਸੋ ਬੀਤੇ ਦਿਨ ਇੱਕ ਸਰਵੇ ਵੀ ਜਿਹੜਾ ਉਹ ਆਇਆ ਹੈ, ਉਸ ਸਰਵੇ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਸੰਗਰੂਰ ਸੀਟ ਹੈ ਸਰਕਾਰ ਲਈ ਜਿੱਤਣੀ ਬਹੁਤ ਔਖੀ ਹੋ ਚੁੱਕੀ ਹੈ। ਸੋ ਉਹ ਚੀਜ਼ ਮੈਨੂੰ ਲੱਗਦਾ ਕਿ ਅੱਜ ਆਪਾਂ ਇਸ ਕਾਫਲੇ ਤੋਂ ਮਹਿਸੂਸ ਕਰ ਸਕਦੇ ਹਾਂ। ਸਰਕਾਰ ਕਹਿੰਦੀ ਕਿ ਸਾਡੀ ਰਾਜਧਾਨੀ ਆ, ਸਾਡਾ ਕਿਲ੍ਹਾ ਗਾ, ਕਹਿੰਦੇ ਅਸੀਂ ਮੁੜ ਤੋਂ ਸਰਜੀਤ ਕੀਤਾ ਕਿਲ੍ਹਾ। ਕਹਿੰਦੇ 3 ਮਹੀਨਿਆਂ ਦੇ ਵਿੱਚ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕੀ ਕੰਮ ਹੋਏ ਨੇ। ਪਰ ਇੱਥੇ ਇਹ ਵੀ ਆ ਕਿ ਜਦੋਂ ਤੁਸੀਂ ਕਿਸੇ ਹਲਕੇ ਦੇ ਵਿੱਚ ਕੰਮ ਕਰ ਰਹੇ ਹੋਵੋ, ਜਦੋਂ ਕਿਸੇ ਹਲਕੇ 'ਚ ਵਿਚਰ ਰਹੇ ਹੋਵੋ, ਤੁਹਾਨੂੰ ਉੱਥੋਂ ਮੰਤਰੀ ਉਤਾਰਨਾ ਪੈ ਜਾਵੇ ਤਾਂ ਇੱਥੋਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੱਕ ਮੌਜੂਦਾ ਮੰਤਰੀ ਤੁਸੀਂ ਮੈਦਾਨ ਦੇ ਵਿੱਚ ਉਤਾਰ ਰਹੇ ਹੋ। ਇੱਥੋਂ ਇਹ ਸਾਫ਼ ਹੈ ਕਿ ਤੁਹਾਨੂੰ ਮੁਕਾਬਲਾ ਫਸਵਾ ਨਜ਼ਰ ਆ ਰਿਹਾ। ਨਹੀਂ ਤਾਂ ਤੁਸੀਂ ਪਿਛਲੀ ਵਾਰ ਜਿਵੇਂ ਗੁਰਮੇਲ ਘਰਾਚੋ ਹੋਣਾ ਨੂੰ ਉਤਾਰਿਆ ਗਿਆ, ਉਸ ਤਰ੍ਹਾਂ ਦੇ ਨਾਲ ਤੁਸੀਂ ਕੋਈ ਕੈਂਡੀਡੇਟ ਦੇ ਸਕਦੇ ਸੀ। ਜਦੋਂ ਤੁਹਾਨੂੰ ਪਤਾ ਹੈ ਕਿ ਮੁਕਾਬਲਾ ਫਸਵਾ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਕੋਈ ਵੱਡਾ ਚਿਹਰਾ ਜਿਹੜਾ ਤਾਰਨ ਦੀ ਕੋਸ਼ਿਸ਼ ਜ਼ਰੂਰ ਕਰੋਗੇ। ਸੋ ਉਸੇ ਤਰਜ਼ ਦੇ ਉੱਤੇ ਮੰਨ ਸਕਦੇ ਹਾਂ ਕਿ ਇੱਥੇ ਮੁਕਾਬਲਾ ਸਰਕਾਰ ਵੀ ਕਿਤੇ ਨਾ ਕਿਤੇ ਮੰਨ ਚੁੱਕੀ ਹੈ ਕਿ ਮੁਕਾਬਲਾ ਫਸਵਾ ਹੋ ਚੁੱਕਿਆ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਇਹ ਸਾਡੇ ਨਾਲ ਸਾਡੇ ਸਹਿਯੋਗੀ ਪੱਤਰਕਾਰ ਸੀਗੇ ਜਿਹੜੇ ਲਗਾਤਾਰ ਇਸ ਮੁਹਿੰਮ ਨੂੰ ਕਵਰ ਕਰ ਰਹੇ ਨੇ, ਇਸ ਕਾਫਲੇ ਨੂੰ ਕਵਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਕਵਰ ਕਰ ਰਹੇ ਨੇ। ਤਾਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਹਰ ਇੱਕ ਤੋਂ ਪੁੱਛਾਂਗੇ, ਹਰ ਇੱਕ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦੀ ਆਬੋ ਹਵਾ ਕੀ ਕਹਿੰਦੀ ਆ, ਕਿਉਂਕਿ ਖਾਸ ਕਰਕੇ ਆ ਦੇਖੋ ਇਹ ਜਨੂਨ ਆ, ਇਹ ਲੋਕਾਂ ਦਾ ਜਨੂਨ ਆ। ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਦਿਖਾ ਰਹੇ ਹਾਂ। ਜਿਸ ਤਰ੍ਹਾਂ 2022 ਦੇ ਵਿੱਚ ਇੱਕ ਹਵਾ ਚੱਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਬਦਲਾਅ ਚੱਲਿਆ, ਤਾਂ ਉਸੇ ਤਰ੍ਹਾਂ ਹੀ ਇਸ ਆਧਾਰ ਤੇ ਇਸ ਵਾਰ ਪੰਥਕ ਹਲਕਿਆਂ ਦੇ ਵਿੱਚ ਚਰਚਾ ਗਈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਤਾਵਾਂਗੇ ਜਿਹੜੇ ਲੋਕ ਹਮੇਸ਼ਾ ਹੀ ਪੰਥ ਦੀ ਗੱਲ ਕਰਦੇ ਨੇ, ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦੇ ਨੇ। ਤਾਂ ਇਸ ਵਾਰ ਦੀ ਜਿਹੜੀ ਇਹ ਸੀਟ ਆ, ਅਸੀਂ ਤੁਹਾਨੂੰ ਸੰਗਰੂਰ ਹਲਕੇ ਤੋਂ ਜਿਹੜੀਆਂ ਕਿ ਇਹ ਦਿਖਾ ਰਹੇ ਹਾਂ ਤਸਵੀਰਾਂ, ਜਿਹੜੀਆਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਅੱਗੇ ਹੋਰ ਵੀ ਸਾਂਝਾ ਕਰਾਂਗੇ। ਕਿਉਂਕਿ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਇਸ ਹਲਕੇ ਦੇ ਵਿੱਚ 2 ਮੁੱਖ ਮੰਤਰੀਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਇਸ ਹਲਕੇ ਦੇ ਵਿੱਚ 2 ਰੋਡ ਸ਼ੋਅ ਹੋਰ ਵੀ ਨੇ, ਪਰ ਅੱਜ ਦਾ ਜੋ ਰੋਡ ਸ਼ੋਅ ਆ ਅਸੀਂ ਤੁਹਾਡੇ ਨਾਲ ਹੁਣ ਇਸ ਵਕਤ ਦਾ ਕਵਰ ਕਰ ਰਹੇ ਹਾਂ। ਇਹ ਕਿਹੜਾ ਰੋਡ ਸ਼ੋਅ ਆ? ਇਹ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਕਾਫਲਾ ਉਹ ਚੱਲ ਰਿਹਾ, ਅੱਗੇ ਵੱਧ ਰਹੇ ਨੇ ਲੋਕ, ਤੇ ਵੱਡਾ ਕਾਫਲਾ ਜਿਹੜਾ ਅੱਗੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਉਤਸ਼ਾਹ ਹੈਗਾ ਮਿਲ ਰਿਹਾ ਹੈਗਾ, ਕਿਵੇਂ ਜਿਹੜੇ ਕਿ ਲੋਕ ਨੇ ਦੁਕਾਨਾਂ ਤੋਂ ਬਾਹਰ ਨਿਕਲ ਕੇ ਲੋਕਾਂ ਮਿਲ ਰਹੇ ਨੇ, ਕਿਵੇਂ ਜਿਹੜਾ ਕਿ ਸਵਾਗਤ ਕਰ ਰਹੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਧਰਲੇ ਪਾਸੇ ਤਾਂ ਦਿਖਾ ਦੇ ਕਿ ਕਿਵੇਂ ਜਿਹੜੇ ਕਿ ਲੋਕ ਨੇ ਉਹ ਉਤਸ਼ਾਹ ਦੇ ਨਾਲ ਜਿਹੜਾ ਕਿ ਦੇਖਣ ਦੇ ਲਈ ਆ ਰਹੇ ਨੇ ਬਾਹਰ, ਕਿਵੇਂ ਜਿਹੜੇ ਕਿ ਲੋਕ ਨੇ ਉਹ ਵੀਡੀਓ ਬਣਾ ਰਹੇ ਨੇ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਦੌਰਾਨ ਅਸੀਂ ਤੁਹਾਨੂੰ ਜਿਹੜਾ ਇੱਕ ਰੋਡ ਸ਼ੋਅ ਫਰੀਦਕੋਟ ਦਾ ਦਿਖਾਇਆ ਸੀ, ਤੇ ਅੱਜ ਅਸੀਂ ਜਿਹੜਾ ਰੋਡ ਸ਼ੋਅ ਆ ਉਹ ਇੱਥੋਂ ਦਾ ਦਿਖਾਵਾਂਗੇ। ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਮੌਜੂਦ ਆ। ਅਸਲਾਮ ਅਲੈਕਮ, ਕਿਵੇਂ ਦਾ ਮਾਹੌਲ ਆ, ਕੀ ਹੈ? ਵਧੀਆ ਮਾਹੌਲ ਆ ਬਾਈ ਜੀ, ਜਿੱਤ ਪਰ ਪੱਕੀ ਹੋਊਗੀ ਜੀ। ਹਾਂ, ਵਧੀਆ ਵੋਟਾਂ ਜਿਤਾਵਾਂਗੇ ਮਾਨ ਸਾਹਿਬ ਨੂੰ। ਮਰੇਲਕੋਟਲੇ ਤੋਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਮਾਨ ਸਾਹਿਬ ਨੂੰ ਜੀ। ਹਮੇਸ਼ਾ ਹੀ ਜਿਹੜੀ ਕਿ ਗੱਲ ਰੱਖਦੇ ਆਏ ਨੇ ਮਾਨ ਸਾਹਿਬ, ਮੁਸਲਿਮ ਚਾਹੇ ਦੀ ਬਿਲਕੁਲ ਬਾਨੋ ਦੀ ਗੱਲ ਕਰ ਲਈਏ, ਚਾਹੇ ਦੀ ਬਾਬਰੀ ਮਸਜਿਦ ਦੀ ਗੱਲ ਕਰ ਲਈਏ, ਹਮੇਸ਼ਾ ਹੀ ਗੱਲ ਕਰਦੇ ਆਏ ਨੇ। ਉਹ ਚੀਜ਼ਾਂ ਦਾ ਫੈਕਟ ਪਊ ਪੂਰਾ? ਹਾਂ, ਪੂਰਾ ਪਊਗਾ ਜੀ। ਇਹਨਾਂ ਤੋਂ ਬਿਨਾਂ ਕਿਸੇ ਨੇ ਗੱਲ ਕੋਈ ਨਹੀਂ ਕੀਤੀ ਸਾਡੀ ਜੀ। ਘੱਟ ਗਿਣਤੀਆਂ ਦੇ ਜੋ ਲੀਡਰ ਨੇਗੇ ਸਾਡੇ, ਇਹੀ ਲੀਡਰ ਨੇਗੇ, ਇਹਨਾਂ ਤੋਂ ਕੋਈ ਬਿਨਾਂ ਲੀਡਰ ਨਹੀਂ ਹੈਗਾ ਸਾਡਾ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਜਿਹੜੀਆਂ ਕਿ ਸਾਂਝੀਆਂ ਕਰਦੇ ਰਹਿੰਦੇ ਹਾਂ। ਪਿੱਛੇ ਤੋਂ ਇੱਕ ਵੱਡਾ ਕਾਫਲਾ ਵੀ ਦਿਖਾਵਾਂਗੇ, ਜਿਵੇਂ ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਕਿ
ਇਹ ਇੱਥੇ ਅੱਜ ਸਵਾਗਤ ਕੀਤਾ ਜਾ ਰਿਹਾ। ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਉਹ ਮਿਲ ਰਹੇ ਨੇ, ਮੌਜੂਦਾ MP ਵੀ ਨੇ ਇੱਥੋਂ ਦੇ, ਪਰ ਉਸੇ ਤਰ੍ਹਾਂ ਹੀ ਜਿਹੜਾ ਅਸੀਂ ਤੁਹਾਡੇ ਨਾਲ ਇਹ ਦੇਖੋ ਲੰਬਾ ਕਾਫਲਾ ਜਿਹੜਾ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੱਛੇ ਤੱਕ ਜਿਹੜੀ ਕਿ ਝਾਤ ਕੈਮਰੇ ਦੀ ਜਾਂਦੀ ਆ ਤਾਂ ਉੱਥੋਂ ਤੱਕ ਦੇ ਕਾਫਲੇ ਨੇ ਜਿਹੜੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਉੱਥੋਂ ਤੱਕ ਦੇ ਕਾਫਲੇ ਨੇ। ਹਾਂਜੀ ਨਿਰਭਉ ਜੀ। ਬਈ ਅੱਜ ਮੌਕਾ ਪੰਥ ਦੇ ਉਸ ਜਰਨੈਲ ਦਾ ਸਾਥ ਦੇਣ ਦਾ ਜਿਹਨੇ ਕਦੇ ਕੌਮ ਨੂੰ ਪਿੱਠ ਨਹੀਂ ਦਿਖਾਈ। ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਮਾਣ ਰੱਖਿਆ ਤੇ ਹੁਣ ਵੀ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਣ। ਆ ਕਾਫਲਾ ਦੱਸਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਸੀਟ ਜਿੱਤ ਰਹੇ ਨੇ ਬਹੁਤ ਵੱਡੇ ਮਾਰਜਨ ਨਾਲ। ਜੀ ਬਿਲਕੁਲ। ਹਾਂਜੀ ਤੁਸੀਂ ਕੁਝ ਕਹਿਣਾ? ਹਾਂਜੀ ਅਸੀਂ ਗਾਣਾ ਗਾਉਣਾ ਜੀ। ਹਾਂ ਚਲੋ ਜੀ 1 ਮਿੰਟ ਮਾੜਾ ਜਿਹਾ ਮੈਂ ਭੁੱਲ ਗਿਆ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਬਾਈ ਆਏ ਨੇ ਸਾਡੇ ਕੋਲ, ਕਹਿੰਦੇ ਅਸੀਂ ਵੀ ਕੁਝ ਬੋਲਣਾ ਚਾਹੁੰਦੇ ਹਾਂ, ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਇਆ ਕੁਝ ਯਾਦ? ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਫੂਨਾਂ ਉੱਤੇ ਧਿਆਨ ਜੂਥ ਦਾ ਰੱਖਦੇ ਬਿੜਕ ਪ੍ਰੀਤੀ ਦੀ ਦੇਸ ਵੇਚਣ ਨੂੰ। ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਕਰਜੇ ਥੱਲੇ ਦੱਬਿਆ ਜੱਟ ਹੋਏ ਕੌਡੀ ਵੀ ਨਹੀਂ ਬਚਦੀ। ਪ੍ਰੈਸ ਨੇ ਹੀਰੋ ਬਣਾ ਤੇ ਮੁਜਰਮ ਕੋਈ ਖਬਰ ਨਾ ਲਾਉਂਦਾ ਜੱਟ ਦੀ। ਟੈਂਸ਼ਨ ਦੇ ਵਿੱਚ ਹਰ ਇੱਕ ਬੰਦਾ ਛੇੜ ਕੋਈ ਗੱਲ ਜੱਗ ਬੀਤੀ ਦੀ ਦੇਸ ਵੇਚਣ ਨੂੰ। ਓਏ ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਲਓ ਜੀ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪੋ ਆਪਣੇ ਅੰਦਾਜ਼ ਦੇ ਵਿੱਚ ਜਿਹੜੇ ਲੋਕ ਨੇ ਉਹ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਨੇ। ਕਿਸੇ ਪਾਰਟੀ ਨਾਲ ਸੰਬੰਧਿਤ ਹੋ ਜਾਂ ਵੈਸੇ ਹੀ ਕਾਫਲੇ 'ਚ ਜਾ ਰਹੇ ਹੋ? ਕਾਫਲੇ ਜਾ ਰਹੇ। ਕਾਫਲੇ 'ਚ ਜਾ ਰਹੇ ਹੋ? ਹਾਂਜੀ ਹਾਂਜੀ। ਕੀ ਲੱਗਦਾ ਮਾਹੌਲ ਕੀ ਕਹਿੰਦਾ, ਆਬੋ ਹਵਾ ਕੀ ਕਹਿ ਰਹੀ ਆ? ਵੀ ਮਾਨ ਜਾਊ, ਜਿੱਤ ਜਾਣਾ? ਹਾਂਜੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਗੇ ਚੱਲ ਕੇ ਹੋਰ ਤਸਵੀਰਾਂ ਜਿਹੜੀਆਂ ਕਿ ਉਹ ਵੀ ਸਾਂਝੀਆਂ ਕਰਾਂਗੇ। ਫਿਲਹਾਲ ਇਹ ਬਰਨਾਲੇ ਤੋਂ ਜੋ ਰੋਡ ਸ਼ੋਅ ਸ਼ੁਰੂ ਹੋਇਆ, ਅੱਗੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਭਦੌੜ ਮਹਿਲ ਕਲਾਂ ਤੱਕ ਜਾਵੇਗਾ ਤੇ ਅਸੀਂ ਨਾਲ ਨਾਲ ਕਵਰੇਜ ਕਰਕੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪੰਜਾਬ ਦੀ ਆਬੋ ਹਵਾ ਬਦਲਦੀ ਨਜ਼ਰ ਆ ਰਹੀ ਆ ਤੇ ਪੰਜਾਬ ਦੇ ਲੋਕ ਇਸ ਵਾਰ ਪੰਥਕ ਧਿਰਾਂ ਨੂੰ ਅੱਗੇ ਕਰਨਾ ਚਾਹੁੰਦੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਹਲਕਾ ਸੰਗਰੂਰ ਦੀਆਂ ਨੇ, ਲੋਕ ਸਭਾ ਹਲਕਾ ਸੰਗਰੂਰ ਪੈ ਜਾਂਦਾ, ਪਰ ਜਿੱਥੇ ਅਸੀਂ ਖੜੇ ਹਾਂ ਇਸ ਵਕਤ ਵਿਧਾਨ ਸਭਾ ਹਲਕਾ ਬਰਨਾਲਾ ਪੈ ਜਾਂਦਾ, ਜਿੱਥੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਰੋਡ ਸ਼ੋਅ ਆ ਜਿਹੜਾ ਉਹ ਲੀਕਿਆ ਗਿਆ। ਨੌਜਵਾਨਾਂ ਦਾ ਕਾਫੀ ਭਾਰੀ ਇਕੱਠ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਤੇ ਅਸੀਂ ਇੱਥੋਂ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਜਿਹੜਾ ਨੌਜਵਾਨ ਨੇ, ਨੌਜਵਾਨਾਂ ਦਾ ਜਿਹੜਾ ਗਾੜਾ ਉਹ ਇਸ ਧਰਤੀ ਦੇ ਉੱਪਰ ਜਿਹੜਾ ਕਿ ਆਇਆ ਹੈਗਾ। ਕਈ ਵਾਰ ਇਹ ਹੁੰਦਾ ਅਕਸਰ ਕਿ ਨੌਜਵਾਨ ਜਿਹੜੇ ਆ ਤਾਂ ਜਾਂਦੇ ਨੇ, ਪਰ ਵੋਟਾਂ ਜਿਹੜੀਆਂ ਪਾਰਟੀਆਂ ਨੇ ਉਹ ਦੂਜੀਆਂ ਦੇ ਨਾਲ ਜੁੜੇ ਹੁੰਦੇ ਨੇ। ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਨੌਜਵਾਨ ਨੇ ਇੱਥੇ ਇਕੱਠੇ ਹੋ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਧਾਨ ਸਭਾ ਹਲਕਾ ਬਰਨਾਲੇ ਦੀਆਂ ਤਸਵੀਰਾਂ ਨੇ। ਤਾਂ ਖਾਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਵਾਕਈ ਜਿਹੜਾ ਕਿ ਸਰਦਾਰ ਸਾਹਿਬ ਦੀ ਸਪੋਰਟ ਕਰਨ ਆਏ ਨੇ ਜਾਂ ਇੱਕ ਫੋਟੋ ਕਰਾਉਣ ਆਏ ਨੇ। ਬਈ ਜੀ ਕਿਹੜੇ ਥਾਂ ਤੋਂ ਆਏ, ਕਿਹੜਾ ਪਿੰਡ ਆ ਤੁਹਾਡਾ? ਧਨੌਲਾ ਪਿੰਡ ਆ ਬਾਈ। ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਵਾਕਈ ਮਾਨ ਸਾਹਿਬ ਦੀ ਸਪੋਰਟ ਤੇ ਆਏ ਹੋ ਜਾਂ ਇੱਕ ਯਾਰ ਸਪੋਰਟ ਕਰਦਾ ਸਾਰਾ ਕੁਝ ਹੀ ਸਾਡਾ ਤੁਹਾਨੂੰ ਮਨਾ ਜੀ? ਹਾਂ ਸਾਰਾ ਕੁਝ ਹੀ ਆ। ਆਇਆ ਸੀ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ। ਹਾਂਜੀ ਉਹ ਬੰਦੇ ਨਾ ਖਨੌਰੀ ਬਾਰਡਰ ਤੋਂ ਆਏ ਸਪੈਸ਼ਲ। ਤੁਸੀਂ ਕਿਹੜੇ ਥਾਂ ਤੋਂ ਆਏ ਹੋ ਬਾਈ? ਕਿ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੋਂ ਆਏ ਹੋ? ਹਾਂਜੀ। ਇੱਥੋਂ ਦਾ ਮਾਹੌਲ ਕੀ ਲੱਗ ਰਿਹਾ? ਤੁਸੀਂ ਇੱਥੇ ਮਾਨ ਸਾਹਿਬ ਦੀ ਸਪੋਰਟ ਕਰਨ ਆਏ ਹੋ, ਵੋਟ ਵੀ ਪਾਓਗੇ ਜਾਂ ਇੱਕ ਫੋਟੋ? ਕਈ ਵਾਰ ਨੌਜਵਾਨਾਂ ਦਾ ਅਕਸਰ ਇਹ ਹੁੰਦਾ ਵੀ ਬਾਹਰਲੀਆਂ ਕੰਟਰੀਆਂ ਜਾਣਾ, ਅਮਰੀਕਾ ਜਾਣਾ, ਇੱਕ ਫੋਟੋ ਕਰਾ ਲਓ ਜਾਂ ਕਰ ਲਓ। ਅਸੀਂ ਮਾਨ ਸਾਹਿਬ ਦੀ ਸਪੋਰਟ ਵਾਸਤੇ ਆਏ ਆ, ਆਪਦੇ ਦਿਲੋਂ ਤਹਿਲ ਦਿਲੋਂ ਕਰਕੇ ਆਏ ਆ। ਅਸੀਂ ਤਿੰਨੇ ਜਣੇ ਭਰਾ ਆਏ ਆ, ਆਪਣੇ ਇਲਾਕੇ 'ਚੋਂ ਇਕੱਲੇ ਆਏ ਆ। ਮਾਨ ਸਾਹਿਬ ਦੀ ਫੁੱਲ ਸਪੋਰਟ ਕਰਾਂਗੇ, ਵੱਧ ਤੋਂ ਵੱਧ ਸਪੋਰਟ ਕਰਾਂਗੇ ਜਿੰਨੀ ਹੋ ਸਕਦੀ। ਆਪਣੇ ਏਰੀਏ 'ਚ ਵੀ ਪ੍ਰਚਾਰ ਕਰਦੇ ਪਏ ਆ। ਕੱਲ ਅਸੀਂ ਪ੍ਰੋਫੈਸਰ ਮਹਿੰਦਰਪਾਲ ਦੇ ਨਾਲ ਰੋਡ ਸ਼ੋਅ ਕਰਦੇ ਪਏ ਸੀ, ਅੱਜ ਅਸੀਂ ਇੱਧਰ ਆ ਗਏ ਆ ਰੋਡ ਸ਼ੋਅ ਵਾਸਤੇ। ਸਿਮਰਜੀਤ ਮਾਨ ਦੇ ਨਾਲ ਫੁੱਲ ਸਪੋਰਟ ਹੈ, ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਆ। ਨੌਜਵਾਨੀ ਬਹੁਤ ਨਾਲ ਹੈ, ਸਾਰੇ ਤੁਰ ਰਹੇ ਆ ਵੀਰੇ ਨਾਲ।
ਕੀ ਕਹਿੰਦੀ ਹੈ ਹਵਾ, ਕੀ ਕਹਿੰਦੀ ਹੈਗੀ ਸ਼ਹਿਰ ਦੀ ਜਿਹੜੀ ਹਵਾ ਗਈ ਉਹ ਬਦਲੀ ਇਸ ਵਾਰ ਨਜ਼ਰ ਆ ਰਹੀ ਹੈ? ਇਸ ਵਾਰ ਦਾ ਵੀ ਪੰਥ ਦੀ ਪੱਕੀ ਜਿੱਤਾ। ਅਸੀਂ ਇੱਕੇ ਪਏ ਝਾੜੂ ਵਾਲੇ ਤੋਂ ਬਹੁਤ ਸਪੋਰਟ ਕਰੀ, ਉਹਨਾਂ ਨੇ ਕੋਈ ਫਾਇਦਾ ਨਹੀਂ ਕਰਿਆ ਸਾਡਾ। ਅਸੀਂ ਸਿਮਰਜੀਤ ਮਾਨ ਦੀ ਬਹੁਤ ਜ਼ਿਆਦਾ, ਸਾਰੇ ਜਿੰਨੇ ਸਾਡੇ ਨੌਜਵਾਨ ਆ ਫੁੱਲ ਸਪੋਰਟ ਕਰਦੇ ਜੀ। ਝਾੜੂ ਵਾਲਿਆਂ ਤੋਂ ਕਿਉਂ ਅੱਕ ਗਏ ਹੋ? ਝਾੜੂ ਵਾਲਿਆਂ ਦੀ ਤਾਂ ਜੇ ਸਰਕਾਰ ਹੀ 2 ਸਾਲ ਹੋਇਆ ਕਹਿੰਦੇ ਬੜਿਆਂ ਨੂੰ। ਉਹ ਜੀ ਜਿਹੜੇ ਉਹਨਾਂ ਨੇ ਵਾਅਦੇ ਕਰੇ ਉਹ ਸਾਰੇ ਫੇਕ ਸੀਗੇ ਜੀ। ਬੁੜੀਆਂ ਨੂੰ 1000 ਰੁਪਇਆ ਦੇ ਦੇਣਾ, ਕੋਈ 100 ਦੇ ਦੇਣਾ, ਬਸ ਗੱਲਾਂ ਵਾਲੇ ਨਹੀਂ ਜੀ ਉਹ। ਜਾਂ ਇੱਕ ਦੂਜੇ ਨੂੰ ਬਸ ਉਹ ਹੋਰ ਨੂੰ ਨਿੰਦ ਤਾਂ ਕਿਸੇ ਦੀ ਬਾਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਇਹ ਬਸ ਇਹਨਾਂ ਕੋਈ ਗੱਲਾਂ ਵਾਲੇ ਨੇ ਸਾਰੇ ਜੀ। ਹਾਂਜੀ। ਇਹ ਸਾਨੂੰ ਫ੍ਰੀ ਤੇ ਰੱਖਣਾ ਚਾਹੁੰਦੇ ਨੇ ਵੀ ਆਪਣੇ ਹੱਕ ਨਾ ਮੰਗ ਸਕਣ। ਜਿਵੇਂ ਕਿ ਕਦੀ ਕੁਝ ਕਹਿ ਦਿੰਦੇ ਅਸੀਂ ਤੁਹਾਨੂੰ ਆਹ ਫ੍ਰੀ ਦੇ ਦਾਂਗੇ, ਅਸੀਂ ਤੁਹਾਨੂੰ ਆਹ ਫ੍ਰੀ ਦਾਂਗੇ। ਸਾਨੂੰ ਫ੍ਰੀ ਕੁਝ ਨਹੀਂ ਚਾਹੀਦਾ, ਸਾਨੂੰ ਸਾਡੇ ਹੱਕ ਚਾਹੀਦੇ, ਸਾਨੂੰ ਸਾਡੇ ਰਾਈਟ ਚਾਹੀਦੇ ਨੇ। ਸਾਡੇ ਕੋਲ ਰਾਈਟ ਹੋਏਗਾ ਅਸੀਂ ਆਪ ਸਾਰਾ ਕੁਝ ਆਪ ਕਮਾ ਸਕਦੇ ਹਾਂ, ਕਰ ਸਕਦੇ ਹਾਂ। ਇਹ ਜਿਹੜੀਆਂ ਨਵੀਆਂ ਸਰਕਾਰਾਂ ਆਉਂਦੀਆਂ ਨੇ ਇਹ ਕਹਿੰਦੀਆਂ ਨੇ ਅਸੀਂ ਤੁਹਾਨੂੰ ਨੌਜਵਾਨਾਂ ਨੂੰ ਆਹ ਕਰ ਦਾਂਗੇ, ਤੁਹਾਨੂੰ ਫ੍ਰੀ ਰਾਸ਼ਨ ਦੇ ਦਾਂਗੇ, ਬੀਬੀਆਂ ਦਾ ਕਿਰਾਇਆ ਮਾਫ ਕਰ ਦਾਂਗੇ, ਜਦੋਂ ਕਿ ਇਹ ਸਾਡੇ ਦੇਸ਼ ਦਾ ਲੋਸ ਹੋ ਰਿਹਾ ਨਾ ਕਿ ਵਾਧਾ ਜਾ ਰਿਹਾ ਹੈ। ਇਸ ਕਰਕੇ ਸਿਮਰਜੀਤ ਦੀ ਸੋਚ ਸਾਨੂੰ ਬਹੁਤ ਵਧੀਆ ਲੱਗੀ। ਅਸੀਂ ਸਿਮਰਜੀਤ ਮਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੁੰਦੇ ਹਾਂ ਤੇ ਨਾਲ ਫੁੱਲ ਸਪੋਰਟ ਹੈ ਜੀ ਸਾਡੀ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਲਗਾਤਾਰ ਸਾਂਝੀਆਂ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕਿਵੇਂ ਦਾ ਜਿਹੜਾ ਮਾਹੌਲ ਆ, ਕੀ ਕਹਿੰਦੀ ਹੈ ਇਸ ਵਾਰ ਦੀ ਆਬੋ ਹਵਾ? ਵੈਸੇ ਤਾਂ ਚਲੋ ਤੁਸੀਂ ਮਾਨ ਸਾਹਿਬ ਦੀ ਸਪੋਰਟ ਕਰ ਰਹੇ ਹੋ, ਵੋਟ ਵੀ ਪਾਓਗੇ, ਪਰ ਪੂਰੇ ਨਿਰਪੱਖਤਾ ਦੇ ਨਾਲ ਦੱਸਣਾ। ਪੱਕਾ ਤਾਂ ਮੈਂ ਤਾਂ ਪਹਿਲੀ ਗੱਲ ਆਮ ਆਦਮੀ ਪਾਰਟੀ ਨੂੰ ਇਹ ਕਹਿਣੀ ਚਾਹੁੰਦਾ, ਜਿਹੜੀ 2014 ਤੋਂ ਲੈ ਕੇ ਸੰਗਰੂਰ ਨੂੰ ਆਪਦੀ ਰਾਜਧਾਨੀ ਦੱਸਦੀ ਆਉਂਦੀ ਸੀਗੀ, ਉਹਦੀਆਂ ਜੜ੍ਹਾਂ ਦਾ 2022 ਦੇ ਵਿੱਚ ਹਿੱਲ ਚੁੱਕੀਆਂ ਸੀਗੀਆਂ। ਪਰ ਐਤਕੀ ਉਹਨੂੰ ਖਾੜ ਕੇ ਇੱਥੋਂ ਜਮਨਾ ਦੇ ਪਾਰ ਸਿੱਟ ਦੇਣਾ, ਆਪਦਾ ਵੀ ਉਧਰ ਆਪਦੀ ਰਾਜਧਾਨੀ ਕੋਈ ਲੱਭ ਲੈਣਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰਦੇ ਹਾਂ ਲਗਾਤਾਰ। ਸਾਡਾ ਕੀ ਮਾਹੌਲ ਆ, ਪਿੰਡਾਂ ਦੀ ਨੌਜਵਾਨੀ ਕੀ ਕਰ ਰਹੀ ਆ, ਨੌਜਵਾਨਾਂ ਦੇ ਵਿੱਚ ਰਿਸਪੌਂਸ ਕਿੱਦਾਂ ਦਾ ਗਾ? ਅਸੀਂ ਵੀਰੇ ਦੇਖੋ ਜਾਣਦੇ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਅਪ੍ਰੈਲ ਤੋਂ ਜਾ ਰਹੇ ਹਾਂਗੇ, ਅਪ੍ਰੈਲ ਨਹੀਂ ਕਹਿੰਦੇ ਮਾਰਚ ਦੇ ਐਂਡ ਤੋਂ ਜਾ ਰਹੇ ਹਾਂਗੇ। ਉਸ ਤੋਂ ਲੈ ਕੇ ਅਸੀਂ ਆ ਰਹੇ ਹਾਂ। ਜਿਵੇਂ ਝਾੜੂ ਪਾਰਟੀ ਦਾ ਪਹਿਲਾਂ ਬਣਿਆ ਹੋਇਆ ਸੀ ਹਊਆ ਸੀਗਾ ਵੀ ਹਾਂ ਝਾੜੂ ਪਾਰਟੀ ਸਾਰੀਆਂ ਸੀਟਾਂ ਕੱਢ ਸਕਦੀ ਆ, ਉਸ ਤਰ੍ਹਾਂ ਇਸ ਟਾਈਮ ਆਪਣਾ ਹਊਆ ਵੀ ਆਪਣੀ ਸੀਟਾਂ ਨਿਕਲ ਸਕਦੀਆਂ ਨੇ। ਤੇ ਉਸ ਟਾਈਮ ਕੀ ਸੀ, ਅਸੀਂ ਜਦੋਂ ਜਾਂਦੇ ਸੀ ਪਿੰਡ ਕਹਿੰਦੇ ਸੀ ਝਾੜੂ ਤੋਂ ਅੱਕ ਗਏ। ਬਹੁਤ ਮੁੰਡੇ ਸਾਨੂੰ ਇੱਥੇ ਖੜੇ ਨੇ ਮਿਲਾ ਦੂੰਗਾ ਜਿਹੜੇ ਕਿ ਝਾੜੂ ਤੋਂ ਆਪਣੇ ਇੱਧਰ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਨੇਗੇ। ਤੇ ਉਸ ਤੋਂ ਬਾਅਦ ਕੀ ਆ ਗਏ ਸਾਨੂੰ ਐਂ ਨਹੀਂ ਪਤਾ ਕਹਿਣਾ ਕੀ ਆ ਕਹਿਣਾ ਕੀ ਨਹੀਂ ਹੈਗਾ ਉਹਨਾਂ ਨੂੰ। ਸਾਨੂੰ ਘੱਟੋ ਘੱਟ ਇੰਨਾ ਦਾ ਪਤਾ ਸਾਡੀ ਸੋਚ ਕੀ ਆ, ਅੱਗੇ ਜਾ ਕੇ ਕਰਨਾ ਕੀ ਆ। ਉਹਨਾਂ ਨੂੰ ਐਂ ਨਹੀਂ ਪਤਾ ਕਰਨਾ ਕੀ ਆ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਹੀ ਨਹੀਂਗਾ, ਨਾ ਤਾਂ ਅੱਗੇ ਉਹਨੇ ਸੋਚ ਕੇ ਚੱਲੇ ਨੇਗੇ। ਤੁਸੀਂ ਜਦੋਂ ਮਰਜ਼ੀ ਦੇਖ ਲਓ ਉਹਨਾਂ ਦੀ, ਕਦੇ ਵੀ ਜਾ ਕੇ ਦੇਖ ਲਿਓ, ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ, ਅਸੀਂ ਬਦਲਾਅ ਲਿਆਉਣਾ। ਜਿਵੇਂ ਉਹ ਪਹਿਲਾਂ ਬਦਲਾਅ ਆਇਆ ਕੀ ਆ, ਸੰਗਦੀਆਂ ਕਿੰਨੇ ਦੀਪ ਸਿੱਧੂ ਮੂਸੇਵਾਲ ਕਬੱਡੀ ਖਿਡਾਰੀ ਨੰਗਲ ਅੰਬੀਆਂ, ਉਸ ਤੋਂ ਬਾਅਦ ਤੁਸੀਂ ਹਰਦੀਪ ਸਿੰਘ ਨਿੱਜਰ ਬਾਹਰ, ਕਿੰਨੇ ਕਤਲ ਹੋਏ ਨੇ ਆਪਣੇ ਨੌਜਵਾਨ, ਕੋਈ ਇਨਸਾਫ ਮਿਲਿਆ? ਕੁਛ ਵੀ ਨਹੀਂ। ਤਾਂ ਸਾਰੇ ਲੋਕ ਬਹੁਤ ਮੁੰਡੇ ਮਿਲਾਓ ਤੁਹਾਨੂੰ, ਅਸੀਂ ਤਾਂ ਪਹਿਲਾਂ ਤੋਂ ਹੀ ਨਾਲ ਆ। ਜਿਹੜੇ ਮੁੰਡੇ ਝਾੜੂ ਪਾਰਟੀ ਤੋਂ ਅੱਕ ਕੇ ਇੱਧਰ ਆਏ ਨੇ, ਤੁਸੀਂ ਮਿਲ ਸਕਦੇ ਹੋ, ਮਿਲਾਵਾਂਗੇ ਤੁਹਾਨੂੰ, ਕੋਈ ਚੱਕਰ ਨਹੀਂ। ਇਹ ਵੀ ਤਾਂ ਬਾਈ ਤੁਸੀਂ ਕਿਹੜੇ ਥਾਂ ਤੋਂ ਆਏ ਹੋ, ਕਿਹੜਾ ਪਿੰਡ? ਕੈਲੀਫੋਰਨੀਆ ਤੋਂ ਆ ਬੇਸਿਕਲੀ, ਉੱਦਾਂ ਬਰਨਾਲੇ ਤੋਂ ਹੀ ਆ ਲੋਕਲ। ਮੈਂ ਵੈਸੇ ਇਲੈਕਸ਼ਨ ਦੇ ਲਈ ਕੈਲੀਫੋਰਨੀਆ ਤੋਂ ਆਇਆ ਹੈਗਾ ਤੇ ਮੈਂ ਥੋੜ੍ਹੇ ਦਿਨ ਹੀ ਹੋਇਆ, ਪਰ ਜਿਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾ ਇੱਥੇ ਜਿਵੇਂ ਲੋਕਾਂ ਦਾ ਹੈਗਾ, ਲੋਕਾਂ ਨੇ ਜਿੱਦਾਂ ਮਾਨ ਸਾਹਿਬ ਨੇ ਸਟੈਂਡ ਨੂੰ ਦੇਖ ਕੇ ਲੋਕਾਂ ਨੇ ਸਟੈਂਡ ਲੈ ਲਿਆ। ਜਿਵੇਂ ਹੁਣ ਤੁਸੀਂ ਦੇਖਦੇ ਹੀ ਆ, ਕੋਈ ਕਿਸੇ ਪਾਰਟੀ ਨੂੰ ਛੱਡ ਕੇ ਆਇਆ, ਪਹਿਲੀ ਗੱਲ ਤਾਂ ਤੁਸੀਂ ਇਹ ਨਹੀਂ ਪਹਿਚਾਣ ਸਕਦੇ ਵੀ ਇਹ ਬੰਦਾ ਅੱਜ ਤੋਂ 3 ਪਾਰਟੀਆਂ ਕਿਹਦੇ ਵਿੱਚ ਸੀਗਾ, ਹੁਣ ਕਿਹਦੇ ਨਾਲ ਆ, ਗਾਂ ਨੂੰ ਕਿਹਦੇ ਨਾਲ ਹੋਊਗਾ। ਇਸ ਗੱਲ ਦਾ ਬਹੁਤ ਜ਼ਿਆਦਾ ਇਫੈਕਟ ਜਿਹੜੀ ਮੈਂ ਦੇਖਦਾ ਨਾ ਯੂਥ ਹੈਗਾ ਪਿੰਡਾਂ ਦੇ ਵਿੱਚ, ਤੇ ਉਹਨਾਂ ਨੇ ਜ਼ਿਆਦਾ ਸਟੈਂਡ ਲਿਆ ਵਾ। ਬਾਕੀ ਵੋਟ ਤਾਂ ਯੂਥ ਦੇ ਮਗਰ ਪੈਣੀ ਆ, ਬਾਕੀ ਤਾਂ ਮੈਂ ਦੇਖਦਾ ਨਹੀਂ ਕਿਸੇ ਦੀ ਗੱਲਬਾਤ ਹੈ ਨਹੀਂ ਗੀ ਪਿੰਡਾਂ 'ਚ ਜ਼ਿਆਦਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਕੱਲੇ ਬੰਦੇ ਕੋਲ ਪਹੁੰਚਾਂਗੇ, ਇਕੱਲੇ ਨੌਜਵਾਨ ਕਿਵੇਂ ਦਾ ਲੱਗਦਾ ਜਿਹੜਾ ਮਾਹੌਲ ਆ ਇਸ ਵਾਰ ਸੰਗਰੂਰ ਦੀ ਆਬੋ ਹਵਾ ਕੀ ਕਹਿ ਰਹੀ ਹੈਗੀ? ਬਾਪੂ ਜਿੱਤੂਗਾ ਬਾਈ ਪੱਕਾ, ਬਾਪੂ ਜਿੱਤੂਗਾ, ਸੀਟ ਲੈ ਕੇ ਜਾਊਗਾ। ਬਾਕੀ ਪਾਰਟੀਆਂ ਤਾਂ ਕਰੀ ਕੁਛ ਨਹੀਂ, ਪਹਿਲਾਂ ਅਸੀਂ ਵੀ ਝਾੜੂ ਨਾਲ ਰਹੇ ਹਾਂ, ਕੁਛ ਨਹੀਂ ਕਰਿਆ ਮੀਤ ਹਜ਼ਾਰ ਨੇ ਇੱਥੇ। ਕੋਈ ਕਾਲਜ ਨਹੀਂ ਆਇਆ, ਕੋਈ ਸਟੇਡੀਅਮ ਨਹੀਂ ਆਇਆ ਕੀ ਆ, ਕੁਛ ਨਹੀਂ ਆਇਆ। ਉਹ ਤਾਂ ਕਹਿੰਦੇ ਸੀ ਮਹੱਲਾ ਕਲੀਨਿਕ ਬਣਾ ਤੇ ਨੌਜਵਾਨਾਂ ਨੂੰ ਕਹਿੰਦੇ ਨੌਕਰੀਆਂ ਦਿੱਤੀਆਂ। ਕਲੀਨਿਕ ਤਾਂ ਜਿਹੜੇ ਪੁਰਾਣੇ ਮਹੱਲਾ ਕਲੀਨਿਕ ਸੀ ਉਹਨਾਂ ਨੂੰ ਪੇਂਟ ਕਰਕੇ ਮਹੱਲਾ ਕਲੀਨਿਕ ਬਣਾ ਤੇ ਉਹਨਾਂ ਨੇ ਕੀ ਕੀਤਾ, ਉੱਥੇ 300 ਤੋਂ 400 ਮੁੰਡਾ ਡੇਲੀ ਗੋਲੀਆਂ ਲੈ ਕੇ ਆਂਦਾ, ਨਸ਼ੇ ਵਾਲੀਆਂ, ਜੀਭ ਵਾਲੀਆਂ। ਆਹ ਕੰਮ ਕੀਤਾ ਉਹਨਾਂ ਨੇ। ਹਸਪੀਟਲ ਤਾਂ ਕੋਈ ਖੋਲਿਆ ਨਹੀਂ ਆਪਣਾ। ਕੋਈ ਮਰੀਜ਼ ਹੋਵੇ ਇੱਥੋਂ ਕੋਈ ਜਾਂਦਾ, ਟੀਕਾ ਲਾ ਕੇ ਕਹਿਣਗੇ ਲੈ ਜਾਓ ਫਿਰੋਜ਼ਪੁਰ, ਲੈ ਜਾਓ ਫਰੀਦਕੋਟ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। 7 ਸਾਲ ਹੋ ਗਏ ਮੀਤੇ ਨੂੰ ਬਰਨਾਲੇ ਦੇ ਵਿੱਚ ਕੀ ਕੀਤਾ, ਕੁਛ ਨਹੀਂ ਕੀਤਾ। ਮਾਨ ਸਾਹਿਬ ਨੂੰ 1.5 ਸਾਲ ਮਿਲਿਆ, 1.5 ਸਾਲ ਦੇ ਵਿੱਚ ਆਪਾਂ ਇੰਨੇ ਕੁ ਕੰਮ ਕਰਤੇ। ਵਾਹਿਗੁਰੂ ਦੀ ਕਿਰਪਾ ਨਾਲ ਆ ਦੇਖ ਲਓ, ਤੁਸੀਂ ਆਪ ਹੀ ਦੇਖਦੇ ਹੁਣ ਕਿੰਨਾ ਰਸ਼ ਹੋਇਆ ਹੋਇਆਗਾ। ਆਉਣ ਵਾਲੇ ਟਾਈਮ ਤੇ ਆਪਾਂ ਨੂੰ 5 ਸਾਲ ਹੋਰ ਮਿਲਦੇ ਆ, ਹੂਮ ਹਮਾ ਕੇ ਕੰਮ ਕਰਾਂਗੇ, ਵਧੀਆ ਤੋਂ ਵਧੀਆ ਵੋਟਾਂ ਪਾਣਗੇ ਲੋਕ। ਤਾਂ ਆਪਾਂ ਪੂਰੀ ਮਿਹਨਤ ਕਰ ਰਹੇ ਹਾਂ, ਬਾਕੀ ਉਹ ਮਾਲਕ ਦੀ ਇੱਛਾ, ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ, ਜੋ ਉਹਨਾਂ ਨੇ ਕਰਨਾ ਹੈ ਨਾ। ਸਾਡੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ, ਮਾਨ ਬਾਪੂ ਨੂੰ ਐਤਕੀ ਜਿਤਾਵਾਂਗੇ। ਸਿਮਰਜੀਤ ਸਿੰਘ ਮਾਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਾਂਜੀ ਬਾਈ ਤੁਸੀਂ ਕੁਝ ਕਹਿ ਰਹੇ ਸੀ। ਇਹ ਪੰਥਕ ਲਹਿਰ ਚੱਲ ਪਈ ਬਾਈ। ਦੇਖੋ ਜਿਵੇਂ ਅੰਮ੍ਰਿਤਪਾਲ ਸਾਹਿਬ ਲੜ ਰਹੇ ਨੇ ਖੰਡੂਰ ਸਾਹਿਬ ਤੋਂ, ਫਰੀਦਕੋਟ ਤੋਂ ਸਰਬਜੀਤ ਲੜ ਰਹੇ ਨੇ, ਇੱਥੋਂ ਮਾਨ ਸਾਹਿਬ ਲੜ ਰਹੇ ਨੇ,
ਹੁਣ ਪੰਥਕ ਲਹਿਰ ਚੱਲੂ ਆਉਣ ਵਾਲੇ ਸਮੇਂ 'ਚ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਬਾਈਕਾਟ ਹੋਣਾ ਬਾਈ ਪੰਜਾਬ 'ਚ। ਜੀ ਬਿਲਕੁਲ। ਤਾਂ ਇਹ ਪੁਰਾਣੇ ਜਥੇਦਾਰ ਨੇ। ਮੋਤੇ ਕਿਵੇਂ ਦਾ ਮਾਹੌਲ ਆ? ਤੁਸੀਂ ਅਕਸਰ ਲੱਖੇ ਦੇ ਨਾਲ ਦੇਖਦੇ ਹੋ, ਸਾਨੂੰ ਮਾਹੌਲ ਕਿਵੇਂ ਆ? ਅੱਜ ਤੁਸੀਂ ਇੱਧਰ ਬਰਨਾਲੇ ਵਾਲੀ ਸਾਈਡ ਨੂੰ ਆਏ ਹੋ। ਮਾਹੌਲ ਬਈ ਚਾਰੇ ਸੀਟਾਂ ਦੀ ਪੂਰਾ ਵਧੀਆ, ਖਡੂਰ ਸਾਹਿਬ, ਫਰੀਦਕੋਟ, ਸੰਗਰੂਰ ਤੇ ਬਠਿੰਡਾ, ਚਾਰਾਂ 'ਚ ਜਿਹੜੇ ਜਿੰਨੇ ਨੌਜਵਾਨ ਨੇ ਉਹ ਚਾਰੇ ਸੀਟਾਂ ਪੰਥ ਦੀ ਝੋਲੀ 'ਚ ਪਾ ਕੇ ਦੇਣਗੇ। ਹਾਂਜੀ। ਕੀ ਲੱਗਦਾ ਵੀ ਜਿਵੇਂ ਵਿਰੋਧੀ ਪਾਰਟੀਆਂ ਕਾਫੀ ਕੁਝ ਜਿਹੜਾ ਕਿ ਪ੍ਰਚਾਰ ਰਹੀਆਂ ਨੇ, ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਪਹਿਲਾਂ ਇਹਨਾਂ ਨੂੰ ਜਿਤਾਤਾ ਸੀਗਾ, ਕੁਝ ਵੀ ਨਹੀਂ ਹੋਇਆ, ਕੰਮ ਨਹੀਂ ਹੋਏ ਜਾਂ ਇਹ ਨਹੀਂ ਹੋਇਆ, ਬੜਾ ਕੁਝ ਜਿਹੜਾ ਕਿ ਪ੍ਰਚਾਰਿਆ ਜਾ ਰਿਹਾ ਹੈਗਾ। ਇਹਨਾਂ ਦੇ ਜੀ ਰਾਜ ਸਭਾ ਮੈਂਬਰ ਨੇ, ਉਹ ਰਾਜ ਸਭਾ 'ਚ ਹੀ ਨਹੀਂ ਗਏ। ਇਹ ਆਪਦੀ ਪੀੜੀ ਥੱਲੇ ਸੋਟਾ ਫੇਰਨ। ਸਾਡੇ ਮਾਨ ਸਾਹਿਬ ਨੇ 1.5 ਸਾਲ ਦੇ ਵਿੱਚ ਅਨੇਕਾਂ ਮੁੱਦੇ ਚੱਕੇ। ਭਾਈ ਹਰਦੀਪ ਸਿੰਘ ਨਿੱਜਰ ਦਾ, ਅਵਤਾਰ ਸਿੰਘ ਖੰਡੇਜਾਤ ਦਾ, ਅਨੇਕਾਂ ਮੁੱਦੇ, ਸਿੱਧੂ ਮੂਸੇਵਾਲੇ ਦਾ, ਦੀਪ ਸਿੱਧੂ ਦਾ, ਕੈਂਸਰ ਪੀੜਤਾਂ ਨੂੰ ਇੱਥੇ ਫੰਡ ਉਹ ਪੈਸੇ ਦਿੱਤੇ ਨੇ। ਪਿੰਡ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਆਪਣੀ ਹਾਜ਼ਰੀ ਲੱਗੀ ਹੈਗੀ ਵਿਕਾਸ ਦੇ ਤੌਰ ਤੇ। ਇਹਨਾਂ ਦੇ 7 ਰਾਜ ਸਭਾ ਮੈਂਬਰ ਨੇ, ਕੋਈ ਗਿਆ ਰਾਜ ਸਭਾ 'ਚ। ਹਰਭਜਨ ਸਿੰਘ IPL ਦੇਖੀ ਜਾਂਦਾ। ਰਾਜ ਸਭਾ ਪੈਸਾ ਪੰਜਾਬ ਦਾ, ਨਜ਼ਾਰੇ ਉਹ ਲਈ ਜਾਂਦੇ ਨੇ, ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਬਈ। ਹਾਂਜੀ। ਜਥੇਦਾਰ ਸਾਹਿਬ, ਕਾਫੀ ਲੰਬੇ ਸਮੇਂ ਤੋਂ ਤੁਸੀਂ ਮਾਨ ਸਾਹਿਬ ਦੇ ਨਾਲ ਹੋ। ਇਸ ਵਾਰ ਦੀ ਕਹਿੰਦੇ ਹਵਾ ਬਦਲ ਗਈ ਆ, ਕਹਿੰਦੇ ਇਸ ਵਾਰ ਮਾਨ ਸਾਹਿਬ ਨਹੀਂ ਜਿੱਤਦੇ ਇੱਥੋਂ। ਮਾਨ ਸਾਹਿਬ ਦੇ ਜੀ ਇੰਨਾ ਵਧੀਆ ਕੰਪੀਟੀਸ਼ਨ ਮੁਕਾਬਲੇ ਚੱਲ ਰਹੇ ਨੇ, ਗੁਰੂ ਕਿਰਪਾ ਕਰੂ ਆਪਾਂ ਰੋਲ ਦੇਣਗੇ ਬਾਈ ਜੀ, ਲੋਕ ਰੋਲ ਦੇਣਗੇ ਆਪਣੇ ਹੁੰਦਾ ਜੀ। ਇਹ ਤੋਂ ਲੋਕ ਕੱਕੇ ਪਏ ਨੇ ਆਪਣੇ ਤੋਂ। ਦੇਖੋ ਵੀ ਜੀ 2-2.5 ਮਹੀਨਿਆਂ ਬਾਅਦ ਆਪਾਂ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ। ਠੀਕ ਹੈ ਜੀ। 2 ਮਹੀਨਿਆਂ 'ਚ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਆਮ ਆਦਮੀ ਪਾਰਟੀ ਦੇ ਕੰਮ ਕੀ ਹੋਏ ਨੇ। ਕਹਿੰਦੇ ਹੁਣ 2 ਸਾਲਾਂ 'ਚ ਕੰਮ ਹੀ ਬਹੁਤ ਹੋ ਗਿਆ। ਅੱਛਾ ਜੀ। 2.5 ਸਾਲ 'ਚ ਜੋ ਕੰਮ ਕਰਾਏ ਨੇ ਵੀ ਗਿਣਿਆ ਦੇ ਕੀ ਕੰਮ ਕਰਾਤੇ? ਕਹਿੰਦੇ ਅਸੀਂ ਬਿਜਲੀ ਮੁਫਤ ਦਿੱਤੀ, ਪਾਣੀ ਲਿਆਤਾ। ਕਹਿੰਦੇ ਹੋਰ ਕੀ ਕਰੀਏ? ਕਹਿੰਦੇ ਜੱਟਾਂ ਦੇ ਲਈ ਇੰਨਾ ਹੀ ਬਹੁਤ ਹੁੰਦਾ। 20,000 ਰੁਪਏ ਪਾਤਾ, ਬੀਬੀਆਂ ਦਾ ਵਾਅਦਾ ਕੀਤਾ ਇਹਨਾਂ ਨੇ। 1000 ਰੁਪਏ ਪਾਤਾ, ਬੀਬੀਆਂ ਜਾ ਕੇ ਪਿੱਟਦੀਆਂ ਨੇ। ਰਾਸ਼ਨ ਕਾਰਡ ਜੀ ਬਣੀ ਕਣਕ ਆਉਂਦੀ ਵੀਰ ਜੀ, ਸੈਂਟਰ ਸਰਕਾਰ ਦੀ ਸੀ, ਰਾਸ਼ਨ ਕਾਰਡ ਕਟਾ ਦੇ ਵੀਰ ਜੀ ਇਹਨਾਂ ਨੇ। ਜਦੋਂ ਪੈਨਸ਼ਨ ਸੀ ਜੀ, ਉਹ ਪੈਨਸ਼ਨ ਕਰਤੀਆਂ ਜੀ। ਲੋਕ ਤਾਂ ਤਰ੍ਹਾਂ ਕਰ ਰਹੇ, ਬਹੁਤ ਔਖੇ ਨੇ ਜੀ। ਮਾਨ ਸਾਹਿਬ ਨੇ 3 ਹਸਪੀਟਲ ਲੈ ਕੇ ਆਏ ਜੀ, ਬਰਨਾਲਾ, ਸੰਗਰੂਰ ਤੇ ਮਲੇਰਕੋਟਲੇ ਲਈ। ਜੋ ਬਿਜਲੀ ਤਾਰਾਂ ਪਈਆਂ ਹੋਈਆਂ ਨੇ ਜੀ ਅੰਡਰਗਰਾਊਂਡ ਲਈ 351 ਕਰੋੜ ਰੁਪਏ ਇਹ ਆ ਚੁੱਕਿਆ ਜੀ। 2025 ਦਸੰਬਰ ਤੱਕ ਇਹ ਸਾਰੇ ਅੰਡਰਗਰਾਊਂਡ ਹੋ ਜਾਣਗੀਆਂ ਜੀ। ਮਾਨ ਸਾਹਿਬ ਜਿੰਨਾ ਟਾਈਮ ਮਿਲਿਆ ਸੀ ਜੀ, ਉਹ ਤੋਂ ਵੱਧ ਕੰਮ ਕਰ ਰਹੇ ਨੇ ਜੀ। ਬਿਲਕੁਲ ਬਾਈ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਪਹਿਲਾਂ ਤਾਂ ਇਹ ਦੱਸ ਦਿਓ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਸਿਮਰਜੀਤ ਮਾਨ ਨਾਲ ਵੀਰੇ। ਸਿਮਰਜੀਤ ਸਿੰਘ ਮਾਨ ਨਾਲ। ਹਾਂਜੀ ਹਾਂਜੀ। ਕੀ ਲੱਗਦਾ ਵੀ ਇੱਥੋਂ ਦੀ ਜਿਹੜੀ ਮਾਹੌਲ ਆ, ਹਵਾ ਜਿਹੜੀ ਕਿ ਬਦਲੀ ਹੈਗੀ ਕੁਛ? ਹਾਂਜੀ ਪੂਰੀ ਫੁੱਲ ਵੀਰੇ। ਕਿਉਂਕਿ ਅਸੀਂ ਇਕੱਠ ਦੇਖਦੇ ਹਾਂ, ਖਹਿਰਾ ਸਾਹਿਬ ਦੇ ਨਾਲ ਵੀ ਉਨਾ ਹੀ ਹੁੰਦਾ, ਮੀਤ ਹੇਅਰ ਦੇ ਨਾਲ ਵੀ ਉਨਾ ਹੀ ਹੁੰਦਾ, ਹਰ ਇੱਕ ਦੇ ਨਾਲ ਉਨਾ ਹੀ ਹੁੰਦਾ। ਹਾਂਜੀ, ਪਰ ਵੀਰੇ ਇੱਧਰ ਸਪੋਰਟ ਥੋੜੀ ਵੱਧ ਹੈਗੀ ਇਸ ਵਾਰ, ਕਿਉਂ ਨਵਾਂ ਯੂਥ ਬਹੁਤ ਹੈ ਇਸ ਵਾਰ ਇੱਧਰ। ਸਰਪੰਚ ਸਾਹਿਬ, ਇਹ ਮਾਹੌਲ ਜੋ ਬਦਲਿਆ, ਨੌਜਵਾਨਾਂ ਦੀ ਜੋ ਰਾਜਨੀਤੀ ਦੇ ਵਿੱਚ ਪੈਰ ਧਰਿਆ ਨੌਜਵਾਨਾਂ ਨੇ, ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਇਹ ਮਾਹੌਲ ਦਾ ਜੀ ਸਾਰੇ ਬੱਚੇ ਦੇ ਵਿੱਚ ਛਾਇਆ ਪਿਆ ਹੈ ਕਿ ਇਹਨਾਂ ਲੋਕਾਂ ਨੇ ਲੁੱਟਿਆ, ਲਾਰੇ ਲਾਇਆ, ਨਾਰੇ ਲਾਇਆ। ਸਿਮਰਜੀਤ ਮਾਨ ਇੱਕੋ ਹੀ ਬੰਦਾ ਹੈ ਕੌਮ ਦਾ, ਜਿਹੜਾ ਨੱਕ ਦੀ ਸੇਧ ਨਾਲ ਹੀ ਚੱਲ ਰਿਹਾ ਹੈ। ਹਰੇਕ ਕੌਮ ਦੀ ਗੱਲ ਕਰਦਾ, ਚਿੱਟੇ ਤੇ ਗੱਲ ਕਰਦਾ, ਪਾਣੀਆਂ ਤੇ ਗੱਲ ਕਰਦਾ। ਇਹ ਜਿਹੜੀ ਹਵਾ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਸਰਕਾਰਾਂ ਨੇ ਅੰਦਰ ਦਿੱਤਾ ਹੈ। ਕਿਉਂ ਦਿੱਤਾ? ਜਿਹੜਾ ਸ਼ਰੇਆਮ ਚਿੱਟਾ ਚੱਲ ਰਿਹਾ ਹੈ, ਧੜਾ ਧੜ ਚਿੱਟੇ ਨਾਲ ਨੌਜਵਾਨੀ ਮਰ ਰਹੀ ਹੈ। ਚਿੱਟੇ ਦਾ ਮੁੱਦਾ ਹੀ ਖਤਮ ਹੈ ਸਰਕਾਰਾਂ ਲਵੇ। ਕੀ ਚਿੱਟਾ ਖਤਮ ਹੋ ਗਿਆ? ਸਾਡੀ ਜਵਾਨੀ ਰੋਲਤੀ, ਸਾਡੀ ਕਿਸਾਨੀ ਰੋਲਤੀ, ਸਾਨੂੰ ਨਵੇਂ ਬਿੱਲ ਲਾਤੇ ਸਰਕਾਰਾਂ ਨੇ। ਇੱਕੋ ਕੌਮ ਦਾ ਯੋਧਾ ਹੈ ਸਿਮਰਨਜੀਤ ਮਾਨ। ਇਹ ਹਵਾ ਨੂੰ ਰੋਕ ਨਹੀਂ ਸਕਦੇ। ਭਾਈ ਅੰਮ੍ਰਿਤਪਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਲੱਖਾ ਸਿੰਘ ਸਧਾਣਾ ਫਰੀਦਕੋਟ ਤੇ ਸਰਬਜੀਤ ਸਿੰਘ ਖਾਲਸਾ, ਇਹ ਚੜ੍ਹਦੀ ਕਲਾ 'ਚ ਹੈ। ਲੋਕਾਂ ਨੂੰ ਪਤਾ ਲੱਗ ਗਿਆ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਭਾਨੇ ਸਿੱਧੂ ਵਰਗੇ ਜਾਗਦੀ ਜ਼ਮੀਰ ਵਾਲੇ ਨੌਜਵਾਨਾਂ ਦੇ ਵਿੱਚ ਇੱਕ ਰੂਹ ਫੂਕ ਦਿੱਤੀ ਹੈ। ਹੁਣ ਇਹ ਹਵਾ ਨਹੀਂ ਰੁਕੇਗੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਇੱਧਰਲੇ ਪਾਸਿਓਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਤਸਵੀਰਾਂ ਨੇ ਬਹੁਤ ਕੁਝ ਜਿਹੜਾ ਕਿ ਬਿਆਨ ਕਰਦੀਆਂ ਨੇ। ਮਾਤਾ, ਕਿਵੇਂ ਦਾ ਮਾਹੌਲ ਆ? ਬਾਈ ਖਾਲਸਾ, ਬਾਈ ਫਤਿਹ, ਕਿਵੇਂ ਦਾ ਮਾਹੌਲ ਆ ਇੱਥੋਂ ਦਾ ਜੋ ਸੰਗਰੂਰ ਹਲਕੇ ਦਾ ਹੈਗਾ? ਬਹੁਤ ਵਧੀਆ ਹੈਗਾ ਬੱਚੇ, ਸਾਨੂੰ ਬਹੁਤ ਉਮੀਦ ਆ ਗਈ, ਮਤਲਬ ਕਿ ਸਾਡੇ ਸਿਮਰਜੀਤ ਮਾਨ ਜੀ ਬਹੁਤ ਵਧੀਆ ਵੋਟ ਲੈ ਕੇ ਜਿੱਤਣਗੇ। ਅਸੀਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਵੀ ਕਰਦੇ ਆਂਗੇ, ਬਹੁਤ ਵਧੀਆ ਹੰਗਾਰਾ ਮਿਲਦਾ ਗਾ ਸਾਨੂੰ।
ਜਿਹੜੇ ਝਾੜੂ ਵਾਲੇ ਕਹਿੰਦੇ ਅਸੀਂ ਬੜੇ ਕੰਮ ਕਰੇ ਨੇ, ਕਹਿੰਦੇ 2 ਸਾਲਾਂ ਦੇ ਵਿੱਚ, ਕਹਿੰਦੇ ਕਿ ਤੁਸੀਂ ਸਾਨੂੰ ਇੱਕ ਮੌਕਾ ਹੋਰ ਦੇ ਦਿਓ, 13 ਜਿੱਤ ਕੇ ਭੇਜ ਦਿਓ, 13 ਹੱਥ ਹੋਰ ਦੇ ਦਿਓ, ਭਗਵੰਤ ਮਾਨ ਮੰਗਦਾ। ਨਹੀਂ ਜੀ, ਉਹਨਾਂ ਨੂੰ ਕੁਝ ਨਹੀਂ ਮਿਲਣਾ ਚਾਹੀਦਾ। ਕੀ ਕੀਤਾਗਾ ਉਹਨਾਂ ਨੇ ਕਿਸੇ ਵਾਸਤੇ? ਬੱਚੇ ਬੇਰੁਜ਼ਗਾਰ ਫਿਰਦੇ ਆਗੇ, ਗਰੀਬਾਂ ਦੇ ਬੱਚੇ ਸਕਾਲਰਸ਼ਿਪ ਉਹ ਰੋਕੀ ਬੈਠੇ ਆਗੇ, ਜਿਹੜੇ ਕਿ ਮਾਂ-ਬਾਪ ਪਤਾ ਨਹੀਂ ਕਿਵੇਂ ਕਿਵੇਂ ਕਰਕੇ ਉਹਨਾਂ ਦੀਆਂ ਫੀਸਾਂ ਭਰਦੇ ਆਗੇ, ਕੁਝ ਨਹੀਂ ਸੋਚ ਰਹੇ ਬੱਚਿਆਂ ਦੇ ਭਵਿੱਖ ਬਾਰੇ, ਪਰ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਹੁਣ। ਹਾਂਜੀ, ਬਾਕੀ ਸਾਡੇ ਨੌਜਵਾਨਾਂ ਨੂੰ ਇਹੀ ਗੁੱਸਾ ਜ਼ਿਆਦੇ ਆ, ਅਸੀਂ ਕੋਈ ਕੰਮ ਨਹੀਂ ਲੈਣਾ ਇਹਨਾਂ ਤੋਂ, ਸਾਨੂੰ ਤਾਂ ਸਿਰਫ ਇਹ ਸਾਡੇ ਨੌਜਵਾਨੀ ਜਿਹੜੀ ਇਹਨਾਂ ਜੇਲ੍ਹਾਂ ਸਿੱਟੀ ਆ, ਸਾਨੂੰ ਇਹਦਾ ਸਭ ਤੋਂ ਵੱਡਾ ਦੁੱਖ ਆ, ਅਸੀਂ ਨਹੀਂ ਚਾਹੁੰਦੇ ਇਹਨਾਂ ਨੂੰ। ਬਿਲਕੁਲ, ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਜੋ ਕੁਝ ਬਿਆਨ ਆ ਉਹ ਸਾਹਮਣੇ ਆ, ਜੋ ਕੁਝ ਹੋ ਰਿਹਾ, ਤਾਂ ਅਸੀਂ ਇਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਹੋਰ ਵੀ ਸਾਂਝੀਆਂ ਕਰਾਂਗੇ, ਅਸੀਂ ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਜੋ ਰੋਡ ਸ਼ੋਅ ਦੀਆਂ ਤਸਵੀਰਾਂ ਹੋਣੀਆਂ ਉਹ ਵੀ ਸਾਂਝੀਆਂ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਰਨਾਲਾ ਦੀਆਂ ਨੇ, ਜਿੱਥੇ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਕਾਫਲਾ ਜਿਹੜਾ ਕਿ ਚੱਲ ਰਿਹਾ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਹੜੇ ਵੱਧ ਚੜ ਕੇ ਇਸ ਕਾਫਲੇ ਦੇ ਵਿੱਚ ਹਿੱਸਾ ਪਾ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਲੱਗਦਾ ਇਸ ਵਾਰ ਦੀ ਹਵਾ ਕੀ ਕਹਿੰਦੀ ਆ? ਹਵਾ ਕੀ ਕਹਿੰਦੀ ਆ ਇਸ ਵਾਰ ਦੀ? ਹਵਾ ਤਾਂ ਕਿਤੇ ਮਾਨ ਨੂੰ ਵੋਟ ਵਧੀਆ ਗਈ, ਜਿੱਤ ਜਾਣਾ ਪੂਰਾ ਝਾੜੂ ਵਾਲੇ ਕਹਿੰਦੇ ਅਸੀਂ ਜਿੱਤਾਂਗੇ, ਇਹ ਜਿੱਤੂਗਾ, ਮਾਨ ਜਿੱਤੂ ਮਾਨ। ਅਸੀਂ ਲਗਾਤਾਰ ਇਹ ਕਵਰੇਜ ਕਰ ਰਹੇ ਹਾਂ ਤੁਹਾਡੇ ਨਾਲ, ਜਿਹੜੀਆਂ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਝਾੜੂ ਵਾਲੇ ਕਹਿੰਦੇ ਮਾਨ ਨਹੀਂ ਜਿੱਤਣਾ, ਅਸੀਂ ਜਿੱਤਾਂਗੇ। ਬਾਈ ਜੀ ਇਹ ਤਾਂ ਪੰਥ ਦੀ ਲੜਾਈ ਆ, ਪੰਥ ਕਿਤੇ ਵੀ ਹਾਰਦਾ ਹੀ ਨਹੀਂ ਹੁੰਦਾ। ਇਹ ਤਾਂ ਛੋਟੀ ਸੋਚ ਦੀਆਂ ਗੱਲਾਂ ਕਰਦੇ ਨੇ, ਦਿੱਲੀ ਦੇ ਦਲਾਲ ਨੇ, ਇਹ ਸਿੱਖਾਂ ਦੇ ਕਦੇ ਹੋਈ ਨਹੀਂ। ਨੀਤੇਰ ਦਾ ਘਰ ਇੱਥੇ ਸਾਹਮਣੇ ਹੀ ਆ, ਕੀ ਕਹਿਣਾ ਚਾਹੋਗੇ? ਬਾਈ ਇੱਥੇ ਕੁੱਟ ਪਈ ਆ ਅਧਿਆਪਕਾਂ ਦੇ, ਕੀ ਕਹਿਣਾ ਚਾਹਣਾ? ਇੱਥੇ ਇਹਦੇ ਨਾਲ ਦੁਕਾਨਾਂ ਨੇ ਪਰਚੂਨ ਦੀਆਂ, ਉੱਥੇ ਹੀ ਚਿੱਟਾ ਮਿਲਦਾ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਨਸ਼ਾ ਇੱਥੋਂ ਹੀ ਮਿਲਦਾ। ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਇਹ ਕਾਫਲਾ ਲੰਬਾ ਅੱਗੇ ਨੂੰ ਵਧ ਰਿਹਾ, ਚੱਲ ਰਹੇ ਹੋ? 120% ਸਰਦਾਰ ਸਿਮਰਜੀਤ ਮਾਨ ਸਾਹਿਬ ਦੀ ਜਿੱਤ ਪ੍ਰਾਪਤ ਹੈ ਜੀ। ਗਰਾਊਂਡ ਪੱਧਰ ਦੇ ਲੋਕ ਨੇ ਜਿਹੜੇ, ਉਹਨਾਂ ਨੇ ਮਨ ਬਣਾ ਲਿਆ ਵੀ ਸਰਦਾਰ ਮਾਨ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਕਿਉਂਕਿ ਜਿਹੜੀਆਂ 70 ਸਾਲ ਤੋਂ ਪਹਿਲਾਂ ਵੀ ਲੋਕ ਅੱਕੇ ਪਏ ਨੇ, ਜਿਹੜੇ ਨਵੀਂ ਆਈ ਸੀਗੇ ਇਹਦਾ 2 ਸਾਲ ਤੋਂ ਇੰਨਾ ਅੱਕ ਗਏ, ਉਹਨਾਂ 70 ਸਾਲ ਤੋਂ ਨਹੀਂ ਅੱਕੇ। ਬਿਲਕੁਲ, ਤਾਂ ਅਸੀਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕੱਲੇ ਕੱਲੇ। ਤਾਂ ਇਹ ਤਸਵੀਰਾਂ ਨੇ, ਇਹ ਤਸਵੀਰਾਂ ਨੇ, ਤਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਤੁਹਾਨੂੰ ਦੇਖ ਰਹੇ ਹੋਣੇ ਆ, ਮੁੱਛਾਂ ਨੂੰ ਤਾ ਦਿੰਦੇ। ਤਾਂ ਇੱਥੇ ਸਨਮਾਨ ਤਾਂ ਜਿਹੜਾ ਉਹ ਵੀ ਕੀਤਾ ਜਾਣਾ ਇਹਨਾਂ ਦਾ, ਪਿੱਛੇ ਤੋਂ ਜਿਹੜਾ ਕਿ ਸਨਮਾਨ ਤਾਂ ਉਹ ਕਰ ਰਹੇ ਨੇ ਲੋਕ। ਤਾਂ ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਾਨ ਸਾਹਿਬ, ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਕਿ ਸਵਾਗਤ ਕੀਤਾ ਜਾ ਰਿਹਾ ਸਰਦਾਰ ਸਿਮਰਜੀਤ ਸਿੰਘ ਮਾਨ ਦਾ। ਮਾਨ ਸਾਹਿਬ ਅੱਜ ਵੱਡੇ ਕਾਫਲੇ ਦੇ ਨਾਲ ਫੇਰ ਚੱਲੇ ਹੋ, ਫੇਰ ਅੱਜ ਮੁੱਛਾਂ ਨੂੰ ਤਾ ਦਿੱਤਾ। ਤੁਹਾਡੀ ਮੁੱਛ ਮੇਥੋਂ ਬਹੁਤ ਵੱਡੀ ਹੈ ਸਰ ਜੀ। ਕਿਵੇਂ ਦਾ ਕੀ ਲੱਗਦਾ ਆ ਮਾਹੌਲ, ਕੀ ਕਹਿੰਦਾ? ਦੇਖੋ ਮੇਰੇ ਸ਼ਹਿਰ ਹਰੇ ਭਰੇ ਹੋਣੇ ਚਾਹੀਦੇ ਹੈ। ਨਵਾਂ ਹਸਪੀਟਲ ਆ ਰਿਹਾ 56 ਕਰੋੜ ਦਾ, ਜਿਹਦੇ ਨਾਲ ਸਾਰੇ ਰਾਜਸਥਾਨ, ਹਰਿਆਣੇ, ਹਿਮਾਚਲ, ਮਾਝੇ ਦੇ, JNK ਦੇ ਸਾਰੇ ਮਰੀਜ਼ ਇੱਥੇ ਆਉਣਗੇ। ਇੱਥੇ ਹੋਟਲ ਬਣਨੇ ਹੈ, ਵੱਡਾ ਸ਼ਹਿਰ, ਦੁਕਾਨਾਂ ਹੋ ਜਾਣੀਆਂ, ਟ੍ਰੇਡ ਦਾ ਸੈਂਟਰ ਬਣ ਜਾਣਾ, ਤੇ ਕਿਸੇ ਦੇ ਉੱਤੇ ਇਨਕਮ ਟੈਕਸ ED ਦੀ ਰੇਟ ਨਹੀਂ ਮੈਂ ਵੱਜਣ ਦੇਣੀ। ਇਸ ਵਾਰ ਨੌਜਵਾਨੀ ਦਾ ਬੜਾ ਹੜਾ, ਕਹਿੰਦੇ ਸਰਦਾਰ ਸਾਹਿਬ ਨੂੰ ਹੀ ਜਿਤਾਉਣਾ, ਜਿੱਥੋਂ ਵੀ ਜਿਤਾਉਣਾ ਹੈਗਾ। ਬਹੁਤ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹੈ। ਮੰਤਰੀ ਸਾਹਿਬ ਦੇ ਘਰ ਮੂਹਰ ਦੀ ਲੰਘ ਰਹੇ ਹੋ, ਮੀਤ ਹੇਅਰ ਦੇ ਘਰ ਮੂਹਰ ਦੀ ਲੰਘ ਰਹੇ ਹੋ। ਇੱਧਰ ਸਾਹਮਣੇ ਮੀਤ ਹੇਅਰ ਦਾ ਘਰ ਆ ਜੀ। ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦਾ ਹੁੰਦਾ, ਬੜੀ ਚੰਗਾ ਹੈ, ਆਪਣਾ ਕੰਮ ਕਰੇ, ਲੋਕਾਂ ਦਾ ਸਵਾਰੇ, ਲੋਕਾਂ ਦੀ ਇਮਦਾਦ ਕਰੇ,
ਪਰ ਮੇਰੇ ਖਿਲਾਫ ਸ਼ਿਕਾਇਤਾਂ ਨਾ ਕਰਿਆ ਕਰੇ। ਇਸ ਵਾਰ ਦੀ ਆਬੋ ਹਵਾ ਬਦਲ ਚੁੱਕੀ ਆ, ਪੰਜਾਬ ਕਹਿੰਦੇ ਪੰਥ ਦੀ ਲੜਾਈ ਲੜ ਰਿਹਾ। ਹਾਂ ਬਿਲਕੁਲ ਪੰਥ ਚੱਲ ਰਿਹਾ ਹੁਣ। ਖਡੂਰ ਸਾਹਿਬ ਵਾਲੀ ਸੀਟ ਨੂੰ ਲੈ ਕੇ ਕੀ ਕਹੋਗੇ? ਉਹ ਤਾਂ ਆਪਾਂ ਜਿੱਤਾਂਗੇ। ਹਾਂ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਸਰਦਾਰ ਸਾਹਿਬ ਦੇ ਨਾਲ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ, ਤਾਂ ਲਗਾਤਾਰ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਿੱਛੇ ਲੰਬਾ ਕਾਫਲਾ ਜਿਹੜਾ ਕਿ ਰੋਡ ਸ਼ੋਅ ਦਾ ਕਾਫਲਾ ਚੱਲ ਰਿਹਾ ਹੈਗਾ, ਜਿੱਥੇ ਨੌਜਵਾਨ ਨੇ ਉਹਨਾਂ ਦੇ ਵਿੱਚੋਂ ਉਹਨਾਂ ਦੇ ਵੱਲੋਂ ਭਰਮਾ ਜਿਹੜਾ ਕਿ ਹੰਗਾਰਾ ਮਿਲ ਰਿਹਾ ਸਰਦਾਰ ਸਾਹਿਬ ਨੂੰ। ਤਾਂ ਲਗਾਤਾਰ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਜਿਹੜੇ ਜਕਾਰੇ, ਇਹ ਜਿਹੜੇ ਨਾਰੇ ਲੱਗ ਰਹੇ ਨੇ, ਆਪਾਂ ਇਹ ਗੱਡੀ 'ਚ ਚੜ੍ਹ ਜਾਈਏ ਨਾ, ਕਾਫਲਾ ਦਿਖਾ ਦਈਏ ਸਾਰਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੇ ਕਿ ਕਾਫਲੇ ਨੇ ਉਹ ਅੱਗੇ ਵਧ ਰਹੇ ਨੇ, ਅੱਗੇ ਵੱਲ ਜਾਂਦੇ ਕਾਫਲਿਆਂ ਦੀਆਂ ਤਸਵੀਰਾਂ ਨੇ। ਤਾਂ ਇਹਨਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਬਹੁਤ ਕੁਝ ਸਾਂਝਾ ਕਰਨਾ। ਅੱਜ ਜੋ ਭਰਮਾ ਹੰਗਾਰਾ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਮਿਲ ਰਿਹਾ ਹੈ, ਉਸ ਹੰਗਾਰੇ ਦੇ ਤਹਿਤ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਥੋੜੀ ਸਾਈਡ ਤੇ ਕਰ ਲੈ ਗੱਡੀ, ਕਹਿੰਦੇ ਇਧਰੋਂ ਬਾਈ, ਥੱਲੇ ਵੀ ਲਾਈਵ ਚੱਲੀ ਜਾਂਦਾ। ਤਾਂ ਲਗਾਤਾਰ ਇਹ ਕਾਫਲਾ ਅੱਗੇ ਵੱਲ ਵਧਦਾ ਨਜ਼ਰ ਆ ਰਿਹਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਚਲੋ ਜੀ ਚਲੋ। ਕਹਿੰਦੇ ਮਾਨ ਸਾਹਿਬ ਕਹਿੰਦੇ ਗਰਮੀ ਬਹੁਤ ਆ, ਕਹਿੰਦੇ ਗਰਮੀ ਦੇ ਵਿੱਚ ਕਿੱਦਾਂ ਦਾ ਰੂਟ ਪਲਾਨ ਰਹਿੰਦੇ ਨੇ ਤੁਹਾਡੇ? ਇਹ ਜਿਹੜੀ ਲੂ ਹੈ ਨਾ, ਇਹ ਬੰਦੇ ਨੂੰ ਤਕੜਾ ਕਰ ਦਿੰਦੀ ਹੈ ਜੀ, ਤੇ ਸਾਡਾ ਪਰਿਵਾਰ ਭਾੜ ਜਾਂਦਾ ਹੁੰਦਾ ਗਰਮੀਆਂ 'ਚ, ਪਰ ਮਈ ਜੂਨ ਦੀ ਲੂ ਨੂੰ ਹੰਢਾ ਕੇ ਜਾਂਦਾ। ਇਹ ਮੈਨੂੰ ਤਕੜਾ ਕਰ ਰਹੀ ਹੈ ਲੂ। ਅੱਜ ਮੁਕਾਬਲਾ ਕਿਸ ਨਾਲ ਮੰਨਦੇ ਹੋ? ਜਿਹੜਾ ਕਾਫਲੇ ਨੂੰ ਦੇਖ ਕੇ ਹੌਸਲਾ ਹੋਇਆ, ਕਹਿੰਦੇ 5 ਸਾਲ ਉਮਰ ਵਧ ਜਾਂਦੀ ਹੈ ਮਾਨ ਸਾਹਿਬ ਦੀ ਜਦੋਂ ਨੌਜਵਾਨਾਂ ਦੇ ਹੜ ਨੂੰ ਦੇਖਦੇ ਹੋ। ਮੈਂ ਉਮਰ ਨਹੀਂ ਵਧਾਉਣਾ ਚਾਹੁੰਦਾ। ਜਿਹੜਾ ਸ਼ੇਰ ਹੁੰਦਾ ਉਹ ਮਰ ਜਾਂਦਾ ਪਰ ਉਹ ਬੁੱਢਾ ਨਹੀਂ ਹੁੰਦਾ। ਬਿਲਕੁਲ। ਤਾਂ ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਥੱਲੇ ਆ ਜਾ। ਤਾਂ ਤੁਸੀਂ ਦੇਖੋ ਕਿ ਜਿਹੜਾ ਇਹ ਹਾੜਾ ਨੌਜਵਾਨਾਂ ਦਾ ਇਹ ਆਇਆ ਹੋਇਆ ਇੱਥੇ। ਤਾਂ ਲਗਾਤਾਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਨੌਜਵਾਨ ਨੇ, ਜੋ ਸੰਗਤ ਆ ਉਹ ਸਵਾਗਤ ਕਰ ਰਹੀ ਆ। ਗਗਨ ਲਗਾਤਾਰ ਨਾਲੋਂ ਕਿਵੇਂ ਦਾ ਮਾਹੌਲ ਆ, ਕੀ ਰਿਸਪੌਂਸ ਆ ਲੋਕਾਂ ਦਾ? ਬਿਲਕੁਲ। ਸੋ ਜਿਸ ਤਰ੍ਹਾਂ ਦੇ ਨਾਲ ਆਪਾਂ ਐਜ਼ ਏ ਮੀਡੀਆ ਇਸ ਸਾਰੇ ਚੀਜ਼ ਨੂੰ ਦੇਖ ਰਹੇ ਹਾਂ, ਤੇ ਜ਼ਰੂਰ ਹੈ ਕਿ 3 ਸੀਟਾਂ ਦੇ ਸਮੀਕਰਨ ਬਦਲੇ ਨੇ। ਬੇਸ਼ੱਕ ਉਹ ਖਡੂਰ ਸਾਹਿਬ ਹੋਵੇ, ਸੰਗਰੂਰ ਹੋਵੇ ਜਾਂ ਫਰੀਦਕੋਟ ਸੀਟ ਦੀ ਗੱਲ ਕਰੀਏ, 3 ਸੀਟਾਂ ਦੇ ਸਮੀਕਰਨ ਪਿਛਲੇ ਕੁਝ ਦਿਨਾਂ 'ਚ ਬਦਲੇ ਨੇ। ਹਾਲਾਂਕਿ ਸੰਗਰੂਰ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਸੰਗਰੂਰ ਦੇ ਸਮੀਕਰਨ ਸਰਕਾਰ ਦੇ ਖਿਲਾਫ ਜਾ ਸਕਦੇ ਨੇ। ਸੋ ਬੀਤੇ ਦਿਨ ਇੱਕ ਸਰਵੇ ਵੀ ਜਿਹੜਾ ਉਹ ਆਇਆ ਹੈ, ਉਸ ਸਰਵੇ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਸੰਗਰੂਰ ਸੀਟ ਹੈ ਸਰਕਾਰ ਲਈ ਜਿੱਤਣੀ ਬਹੁਤ ਔਖੀ ਹੋ ਚੁੱਕੀ ਹੈ। ਸੋ ਉਹ ਚੀਜ਼ ਮੈਨੂੰ ਲੱਗਦਾ ਕਿ ਅੱਜ ਆਪਾਂ ਇਸ ਕਾਫਲੇ ਤੋਂ ਮਹਿਸੂਸ ਕਰ ਸਕਦੇ ਹਾਂ। ਸਰਕਾਰ ਕਹਿੰਦੀ ਕਿ ਸਾਡੀ ਰਾਜਧਾਨੀ ਆ, ਸਾਡਾ ਕਿਲ੍ਹਾ ਹੈਗਾ, ਕਹਿੰਦੇ ਅਸੀਂ ਮੁੜ ਤੋਂ ਸਰਜੀਤ ਕੀਤਾ ਕਿਲ੍ਹਾ। ਕਹਿੰਦੇ 3 ਮਹੀਨਿਆਂ ਦੇ ਵਿੱਚ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕੀ ਕੰਮ ਹੋਏ ਨੇ। ਪਰ ਇੱਥੇ ਇਹ ਵੀ ਆ ਕਿ ਜਦੋਂ ਤੁਸੀਂ
ਕਿਸੇ ਹਲਕੇ ਦੇ ਵਿੱਚ ਕੰਮ ਕਰ ਰਹੇ ਹੋਵੋ, ਜਦੋਂ ਕਿਸੇ ਹਲਕੇ 'ਚ ਵਿਚਰ ਰਹੇ ਹੋਵੋ, ਤੁਹਾਨੂੰ ਉੱਥੋਂ ਮੰਤਰੀ ਉਤਾਰਨਾ ਪੈ ਜਾਵੇ ਤਾਂ ਇੱਥੋਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੱਕ ਮੌਜੂਦਾ ਮੰਤਰੀ ਤੁਸੀਂ ਮੈਦਾਨ ਦੇ ਵਿੱਚ ਉਤਾਰ ਰਹੇ ਹੋ। ਇੱਥੋਂ ਇਹ ਸਾਫ਼ ਹੈ ਕਿ ਤੁਹਾਨੂੰ ਮੁਕਾਬਲਾ ਫਸਵਾ ਨਜ਼ਰ ਆ ਰਿਹਾ। ਨਹੀਂ ਤਾਂ ਤੁਸੀਂ ਪਿਛਲੀ ਵਾਰ ਜਿਵੇਂ ਗੁਰਮੇਲ ਘਰਾਚੋ ਹੋਣਾ ਨੂੰ ਉਤਾਰਿਆ ਗਿਆ, ਉਸ ਤਰ੍ਹਾਂ ਦੇ ਨਾਲ ਤੁਸੀਂ ਕੋਈ ਕੈਂਡੀਡੇਟ ਦੇ ਸਕਦੇ ਸੀ। ਜਦੋਂ ਤੁਹਾਨੂੰ ਪਤਾ ਹੈ ਕਿ ਮੁਕਾਬਲਾ ਫਸਵਾ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਕੋਈ ਵੱਡਾ ਚਿਹਰਾ ਜਿਹੜਾ ਤਾਰਨ ਦੀ ਕੋਸ਼ਿਸ਼ ਜ਼ਰੂਰ ਕਰੋਗੇ। ਸੋ ਉਸੇ ਤਰਜ਼ ਦੇ ਉੱਤੇ ਮੰਨ ਸਕਦੇ ਹਾਂ ਕਿ ਇੱਥੇ ਮੁਕਾਬਲਾ ਸਰਕਾਰ ਵੀ ਕਿਤੇ ਨਾ ਕਿਤੇ ਮੰਨ ਚੁੱਕੀ ਹੈ ਕਿ ਮੁਕਾਬਲਾ ਫਸਵਾ ਹੋ ਚੁੱਕਿਆ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਸਾਡੇ ਨਾਲ ਸਾਡੇ ਸਹਿਯੋਗੀ ਪੱਤਰਕਾਰ ਸੀਗੇ ਜਿਹੜੇ ਲਗਾਤਾਰ ਇਸ ਮੁਹਿੰਮ ਨੂੰ ਕਵਰ ਕਰ ਰਹੇ ਨੇ, ਇਸ ਕਾਫਲੇ ਨੂੰ ਕਵਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਕਵਰ ਕਰ ਰਹੇ ਨੇ। ਤਾਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਹਰ ਇੱਕ ਤੋਂ ਪੁੱਛਾਂਗੇ, ਹਰ ਇੱਕ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦੀ ਆਬੋ ਹਵਾ ਕੀ ਕਹਿੰਦੀ ਆ, ਕਿਉਂਕਿ ਖਾਸ ਕਰਕੇ ਆ ਦੇਖੋ ਇਹ ਜਨੂਨ ਆ, ਇਹ ਲੋਕਾਂ ਦਾ ਜਨੂਨ ਆ। ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਦਿਖਾ ਰਹੇ ਹਾਂ। ਜਿਸ ਤਰ੍ਹਾਂ 2022 ਦੇ ਵਿੱਚ ਇੱਕ ਹਵਾ ਚੱਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਬਦਲਾਅ ਚੱਲਿਆ, ਤਾਂ ਉਸੇ ਤਰ੍ਹਾਂ ਹੀ ਇਸ ਆਧਾਰ ਤੇ ਇਸ ਵਾਰ ਪੰਥਕ ਹਲਕਿਆਂ ਦੇ ਵਿੱਚ ਚਰਚਾ ਗਈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਤਾਵਾਂਗੇ ਜਿਹੜੇ ਲੋਕ ਹਮੇਸ਼ਾ ਹੀ ਪੰਥ ਦੀ ਗੱਲ ਕਰਦੇ ਨੇ, ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦੇ ਨੇ। ਤਾਂ ਇਸ ਵਾਰ ਦੀ ਜਿਹੜੀ ਇਹ ਸੀਟ ਆ, ਅਸੀਂ ਤੁਹਾਨੂੰ ਸੰਗਰੂਰ ਹਲਕੇ ਤੋਂ ਜਿਹੜੀਆਂ ਕਿ ਇਹ ਦਿਖਾ ਰਹੇ ਹਾਂ ਤਸਵੀਰਾਂ, ਜਿਹੜੀਆਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਅੱਗੇ ਹੋਰ ਵੀ ਸਾਂਝਾ ਕਰਾਂਗੇ। ਕਿਉਂਕਿ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਇਸ ਹਲਕੇ ਦੇ ਵਿੱਚ 2 ਮੁੱਖ ਮੰਤਰੀਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਇਸ ਹਲਕੇ ਦੇ ਵਿੱਚ 2 ਰੋਡ ਸ਼ੋਅ ਹੋਰ ਵੀ ਨੇ, ਪਰ ਅੱਜ ਦਾ ਜੋ ਰੋਡ ਸ਼ੋਅ ਆ ਅਸੀਂ ਤੁਹਾਡੇ ਨਾਲ ਹੁਣ ਇਸ ਵਕਤ ਦਾ ਕਵਰ ਕਰ ਰਹੇ ਹਾਂ। ਇਹ ਕਿਹੜਾ ਰੋਡ ਸ਼ੋਅ ਆ? ਇਹ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਕਾਫਲਾ ਉਹ ਚੱਲ ਰਿਹਾ, ਅੱਗੇ ਵਧ ਰਹੇ ਨੇ ਲੋਕ, ਤੇ ਵੱਡਾ ਕਾਫਲਾ ਜਿਹੜਾ ਅੱਗੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਉਤਸ਼ਾਹ ਹੈਗਾ ਮਿਲ ਰਿਹਾ ਹੈਗਾ, ਕਿਵੇਂ ਜਿਹੜੇ ਕਿ ਲੋਕ ਨੇ ਦੁਕਾਨਾਂ ਤੋਂ ਬਾਹਰ ਨਿਕਲ ਕੇ ਲੋਕਾਂ ਮਿਲ ਰਹੇ ਨੇ, ਕਿਵੇਂ ਜਿਹੜਾ ਕਿ ਸਵਾਗਤ ਕਰ ਰਹੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਧਰਲੇ ਪਾਸੇ ਤਾਂ ਦਿਖਾ ਦੇ ਕਿ ਕਿਵੇਂ ਜਿਹੜੇ ਕਿ ਲੋਕ ਨੇ ਉਹ ਉਤਸ਼ਾਹ ਦੇ ਨਾਲ ਜਿਹੜਾ ਕਿ ਦੇਖਣ ਦੇ ਲਈ ਆ ਰਹੇ ਨੇ ਬਾਹਰ, ਕਿਵੇਂ ਜਿਹੜੇ ਕਿ ਲੋਕ ਨੇ ਉਹ ਵੀਡੀਓ ਬਣਾ ਰਹੇ ਨੇ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਦੌਰਾਨ ਅਸੀਂ ਤੁਹਾਨੂੰ ਜਿਹੜਾ ਇੱਕ ਰੋਡ ਸ਼ੋਅ ਫਰੀਦਕੋਟ ਦਾ ਦਿਖਾਇਆ ਸੀ, ਤੇ ਅੱਜ ਅਸੀਂ ਜਿਹੜਾ ਰੋਡ ਸ਼ੋਅ ਆ ਉਹ ਇੱਥੋਂ ਦਾ ਦਿਖਾਵਾਂਗੇ। ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਮੌਜੂਦ ਆ। ਅਸਲਾਮ ਅਲੈਕਮ, ਕਿਵੇਂ ਦਾ ਮਾਹੌਲ ਆ, ਕੀ ਹੈ ਮਾਹੌਲ ਆ ਬਾਈ ਜੀ? ਜਿੱਤ ਪਰ ਪੱਕੀ ਹੋਊਗੀ ਜੀ। ਹਾਂ, ਵਧੀਆ ਵੋਟਾਂ ਜਿਤਾਵਾਂਗੇ ਮਾਨ ਸਾਹਿਬ ਨੂੰ। ਮਰੇਲਕੋਟਲੇ ਤੋਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਮਾਨ ਸਾਹਿਬ ਨੂੰ ਜੀ। ਹਮੇਸ਼ਾ ਹੀ ਜਿਹੜੀ ਕਿ ਗੱਲ ਰੱਖਦੇ ਆਏ ਨੇ ਮਾਨ ਸਾਹਿਬ, ਮੁਸਲਿਮ ਚਾਹੇ ਦੀ ਬਿਲਕੁਸ ਬਾਨੋ ਦੀ ਗੱਲ ਕਰ ਲਈਏ, ਚਾਹੇ ਦੀ ਬਾਬਰੀ ਮਸਜਿਦ ਦੀ ਗੱਲ ਕਰ ਲਈਏ, ਹਮੇਸ਼ਾ ਹੀ ਗੱਲ ਕਰਦੇ ਆਏ ਨੇ। ਉਹ ਚੀਜ਼ਾਂ ਦਾ ਫੈਕਟ ਪਊ ਪੂਰਾ? ਹਾਂ, ਪੂਰਾ ਪਊਗਾ ਜੀ। ਇਹਨਾਂ ਤੋਂ ਬਿਨਾਂ ਕਿਸੇ ਨੇ ਗੱਲ ਕੋਈ ਨਹੀਂ ਕੀਤੀ ਸਾਡੀ ਜੀ। ਘੱਟ ਗਿਣਤੀਆਂ ਦੇ ਜੋ ਲੀਡਰ ਨੇਗੇ ਸਾਡੇ, ਇਹੀ ਲੀਡਰ ਨੇਗੇ, ਇਹਨਾਂ ਤੋਂ ਕੋਈ ਬਿਨਾਂ ਲੀਡਰ ਨਹੀਂ ਹੈਗਾ ਸਾਡਾ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਜਿਹੜੀਆਂ ਕਿ ਸਾਂਝੀਆਂ ਕਰਦੇ ਰਹਿੰਦੇ ਹਾਂ। ਪਿੱਛੇ ਤੋਂ ਇੱਕ ਵੱਡਾ ਕਾਫਲਾ ਵੀ ਦਿਖਾਵਾਂਗੇ, ਜਿਵੇਂ ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਕਿ ਇਹ ਇੱਥੇ ਅੱਜ ਸਵਾਗਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਉਹ ਮਿਲ ਰਹੇ ਨੇ। ਮੌਜੂਦਾ MP ਵੀ ਨੇ ਇੱਥੋਂ ਦੇ, ਪਰ ਉਸੇ ਤਰ੍ਹਾਂ ਹੀ ਜਿਹੜਾ ਅਸੀਂ ਤੁਹਾਡੇ ਨਾਲ ਇਹ ਦੇਖੋ ਲੰਬਾ ਕਾਫਲਾ ਜਿਹੜਾ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੱਛੇ ਤੱਕ ਜਿਹੜੀ ਕਿ ਝਾਤ ਕੈਮਰੇ ਦੀ ਜਾਂਦੀ ਆ, ਤਾਂ ਉੱਥੋਂ ਤੱਕ ਦੇ ਕਾਫਲੇ ਨੇ ਜਿਹੜੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਉੱਥੋਂ ਤੱਕ ਦੇ ਕਾਫਲੇ ਨੇ। ਹਾਂਜੀ ਨਿਰਭਉ ਜੀ। ਬਈ ਅੱਜ ਮੌਕਾ ਪੰਥ ਦੇ ਉਸ ਜਰਨੈਲ ਦਾ ਸਾਥ ਦੇਣ ਦਾ ਜਿਹਨੇ ਕਦੇ ਕੌਮ ਨੂੰ ਪਿੱਠ ਨਹੀਂ ਦਿਖਾਈ। ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਮਾਣ ਰੱਖਿਆ ਤੇ ਹੁਣ ਵੀ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਣ। ਆ ਕਾਫਲਾ ਦੱਸਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਸੀਟ ਜਿੱਤ ਰਹੇ ਨੇ ਬਹੁਤ ਵੱਡੇ ਮਾਰਜਨ ਨਾਲ ਜੀ। ਬਿਲਕੁਲ। ਹਾਂਜੀ, ਤੁਸੀਂ ਕੁਝ ਕਹਿਣਾ? ਹਾਂਜੀ, ਅਸੀਂ ਗਾਣਾ ਗਾਉਣਾ ਜੀ। ਹਾਂ, ਚਲੋ ਜੀ, 1 ਮਿੰਟ ਮਾੜਾ ਜਿਹਾ ਮੈਂ ਭੁੱਲ ਗਿਆ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਬਾਈ ਆਏ ਨੇ ਸਾਡੇ ਕੋਲ, ਕਹਿੰਦੇ ਅਸੀਂ ਵੀ ਕੁਝ ਬੋਲਣਾ ਚਾਹੁੰਦੇ ਹਾਂ, ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਇਆ ਕੁਝ ਯਾਦ? ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਫੂਨਾਂ ਉੱਤੇ ਧਿਆਨ ਯੂਥ ਦਾ ਰੱਖਦੇ ਬਿੜਕ ਪ੍ਰੀਤੀ ਦੀ। ਦੇਸ ਵੇਚਣ ਨੂੰ ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ।
ਓਏ ਕਰਜੇ ਥੱਲੇ ਦੱਬਿਆ ਜੱਟ ਹੋਏ ਕੌਡੀ ਵੀ ਨਹੀਂ ਬਚਦੀ ਪ੍ਰੈਸ ਨੇ ਹੀਰੋ ਬਣਾ ਤੇ ਮੁਜਰਮ ਕੋਈ ਖਬਰ ਨਾ ਲਾਉਂਦਾ ਜੱਟ ਦੀ ਟੈਂਸ਼ਨ ਦੇ ਵਿੱਚ ਹਰ ਇੱਕ ਬੰਦਾ ਛੇੜ ਕੋਈ ਗੱਲ ਜੱਗ ਬੀਤੀ ਦੀ ਦੇਸ ਵੇਚਣ ਨੂੰ ਹੋਏ ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਲਓ ਜੀ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਆਪੋ ਆਪਣੇ ਅੰਦਾਜ਼ ਦੇ ਵਿੱਚ। ਜਿਹੜੇ ਲੋਕ ਨੇ ਉਹ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਨੇ। ਕਿਸੇ ਪਾਰਟੀ ਨਾਲ ਸੰਬੰਧਿਤ ਹੋ ਜਾਂ ਵੈਸੇ ਹੀ ਕਾਫਲੇ 'ਚ ਜਾ ਰਹੇ ਹੋ? ਕਾਫਲੇ ਜਾ ਰਹੇ ਕਾਫਲੇ 'ਚ ਜਾ ਰਹੇ ਹੋ? ਹਾਂਜੀ ਹਾਂਜੀ। ਕੀ ਲੱਗਦਾ ਮਾਹੌਲ ਕੀ ਕਹਿੰਦਾ, ਆਬੋ ਹਵਾ ਕੀ ਕਹਿ ਰਹੀ ਆ? ਵੀ ਮਾਨ ਜਾਊ, ਜਿੱਤ ਜਾਣਾ? ਹਾਂਜੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਗੇ ਚੱਲ ਕੇ ਹੋਰ ਤਸਵੀਰਾਂ ਜਿਹੜੀਆਂ ਕਿ ਉਹ ਵੀ ਸਾਂਝੀਆਂ ਕਰਾਂਗੇ। ਫਿਲਹਾਲ ਇਹ ਬਰਨਾਲੇ ਤੋਂ ਜੋ ਰੋਡ ਸ਼ੋਅ ਸ਼ੁਰੂ ਹੋਇਆ ਅੱਗੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਭਦੌੜ ਮਹਿਲ ਕਲਾਂ ਤੱਕ ਜਾਵੇਗਾ ਤੇ ਅਸੀਂ ਨਾਲ ਨਾਲ ਕਵਰੇਜ ਕਰਕੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪੰਜਾਬ ਦੀ ਆਬੋ ਹਵਾ ਬਦਲਦੀ ਨਜ਼ਰ ਆ ਰਹੀ ਆ ਤੇ ਪੰਜਾਬ ਦੇ ਲੋਕ ਇਸ ਵਾਰ ਪੰਥਕ ਧਿਰਾਂ ਨੂੰ ਅੱਗੇ ਕਰਨਾ ਚਾਹੁੰਦੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਹਲਕਾ ਸੰਗਰੂਰ ਦੀਆਂ ਨੇ। ਲੋਕ ਸਭਾ ਹਲਕਾ ਸੰਗਰੂਰ ਪੈ ਜਾਂਦਾ, ਪਰ ਜਿੱਥੇ ਅਸੀਂ ਖੜੇ ਹਾਂ ਇਸ ਵਕਤ ਵਿਧਾਨ ਸਭਾ ਹਲਕਾ ਬਰਨਾਲਾ ਪੈ ਜਾਂਦਾ, ਜਿੱਥੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਰੋਡ ਸ਼ੋਅ ਆ ਜਿਹੜਾ ਉਹ ਲੀਕਿਆ ਗਿਆ। ਨੌਜਵਾਨਾਂ ਦਾ ਕਾਫੀ ਭਾਰੀ ਇਕੱਠ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਤੇ ਅਸੀਂ ਇੱਥੋਂ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਜਿਹੜਾ ਨੌਜਵਾਨ ਨੇ, ਨੌਜਵਾਨਾਂ ਦਾ ਜਿਹੜਾ ਗਾੜਾ ਉਹ ਇਸ ਧਰਤੀ ਦੇ ਉੱਪਰ ਜਿਹੜਾ ਕਿ ਆਇਆ ਹੈਗਾ। ਕਈ ਵਾਰ ਇਹ ਹੁੰਦਾ ਅਕਸਰ ਕਿ ਨੌਜਵਾਨ ਜਿਹੜੇ ਆ ਤਾਂ ਜਾਂਦੇ ਨੇ, ਪਰ ਵੋਟਾਂ ਜਿਹੜੀਆਂ ਪਾਰਟੀਆਂ ਨੇ ਉਹ ਦੂਜੀਆਂ ਦੇ ਨਾਲ ਜੁੜੇ ਹੁੰਦੇ ਨੇ। ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਨੌਜਵਾਨ ਨੇ ਇੱਥੇ ਇਕੱਠੇ ਹੋ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਧਾਨ ਸਭਾ ਹਲਕਾ ਬਰਨਾਲੇ ਦੀਆਂ ਤਸਵੀਰਾਂ ਨੇ। ਤਾਂ ਖਾਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਵਾਕਈ ਜਿਹੜਾ ਕਿ ਸਰਦਾਰ ਸਾਹਿਬ ਦੀ ਸਪੋਰਟ ਕਰਨ ਆਏ ਨੇ ਜਾਂ ਇੱਕ ਫੋਟੋ ਕਰਾਉਣ ਆਏ ਨੇ। ਬਈ ਜੀ ਕਿਹੜੇ ਥਾਂ ਤੋਂ ਆਏ, ਕਿਹੜਾ ਪਿੰਡ ਆ ਤੁਹਾਡਾ? ਧਨੌਲਾ ਪਿੰਡ ਆ ਬਾਈ। ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਵਾਕਈ ਮਾਨ ਸਾਹਿਬ ਦੀ ਸਪੋਰਟ ਤੇ ਆਏ ਹੋ ਜਾਂ ਇੱਕ ਯਾਰ ਸਪੋਰਟ ਕਿਉਂ? ਸਾਰਾ ਕੁਝ ਹੀ ਸਾਡਾ ਤਣੋ ਮਣਾ ਜੀ। ਹਾਂ ਸਾਰਾ ਕੁਝ ਹੀ ਆ। ਤਣੋ ਬਣੋ ਆਇਆ ਸੀ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ। ਹਾਂਜੀ ਉਹ ਬੰਦੇ ਨਾ ਖਨੌਰੀ ਬਾਰਡਰ ਤੋਂ ਆਏ ਸਪੈਸ਼ਲ। ਤੁਸੀਂ ਕਿਹੜੇ ਥਾਂ ਤੋਂ ਆਏ ਹੋ ਬਾਈ? ਕਿ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੋਂ ਆਏ ਹੋ? ਹਾਂਜੀ। ਇੱਥੋਂ ਦਾ ਮਾਹੌਲ ਕੀ ਲੱਗ ਰਿਹਾ? ਤੁਸੀਂ ਇੱਥੇ ਮਾਨ ਸਾਹਿਬ ਦੀ ਸਪੋਰਟ ਕਰਨ ਆਏ ਹੋ, ਵੋਟ ਵੀ ਪਾਓਗੇ ਜਾਂ ਇੱਕ ਫੋਟੋ? ਕਈ ਵਾਰ ਨੌਜਵਾਨਾਂ ਦਾ ਅਕਸਰ ਇਹ ਹੁੰਦਾ ਵੀ ਬਾਹਰਲੀਆਂ ਕੰਟਰੀਆਂ ਜਾਣਾ, ਅਮਰੀਕਾ ਜਾਣਾ, ਇੱਕ ਫੋਟੋ ਕਰਾ ਲਓ ਜਾਂ ਕਰ ਲਓ। ਅਸੀਂ ਮਾਨ ਸਾਹਿਬ ਦੀ ਸਪੋਰਟ ਵਾਸਤੇ ਆਏ ਆ, ਆਪਦੇ ਦਿਲ ਨੂੰ ਤਹਿਲ ਦਿਲੋਂ ਕਰਕੇ ਆਏ ਆ। ਅਸੀਂ ਤਿੰਨੇ ਜਣੇ ਭਰਾ ਆਏ ਆ, ਆਪਣੇ ਇਲਾਕੇ 'ਚੋਂ ਇਕੱਲੇ ਆਏ ਆ। ਮਾਨ ਸਾਹਿਬ ਦੀ ਫੁੱਲ ਸਪੋਰਟ ਕਰਾਂਗੇ, ਵੱਧ ਤੋਂ ਵੱਧ ਸਪੋਰਟ ਕਰਾਂਗੇ ਜਿੰਨੀ ਹੋ ਸਕਦੀ। ਆਪਣੇ ਏਰੀਏ 'ਚ ਵੀ ਪ੍ਰਚਾਰ ਕਰਦੇ ਪਏ ਆ। ਕੱਲ ਅਸੀਂ ਪ੍ਰੋਫੈਸਰ ਮਹਿੰਦਰਪਾਲ ਦੇ ਨਾਲ ਰੋਡ ਸ਼ੋਅ ਕਰਦੇ ਪਏ ਸੀ, ਅੱਜ ਅਸੀਂ ਇੱਧਰ ਆ ਗਏ ਆ ਰੋਡ ਸ਼ੋਅ ਵਾਸਤੇ। ਸਿਮਰਜੀਤ ਮਾਨ ਦੇ ਨਾਲ ਫੁੱਲ ਸਪੋਰਟ ਹੈ, ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਆ। ਨੌਜਵਾਨੀ ਬਹੁਤ ਨਾਲ ਹੈ, ਸਾਰੇ ਤੁਰ ਰਹੇ ਆ ਵੀਰੇ ਨਾਲ। ਕੀ ਕਹਿੰਦੀ ਹੈ ਹਵਾ? ਕੀ ਕਹਿੰਦੀ ਹੈਗੀ ਸ਼ਹਿਰ ਦੀ ਜਿਹੜੀ ਹਵਾ ਗਈ ਉਹ ਬਦਲੀ ਇਸ ਵਾਰ ਨਜ਼ਰ ਆ ਰਹੀ ਹੈ? ਇਸ ਵਾਰ ਦਾ ਵੀ ਪੰਥ ਦੀ ਪੱਕੀ ਜਿੱਤ ਆ। ਅਸੀਂ ਇੱਕੇ ਪਏ ਝਾੜੂ ਵਾਲੇ ਤੋਂ ਬਹੁਤ ਸਪੋਰਟ ਕਰੀ, ਉਹਨਾਂ ਨੇ ਕੋਈ ਫਾਇਦਾ ਨਹੀਂ ਕਰਿਆ ਸਾਡਾ। ਅਸੀਂ ਸਿਮਰਜੀਤ ਮਾਨ ਦੇ ਬਹੁਤ ਜ਼ਿਆਦਾ, ਸਾਰੇ ਜਿੰਨੇ ਸਾਡੇ ਨੌਜਵਾਨ ਆ ਫੁੱਲ ਸਪੋਰਟ ਕਰਦੇ ਜੀ। ਝਾੜੂ ਵਾਲਿਆਂ ਤੋਂ ਕਿਉਂ ਅੱਕ ਗਏ ਹੋ? ਝਾੜੂ ਵਾਲਿਆਂ ਦੀ ਤਾਂ ਅਜੇ ਸਰਕਾਰ ਹੀ 2 ਸਾਲ ਹੋਇਆ ਕਹਿੰਦੇ ਬੜਿਆਂ ਨੂੰ। ਉਹ ਜੀ ਜਿਹੜੇ ਉਹਨਾਂ ਨੇ ਵਾਅਦੇ ਕਰੇ ਉਹ ਸਾਰੇ ਫੇਕ ਸੀਗੇ ਜੀ। ਬੁੜੀਆਂ ਨੂੰ 1000 ਰੁਪਇਆ ਦੇ ਦੇਣਾ, ਕੋਈ 100 ਦੇ ਦੇਣਾ, ਬਸ ਗੱਲਾਂ ਵਾਲੇ ਨੇ ਜੀ ਉਹ। ਜਾਂ ਇੱਕ ਦੂਜੇ ਨੂੰ ਬਸ ਉਹ ਹੋਰ ਨੂੰ ਨਿੰਦਦਾ, ਕਿਸੇ ਦੀ ਬਾਂਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਇਹ ਬਸ ਇਹਨਾਂ ਕੋਈ ਗੱਲਾਂ ਵਾਲੇ ਨੇ ਸਾਰੇ ਜੀ। ਹਾਂਜੀ ਹਾਂਜੀ। ਇਹ ਸਾਨੂੰ ਫ੍ਰੀ ਤੇ ਰੱਖਣਾ ਚਾਹੁੰਦੇ ਨੇ ਵੀ ਆਪਣੇ ਹੱਕ ਨਾ ਮੰਗ ਸਕਣ। ਜਿਵੇਂ ਕਿ ਕਦੀ ਕੁਝ ਕਹਿ ਦਿੰਦੇ ਅਸੀਂ ਤੁਹਾਨੂੰ ਆਹ ਫ੍ਰੀ ਦੇ ਦਾਂਗੇ, ਅਸੀਂ ਤੁਹਾਨੂੰ ਆਹ ਫ੍ਰੀ ਦਾਂਗੇ। ਸਾਨੂੰ ਫ੍ਰੀ ਕੁਝ ਨਹੀਂ ਚਾਹੀਦਾ, ਸਾਨੂੰ ਸਾਡੇ ਹੱਕ ਚਾਹੀਦੇ, ਸਾਨੂੰ ਸਾਡੇ ਰਾਈਟ ਚਾਹੀਦੇ ਨੇ। ਸਾਡੇ ਕੋਲ ਰਾਈਟ ਹੋਏਗਾ ਅਸੀਂ ਆਪ ਸਾਰਾ ਕੁਝ ਆਪ ਕਮਾ ਸਕਦੇ ਹਾਂ, ਕਰ ਸਕਦੇ ਹਾਂ। ਇਹ ਜਿਹੜੀਆਂ ਨਵੀਆਂ ਸਰਕਾਰਾਂ ਆਉਂਦੀਆਂ ਨੇ ਕਹਿੰਦੀਆਂ ਨੇ ਅਸੀਂ ਤੁਹਾਨੂੰ ਨੌਜਵਾਨਾਂ ਨੂੰ ਆਹ ਕਰ ਦਾਂਗੇ, ਤੁਹਾਨੂੰ ਫ੍ਰੀ ਰਾਸ਼ਨ ਦੇ ਦਾਂਗੇ, ਬੀਬੀਆਂ ਦਾ ਕਿਰਾਇਆ ਮਾਫ ਕਰ ਦਾਂਗੇ, ਜਦੋਂ ਕਿ ਇਹ ਸਾਡੇ ਦੇਸ਼ ਦਾ ਲੋਸ ਹੋ ਰਿਹਾ ਨਾ ਕਿ ਵਾਧਾ ਜਾ ਰਿਹਾ ਹੈ। ਇਸ ਕਰਕੇ ਸਿਮਰਜੀਤ ਦੀ ਸੋਚ ਸਾਨੂੰ ਬਹੁਤ ਵਧੀਆ ਲੱਗੀ। ਅਸੀਂ ਸਿਮਰਜੀਤ ਮਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੁੰਦੇ ਹਾਂ ਤੇ ਨਾਲ ਫੁੱਲ ਸਪੋਰਟ ਹੈ ਜੀ ਸਾਡੀ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਲਗਾਤਾਰ ਸਾਂਝੀਆਂ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕਿਵੇਂ ਦਾ ਜਿਹੜਾ ਮਾਹੌਲ ਆ, ਕੀ ਕਹਿੰਦੀ ਹੈ ਇਸ ਵਾਰ ਦੀ ਆਬੋ ਹਵਾ? ਵੈਸੇ ਤਾਂ ਚਲੋ ਤੁਸੀਂ ਮਾਨ ਸਾਹਿਬ ਦੀ ਸਪੋਰਟ ਕਰ ਰਹੇ ਹੋ, ਵੋਟ ਵੀ ਪਾਓਗੇ, ਪਰ ਪੂਰੇ ਨਿਰਪੱਖਤਾ ਦੇ ਨਾਲ ਦੱਸਣਾ। ਪੱਖਤਾ ਤਾਂ ਮੈਂ ਤਾਂ ਪਹਿਲੀ ਗੱਲ ਆਮ ਆਦਮੀ ਪਾਰਟੀ ਨੂੰ ਇਹ ਕਹਿਣੀ ਚਾਹੁੰਦਾ, ਜਿਹੜੀ 2014 ਤੋਂ ਲੈ ਕੇ ਸੰਗਰੂਰ ਨੂੰ ਆਪਦੀ ਰਾਜਧਾਨੀ ਦੱਸਦੀ ਆਉਂਦੀ ਸੀਗੀ, ਉਹਦੀਆਂ ਜੜ੍ਹਾਂ ਦਾ 2022 ਦੇ ਵਿੱਚ ਹਿੱਲ ਚੁੱਕੀਆਂ ਸੀਗੀਆਂ, ਪਰ ਐਤਕੀ ਉਹਨੂੰ ਉਖਾੜ ਕੇ ਇੱਥੋਂ ਜਮਨਾ ਦੇ ਪਾਰ ਸਿੱਟ ਦੇਣਾ, ਆਪਦਾ ਵੀ ਉੱਧਰ ਆਪਦੀ ਰਾਜਧਾਨੀ ਕੋਈ ਲੱਭ ਲੈਣਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰਦੇ ਹਾਂ। ਲਗਾਤਾਰ ਸਾਡਾ
ਕੀ ਮਾਹੌਲ ਆ ਪਿੰਡਾਂ ਦੀ ਨੌਜਵਾਨੀ ਕੀ ਕਰ ਰਹੀ ਆ ਨੌਜਵਾਨਾਂ ਦੇ ਵਿੱਚ ਰਿਸਪੌਂਸ ਕਿਦਾਂ ਦਾਗਾ ਅਸੀਂ ਵੀਰੇ ਦੇਖੋ ਜਾਣਦੇ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਅਪ੍ਰੈਲ ਤੋਂ ਜਾ ਰਹੇ ਹਾਂਗੇ ਅਪ੍ਰੈਲ ਨਹੀਂ ਕਹਿੰਦੇ ਮਾਰਚ ਦੇ ਐਂਡ ਤੋਂ ਜਾ ਰਹੇ ਹਾਂਗੇ ਉਸ ਤੋਂ ਲੈ ਕੇ ਅਸੀਂ ਆ ਰਹੇ ਹਾਂ ਜਿਵੇਂ ਝਾੜੂ ਪਾਰਟੀ ਦਾ ਪਹਿਲਾਂ ਬਣਿਆ ਹੋਇਆ ਸੀ ਹਊਆ ਸੀਗਾ ਵੀ ਹਾਂ ਝਾੜੂ ਪਾਰਟੀ ਸਾਰੀਆਂ ਸੀਟਾਂ ਕੱਢ ਸਕਦੀ ਆ ਉਸ ਤਰ੍ਹਾਂ ਇਸ ਟਾਈਮ ਆਪਣਾ ਹਊਆ ਵੀ ਆਪਣੀ ਸੀਟਾਂ ਨਿਕਲ ਸਕਦੀਆਂ ਨੇ ਤੇ ਉਸ ਟਾਈਮ ਕੀ ਸੀ ਅਸੀਂ ਜਦੋਂ ਜਾਂਦੇ ਸੀ ਪਿੰਡ ਕਹਿੰਦੇ ਸੀ ਝਾੜੂ ਤੋਂ ਅੱਕ ਗਏ ਬਹੁਤ ਮੁੰਡੇ ਸਾਨੂੰ ਇੱਥੇ ਖੜੇ ਨੇ ਮਿਲਾ ਦੂੰਗਾ ਜਿਹੜੇ ਕਿ ਝਾੜੂ ਤੋਂ ਆਪਣੀ ਇੱਧਰ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਨੇਗੇ ਤੇ ਉਸ ਤੋਂ ਬਾਅਦ ਕੀ ਆ ਗਏ ਸਾਨੂੰ ਐਂ ਨਹੀਂ ਪਤਾ ਕਹਿਣਾ ਕੀ ਆ ਕਹਿਣਾ ਕੀ ਨਹੀਂ ਹੈਗਾ ਉਹਨਾਂ ਨੂੰ ਸਾਨੂੰ ਘੱਟੋ ਘੱਟ ਇੰਨਾ ਦਾ ਪਤਾ ਸਾਡੀ ਸੋਚ ਕੀ ਆ ਅੱਗੇ ਜਾ ਕੇ ਕਰਨਾ ਕੀ ਆ ਉਹਨਾਂ ਨੂੰ ਐਂ ਨਹੀਂ ਪਤਾ ਕਰਨਾ ਕੀ ਆ ਕਿਉਂਕਿ ਉਹਨਾਂ ਨੇ ਕਦੇ ਸੋਚਿਆ ਹੀ ਨਹੀਂਗਾ ਨਾ ਤਾਂ ਅੱਗੇ ਉਹਨੇ ਸੋਚ ਕੇ ਚੱਲੇ ਨੇਗੇ ਤੁਸੀਂ ਜਦੋਂ ਮਰਜ਼ੀ ਦੇਖ ਲਓ ਉਹਨਾਂ ਦੀ ਜਾ ਕੇ ਦੇਖ ਲਿਓ ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ ਅਸੀਂ ਬਦਲਾ ਲਿਆਉਣਾ ਜਿਵੇਂ ਉਹ ਪਹਿਲਾਂ ਬਦਲਾ ਆਇਆ ਕੀ ਆ ਸੰਗਤ ਦੀ ਕਿੰਨੇ ਦੀਪ ਸਿੱਧੂ ਮੂਸੇਵਾਲ ਕਬੱਡੀ ਖਿਡਾਰੀ ਨੰਗਲ ਅੰਬੀਆਂ ਉਸ ਤੋਂ ਬਾਅਦ ਤੁਸੀਂ ਹਰਦੀਪ ਸਿੰਘ ਨਿੱਜਰ ਬਾਹਰ ਕਿੰਨੇ ਕਤਲ ਹੋਏ ਨੇ ਆਪਣੇ ਨੌਜਵਾਨ ਕੋਈ ਇਨਸਾਫ ਮਿਲਿਆ ਕੁਝ ਵੀ ਨਹੀਂ ਤਾਂ ਸਾਰੇ ਲੋਕ ਬਹੁਤ ਮੁੰਡੇ ਮਿਲਾਓ ਤੁਹਾਨੂੰ ਅਸੀਂ ਤਾਂ ਪਹਿਲਾਂ ਤੋਂ ਹੀ ਨਾਲ ਆ ਜਿਹੜੇ ਮੁੰਡੇ ਝਾੜੂ ਪਾਰਟੀ ਤੋਂ ਅੱਕ ਕੇ ਇੱਧਰ ਆਏ ਨੇ ਤੁਸੀਂ ਮਿਲ ਸਕਦੇ ਹੋ ਮਿਲਾਵਾਂਗੇ ਤੁਹਾਨੂੰ ਕੋਈ ਚੱਕਰ ਨਹੀਂ ਇਹ ਵੀ ਤਾਂ ਬਾਈ ਤੁਸੀਂ ਕਿਹੜੇ ਥਾਂ ਤੋਂ ਆਏ ਹੋ ਕਿਹੜਾ ਪਿੰਡ ਕੈਲੀਫੋਰਨੀਆ ਤੋਂ ਆ ਬੇਸਿਕਲੀ ਉੱਦਾਂ ਬਰਨਾਲੇ ਤੋਂ ਹੀ ਆ ਲੋਕਲ ਮੈਂ ਵੈਸੇ ਇਲੈਕਸ਼ਨ ਦੇ ਲਈ ਕੈਲੀਫੋਰਨੀਆ ਤੋਂ ਆਇਆ ਹੈਗਾ ਇਹ ਮੈਂ ਥੋੜ੍ਹੇ ਦਿਨ ਹੀ ਹੋਇਆ ਪਰ ਜਿਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾ ਇੱਥੇ ਜਿਵੇਂ ਲੋਕਾਂ ਦਾ ਹੈਗਾ ਲੋਕਾਂ ਨੇ ਜਿੱਦਾਂ ਮਾਨ ਸਾਹਿਬ ਨੇ ਸਟੈਂਡ ਨੂੰ ਦੇਖ ਕੇ ਲੋਕਾਂ ਨੇ ਸਟੈਂਡ ਲੈ ਲਿਆ ਜਿਵੇਂ ਹੁਣ ਤੁਸੀਂ ਦੇਖਦੇ ਹੀ ਆ ਕੋਈ ਕਿਸੇ ਪਾਰਟੀ ਨੂੰ ਛੱਡ ਕੇ ਆਇਆ ਪਹਿਲੀ ਗੱਲ ਤਾਂ ਤੁਸੀਂ ਇਹ ਨਹੀਂ ਪਹਿਚਾਣ ਸਕਦੇ ਵੀ ਇਹ ਬੰਦਾ ਅੱਜ ਤੋਂ 3 ਪਾਰਟੀਆਂ ਕਿਹਦੇ ਵਿੱਚ ਸੀਗਾ ਹੁਣ ਕਿਹਦੇ ਨਾਲ ਆ ਗਾਹ ਨੂੰ ਕਿਹਦੇ ਨਾਲ ਹੋਊਗਾ ਇਸ ਗੱਲ ਦਾ ਬਹੁਤ ਜ਼ਿਆਦਾ ਇਫੈਕਟ ਜਿਹੜੀ ਮੈਂ ਦੇਖਦਾ ਨਾ ਯੂਥ ਹੈਗਾ ਪਿੰਡਾਂ ਦੇ ਵਿੱਚ ਤੇ ਉਹਨਾਂ ਨੇ ਜ਼ਿਆਦਾ ਸਟੈਂਡ ਲਿਆ ਵਾ ਬਾਕੀ ਵੋਟ ਤਾਂ ਯੂਥ ਦੇ ਮਗਰ ਪੈਣੀ ਆ ਬਾਕੀ ਤਾਂ ਮੈਂ ਦੇਖਦਾ ਨਹੀਂ ਕਿਸੇ ਦੀ ਗੱਲਬਾਤ ਹੈ ਨਹੀਂ ਗੀ ਪਿੰਡਾਂ 'ਚ ਜ਼ਿਆਦਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਕੱਲੇ ਬੰਦੇ ਕੋਲ ਪਹੁੰਚਾਂਗੇ ਇਕੱਲੇ ਨੌਜਵਾਨ ਕਿਵੇਂ ਦਾ ਲੱਗਦਾ ਜਿਹੜਾ ਮਾਹੌਲ ਆ ਇਸ ਵਾਰ ਸੰਗਰੂਰ ਦੀ ਆਬੋ ਹਵਾ ਕੀ ਕਹਿ ਰਹੀ ਹੈਗੀ ਬਾਪੂ ਜਿੱਤੂਗਾ ਬਾਈ ਪੱਕਾ ਬਾਪੂ ਜਿੱਤੂਗਾ ਸੀਟ ਲੈ ਕੇ ਜਾਊਗਾ ਬਾਕੀ ਪਾਰਟੀਆਂ ਤਾਂ ਕਰੀ ਕੁਛ ਨਹੀਂ ਪਹਿਲਾਂ ਅਸੀਂ ਵੀ ਝਾੜੂ ਨਾਲ ਰਹੇ ਹਾਂ ਕੁਛ ਨਹੀਂ ਕਰਿਆ ਮੀਤ ਹਜ਼ਾਰ ਨੇ ਇੱਥੇ ਕੋਈ ਕਾਲਜ ਨਹੀਂ ਆਇਆ ਕੋਈ ਸਟੇਡੀਅਮ ਨਹੀਂ ਆਇਆ ਕੀ ਆ ਕੁਛ ਨਹੀਂ ਆਇਆ ਉਹ ਤਾਂ ਕਹਿੰਦੇ ਸੀ ਮਹੱਲਾ ਕਲੀਨਿਕ ਬਣਾ ਤੇ ਨੌਜਵਾਨਾਂ ਨੂੰ ਕਹਿੰਦੇ ਨੌਕਰੀਆਂ ਦਿੱਤੀਆਂ ਕਲੀਨਿਕ ਤਾਂ ਜਿਹੜੇ ਪੁਰਾਣੇ ਮਹੱਲਾ ਕਲੀਨਿਕ ਸੀ ਉਹਨਾਂ ਨੂੰ ਪੇਂਟ ਕਰਕੇ ਮਹੱਲਾ ਕਲੀਨਿਕ ਬਣਾ ਤੇ ਉਹਨਾਂ ਨੇ ਕੀ ਕੀਤਾ ਉੱਥੇ 300 ਤੋਂ 400 ਮੁੰਡਾ ਡੇਲੀ ਗੋਲੀਆਂ ਲੈ ਕੇ ਆਂਦਾ ਨਸ਼ੇ ਵਾਲੀਆਂ ਜੀਭ ਵਾਲੀਆਂ ਆਹ ਕੰਮ ਕੀਤਾ ਉਹਨਾਂ ਨੇ ਹਸਪੀਟਲ ਤਾਂ ਕੋਈ ਖੋਲਿਆ ਨਹੀਂ ਆਪਣਾ ਕੋਈ ਮਰੀਜ਼ ਹੋਵੇ ਇੱਥੋਂ ਕੋਈ ਜਾਂਦਾ ਟੀਕਾ ਲਾ ਕੇ ਕਹਿਣਗੇ ਲੈ ਜਾਓ ਫਿਰੋਜ਼ਪੁਰ ਲੈ ਜਾਓ ਫਰੀਦਕੋਟ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ 7 ਸਾਲ ਹੋ ਗਏ ਮੀਤੇ ਇਹਨੂੰ ਬਰਨਾਲੇ ਦੇ ਵਿੱਚ ਕੀ ਕੀਤਾ ਸਾਹਿਬ ਨੂੰ 1.5 ਸਾਲ ਮਿਲਿਆ 1.5 ਸਾਲ ਦੇ ਵਿੱਚ ਆਪਾਂ ਇੰਨੇ ਕੇ ਕੰਮ ਕਰਤੇ ਵਾਹਿਗੁਰੂ ਦੀ ਕਿਰਪਾ ਨਾਲ ਆ ਦੇਖ ਲਓ ਤੁਸੀਂ ਆਪ ਹੀ ਦੇਖਦੇ ਹੁਣ ਕਿੰਨਾ ਰਸ਼ ਹੋਇਆ ਹੋਇਆਗਾ ਆਉਣ ਵਾਲੇ ਟਾਈਮ ਤੇ ਆਪਾਂ ਨੂੰ 5 ਸਾਲ ਹੋਰ ਮਿਲਦੇ ਆ ਹੂਮ ਹਮਾ ਕੇ ਕੰਮ ਕਰਾਂਗੇ ਵਧੀਆ ਤੋਂ ਵਧੀਆ ਵੋਟਾਂ ਪਾਣਗੇ ਲੋਕ ਤਾਂ ਆਪਾਂ ਪੂਰੀ ਮਿਹਨਤ ਕਰ ਰਹੇ ਆ ਬਾਕੀ ਉਹ ਮਾਲਕ ਦੀ ਇੱਛਾ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਜੋ ਉਹਨਾਂ ਨੇ ਕਰਨਾ ਹੈ ਨਾ ਸਾਡੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ ਮਾਨ ਬਾਪੂ ਨੂੰ ਐਕਤੀ ਜਿਤਾਵਾਂਗੇ ਜਿੰਦਾਬਾਦ ਹਾਂਜੀ ਬਾਈ ਤੁਸੀਂ ਕੁਝ ਕਹਿ ਰਹੇ ਸੀ ਇਹ ਪੰਥਕ ਲਹਿਰ ਚੱਲ ਪਈ ਬਾਈ ਦੇਖੋ ਜਿਵੇਂ ਅੰਮ੍ਰਿਤਪਾਲ ਸਾਹਿਬ ਲੜ ਰਹੇ ਨੇ ਖੰਡੂਰ ਸਾਹਿਬ ਤੋਂ ਫਰੀਦਕੋਟ ਤੋਂ ਸਰਬਜੀਤ ਲੜ ਰਹੇ ਨੇ ਇੱਥੋਂ ਮਾਨ ਸਾਹਿਬ ਲੜ ਰਹੇ ਨੇ ਹੁਣ ਪੰਥਕ ਲਹਿਰ ਚੱਲੂ ਆਉਣ ਵਾਲੇ ਸਮੇਂ 'ਚ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਬਾਈਕਾਟ ਹੋਣਾ ਬਾਈ ਪੰਜਾਬ 'ਚ ਜੀ ਬਿਲਕੁਲ ਤਾਂ ਇਹ ਪੁਰਾਣੇ ਜਥੇਦਾਰ ਨੇ ਮੋਤੇ ਕਿਵੇਂ ਦਾ ਮਾਹੌਲ ਆ ਤੁਸੀਂ ਅਕਸਰ ਲੱਖੇ ਦੇ ਨਾਲ ਦੇਖਦੇ ਹੋ ਸਾਨੂੰ ਮਾਹੌਲ ਕਿਵੇਂ ਆ ਤੁਸੀਂ ਇੱਧਰ ਬਰਨਾਲੇ ਵਾਲੀ ਸਾਈਡ ਆਏ ਹੋ ਮਾਹੌਲ ਬਈ ਚਾਰੇ ਸੀਟਾਂ ਦੀ ਪੂਰਾ ਵਧੀਆ ਖਡੂਰ ਸਾਹਿਬ ਫਰੀਦਕੋਟ ਤੇ ਬਠਿੰਡਾ ਚਾਰਾਂ 'ਚ ਜਿਹੜੇ ਉਹ ਚਾਰੇ ਸੀਟਾਂ ਪੰਥ ਦੀ ਝੋਲੀ 'ਚ ਪਾ ਕੇ ਦੇਣਗੇ ਜਿਵੇਂ ਵਿਰੋਧੀ ਪਾਰਟੀਆਂ ਕਾਫੀ ਕੁਛ ਜਿਹੜਾ ਕਿ ਪ੍ਰਚਾਰ ਰਹੀਆਂ ਨੇ ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਪਹਿਲਾਂ ਇਹਨਾਂ ਨੂੰ ਜਿਤਾਤਾ ਸੀਗਾ ਕੁਛ ਵੀ ਨਹੀਂ ਹੋਇਆ ਬੜਾ ਕੁਛ ਜਿਹੜਾ ਕਿ ਪ੍ਰਚਾਰਿਆ ਜਾ ਰਿਹਾ ਇਹਨਾਂ ਦੇ ਸਭਾ ਮੈਂਬਰ ਨੇ ਉਹ ਰਾਵਾ 'ਚ ਗਏ ਇਹ ਆਪਦੀ ਥੱਲੇ ਸੋਟਾ ਫੇਰਨ ਸਾਡੇ ਮਾਨ ਸਾਹਿਬ ਨੇ 1.5 ਸਾਲ ਅਨੇਕਾਂ ਮੁੱਦੇ ਚੱਕੇ ਭਾਈ ਹਰਸਿੰਘ ਨਿੱਜਰ ਤੇ ਆਜ਼ਾਦ ਦਾ ਮੁੱਦੇ ਸਿੱਧੂ ਮੂਸੇਵਾਲਾ ਦਾ ਪੀੜਤਾਂ ਨੂੰ ਫੰਡ ਪਏ ਨੇ ਪਿੰਡ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਆਪਣੀ ਲੱਗੀ ਹੈਗੀ ਵਿਕਾਸ ਦੇ ਤੌਰ ਤੇ ਇਹਨਾਂ ਦੇ 7 ਸਭਾ ਮੈਂਬਰ ਨੇ ਕੋਈ 11 ਸਭਾ ਚਰਨ ਸਿੰਘ ਪੀਐਲ ਦੇ ਪੈਸਾ ਪੰਜਾਬ ਦਾ ਰਿਓ ਲਈ ਜਾਂਦੇ ਨੇ ਉਹ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਬਾਈ ਹਾਂਜੀ ਜਥੇਦਾਰ ਸਾਹਿਬ ਕਾਫੀ ਲੰਬੇ ਸਮੇਂ ਤੋਂ ਤੁਸੀਂ ਮਾਨ ਸਾਹਿਬ ਦੇ ਨਾਲ
ਇਸ ਵਾਰ ਦੀ ਕਹਿੰਦੇ ਹਵਾ ਬਦਲ ਗਈ ਆ, ਕਹਿੰਦੇ ਇਸ ਵਾਰ ਮਾਨ ਸਾਹਿਬ ਨਹੀਂ ਜਿੱਤਦੇ ਇੱਥੋਂ। ਮਾਨ ਸਾਹਿਬ ਜੀ ਇੰਨਾ ਕੰਫੀਡੈਂਸ ਮੁਕਾਬਲੇ ਚ ਨੇ, ਗੁਰੂ ਕੀ ਕਿਰਪਾ ਕਰੂ ਆਪਾਂ ਰੋਲ ਦੇ ਲੋਕ ਰੋਲਣਗੇ ਆਪਾਂ ਦਾ ਜੀ, ਕੱਕੇ ਪਏ ਨੇ ਆਪਾਂ ਤੋਂ। ਦੇਖੋ ਵੀ ਨੇ ਆਵਾਜ਼ ਮੂੰਹ ਭੰਗ ਕੇ 2 ਮਹੀਨਿਆਂ ਚ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਆਮ ਆਦਮੀ ਪਾਰਟੀ ਦੇ ਕੰਮ ਨੇ, ਹੁਣ 2 ਸਾਲਾਂ ਚ ਕੰਮ ਹੀ ਬਹੁਤ ਹੋ ਗਏ। ਅੱਛਾ ਜੀ, ਕਈ ਸਾਲ ਚ ਜੋ ਕੀ ਕੰਮ ਕਰਾਤੇ? ਕਹਿੰਦੇ ਅਸੀਂ ਬਿਜਲੀ ਮੁਫਤ ਦਿੱਤੀ, ਪਾਣੀ ਲਿਆਤਾ, ਕਹਿੰਦੇ ਹੋਰ ਕੀ ਕਰੀਏ, ਕਹਿੰਦੇ ਜੱਟਾਂ ਲਈ ਇੰਨੇ ਬਹੁਤ ਹੁੰਦਾ। 20,000 ਰੁਪਏ ਬਾਅਦ ਬੀਬੀਆਂ 1000 ਰੁਪਏ ਬਾਅਦ ਬੀਬੀਆਂ ਜਾ ਕੇ ਬੈਠਦੀਆਂ ਨੇ। ਰਾਸ਼ਨ ਕਾਰਡ ਦੇ ਵੀਰ ਜੀ ਸੈਂਟਰ ਸਰਕਾਰ ਦੀ ਸੀ, ਰਾਸ਼ਨ ਕਾਰਡ ਕਟਾ ਦੇ ਵੀਰ ਜੀ ਇਹਨਾਂ ਨੇ। ਜਦੋਂ ਪੈਨਸ਼ਨ ਸੀ ਜੀ ਉਹ ਪੈਨਸ਼ਨ ਕੱਟਦੀਆਂ ਜੀ, ਲੋਕ ਤਾਂ ਤਰ੍ਹਾਂ ਕਰ ਰਹੇ ਜੀ। ਮਾਨ ਸਾਹਿਬ ਨੇ 3 ਹਸਪੀਟਲ ਲੈ ਕੇ ਆਏ ਜੀ, ਬਰਨਾਲਾ ਜੋ ਬਿਜਲੀ ਤਾਰਾਂ ਪਈਆਂ ਹੋਈਆਂ ਨੇ ਜੀ ਅੰਡਰਗਰਾਊਂਡ ਦੇ 351 ਕਰੋੜ ਰੁਪਏ ਇਹ ਆ ਚੁੱਕਿਆ ਹੈ ਜੀ। 2025 ਦਸੰਬਰ ਤੱਕ ਇਹ ਹੋ ਜਾਵੇ। ਮਾਨ ਕੰਮ ਜਿੰਨਾ ਟਾਈਮ ਮਿਲਿਆ ਜੀ ਉਹ ਵੱਧ ਕੰਮ ਰਹੇ ਨੇ। ਬਾਈ ਕਿਹੜੀ ਪਾਰਟੀ ਨਾਲ ਸੰਬੰਧਿਤ ਤੋਂ ਪਹਿਲਾਂ ਤਾਂ ਇਹ ਦੱਸ ਦਿਓ, ਕਿਹੜੀ ਪਾਰਟੀ ਨਾਲ ਸੰਬੰਧਿਤ ਤੋਂ? ਸਿਮਰਜੀਤ ਮਾਨ ਹੈ ਵੀਰੇ। ਸਿਮਰਜੀਤ ਸਿੰਘ ਮਾਨ। ਹਾਂਜੀ ਹਾਂਜੀ। ਕੀ ਲੱਗਦਾ ਵੀ ਉੱਥੋਂ ਦੀ ਜਿਹੜੀ ਮਾਹੌਲ ਆ, ਹਵਾ ਜਿਹੜੀ ਕਿ ਬਦਲੀ ਹੈਗੀ ਕੁਛ? ਹਾਂਜੀ ਪੂਰੀ ਫੁੱਲ ਵੀਰੇ, ਕਿਉਂਕਿ ਅਸੀਂ ਇਕੱਠ ਦੇਖਦੇ ਹਾਂ ਖਹਿਰਾ ਸਾਹਿਬ ਦੇ ਨਾਲ ਵੀ ਉਹਨਾਂ ਦੀ, ਹਜ਼ਾਰ ਦੇ ਨਾਲ ਵੀ ਉਨੇ ਹੁੰਦਾ, ਹਰ ਇੱਕ ਦੇ ਨਾਲ ਉਨੇ ਹੁੰਦਾ। ਹਾਂਜੀ ਪਰ ਵੀਰੇ ਇੱਧਰ ਸਪੋਰਟ ਥੋੜੀ ਵੱਧ ਹੈਗੀ ਇਸ ਵਾਰ, ਨਵਾਂ ਯੂਥ ਬਹੁਤ ਹੈ ਇਸ ਵਾਰ ਇੱਧਰ। ਸਰਪੰਚ ਸਾਹਿਬ ਇਹ ਮਾਹੌਲ ਬਦਲਿਆ, ਨੌਜਵਾਨਾਂ ਦੀ ਜੋ ਰਾਜਨੀਤੀ ਵਿੱਚ ਪੈਰ ਧਰਿਆ ਨੌਜਵਾਨਾਂ ਨੇ, ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਇਹ ਮਾਹੌਲ ਦੀ ਸਾਰੇ ਬੱਚੇ ਦੇ ਵਿੱਚ ਛਾਇਆ ਪਿਆ ਹੈ ਕਿ ਇਹਨਾਂ ਲੋਕਾਂ ਨੇ ਲੁੱਟਿਆ, ਲਾਰੇ ਲਾਇਆ, ਨਾ ਲਾਇਆ। ਸਿਮਰਜੀਤ ਮਾਨ ਇੱਕੋ ਹੀ ਹੁੰਦਾ ਕੌਮ ਦਾ, ਜਿਹੜਾ ਨੱਕ ਦੀ ਸੇਧ ਨਾਲ ਹੀ ਚੱਲ ਰਿਹਾ ਹੈ। ਹਰੇਕ ਕੌਮ ਦੀ ਗੱਲ ਕਰਦਾ, ਚਿੱਟੇ ਦੀ ਗੱਲ ਕਰਦਾ, ਪਾਣੀ ਦੀ ਗੱਲ ਕਰਦਾ। ਜਿਹੜੀ ਹਵਾ ਭਾਈ ਅੰਮ੍ਰਿਤ ਇਹਨਾਂ ਸਰਕਾਰਾਂ ਨੇ ਅੰਦਰ ਦਿੱਤਾ ਹੈ, ਕਿਉਂ ਦਿੱਤਾ? ਜਿਹੜਾ ਸ਼ਰੇਆਮ ਚਿੱਟਾ ਚੱਲ ਰਿਹਾ ਹੈ, ਧੜਾ ਧੜ ਚਿੱਟੇ ਨਾਲ ਨੌਜਵਾਨੀ ਮਾਰ ਰਹੀ ਹੈ। ਚਿੱਟੇ ਦਾ ਮੁੱਦਾ ਹੀ ਖਤਮ ਹੈ ਸਰਕਾਰਾਂ ਲਵੇ। ਕੀ ਚਿੱਟਾ ਖਤਮ ਹੋ ਗਿਆ? ਸਾਡੀ ਜਵਾਨੀ ਰੋਲਤੀ, ਸਾਡੀ ਕਿਸਾਨੀ ਰੋਲਤੀ, ਸਾਨੂੰ ਬਿੱਲ ਨਵੇਂ ਬਿੱਲ ਲਾਤੇ ਸਰਕਾਰਾਂ ਨੇ। ਇੱਕ ਸਿਮਰਜੀਤ ਮਾਨ ਇਹ ਹਵਾ ਨੂੰ ਰੋਕ ਨਹੀਂ ਸਕਦੇ। ਸਰਦਾਰ ਸਿਮਰਜੀਤ ਸਿੰਘ ਮਾਨ ਤੇ ਲੱਖਾ ਸਿੰਘ ਸਧਾਣਾ ਫਰੀਦਕੋਟ ਤੇ ਸਿੰਘ ਖਾਲਸਾ ਚੜ੍ਹਦੀ ਕਲਾ 'ਚ ਹੈ। ਲੋਕਾਂ ਨੂੰ ਪਤਾ ਲੱਗਾ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਭਾਨੇ ਸਿੱਧੂ ਵਰਗੇ ਜਾਂ ਜ਼ਮੀਰ ਵਾਲੇ ਨੌਜਵਾਨਾਂ ਦੇ ਵਿੱਚ ਇੱਕ ਰੂਹ ਫੂਕ ਦਿੱਤਾ। ਨਹੀਂ ਰੁਕੇਗੀ, ਨਹੀਂ ਰੁਕੇਗੀ, ਨਹੀਂ ਰੁਕੇਗੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ। ਇੱਧਰਲੇ ਪਾਸੋਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਤਸਵੀਰਾਂ ਨੇ ਬਹੁਤ ਕੁਝ ਜਿਹੜਾ ਕਿ ਬਿਆਨ ਕਰਦੀਆਂ ਨੇ। ਮਤਲਬ ਕਿਵੇਂ ਦਾ ਮਾਹੌਲ ਫਤਿਹ, ਕਿਵੇਂ ਦਾ ਮਾਹੌਲ ਹੈ ਇੱਥੋਂ ਦਾ ਜੋ ਸੰਗਰੂਰ ਹਲਕੇ ਦਾ? ਬਹੁਤ ਵਧੀਆ ਹੈ ਜੀ, ਸਾਨੂੰ ਬਹੁਤ ਉਮੀਦ ਆ ਗਈ, ਮਤਲਬ ਕਿ ਸਾਡੇ ਸਮਾਨ ਜੀ ਬਹੁਤ ਵੋਟ ਲੈ ਕੇ ਜਿੱਤਣਗੇ। ਅਸੀਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਵੀ ਕਰਦੇ ਆਂਗੇ, ਬਹੁਤ ਵਧੀਆ ਹੰਗਾਰਾ ਮਿਲਦਾ ਗਾ ਸਾਨੂੰ। ਜਿਹੜੇ ਝਾੜੂ ਵਾਲੇ ਕਹਿੰਦੇ ਅਸੀਂ ਕਰੇ ਨੇ, ਸਾਨੂੰ ਇੱਕ ਮੌਕਾ ਹੋਰ ਦੇ ਦਿਓ, 13 ਜਿੱਤ ਕੇ ਭੇਜ ਦਿਓ, 13 ਹੱਥ ਹੋਰ ਦੇ ਦਿਓ, ਭਗਵੰਤ ਮਾਨ ਮੰਗਦਾ। ਉਹਨਾਂ ਨੂੰ ਕੁਝ ਨਹੀਂ ਮਿਲਣਾ। ਕੀ ਕੀਤਾ ਉਹਨਾਂ ਨੇ ਕਿਸੇ ਵਾਸਤੇ? ਬੱਚੇ ਬੇਰੁਜ਼ਗਾਰ ਦੇ ਆ, ਗਰੀਬਾਂ ਦੇ ਬੱਚੇ ਸਕਾਲਰਸ਼ਿਪ ਰੋਕੀ ਬੈਠੇ ਆ, ਜਿਹੜੇ ਕਿ ਮਾਂ ਬਾਪ ਪਤਾ ਨਹੀਂ ਕਿਵੇਂ ਕਿਵੇਂ ਕਰਕੇ ਉਹਨਾਂ ਦੀਆਂ ਫੀਸ ਦੇ ਹੈਗੇ, ਕੁਛ ਨਹੀਂ ਸੋਚ ਰਹੇ ਬੱਚਿਆਂ ਦੇ ਭਵਿੱਖ ਬਾਰੇ, ਪਰ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ। ਹਾਂਜੀ ਕਿਸੇ ਨੌਜਵਾਨ
ਇਹੀ ਗੁੱਸਾ ਜ਼ਿਆਦੇ ਆ, ਅਸੀਂ ਕੋਈ ਕੰਮ ਨਹੀਂ ਲੈਣਾ ਤਾਂ ਸਾਨੂੰ ਸਿਰਫ ਇਹ ਸਾਡੇ ਨੌਜਵਾਨੀ ਜਿਹੜੀ ਇਹਨਾਂ ਨੇ ਜੇਲ੍ਹਾਂ ਸਿੱਟੀਆਂ, ਸਾਨੂੰ ਇਹਦਾ ਸਭ ਤੋਂ ਵੱਡਾ ਦੁੱਖ ਆ। ਅਸੀਂ ਨਹੀਂ ਚਾਹੁੰਦੇ ਇਹਨਾਂ ਨੂੰ। ਤਸਵੀਰਾਂ ਅਸੀਂ ਨਾਲ ਜਿਹੜੀਆਂ ਗਈਆਂ ਨੇ, ਇਹਨਾਂ ਤਸਵੀਰਾਂ ਦੇ ਵਿੱਚ ਜੋ ਕੁਝ ਬਿਆਨ ਆ ਉਹ ਸਾਹਮਣੇ ਆ, ਜੋ ਕੁਝ ਹੋਇਆ ਤਾਂ ਅਸੀਂ ਇਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਹੋਰ ਵੀ ਸਾਂਝੀਆਂ ਕਰਾਂਗੇ। ਅਸੀਂ ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ ਤਾਂ ਇਹ ਤਸਵੀਰਾਂ ਦੇ ਵਿੱਚ ਜੋ ਰੋਡ ਸ਼ੋਅ ਦੀਆਂ ਤਸਵੀਰਾਂ ਹੋਈਆਂ ਉਹ ਵੀ ਸਾਂਝੀਆਂ ਕਰਾਂਗੇ ਟੀਵੀ ਦੇ ਨਾਲ। ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਰਨਾਲਾ ਦੀਆਂ ਨੇ। ਸਿਮਰਨ ਸਿੰਘ ਮਾਨ ਦਾ ਵੱਡਾ ਕਾਫਲਾ ਜਿਹੜਾ ਕਿ ਚੱਲ ਰਿਹਾ ਹੈ, ਤਾਂ ਤੁਸੀਂ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਹੜੇ ਵੱਧ ਚੜ੍ਹ ਕੇ ਇਸ ਕਾਫਲੇ ਦੇ ਵਿੱਚ ਹਿੱਸਾ ਪਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਲੱਗਦਾ ਇਸ ਵਾਰ ਦੀ ਹਵਾ ਕੀ ਕਹਿੰਦੀ ਆ? ਹਵਾ ਕੀ ਕਹਿੰਦੀ ਹੈ ਇਸ ਵਾਰ ਦੀ? ਹਵਾ ਤਾਂ ਆਖਦੇ ਸਾਨੂੰ ਵੋਟ ਵਧੀਆ ਗਈ, ਉਹ ਕਹਿੰਦੇ ਅਸੀਂ ਜਿੱਤਾਂਗੇ। ਅਸੀਂ ਲਗਾਤਾਰ ਇਹ ਕਵਰੇਜ ਕਰ ਰਹੇ ਹਾਂ, ਤੁਹਾਡੇ ਨਾਲ ਜਿਹੜੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਇਹ ਕਹਿੰਦੇ ਮਾਨ ਨਹੀਂ ਬਾਈ ਜੀ ਇਹ ਪੰਥ ਕਿੱਥੇ ਦਾ, ਇਹ ਤਾਂ ਛੋਟੀ ਸੋਚ ਦੀਆਂ ਗੱਲਾਂ ਕਰਦੇ ਨੇ। ਦਿੱਲੀ ਦੇ ਦਲਾਲ ਨੇ, ਇਹ ਸਿੱਖਾਂ ਦੇ ਕਿਤੇ ਹੋਈ ਨਹੀਂ। ਸਾਹਮਣੇ ਹੀ ਆ, ਕੀ ਕਹਿਣਾ ਚਾਹੋਗੇ? ਬਾਈ ਇੱਥੇ ਕੁੱਟ ਪਈ ਆ ਅਧਿਆਪਕਾਂ ਦੇ, ਕੀ ਕਹਿਣਾ ਚਾਹੁੰਦਾ? ਇਹਦੇ ਨਾਲ ਦੁਕਾਨਾਂ ਨੇ ਪਰਚੂਣਦੀਆਂ, ਉੱਥੇ ਹੀ ਚਿੱਟਾ ਮਿਲਦਾ, ਕਿਤੇ ਦੂਰ ਨਸ਼ਾ ਮਿਲਦਾ। ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਕਾਫਲਾ ਲੰਬਾ ਅੱਗੇ ਨੂੰ ਵਧ ਰਿਹਾ, ਚੱਲ ਰਿਹਾ 120% ਸਰਦਾਰ ਸਿਮਰਜੀਤ ਮਾਨ ਸਾਹਿਬ ਦੀ ਜਿੱਤ ਪ੍ਰਾਪਤ ਹੈ ਜੀ। ਗਰਾਊਂਡ ਪੱਧਰ ਦੇ ਲੋਕ ਨੇ ਜਿਹੜੇ, ਉਹਨਾਂ ਨੇ ਮਨ ਬਣਾ ਲਿਆ ਵੀ ਸਰਦਾਰ ਮਾਨ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਕਿਉਂਕਿ ਜਿਹੜੀਆਂ 70 ਸਾਲ ਤੋਂ ਪਹਿਲਾਂ ਵੀ ਲੋਕ ਅੱਕੇ ਪਏ ਨੇ। ਜਿਹੜੇ ਨਵੀਂ ਆਈ ਸੀਗੇ ਇਹਦਾ 2 ਸਾਲ ਤੋਂ ਇੰਨਾ 70 ਸਾਲ ਤੋਂ ਅੱਗੇ। ਕੱਲੀ ਕੱਲੀ ਤਸਵੀਰ ਤਾਂ ਸਾਂਝੀ ਕਰ ਰਹੇ, ਕੱਲੇ ਕੱਲੇ ਤਸਵੀਰਾਂ ਇਹ ਤਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਤੋਂ ਦੇਖ ਰਹੇ ਹੋਣੇ ਆ, ਮੁੱਛਾਂ ਨੂੰ ਤਾ ਦਿੰਦੇ ਤਾਂ ਇੱਥੇ ਸਨਮਾਨ ਜਿਹੜਾ ਉਹ ਵੀ ਕੀਤਾ ਜਾਣਾ ਇਹਨਾਂ ਦਾ, ਜਿਹੜਾ ਕਿ ਸਨਮਾਨ ਤਾਂ ਲੋਕ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਤਾਂ ਲਗਾਤਾਰ ਜਾ ਰਹੇ ਹਾਂ ਸਰਾ ਕਾਰੋਂ ਫੇਰ ਅੱਜ ਇੱਥੋਂ ਮੇਰੇ ਹੁਣੇ ਨਵਾਂ ਹੌਸਲਾ ਕਰੋੜ ਦਾ ਹਰਿਆਣੇ ਹਿਮਾਚਲ ਕੇ ਜਿੱਥੇ ਹੋਟਲ ਬਣ, ਵੱਡਾ ਸ਼ਹਿਰ ਬਣ ਤੇ ਕਿਸੇ ਦੇ ਉੱਤੇ ਦਾ ਬੜਾ ਕਹਿੰਦੇ ਮੰਤਰੀ ਸਾਹਿਬ ਦੇ ਘਰ ਬੜੀ ਚੰਗਾ ਕੰਮ ਸਵਾਰ ਕਰ ਲਈ ਆਪ ਨਾ ਕਰਿਆ ਪੰਜਾਬ ਦੂਰ ਜਾਓਗੇ ਸਾਹਿਬ ਦੇ ਨਾਲ ਲਗਾਤਾਰ ਕਾਫਿਆ ਜਿੱਥੇ ਨੌ ਭਰ ਤਾਂ ਲੱਗਦੀਆਂ ਜੇ ਲਾੜੀ ਜੀ ਚੱਲ ਗਈ
ਅਸੀਂ ਤਾਂ ਉਹ ਤਸਵੀਰ ਨੇ ਤਾਂ ਲਗਾਤਾਰ ਇਹ ਕਾਫਲਾ ਅੱਗੇ ਵੱਲ ਵਧਦਾ ਨਜ਼ਰ ਆ ਰਿਹਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੇ ਕਰ ਰਹੇ ਹਾਂ। ਚਲੋ ਜੀ ਚਲੋ। ਕਹਿੰਦੇ ਮਾਨ ਸਾਹਿਬ ਕਹਿੰਦੇ ਗਰਮੀ ਬਹੁਤ ਆ, ਕਹਿੰਦੇ ਗਰਮੀ ਦੇ ਵਿੱਚ ਕਿੱਦਾਂ ਦਾ ਰੂਟ ਪਲਾਨ ਰਹਿੰਦੇ ਨੇ ਤੁਹਾਡੇ? ਇਹ ਜਿਹੜੀ ਲੂ ਹੈ ਨਾ, ਇਹ ਬੰਦੇ ਨੂੰ ਤਕੜਾ ਕਰ ਦਿੰਦੀ ਹੈ ਜੀ, ਤੇ ਸਾਡਾ ਪਰਿਵਾਰ ਭਾੜ ਜਾਂਦਾ ਹੁੰਦਾ ਗਰਮੀਆਂ 'ਚ, ਪਰ ਮਈ ਜੂਨ ਦੀ ਲੂ ਨੂੰ ਹੰਢਾ ਕੇ ਜਾਂਦਾ। ਇਹ ਮੈਨੂੰ ਤਕੜਾ ਕਰ ਰਹੀ ਹੈ ਲੂ। ਅੱਜ ਮੁਕਾਬਲਾ ਕਿਸ ਨਾਲ ਮੰਨਦੇ ਹੋ? ਜਿਹੜਾ ਕਾਫਲੇ ਨੂੰ ਦੇਖ ਕੇ ਹੌਸਲਾ ਹੋਇਆ, ਕਹਿੰਦੇ 5 ਸਾਲ ਉਮਰ ਵੱਧ ਜਾਂਦੀ ਹੈ ਮਾਨ ਸਾਹਿਬ ਦੀ ਜਦੋਂ ਨੌਜਵਾਨਾਂ ਦੇ ਹੜ੍ਹ ਨੂੰ ਦੇਖਦੇ ਹੋ। ਮੈਂ ਨਹੀਂ ਬਤਾਉਣਾ ਚਾਹੁੰਦਾ, ਜਿਹੜਾ ਸ਼ੇਰ ਹੁੰਦਾ ਉਹ ਮਰ ਜਾਂਦਾ ਪਰ ਉਹ ਬੁੱਢਾ ਨਹੀਂ ਹੁੰਦਾ। ਬਿਲਕੁਲ। ਤਾਂ ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਥੱਲੇ ਆ ਜਾ। ਤਾਂ ਤੁਸੀਂ ਦੇਖੋ ਕਿ ਜਿਹੜਾ ਇਹ ਹਾੜਾ ਨੌਜਵਾਨਾਂ ਦਾ ਇਹ ਆਇਆ ਹੋਇਆ ਇੱਥੇ। ਤਾਂ ਲਗਾਤਾਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਨੌਜਵਾਨ ਨੇ, ਜੋ ਸੰਗਤ ਆ ਉਹ ਸਵਾਗਤ ਕਰ ਰਹੀ ਆ। ਗਗਨ ਲਗਾਤਾਰ ਨਾਲੋਂ ਕਿਵੇਂ ਦਾ ਮਾਹੌਲ ਆ, ਕੀ ਰਿਸਪੌਂਸ ਆ ਲੋਕਾਂ ਦਾ? ਬਿਲਕੁਲ। ਸੋ ਜਿਸ ਤਰ੍ਹਾਂ ਦੇ ਨਾਲ ਆਪਾਂ ਐਜ਼ ਮੀਡੀਆ ਇਸ ਸਾਰੇ ਚੀਜ਼ ਨੂੰ ਦੇਖ ਰਹੇ ਹਾਂ, ਤੇ ਜ਼ਰੂਰ ਹੈ ਕਿ 3 ਸੀਟਾਂ ਦੇ ਸਮੀਕਰਨ ਬਦਲੇ ਨੇ। ਬੇਸ਼ੱਕ ਉਹ ਖਡੂਰ ਸਾਹਿਬ ਹੋਵੇ, ਸੰਗਰੂਰ ਹੋਵੇ ਜਾਂ ਫਰੀਦਕੋਟ ਸੀਟ ਦੀ ਗੱਲ ਕਰੀਏ, 3 ਸੀਟਾਂ ਦੇ ਸਮੀਕਰਨ ਪਿਛਲੇ ਕੁਝ ਦਿਨਾਂ 'ਚ ਬਦਲੇ ਨੇ। ਹਾਲਾਂਕਿ ਸੰਗਰੂਰ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਸੰਗਰੂਰ ਦੇ ਸਮੀਕਰਨ ਸਰਕਾਰ ਦੇ ਖਿਲਾਫ ਜਾ ਸਕਦੇ ਨੇ। ਸੋ ਬੀਤੇ ਦਿਨ ਇੱਕ ਸਰਵੇ ਵੀ ਜਿਹੜਾ ਉਹ ਆਇਆ ਹੈ, ਉਸ ਸਰਵੇ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਸੰਗਰੂਰ ਸੀਟ ਹੈ ਸਰਕਾਰ ਲਈ ਜਿੱਤਣੀ ਬਹੁਤ ਔਖੀ ਹੋ ਚੁੱਕੀ ਹੈ। ਸੋ ਉਹ ਚੀਜ਼ ਮੈਨੂੰ ਲੱਗਦਾ ਕਿ ਅੱਜ ਆਪਾਂ ਇਸ ਕਾਫਲੇ ਤੋਂ ਮਹਿਸੂਸ ਕਰ ਸਕਦੇ ਹਾਂ। ਸਰਕਾਰ ਕਹਿੰਦੀ ਕਿ ਸਾਡੀ ਰਾਜਧਾਨੀ ਆ, ਸਾਡਾ ਕਿਲ੍ਹਾ ਹੈਗਾ। ਕਹਿੰਦੇ ਅਸੀਂ ਮੁੜ ਤੋਂ ਸਰਜੀਤ ਕੀਤਾ ਕਿਲ੍ਹਾ। ਕਹਿੰਦੇ 3 ਮਹੀਨਿਆਂ ਦੇ ਵਿੱਚ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕੀ ਕੰਮ ਹੋਏ ਨੇ। ਪਰ ਇੱਥੇ ਇਹ ਵੀ ਆ ਕਿ ਜਦੋਂ ਤੁਸੀਂ ਕਿਸੇ ਹਲਕੇ ਦੇ ਵਿੱਚ ਕੰਮ ਕਰ ਰਹੇ ਹੋਵੋ, ਜਦੋਂ ਕਿਸੇ ਹਲਕੇ 'ਚ ਵਿਚਰ ਰਹੇ ਹੋਵੋ, ਤੁਹਾਨੂੰ ਉੱਥੋਂ ਮੰਤਰੀ ਉਤਾਰਨਾ ਪੈ ਜਾਵੇ ਤਾਂ ਇੱਥੋਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੱਕ ਮੌਜੂਦਾ ਮੰਤਰੀ ਤੁਸੀਂ ਮੈਦਾਨ ਦੇ ਵਿੱਚ ਉਤਾਰ ਰਹੇ ਹੋ। ਇੱਥੋਂ ਇਹ ਸਾਫ਼ ਹੈ ਕਿ ਤੁਹਾਨੂੰ ਮੁਕਾਬਲਾ ਫਸਵਾ ਨਜ਼ਰ ਆ ਰਿਹਾ। ਨਹੀਂ ਤਾਂ ਤੁਸੀਂ ਪਿਛਲੀ ਵਾਰ ਜਿਵੇਂ ਗੁਰਮੇਲ ਘਰਾਚੋ ਹੋਣਾ ਨੂੰ ਉਤਾਰਿਆ ਗਿਆ, ਉਸ ਤਰ੍ਹਾਂ ਦੇ ਨਾਲ ਤੁਸੀਂ ਕੋਈ ਕੈਂਡੀਡੇਟ ਦੇ ਸਕਦੇ ਸੀ। ਜਦੋਂ ਤੁਹਾਨੂੰ ਪਤਾ ਹੈ ਕਿ ਮੁਕਾਬਲਾ ਫਸਵਾ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਕੋਈ ਵੱਡਾ ਚਿਹਰਾ ਜਿਹੜਾ ਤਾਰਨ ਦੀ ਕੋਸ਼ਿਸ਼ ਜ਼ਰੂਰ ਕਰੋਗੇ। ਸੋ ਉਸੇ ਤਰਜ਼ ਦੇ ਉੱਤੇ ਮੰਨ ਸਕਦੇ ਹਾਂ ਕਿ ਇੱਥੇ ਮੁਕਾਬਲਾ ਸਰਕਾਰ ਵੀ ਕਿਤੇ ਨਾ ਕਿਤੇ ਮੰਨ ਚੁੱਕੀ ਹੈ ਕਿ ਮੁਕਾਬਲਾ ਫਸਵਾ ਹੋ ਚੁੱਕਿਆ ਜੀ। ਬਿਲਕੁਲ। ਤਾਂ ਇਹ ਤਸਵੀਰਾਂ ਇਹ ਸਾਡੇ ਨਾਲ ਸਾਡੇ ਸਹਿਯੋਗੀ ਪੱਤਰਕਾਰ ਸੀਗੇ ਜਿਹੜੇ ਲਗਾਤਾਰ ਇਸ ਮੁਹਿੰਮ ਨੂੰ ਕਵਰ ਕਰ ਰਹੇ ਨੇ, ਇਸ ਕਾਫਲੇ ਨੂੰ ਕਵਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਕਵਰ ਕਰ ਰਹੇ ਨੇ। ਤਾਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਹਰ ਇੱਕ ਤੋਂ ਪੁੱਛਾਂਗੇ, ਹਰ ਇੱਕ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦੀ ਆਬੋ ਹਵਾ ਕੀ ਕਹਿੰਦੀ ਹੈ, ਕਿਉਂਕਿ ਖਾਸ ਕਰਕੇ ਆ ਦੇਖੋ ਇਹ ਜਨੂਨ ਆ, ਇਹ ਲੋਕਾਂ ਦਾ ਜਨੂਨ ਆ। ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਦਿਖਾ ਰਹੇ ਹਾਂ। ਜਿਸ ਤਰ੍ਹਾਂ 2022 ਦੇ ਵਿੱਚ ਇੱਕ ਹਵਾ ਚੱਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਬਦਲਾਅ ਚੱਲਿਆ, ਤਾਂ ਉਸੇ ਤਰ੍ਹਾਂ ਹੀ ਇਸ ਆਧਾਰ ਤੇ ਇਸ ਵਾਰ ਪੰਥਕ ਹਲਕਿਆਂ ਦੇ ਵਿੱਚ ਚਰਚਾ ਗਈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਤਾਵਾਂਗੇ ਜਿਹੜੇ ਲੋਕ ਹਮੇਸ਼ਾ ਹੀ ਪੰਥ ਦੀ ਗੱਲ ਕਰਦੇ ਨੇ, ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦੇ ਨੇ। ਤਾਂ ਇਸ ਵਾਰ ਦੀ ਜਿਹੜੀ ਇਹ ਸੀਟ ਆ, ਅਸੀਂ ਤੁਹਾਨੂੰ ਸੰਗਰੂਰ ਹਲਕੇ ਤੋਂ ਜਿਹੜੀਆਂ ਕਿ ਇਹ ਦਿਖਾ ਰਹੇ ਹਾਂ ਤਸਵੀਰਾਂ, ਜਿਹੜੀਆਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਅੱਗੇ ਹੋਰ ਵੀ ਸਾਂਝਾ ਕਰਾਂਗੇ। ਕਿਉਂਕਿ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਇਸ ਹਲਕੇ ਦੇ ਵਿੱਚ 2 ਮੁੱਖ ਮੰਤਰੀਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਇਸ ਹਲਕੇ ਦੇ ਵਿੱਚ 2 ਰੋਡ ਸ਼ੋਅ ਹੋਰ ਵੀ ਨੇ, ਪਰ ਅੱਜ ਦਾ ਜੋ ਰੋਡ ਸ਼ੋਅ ਆ ਅਸੀਂ ਤੁਹਾਡੇ ਨਾਲ ਹੁਣ ਇਸ ਵਕਤ ਦਾ ਕਵਰ ਕਰ ਰਹੇ ਹਾਂ। ਇਹ ਕਿਹੜਾ ਰੋਡ ਸ਼ੋਅ ਆ? ਇਹ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਕਾਫਲਾ ਉਹ ਚੱਲ ਰਿਹਾ, ਅੱਗੇ ਵੱਧ ਰਹੇ ਨੇ ਲੋਕ, ਤੇ ਵੱਡਾ ਕਾਫਲਾ ਜਿਹੜਾ ਅੱਗੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਉਤਸ਼ਾਹ ਹੈਗਾ ਮਿਲ ਰਿਹਾ ਹੈਗਾ, ਕਿਵੇਂ ਜਿਹੜੇ ਕਿ ਲੋਕ ਨੇ ਦੁਕਾਨਾਂ ਤੋਂ ਬਾਹਰ ਨਿਕਲ ਕੇ ਲੋਕਾਂ ਮਿਲ ਰਹੇ ਨੇ, ਕਿਵੇਂ ਜਿਹੜਾ ਕਿ ਸਵਾਗਤ ਕਰ ਰਹੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ।
ਇਧਰਲੇ ਪਾਸੇ ਤਾਂ ਦਿਖਾ ਦੇ ਕਿਰਾਂ ਕਿ ਕਿਵੇਂ ਜਿਹੜੇ ਕਿ ਲੋਕ ਨੇ ਉਹ ਉਤਸ਼ਾਹ ਦੇ ਨਾਲ ਜਿਹੜਾ ਕਿ ਦੇਖਣ ਦੇ ਲਈ ਆ ਰਹੇ ਨੇ ਬਾਹਰ, ਕਿਵੇਂ ਜਿਹੜੇ ਕਿ ਲੋਕ ਨੇ ਉਹ ਵੀਡੀਓ ਬਣਾ ਰਹੇ ਨੇ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਦੌਰਾਨ ਅਸੀਂ ਤੁਹਾਨੂੰ ਜਿਹੜਾ ਇੱਕ ਰੋਡ ਸ਼ੋਅ ਫਰੀਦਕੋਟ ਦਾ ਦਿਖਾਇਆ ਸੀ ਤੇ ਅੱਜ ਅਸੀਂ ਜਿਹੜਾ ਰੋਡ ਸ਼ੋਅ ਆ ਉਹ ਇੱਥੋਂ ਦਾ ਦਿਖਾਵਾਂਗੇ। ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਮੌਜੂਦ ਆ। ਅਸਲਾਮ ਅਲੈਕਮ, ਕਿਵੇਂ ਦਾ ਮਾਹੌਲ ਆ, ਕੀ ਹੈ ਮਾਹੌਲ ਆ ਬਾਈ ਜੀ? ਜਿੱਤ ਪਰ ਪੱਕੀ ਹੋਊਗੀ ਜੀ। ਹਾਂ, ਵਧੀਆ ਵੋਟਾਂ ਜਿਤਾਵਾਂਗੇ ਮਾਨ ਸਾਹਿਬ ਨੂੰ। ਮਰੇਲਕੋਟਲੇ ਤੋਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਮਾਨ ਸਾਹਿਬ ਨੂੰ ਜੀ। ਹਮੇਸ਼ਾ ਹੀ ਜਿਹੜੀ ਕਿ ਗੱਲ ਰੱਖਦੇ ਆਏ ਨੇ ਮਾਨ ਸਾਹਿਬ, ਮੁਸਲਿਮ ਚਾਹੇ ਦੀ ਬਿਲਕਸ ਬਾਨੋ ਦੀ ਗੱਲ ਕਰ ਲਈਏ, ਚਾਹੇ ਦੀ ਬਾਬਰੀ ਮਸਜਿਦ ਦੀ ਗੱਲ ਕਰ ਲਈਏ, ਹਮੇਸ਼ਾ ਹੀ ਗੱਲ ਕਰਦੇ ਆਏ ਨੇ। ਉਹ ਚੀਜ਼ਾਂ ਦਾ ਫੈਕਟ ਪਊ ਪੂਰਾ? ਹਾਂ, ਪੂਰਾ ਪਊਗਾ ਜੀ। ਇਹਨਾਂ ਤੋਂ ਬਿਨਾਂ ਕਿਸੇ ਨੇ ਗੱਲ ਕੋਈ ਨਹੀਂ ਕੀਤੀ ਸਾਡੀ ਜੀ। ਘੱਟ ਗਿਣਤੀਆਂ ਦੇ ਜੋ ਲੀਡਰ ਨੇਗੇ ਸਾਡੇ, ਇਹੀ ਲੀਡਰ ਨੇਗੇ, ਇਹਨਾਂ ਤੋਂ ਕੋਈ ਬਿਨਾਂ ਲੀਡਰ ਨਹੀਂ ਹੈਗਾ ਸਾਡਾ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਜਿਹੜੀਆਂ ਕਿ ਸਾਂਝੀਆਂ ਕਰਦੇ ਰਹਿੰਦੇ ਹਾਂ। ਪਿੱਛੇ ਤੋਂ ਇੱਕ ਵੱਡਾ ਕਾਫਲਾ ਵੀ ਦਿਖਾਵਾਂਗੇ, ਜਿਵੇਂ ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਕਿ ਇਹ ਇੱਥੇ ਅੱਜ ਸਵਾਗਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਉਹ ਮਿਲ ਰਹੇ ਨੇ। ਮੌਜੂਦਾ MP ਵੀ ਨੇ ਇੱਥੋਂ ਦੇ, ਪਰ ਉਸੇ ਤਰ੍ਹਾਂ ਹੀ ਜਿਹੜਾ ਅਸੀਂ ਤੁਹਾਡੇ ਨਾਲ ਇਹ ਦੇਖੋ ਲੰਬਾ ਕਾਫਲਾ ਜਿਹੜਾ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੱਛੇ ਤੱਕ ਜਿਹੜੀ ਕਿ ਝਾਤ ਕੈਮਰੇ ਦੀ ਜਾਂਦੀ ਆ, ਤਾਂ ਉੱਥੋਂ ਤੱਕ ਦੇ ਕਾਫਲੇ ਨੇ ਜਿਹੜੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਉੱਥੋਂ ਤੱਕ ਦੇ ਕਾਫਲੇ ਨੇ। ਹਾਂਜੀ ਨਿਰਭਉ ਜੀ। ਬਈ ਅੱਜ ਮੌਕਾ ਪੰਥ ਦੇ ਉਸ ਜਰਨੈਲ ਦਾ ਸਾਥ ਦੇਣ ਦਾ ਜਿਹਨੇ ਕਦੇ ਕੌਮ ਨੂੰ ਪਿੱਠ ਨਹੀਂ ਦਿਖਾਈ। ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਮਾਣ ਰੱਖਿਆ ਤੇ ਹੁਣ ਵੀ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਣ। ਆ ਕਾਫਲਾ ਦੱਸਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਸੀਟ ਜਿੱਤ ਰਹੇ ਨੇ ਬਹੁਤ ਵੱਡੇ ਮਾਰਜਨ ਨਾਲ। ਜੀ ਬਿਲਕੁਲ। ਹਾਂਜੀ, ਤੁਸੀਂ ਕੁਝ ਕਹਿਣਾ? ਹਾਂਜੀ, ਅਸੀਂ ਗਾਣਾ ਗਾਉਣਾ ਜੀ। ਹਾਂ, ਚਲੋ ਜੀ, ਇੱਕ ਮਿੰਟ ਮਾੜਾ ਜਿਹਾ ਮੈਂ ਭੁੱਲ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਬਾਈ ਆਏ ਨੇ ਸਾਡੇ ਕੋਲ, ਕਹਿੰਦੇ ਅਸੀਂ ਵੀ ਕੁਝ ਬੋਲਣਾ ਚਾਹੁੰਦੇ ਹਾਂ, ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਇਆ ਕੁਝ ਯਾਦ? ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਫੂਨਾਂ ਉੱਤੇ ਧਿਆਨ ਯੂਥ ਦਾ ਰੱਖਦੇ ਬਿੜਕ ਪ੍ਰੀਤੀ ਦੀ ਦੇਸ ਵੇਚਣ ਨੂੰ। ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਕਰਜ਼ੇ ਥੱਲੇ ਦੱਬਿਆ ਜੱਟ ਹੋਏ ਕੌਡੀ ਵੀ ਨਹੀਂ ਬਚਦੀ। ਪ੍ਰੈਸ ਨੇ ਹੀਰੋ ਬਣਾ ਤੇ ਮੁਜਰਮ ਕੋਈ ਖਬਰ ਨਾ ਲਾਉਂਦਾ ਜੱਟ ਦੀ। ਟੈਂਸ਼ਨ ਦੇ ਵਿੱਚ ਹਰ ਇੱਕ ਬੰਦਾ ਛੇੜ ਕੋਈ ਗੱਲ ਜੱਗ ਬੀਤੀ ਦੀ ਦੇਸ ਵੇਚਣ ਨੂੰ। ਓਏ ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਲਓ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪੋ ਆਪਣੇ ਅੰਦਾਜ਼ ਦੇ ਵਿੱਚ ਜਿਹੜੇ ਲੋਕ ਨੇ ਉਹ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਨੇ। ਕਿਸੇ ਪਾਰਟੀ ਨਾਲ ਸੰਬੰਧਤ ਹੋ ਜਾਂ ਵੈਸੇ ਹੀ ਕਾਫਲੇ 'ਚ ਜਾ ਰਹੇ ਹੋ? ਕਾਫਲੇ ਜਾ ਰਹੇ। ਕਾਫਲੇ 'ਚ ਜਾ ਰਹੇ ਹੋ? ਹਾਂਜੀ ਹਾਂਜੀ। ਕੀ ਲੱਗਦਾ ਮਾਹੌਲ ਕੀ ਕਹਿੰਦਾ, ਆਬੋ ਹਵਾ ਕੀ ਕਹਿ ਰਹੀ ਆ? ਵੀ ਮਾਨ ਜਾਊ, ਜਿੱਤ ਜਾਣਾ? ਹਾਂਜੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਗੇ ਚੱਲ ਕੇ ਹੋਰ ਤਸਵੀਰਾਂ ਜਿਹੜੀਆਂ ਕਿ ਉਹ ਵੀ ਸਾਂਝੀਆਂ ਕਰਾਂਗੇ। ਫਿਲਹਾਲ ਇਹ ਬਰਨਾਲੇ ਤੋਂ ਜੋ ਰੋਡ ਸ਼ੋਅ ਸ਼ੁਰੂ ਹੋਇਆ, ਅੱਗੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਭਦੌੜ ਮਹਿਲ ਕਲਾਂ ਤੱਕ ਜਾਵੇਗਾ ਤੇ ਅਸੀਂ ਨਾਲ ਨਾਲ ਕਵਰੇਜ ਕਰਕੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪੰਜਾਬ ਦੀ ਆਬੋ ਹਵਾ ਬਦਲਦੀ ਨਜ਼ਰ ਆ ਰਹੀ ਆ ਤੇ ਪੰਜਾਬ ਦੇ ਲੋਕ ਇਸ ਵਾਰ ਪੰਥਕ ਧਿਰਾਂ ਨੂੰ ਅੱਗੇ ਕਰਨਾ ਚਾਹੁੰਦੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਹਲਕਾ ਸੰਗਰੂਰ ਦੀਆਂ ਨੇ, ਲੋਕ ਸਭਾ ਹਲਕਾ ਸੰਗਰੂਰ ਪੈ ਜਾਂਦਾ, ਪਰ ਜਿੱਥੇ ਅਸੀਂ ਖੜੇ ਹਾਂ ਇਸ ਵਕਤ ਵਿਧਾਨ ਸਭਾ ਹਲਕਾ ਬਰਨਾਲਾ ਪੈ ਜਾਂਦਾ, ਜਿੱਥੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਰੋਡ ਸ਼ੋਅ ਆ ਜਿਹੜਾ ਉਹ ਲੀਕਿਆ ਗਿਆ। ਨੌਜਵਾਨਾਂ ਦਾ ਕਾਫੀ ਭਾਰੀ ਇਕੱਠ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਤੇ ਅਸੀਂ ਇੱਥੋਂ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਜਿਹੜਾ ਨੌਜਵਾਨ ਨੇ, ਨੌਜਵਾਨਾਂ ਦਾ ਜਿਹੜਾ ਗਾੜਾ ਉਹ ਇਸ ਧਰਤੀ ਦੇ ਉੱਪਰ ਜਿਹੜਾ ਕਿ ਆਇਆ ਹੈਗਾ। ਕਈ ਵਾਰ ਇਹ ਹੁੰਦਾ ਅਕਸਰ ਕਿ ਨੌਜਵਾਨ ਜਿਹੜੇ ਆ ਤਾਂ ਜਾਂਦੇ ਨੇ, ਪਰ ਵੋਟਾਂ ਜਿਹੜੀਆਂ ਪਾਰਟੀਆਂ ਨੇ ਉਹ ਦੂਜੀਆਂ ਦੇ ਨਾਲ ਜੁੜੇ ਹੁੰਦੇ ਨੇ। ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਨੌਜਵਾਨ ਨੇ ਇੱਥੇ ਇਕੱਠੇ ਹੋ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਧਾਨ ਸਭਾ ਹਲਕਾ ਬਰਨਾਲੇ ਦੀਆਂ ਤਸਵੀਰਾਂ ਨੇ। ਤਾਂ ਖਾਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਵਾਕਈ ਜਿਹੜਾ ਕਿ ਸਰਦਾਰ ਸਾਹਿਬ ਦੀ ਸਪੋਰਟ ਕਰਨ ਆਏ ਨੇ ਜਾਂ ਇੱਕ ਫੋਟੋ ਕਰਾਉਣ ਆਏ ਨੇ। ਬਾਈ ਜੀ
ਕਿਹੜੇ ਥਾਂ ਤੋਂ ਆਏ, ਕਿਹੜਾ ਪਿੰਡ ਆ ਤੁਹਾਡਾ? ਧਨੌਲਾ ਪਿੰਡ ਆ ਬਾਈ। ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਵਾਕਈ ਮਾਨ ਸਾਹਿਬ ਦੀ ਸਪੋਰਟ ਤੇ ਆਏ ਹੋ ਜਾਂ ਇੱਕ ਯਾਰ ਸਪੋਰਟ ਕਿਉਂ, ਸਾਰਾ ਕੁਝ ਹੀ ਸਾਡਾ ਤਾਂ ਤੁਹਾਨੂੰ ਮਨਾ ਜੀ? ਹਾਂ ਸਾਰਾ ਕੁਝ ਹੀ ਆ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ, ਹਾਂਜੀ ਉਹ ਬੰਦੇ ਨਾ ਖਨੌਰੀ ਬਾਰਡਰ ਤੋਂ ਆਏ ਸਪੈਸ਼ਲ। ਤੁਸੀਂ ਕਿਹੜੇ ਥਾਂ ਤੋਂ ਆਏ ਹੋ ਬਾਈ? ਕਿ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੋਂ ਆਏ ਹੋ? ਹਾਂਜੀ। ਇੱਥੋਂ ਦਾ ਮਾਹੌਲ ਕੀ ਲੱਗ ਰਿਹਾ? ਤੁਸੀਂ ਇੱਥੇ ਮਾਨ ਸਾਹਿਬ ਦੀ ਸਪੋਰਟ ਕਰਨ ਆਏ ਹੋ, ਵੋਟ ਵੀ ਪਾਓਗੇ ਜਾਂ ਇੱਕ ਫੋਟੋ? ਕਈ ਵਾਰ ਨੌਜਵਾਨਾਂ ਦਾ ਅਕਸਰ ਇਹ ਹੁੰਦਾ ਵੀ ਬਾਹਰਲੀਆਂ ਕੰਟਰੀਆਂ ਜਾਣਾ, ਅਮਰੀਕਾ ਜਾਣਾ, ਇੱਕ ਫੋਟੋ ਕਰਾ ਲਓ ਜਾਂ ਕਰ ਲਓ। ਅਸੀਂ ਮਾਨ ਸਾਹਿਬ ਦੀ ਸਪੋਰਟ ਵਾਸਤੇ ਆਏ ਆ, ਆਪਦੇ ਦਿਲੋਂ ਤਹਿਲ ਦਿਲੋਂ ਕਰਕੇ ਆਏ ਆ। ਅਸੀਂ ਤਿੰਨੇ ਜਣੇ ਭਰਾ ਆਏ ਆ, ਆਪਣੇ ਇਲਾਕੇ 'ਚੋਂ ਇਕੱਲੇ ਆਏ ਆ। ਮਾਨ ਸਾਹਿਬ ਦੀ ਫੁੱਲ ਸਪੋਰਟ ਕਰਾਂਗੇ, ਵੱਧ ਤੋਂ ਵੱਧ ਸਪੋਰਟ ਕਰਾਂਗੇ ਜਿੰਨੀ ਹੋ ਸਕਦੀ। ਆਪਣੇ ਏਰੀਏ 'ਚ ਵੀ ਪ੍ਰਚਾਰ ਕਰਦੇ ਪਏ ਆ। ਕੱਲ ਅਸੀਂ ਪ੍ਰੋਫੈਸਰ ਮਹਿੰਦਰਪਾਲ ਦੇ ਨਾਲ ਰੋਡ ਸ਼ੋਅ ਕਰਦੇ ਪਏ ਸੀ, ਅੱਜ ਅਸੀਂ ਇੱਧਰ ਆ ਗਏ ਆ ਰੋਡ ਸ਼ੋਅ ਵਾਸਤੇ। ਸਿਮਰਜੀਤ ਮਾਨ ਦੇ ਨਾਲ ਫੁੱਲ ਸਪੋਰਟ ਹੈ, ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਆ। ਨੌਜਵਾਨੀ ਬਹੁਤ ਨਾਲ ਹੈ, ਸਾਰੇ ਤੁਰ ਰਹੇ ਆ ਵੀਰੇ ਨਾਲ। ਕੀ ਕਹਿੰਦੀ ਹੈ ਹਵਾ, ਕੀ ਕਹਿੰਦੀ ਹੈਗੀ ਸ਼ਹਿਰ ਦੀ ਜਿਹੜੀ ਹਵਾ ਗੀ ਉਹ ਬਦਲੀ ਇਸ ਵਾਰ ਨਜ਼ਰ ਆ ਰਹੀ ਹੈ? ਇਸ ਵਾਰ ਦਾ ਵੀ ਪੰਥ ਦੀ ਪੱਕੀ ਜਿੱਤ ਆ। ਅਸੀਂ ਇੱਕੇ ਪਏ ਝਾੜੂ ਵਾਲੇ ਤੋਂ ਬਹੁਤ ਸਪੋਰਟ ਕਰੀ, ਉਹਨਾਂ ਨੇ ਕੋਈ ਫਾਇਦਾ ਨਹੀਂ ਕਰਿਆ ਸਾਡਾ। ਅਸੀਂ ਸਿਮਰਜੀਤ ਮਾਨ ਦੇ ਬਹੁਤ ਜ਼ਿਆਦਾ, ਸਾਰੇ ਜਿੰਨੇ ਸਾਡੇ ਨੌਜਵਾਨ ਆ ਫੁੱਲ ਸਪੋਰਟ ਕਰਦੇ ਜੀ। ਝਾੜੂ ਵਾਲਿਆਂ ਤੋਂ ਕਿਉਂ ਅੱਕ ਗਏ ਹੋ? ਝਾੜੂ ਵਾਲਿਆਂ ਦੀ ਤਾਂ ਜੇ ਸਰਕਾਰ ਹੀ 2 ਸਾਲ ਹੋਇਆ ਕਹਿੰਦੇ ਬੜਿਆਂ ਨੂੰ। ਉਹ ਜੀ ਜਿਹੜੇ ਉਹਨਾਂ ਨੇ ਵਾਅਦੇ ਕਰੇ ਉਹ ਸਾਰੇ ਫੇਕ ਸੀਗੇ ਜੀ। ਬੁੜੀਆਂ ਨੂੰ 1000 ਰੁਪਇਆ ਦੇਣਾ, ਕੁਛ ਉਹ ਦੇਣਾ, ਬਸ ਗੱਲਾਂ ਵਾਲੇ ਨੇ ਜੀ ਉਹ। ਜਾਂ ਇੱਕ ਦੂਜੇ ਨੂੰ ਬਸ ਉਹ ਹੋਰ ਨੂੰ ਨਿੰਦਦਾ, ਕਿਸੇ ਦੀ ਬਾਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਇਹ ਬਸ ਇਹਨਾਂ ਕੋਈ ਗੱਲਾਂ ਵਾਲੇ ਨੇ ਸਾਰੇ ਜੀ। ਹਾਂਜੀ। ਇਹ ਸਾਨੂੰ ਫ੍ਰੀ ਤੇ ਰੱਖਣਾ ਚਾਹੁੰਦੇ ਨੇ ਵੀ ਆਪਣੇ ਹੱਕ ਨਾ ਮੰਗ ਸਕਣ। ਜਿਵੇਂ ਕਿ ਕਦੀ ਕੁਛ ਕਹਿ ਦਿੰਦੇ ਅਸੀਂ ਤੁਹਾਨੂੰ ਆਹ ਫ੍ਰੀ ਦੇ ਦਾਂਗੇ, ਅਸੀਂ ਤੁਹਾਨੂੰ ਆਹ ਫ੍ਰੀ ਦਾਂਗੇ। ਸਾਨੂੰ ਫ੍ਰੀ ਕੁਛ ਨਹੀਂ ਚਾਹੀਦਾ, ਸਾਨੂੰ ਸਾਡੇ ਹੱਕ ਚਾਹੀਦੇ, ਸਾਨੂੰ ਸਾਡੇ ਰਾਈਟ ਚਾਹੀਦੇ ਨੇ। ਸਾਡੇ ਕੋਲ ਰਾਈਟ ਹੋਏਗਾ ਅਸੀਂ ਆਪ ਸਾਰਾ ਕੁਝ ਆਪ ਕਮਾ ਸਕਦੇ ਹਾਂ, ਕਰ ਸਕਦੇ ਹਾਂ। ਇਹ ਜਿਹੜੀਆਂ ਨਵੀਆਂ ਸਰਕਾਰਾਂ ਆਉਂਦੀਆਂ ਨੇ, ਇਹ ਕਹਿੰਦੀਆਂ ਨੇ ਅਸੀਂ ਤੁਹਾਨੂੰ ਨੌਜਵਾਨਾਂ ਨੂੰ ਆਹ ਕਰ ਦਾਂਗੇ, ਤੁਹਾਨੂੰ ਫ੍ਰੀ ਰਾਸ਼ਨ ਦੇ ਦਾਂਗੇ, ਬੀਬੀਆਂ ਦਾ ਕਿਰਾਇਆ ਮਾਫ ਕਰ ਦਾਂਗੇ, ਜਦੋਂ ਕਿ ਇਹ ਸਾਡੇ ਦੇਸ਼ ਦਾ ਲਾਸ ਹੋ ਰਿਹਾ ਨਾ ਕਿ ਵਾਧਾ ਜਾ ਰਿਹਾ ਹੈ। ਇਸ ਕਰਕੇ ਸਿਮਰਜੀਤ ਦੀ ਸੋਚ ਸਾਨੂੰ ਬਹੁਤ ਵਧੀਆ ਲੱਗੀ। ਅਸੀਂ ਸਿਮਰਜੀਤ ਮਾਨ ਜੀ ਦੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੁੰਦੇ ਹਾਂ ਤੇ ਨਾਲ ਫੁੱਲ ਸਪੋਰਟ ਹੈ ਜੀ ਸਾਡੀ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਲਗਾਤਾਰ ਸਾਂਝੀਆਂ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕਿਵੇਂ ਦਾ ਜਿਹੜਾ ਮਾਹੌਲ ਆ, ਕੀ ਕਹਿੰਦੀ ਹੈ ਇਸ ਵਾਰ ਦੀ ਆਬੋ ਹਵਾ? ਵੈਸੇ ਤਾਂ ਚਲੋ ਤੁਸੀਂ ਮਾਨ ਸਾਹਿਬ ਦੀ ਸਪੋਰਟ ਕਰ ਰਹੇ ਹੋ, ਵੋਟ ਵੀ ਪਾਓਗੇ, ਪਰ ਪੂਰੇ ਨਿਰਪੱਖਤਾ ਦੇ ਨਾਲ ਦੱਸਣਾ। ਪੱਕਾ ਤਾਂ ਮੈਂ ਤਾਂ ਪਹਿਲੀ ਗੱਲ ਆਮ ਆਦਮੀ ਪਾਰਟੀ ਨੂੰ ਇਹ ਕਹਿਣੀ ਚਾਹੁੰਦਾ, ਜਿਹੜੀ 2014 ਤੋਂ ਲੈ ਕੇ ਸੰਗਰੂਰ ਨੂੰ ਆਪਦੀ ਰਾਜਧਾਨੀ ਦੱਸਦੀ ਆਉਂਦੀ ਸੀਗੀ, ਉਹਦੀਆਂ ਜੜ੍ਹਾਂ ਦਾ 2022 ਦੇ ਵਿੱਚ ਹਿੱਲ ਚੁੱਕੀਆਂ ਸੀਗੀਆਂ। ਪਰ ਐਤਕੀ ਉਹਨੂੰ ਖਾੜ ਕੇ ਇੱਥੋਂ ਜਮਣਾ ਦੇ ਪਾਰ ਸਿੱਟ ਦੇਣਾ, ਆਪਦਾ ਵੀ ਉਧਰ ਆਪਦੀ ਰਾਜਧਾਨੀ ਕੋਈ ਲੱਭ ਲੈਣਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰਦੇ ਹਾਂ। ਲਗਾਤਾਰ ਸਾਡਾ ਕੀ ਮਾਹੌਲ ਆ, ਪਿੰਡਾਂ ਦੀ ਨੌਜਵਾਨੀ ਕੀ ਕਰ ਰਹੀ ਆ, ਨੌਜਵਾਨਾਂ ਦੇ ਵਿੱਚ ਰਿਸਪੌਂਸ ਕਿੱਦਾਂ ਦਾ ਗਾ? ਅਸੀਂ ਵੀਰੇ ਦੇਖੋ ਜਾਣਦੇ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਅਪ੍ਰੈਲ ਤੋਂ ਜਾ ਰਹੇ ਹਾਂਗੇ, ਅਪ੍ਰੈਲ ਨਹੀਂ ਕਹਿੰਦੇ ਮਾਰਚ ਦੇ ਐਂਡ ਤੋਂ ਜਾ ਰਹੇ ਹਾਂਗੇ। ਉਸ ਤੋਂ ਲੈ ਕੇ ਅਸੀਂ ਆ ਰਹੇ ਹਾਂ। ਜਿਵੇਂ ਝਾੜੂ ਪਾਰਟੀ ਦਾ ਪਹਿਲਾਂ ਬਣਿਆ ਹੋਇਆ ਸੀ ਹਊਆ ਸੀਗਾ ਵੀ ਹਾਂ ਝਾੜੂ ਪਾਰਟੀ ਸਾਰੀਆਂ ਸੀਟਾਂ ਕੱਢ ਸਕਦੀ ਆ, ਉਸ ਤਰ੍ਹਾਂ ਇਸ ਟਾਈਮ ਆਪਣਾ ਹਊਆ ਵੀ ਆਪਣੀ ਸੀਟਾਂ ਨਿਕਲ ਸਕਦੀਆਂ ਨੇ। ਤੇ ਉਸ ਟਾਈਮ ਕੀ ਸੀ, ਅਸੀਂ ਜਦੋਂ ਜਾਂਦੇ ਸੀ ਪਿੰਡ ਕਹਿੰਦੇ ਸੀ ਝਾੜੂ ਤੋਂ ਅੱਕ ਗਏ। ਬਹੁਤ ਮੁੰਡੇ ਤੁਹਾਨੂੰ ਇੱਥੇ ਖੜੇ ਨੇ ਮਿਲਾ ਦੂੰਗਾ ਜਿਹੜੇ ਕਿ ਝਾੜੂ ਤੋਂ ਆਪਣੇ ਇੱਧਰ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਨੇਗੇ। ਤੇ ਉਸ ਤੋਂ ਬਾਅਦ ਕੀ ਆ ਗਏ, ਸਾਨੂੰ ਐਂ ਨਹੀਂ ਪਤਾ ਕਹਿਣਾ ਕੀ ਆ, ਕਹਿਣਾ ਕੀ ਨਹੀਂ ਹੈਗਾ ਉਹਨਾਂ ਨੂੰ। ਸਾਨੂੰ ਘੱਟੋ ਘੱਟ ਇੰਨਾ ਦਾ ਪਤਾ ਸਾਡੀ ਸੋਚ ਕੀ ਆ, ਅੱਗੇ ਜਾ ਕੇ ਕਰਨਾ ਕੀ ਆ। ਉਹਨਾਂ ਨੂੰ ਐਂ ਨਹੀਂ ਪਤਾ ਕਰਨਾ ਕੀ ਆ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਹੀ ਨਹੀਂਗਾ, ਨਾ ਤਾਂ ਅੱਗੇ ਉਹਨੇ ਸੋਚ ਕੇ ਚੱਲੇ ਨੇਗੇ। ਤੁਸੀਂ ਜਦੋਂ ਮਰਜ਼ੀ ਦੇਖ ਲਓ ਉਹਨਾਂ ਦੀ, ਕਦੇ ਵੀ ਜਾ ਕੇ ਦੇਖ ਲਿਓ, ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ, ਅਸੀਂ ਬਦਲਾ ਲਿਆਉਣਾ। ਜਿਵੇਂ ਉਹ ਪਹਿਲਾਂ ਬਦਲਾ ਆਇਆ ਕੀ ਆ, ਸੰਗਦੀਆਂ ਕਿੰਨੇ ਦੀਪ ਸਿੱਧੂ ਮੂਸੇਵਾਲ ਕਬੱਡੀ ਖਿਡਾਰੀ ਨੰਗਲ ਅੰਬੀਆਂ, ਉਸ ਤੋਂ ਬਾਅਦ ਤੁਸੀਂ ਹਰਦੀਪ ਸਿੰਘ ਨਿੱਜਰ ਬਾਹਰ, ਕਿੰਨੇ ਕਤਲ ਹੋਏ ਨੇ ਆਪਣੇ ਨੌਜਵਾਨ, ਕੋਈ ਇਨਸਾਫ ਮਿਲਿਆ? ਕੁਛ ਵੀ ਨਹੀਂ। ਤਾਂ ਸਾਰੇ ਲੋਕ ਬਹੁਤ ਮੁੰਡੇ ਮਿਲਾਓ ਸੁਣੋ, ਅਸੀਂ ਤਾਂ ਪਹਿਲਾਂ ਤੋਂ ਹੀ ਨਾਲ ਆ। ਜਿਹੜੇ ਮੁੰਡੇ ਝਾੜੂ ਪਾਰਟੀ ਤੋਂ ਅੱਕ ਕੇ ਇੱਧਰ ਆਏ ਨੇ, ਤੁਸੀਂ ਮਿਲ ਸਕਦੇ ਹੋ, ਮਿਲਾਵਾਂਗੇ ਤੁਹਾਨੂੰ, ਕੋਈ ਚੱਕਰ ਨਹੀਂ। ਇਹ ਵੀ ਤਾਂ ਬਾਈ ਤੁਸੀਂ ਕਿਹੜੇ ਥਾਂ ਤੋਂ ਆਏ ਹੋ, ਕਿਹੜਾ ਪਿੰਡ? ਕੈਲੀਫੋਰਨੀਆ ਤੋਂ ਆ ਬੇਸਿਕਲੀ, ਉੱਦਾਂ ਬਰਨਾਲੇ ਤੋਂ ਹੀ ਆ ਲੋਕਲ। ਮੈਂ ਵੈਸੇ ਇਲੈਕਸ਼ਨ ਦੇ ਲਈ ਕੈਲੀਫੋਰਨੀਆ ਤੋਂ ਆਇਆ ਹੈਗਾ ਤੇ ਮੈਂ ਥੋੜ੍ਹੇ ਦਿਨ ਹੀ ਹੋਏ ਆ, ਪਰ ਜਿਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾ ਇੱਥੇ ਜਿਵੇਂ ਲੋਕਾਂ ਦਾ ਹੈਗਾ, ਲੋਕਾਂ ਨੇ ਜਿੱਦਾਂ ਮਾਨ ਸਾਹਿਬ ਨੇ ਸਟੈਂਡ ਨੂੰ ਦੇਖ ਕੇ ਲੋਕਾਂ ਨੇ ਸਟੈਂਡ ਲੈ ਲਿਆ। ਜਿਵੇਂ ਹੁਣ ਤੁਸੀਂ ਦੇਖਦੇ ਹੀ ਆ, ਕੋਈ ਕਿਸੇ ਪਾਰਟੀ ਨੂੰ ਛੱਡ ਕੇ ਆਇਆ, ਪਹਿਲੀ ਗੱਲ ਤਾਂ ਤੁਸੀਂ ਇਹ ਨਹੀਂ ਪਹਿਚਾਣ ਸਕਦੇ ਵੀ ਇਹ ਬੰਦਾ ਅੱਜ ਤੋਂ 3 ਪਾਰਟੀਆਂ ਕਿਹਦੇ ਵਿੱਚ ਸੀਗਾ, ਹੁਣ ਕਿਹਦੇ ਨਾਲ ਆ, ਗਾਂ ਨੂੰ ਕਿਹਦੇ ਨਾਲ ਹੋਊਗਾ। ਇਸ ਗੱਲ ਦਾ ਬਹੁਤ ਜ਼ਿਆਦਾ ਇਫੈਕਟ ਜਿਹੜੀ ਮੈਂ ਦੇਖਦਾ ਨਾ ਯੂਥ ਹੈਗਾ ਪਿੰਡਾਂ ਦੇ ਵਿੱਚ, ਤੇ ਉਹਨਾਂ ਨੇ ਜ਼ਿਆਦਾ ਸਟੈਂਡ ਲਿਆ ਵਾ। ਬਾਕੀ ਵੋਟ ਤਾਂ ਯੂਥ ਦੇ ਮਗਰ ਪੈਣੀ ਆ, ਬਾਕੀ ਤਾਂ ਮੈਂ ਦੇਖਦਾ ਨਹੀਂ ਕਿਸੇ ਦੀ ਗੱਲਬਾਤ ਹੈ ਨਹੀਂ ਗੀ ਪਿੰਡਾਂ 'ਚ ਜ਼ਿਆਦਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਕੱਲੇ ਬੰਦੇ ਕੋਲ ਪਹੁੰਚਾਂਗੇ, ਇਕੱਲੇ ਨੌਜਵਾਨ ਪਹੁੰਚ। ਕਿਵੇਂ ਦਾ ਲੱਗਦਾ ਜਿਹੜਾ ਮਾਹੌਲ ਆ ਇਸ ਵਾਰ ਸੰਗਰੂਰ ਦੀ ਆਬੋ ਹਵਾ ਕੀ ਕਹਿ ਰਹੀ ਹੈਗੀ? ਬਾਪੂ ਜਿੱਤੂਗਾ ਬਾਈ ਪੱਕਾ, ਬਾਪੂ ਜਿੱਤੂਗਾ, ਸੀਟ ਲੈ ਕੇ ਜਾਊਗਾ। ਬਾਕੀ ਪਾਰਟੀਆਂ ਤਾਂ ਕਰੀ ਕੁਛ ਨਹੀਂ, ਪਹਿਲਾਂ ਅਸੀਂ ਵੀ ਝਾੜੂ ਨਾਲ ਰਹੇ ਹਾਂ, ਕੁਛ ਨਹੀਂ ਕਰਿਆ ਮੀਤ ਯਾਰ ਨੇ ਇੱਥੇ।
ਕੋਈ ਕਾਲਜ ਨਹੀਂ ਆਇਆ, ਕੋਈ ਸਟੇਡੀਅਮ ਨਹੀਂ ਆਇਆ ਕੀ ਆ, ਕੁਝ ਨਹੀਂ ਆਇਆ। ਉਹ ਤਾਂ ਕਹਿੰਦੇ ਸੀ ਮੁਹੱਲਾ ਕਲੀਨਿਕ ਬਣਾ ਤੇ ਨੌਜਵਾਨਾਂ ਨੂੰ ਕਹਿੰਦੇ ਨੌਕਰੀਆਂ ਦਿੱਤੀਆਂ। ਕਲੀਨਿਕ ਤਾਂ ਜਿਹੜੇ ਪੁਰਾਣੇ ਮਹੱਲਾ ਕਲੀਨਿਕ ਸੀ ਉਹਨਾਂ ਨੂੰ ਪੇਂਟ ਕਰਕੇ ਮਹੱਲਾ ਕਲੀਨਿਕ ਬਣਾਤੇ ਉਹਨਾਂ ਨੇ। ਕੀ ਕੀਤਾ ਉੱਥੇ 300 ਤੋਂ 400 ਮੁੰਡਾ ਡੇਲੀ ਗੋਲੀਆਂ ਲੈ ਕੇ ਆਂਦਾ ਨਸ਼ੇ ਵਾਲੀਆਂ ਜੀਭ ਵਾਲੀਆਂ। ਆਹ ਕੰਮ ਕੀਤਾ ਉਹਨਾਂ ਨੇ। ਹਸਪੀਟਲ ਤਾਂ ਕੋਈ ਖੋਲਿਆ ਨਹੀਂ। ਆਪਣਾ ਕੋਈ ਮਰੀਜ਼ ਹੋਵੇ ਇੱਥੋਂ ਕੋਈ ਜਾਂਦਾ ਟੀਕਾ ਲਾ ਕੇ ਕਹਿਣਗੇ ਲੈ ਜਾਓ ਫਿਰੋਜ਼ਪੁਰ, ਲੈ ਜਾਓ ਫਰੀਦਕੋਟ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। 7 ਸਾਲ ਹੋ ਗਏ ਮੀਤੇ ਇਹਨੂੰ ਬਰਨਾਲੇ ਦੇ ਵਿੱਚ। ਕੀ ਕੀਤਾ? ਕੁਝ ਨਹੀਂ ਕੀਤਾ। ਮਾਨ ਸਾਹਿਬ ਨੂੰ 1.5 ਸਾਲ ਮਿਲਿਆ। 1.5 ਸਾਲ ਦੇ ਵਿੱਚ ਆਪਾਂ ਇੰਨੇ ਕੇ ਕੰਮ ਕਰਤੇ। ਵਾਹਿਗੁਰੂ ਦੀ ਕਿਰਪਾ ਨਾਲ ਆ ਦੇਖ ਲਓ ਤੁਸੀਂ, ਆਪ ਹੀ ਦੇਖਦੇ ਹੁਣ ਕਿੰਨਾ ਰਸ਼ ਹੋਇਆ ਹੋਇਆਗਾ। ਆਉਣ ਵਾਲੇ ਟਾਈਮ ਤੇ ਆਪਾਂ ਨੂੰ 5 ਸਾਲ ਹੋਰ ਮਿਲਦੇ ਆ। ਹੂਮ ਹਮਾ ਕੇ ਕੰਮ ਕਰਾਂਗੇ, ਵਧੀਆ ਤੋਂ ਵਧੀਆ ਵੋਟਾਂ ਪਾਣਗੇ ਲੋਕ। ਤਾਂ ਆਪਾਂ ਪੂਰੀ ਮਿਹਨਤ ਕਰ ਰਹੇ ਆ। ਬਾਕੀ ਉਹ ਮਾਲਕ ਦੀ ਇੱਛਾ, ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ, ਜੋ ਉਹਨਾਂ ਨੇ ਕਰਨਾ ਹੈ ਨਾ। ਸਾਡੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ। ਮਾਨ ਬਾਪੂ ਨੂੰ ਐਤਕੀ ਜਿਤਾਵਾਂਗੇ। ਸਿਮਰਨਜੀਤ ਸਿੰਘ ਮਾਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਾਂਜੀ ਬਾਈ, ਤੁਸੀਂ ਕੁਝ ਕਹਿ ਰਹੇ ਸੀ। ਇਹ ਪੰਥਕ ਲਹਿਰ ਚੱਲ ਪਈ ਬਾਈ। ਦੇਖੋ ਜਿਵੇਂ ਅੰਮ੍ਰਿਤਪਾਲ ਸਾਹਿਬ ਲੜ ਰਹੇ ਨੇ ਖੰਡੂਰ ਸਾਹਿਬ ਤੋਂ, ਫਰੀਦਕੋਟ ਤੋਂ ਸਰਬਜੀਤ ਲੜ ਰਹੇ ਨੇ, ਇੱਥੋਂ ਮਾਨ ਸਾਹਿਬ ਲੜ ਰਹੇ ਨੇ। ਹੁਣ ਪੰਥਕ ਲਹਿਰ ਚੱਲੂ। ਆਉਣ ਵਾਲੇ ਸਮੇਂ 'ਚ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਬਾਈਕਾਟ ਹੋਣਾ ਬਾਈ ਪੰਜਾਬ 'ਚ। ਜੀ ਬਿਲਕੁਲ। ਤਾਂ ਇਹ ਪੁਰਾਣੇ ਜਥੇਦਾਰ ਨੇ। ਮੋਤੇ ਕਿਵੇਂ ਦਾ ਮਾਹੌਲ ਆ? ਤੁਸੀਂ ਅਕਸਰ ਲੱਖੇ ਦੇ ਨਾਲ ਦੇਖਦੇ ਹੋ ਸਾਨੂੰ। ਮਾਹੌਲ ਕਿਵੇਂ ਆ ਅੱਜ ਤੁਸੀਂ ਇੱਧਰ ਬਰਨਾਲੇ ਵਾਲੀ ਸਾਈਡ ਨੂੰ ਆਏ ਹੋ? ਮਾਹੌਲ ਬਈ ਚਾਰੇ ਸੀਟਾਂ ਦੀ ਪੂਰਾ ਵਧੀਆ। ਖਡੂਰ ਸਾਹਿਬ, ਫਰੀਦਕੋਟ, ਸੰਗਰੂਰ ਤੇ ਬਠਿੰਡਾ, ਚਾਰਾਂ 'ਚ ਜਿਹੜੇ ਜਿੰਨੇ ਨੌਜਵਾਨ ਨੇ ਉਹ ਚਾਰੇ ਸੀਟਾਂ ਪੰਥ ਦੀ ਝੋਲੀ 'ਚ ਪਾ ਕੇ ਦੇਣਗੇ। ਹਾਂਜੀ। ਕੀ ਲੱਗਦਾ ਵੀ ਜਿਵੇਂ ਵਿਰੋਧੀ ਪਾਰਟੀਆਂ ਕਾਫੀ ਕੁਝ ਜਿਹੜਾ ਕਿ ਪ੍ਰਚਾਰ ਰਹੀਆਂ ਨੇ, ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਪਹਿਲਾਂ ਇਹਨਾਂ ਨੂੰ ਜਿਤਾਤਾ ਸੀਗਾ, ਕੁਝ ਵੀ ਨਹੀਂ ਹੋਇਆ, ਕੰਮ ਨਹੀਂ ਹੋਏ ਜਾਂ ਇਹ ਨਹੀਂ ਹੋਇਆ, ਬੜਾ ਕੁਝ ਜਿਹੜਾ ਕਿ ਪ੍ਰਚਾਰਿਆ ਜਾ ਰਿਹਾ ਹੈਗਾ। ਇਹਨਾਂ ਦੇ ਜੀ ਰਾਜ ਸਭਾ ਮੈਂਬਰ ਨੇ, ਉਹ ਰਾਜ ਸਭਾ 'ਚ ਹੀ ਨਹੀਂ ਗਏ। ਇਹ ਆਪਦੀ ਪੀੜੀ ਥੱਲੇ ਸੋਟਾ ਫੇਰਨ। ਸਾਡੇ ਮਾਨ ਸਾਹਿਬ ਨੇ 1.5 ਸਾਲ ਦੇ ਵਿੱਚ ਅਨੇਕਾਂ ਮੁੱਦੇ ਚੱਕੇ। ਭਾਈ ਹਰਦੀਪ ਸਿੰਘ ਨਿੱਜਰ ਦਾ, ਅਵਤਾਰ ਸਿੰਘ ਖੰਡੇਜਾਤ ਦਾ, ਅਨੇਕਾਂ ਮੁੱਦੇ, ਸਿੱਧੂ ਮੂਸੇਵਾਲੇ ਦਾ, ਦੀਪ ਸਿੱਧੂ ਦਾ। ਕੈਂਸਰ ਪੀੜਤਾਂ ਨੂੰ ਇੱਥੇ ਫੰਡ ਪੈਸੇ ਦਿੱਤੇ ਨੇ। ਪਿੰਡ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਆਪਣੀ ਹਾਜ਼ਰੀ ਲੱਗੀ ਹੈਗੀ ਵਿਕਾਸ ਦੇ ਤੌਰ ਤੇ। ਇਹਨਾਂ ਦੇ 7 ਰਾਜ ਸਭਾ ਮੈਂਬਰ ਨੇ। ਕੋਈ 11 ਰਾਜ ਸਭਾ 'ਚ ਹਰਭਜਨ ਸਿੰਘ IPL ਦੇਖੀ ਜਾਂਦਾ। ਰਾਜ ਸਭਾ ਪੈਸਾ ਪੰਜਾਬ ਦਾ ਨਜ਼ਾਰੇ ਉਹ ਲਈ ਜਾਂਦੇ ਨੇ। ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਬਈ। ਹਾਂਜੀ। ਜਥੇਦਾਰ ਸਾਹਿਬ, ਕਾਫੀ ਲੰਬੇ ਸਮੇਂ ਤੋਂ ਤੁਸੀਂ ਮਾਨ ਸਾਹਿਬ ਦੇ ਨਾਲ ਹੋ। ਇਸ ਵਾਰ ਦੀ ਕਹਿੰਦੇ ਹਵਾ ਬਦਲ ਗਈ ਆ। ਕਹਿੰਦੇ ਇਸ ਵਾਰ ਮਾਨ ਸਾਹਿਬ ਨਹੀਂ ਜਿੱਤਦੇ ਇੱਥੋਂ। ਮਾਨ ਸਾਹਿਬ ਦੇ ਜੀ ਇੰਨਾ ਵਧੀਆ ਕੰਪੀਟੀਸ਼ਨ ਮੁਕਾਬਲੇ ਚੱਲ ਰਹੇ ਨੇ। ਗੁਰੂ ਕਿਰਪਾ ਕਰੂ ਆਪਾਂ ਰੋਲ ਦੇਂਗੇ ਬਾਈ ਜੀ। ਲੋਕ ਰੋਲ ਦੇਣਗੇ ਆਪਣੇ ਦਾ ਜੀ। ਇਹ ਤੋਂ ਲੋਕ ਕੱਕੇ ਪਏ ਨੇ ਆਪਣੇ ਤੋਂ। ਦੇਖੋ ਵੀ ਜੀ 2-2.5 ਮਹੀਨਿਆਂ ਬਾਅਦ ਆਪਾਂ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ। ਠੀਕ ਹੈ ਜੀ। 2 ਮਹੀਨਿਆਂ 'ਚ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਆਮ ਆਦਮੀ ਪਾਰਟੀ ਦੇ ਕੰਮ ਕੀ ਹੋਏ ਨੇ। ਕਹਿੰਦੇ ਹੁਣ 2 ਸਾਲਾਂ 'ਚ ਕੰਮ ਹੀ ਬਹੁਤ ਹੋ ਗਿਆ। ਅੱਛਾ ਜੀ। 2.5 ਸਾਲ 'ਚ ਜੋ ਕੰਮ ਕਰਾਏ ਨੇ ਵੀ ਗਿਣਿਆ ਦੇ ਕੀ ਕੰਮ ਕਰਾਤੇ? ਕਹਿੰਦੇ ਅਸੀਂ ਬਿਜਲੀ ਮੁਫਤ ਦਿੱਤੀ, ਪਾਣੀ ਲਿਆਤਾ। ਕਹਿੰਦੇ ਹੋਰ ਕੀ ਕਰੀਏ? ਕਹਿੰਦੇ ਜੱਟਾਂ ਦੇ ਲਈ ਇੰਨੇ ਹੀ ਬਹੁਤ ਹੁੰਦਾ। 20,000 ਰੁਪਏ ਪਾਤਾ ਬੀਬੀਆਂ ਦਾ ਵਾਅਦਾ ਕੀਤਾ ਇਹਨਾਂ ਨੇ। 1000 ਰੁਪਏ ਪਾਤਾ, ਬੀਬੀਆਂ ਜਾ ਕੇ ਪਿੱਟਦੀਆਂ ਨੇ। ਰਾਸ਼ਨ ਕਾਰਡ ਜੀ ਬਣੀ ਕਣਕ ਆਉਂਦੀ ਵੀਰ ਜੀ, ਸੈਂਟਰ ਸਰਕਾਰ ਦੀ ਸੀ। ਰਾਸ਼ਨ ਕਾਰਡ ਕਟਾ ਦੇ ਵੀਰ ਜੀ ਇਹਨਾਂ ਨੇ। ਜਦੋਂ ਪੈਨਸ਼ਨ ਸੀ ਜੀ, ਉਹ ਪੈਨਸ਼ਨ ਕੱਟਦੀਆਂ ਜੀ। ਲੋਕ ਤਾਂ ਤਰ੍ਹਾਂ ਕਰ ਰਹੇ, ਬਹੁਤ ਔਖੇ ਨੇ ਜੀ। ਮਾਨ ਸਾਹਿਬ ਨੇ 3 ਹਸਪੀਟਲ ਲੈ ਕੇ ਆਏ ਜੀ, ਬਰਨਾਲਾ, ਸੰਗਰੂਰ ਤੇ ਮਰੀਕੋਟਲੇ ਲਈ। ਜੋ ਬਿਜਲੀ ਤਾਰਾਂ ਪਈਆਂ ਹੋਈਆਂ ਨੇ ਜੀ ਅੰਡਰਗਰਾਊਂਡ ਲਈ 351 ਕਰੋੜ ਰੁਪਏ ਇਹ ਆ ਚੁੱਕਿਆ ਜੀ। 2025 ਦਸੰਬਰ ਤੱਕ ਇਹ ਸਾਰੇ ਅੰਡਰਗਰਾਊਂਡ ਹੋ ਜਾਣਗੀਆਂ ਜੀ। ਮਾਨ ਸਾਹਿਬ ਜਿੰਨਾ ਟਾਈਮ ਮਿਲਿਆ ਸੀ ਜੀ, ਉਹ ਤੋਂ ਵੱਧ ਕੰਮ ਕਰ ਰਹੇ ਨੇ ਜੀ। ਬਿਲਕੁਲ ਬਾਈ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਪਹਿਲਾਂ ਤਾਂ ਇਹ ਦੱਸ ਦਿਓ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਸਿਮਰਜੀਤ ਮਾਨ ਨਾਲ ਵੀਰੇ। ਸਿਮਰਜੀਤ ਸਿੰਘ ਮਾਨ ਨਾਲ। ਹਾਂਜੀ ਹਾਂਜੀ। ਕੀ ਲੱਗਦਾ ਵੀ ਇੱਥੋਂ ਦੀ ਜਿਹੜੀ ਮਾਹੌਲ ਆ, ਹਵਾ ਜਿਹੜੀ ਕਿ ਬਦਲੀ ਹੈਗੀ ਕੁਛ? ਹਾਂਜੀ ਪੂਰੀ ਫੁੱਲ ਵੀਰੇ। ਕਿਉਂਕਿ ਅਸੀਂ ਇਕੱਠ ਦੇਖਦੇ ਹਾਂ, ਖਹਿਰਾ ਸਾਹਿਬ ਦੇ ਨਾਲ ਵੀ ਉਨਾ ਹੀ ਹੁੰਦਾ, ਮੀਤ ਹੇਅਰ ਦੇ ਨਾਲ ਵੀ ਉਨਾ ਹੀ ਹੁੰਦਾ, ਹਰ ਇੱਕ ਦੇ ਨਾਲ ਉਨਾ ਹੀ ਹੁੰਦਾ। ਹਾਂਜੀ, ਪਰ ਵੀਰੇ ਇੱਧਰ ਸਪੋਰਟ ਥੋੜੀ ਵੱਧ ਹੈਗੀ ਇਸ ਵਾਰ। ਕਿਉਂ ਨਵਾਂ ਯੂਥ ਬਹੁਤ ਹੈ ਇਸ ਵਾਰ ਇੱਧਰ। ਸਰਪੰਚ ਸਾਹਿਬ, ਇਹ ਮਾਹੌਲ ਜੋ ਬਦਲਿਆ, ਨੌਜਵਾਨਾਂ ਦੀ ਜੋ ਰਾਜਨੀਤੀ ਦੇ ਵਿੱਚ ਪੈਰ ਧਰਿਆ ਨੌਜਵਾਨਾਂ ਨੇ, ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਇਹ ਮਾਹੌਲ ਦਾ ਜੀ ਸਾਰੇ ਬੱਚੇ ਦੇ ਵਿੱਚ ਛਾਇਆ ਪਿਆ ਹੈ ਕਿ ਇਹਨਾਂ ਲੋਕਾਂ ਨੇ ਲੁੱਟਿਆ, ਲਾਰੇ ਲਾਇਆ, ਨਾਅਰੇ ਲਾਇਆ। ਸਿਮਰਜੀਤ ਮਾਨ ਇੱਕੋ ਹੀ ਬੰਦਾ ਹੈ ਕੌਮ ਦਾ, ਜਿਹੜਾ ਨੱਕ ਦੀ ਸੇਧ ਨਾਲ ਹੀ ਚੱਲ ਰਿਹਾ। ਹਰੇਕ ਕੌਮ ਦੀ ਗੱਲ ਕਰਦਾ, ਚਿੱਟੇ ਦੀ ਗੱਲ ਕਰਦਾ, ਪਾਣੀਆਂ ਦੀ ਗੱਲ ਕਰਦਾ। ਇਹ ਜਿਹੜੀ ਹਵਾ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਸਰਕਾਰਾਂ ਨੇ ਅੰਦਰ ਦਿੱਤਾ ਹੈ। ਕਿਉਂ ਦਿੱਤਾ? ਜਿਹੜਾ ਸ਼ਰੇਆਮ ਚਿੱਟਾ ਚੱਲ ਰਿਹਾ, ਧੜਾ ਧੜ ਚਿੱਟੇ ਨਾਲ ਨੌਜਵਾਨੀ ਮਰ ਰਹੀ ਹੈ। ਚਿੱਟੇ ਦਾ ਮੁੱਦਾ ਹੀ ਖਤਮ ਹੈ ਸਰਕਾਰਾਂ ਲਵੇ। ਕੀ ਚਿੱਟਾ ਖਤਮ ਹੋ ਗਿਆ? ਸਾਡੀ ਜਵਾਨੀ ਰੋਲਤੀ, ਸਾਡੀ ਕਿਸਾਨੀ ਰੋਲਤੀ, ਸਾਨੂੰ ਨਵੇਂ ਬਿੱਲ ਲਾਤੇ ਸਰਕਾਰਾਂ ਨੇ।
ਇੱਕੋ ਕੌਮ ਦਾ ਯੋਧਾ ਹੈ ਸਿਮਰਨਜੀਤ ਮਾਨ। ਇਹ ਹਵਾ ਨੂੰ ਰੋਕ ਨਹੀਂ ਸਕਦੇ। ਭਾਈ ਅੰਮ੍ਰਿਤਪਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਲੱਖਾ ਸਿੰਘ ਸਧਾਣਾ ਫਰੀਦਕੋਟ ਤੇ ਸਰਬਜੀਤ ਸਿੰਘ ਖਾਲਸਾ ਇਹ ਚੜ੍ਹਦੀ ਕਲਾ 'ਚ ਹੈ। ਲੋਕਾਂ ਨੂੰ ਪਤਾ ਲੱਗ ਗਿਆ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਭਾਨੇ ਸਿੱਧੂ ਵਰਗੇ ਜਾਗਦੀ ਜ਼ਮੀਰ ਵਾਲੇ ਨੌਜਵਾਨਾਂ ਨੇ ਨੌਜਵਾਨਾਂ ਦੇ ਵਿੱਚ ਇੱਕ ਰੂਹ ਫੂਕ ਦਿੱਤੀ ਹੈ। ਹੁਣ ਇਹ ਹਵਾ ਨਹੀਂ ਰੁਕੇਗੀ, ਨਹੀਂ ਰੁਕੇਗੀ, ਨਹੀਂ ਰੁਕੇਗੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਇੱਧਰਲੇ ਪਾਸਿਓਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਤਸਵੀਰਾਂ ਨੇ ਬਹੁਤ ਕੁਝ ਜਿਹੜਾ ਕਿ ਬਿਆਨ ਕਰਦੀਆਂ ਨੇ। ਮਾਤਾ ਕਿਵੇਂ ਦਾ ਮਾਹੌਲ ਆ ਬਾਈ ਖਾਲਸਾ ਬਾਈ ਫਤਿਹ, ਕਿਵੇਂ ਦਾ ਮਾਹੌਲ ਆ ਇੱਥੋਂ ਦਾ ਜੋ ਸੰਗਰੂਰ ਹਲਕੇ ਦਾ ਗਾ? ਬਹੁਤ ਵਧੀਆ ਹੈਗਾ ਬੱਚੀ, ਸਾਨੂੰ ਬਹੁਤ ਉਮੀਦ ਆ ਗਈ, ਮਤਲਬ ਕਿ ਸਾਡੇ ਸਿਮਰਜੀਤ ਮਾਨ ਜੀ ਬਹੁਤ ਵਧੀਆ ਵੋਟ ਲੈ ਕੇ ਜਿੱਤਣਗੇ। ਅਸੀਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਵੀ ਕਰਦੇ ਆਂਗੇ, ਬਹੁਤ ਵਧੀਆ ਹੰਗਾਰਾ ਮਿਲਦਾ ਗਾ ਸਾਨੂੰ। ਜਿਹੜੇ ਝਾੜੂ ਵਾਲੇ ਕਹਿੰਦੇ ਅਸੀਂ ਬੜੇ ਕੰਮ ਕਰੇ ਨੇ, ਕਹਿੰਦੇ 2 ਸਾਲਾਂ ਦੇ ਵਿੱਚ, ਕਹਿੰਦੇ ਕਿ ਤੁਸੀਂ ਸਾਨੂੰ ਇੱਕ ਮੌਕਾ ਹੋਰ ਦੇ ਦਿਓ, 13 ਜਿੱਤ ਕੇ ਭੇਜ ਦਿਓ, 13 ਹੱਥ ਹੋਰ ਦੇ ਦਿਓ, ਭਗਵੰਤ ਮਾਨ ਮੰਗਦਾ। ਨਹੀਂ ਜੀ, ਉਹਨਾਂ ਨੂੰ ਕੁਝ ਨਹੀਂ ਮਿਲਣਾ ਚਾਹੀਦਾ। ਕੀ ਕੀਤਾ ਗਾ ਉਹਨਾਂ ਨੇ ਕਿਸੇ ਵਾਸਤੇ? ਬੱਚੇ ਬੇਰੁਜ਼ਗਾਰ ਫਿਰਦੇ ਆਗੇ, ਗਰੀਬਾਂ ਦੇ ਬੱਚੇ ਸਕਾਲਰਸ਼ਿਪ ਉਹ ਰੋਕੀ ਬੈਠੇ ਆਗੇ, ਜਿਹੜੇ ਕਿ ਮਾਂ-ਬਾਪ ਪਤਾ ਨਹੀਂ ਕਿਵੇਂ ਕਰਕੇ ਉਹਨਾਂ ਦੀਆਂ ਫੀਸਾਂ ਭਰਦੇ ਆਗੇ, ਕੁਝ ਨਹੀਂ ਸੋਚ ਰਹੇ ਬੱਚਿਆਂ ਦੇ ਭਵਿੱਖ ਬਾਰੇ, ਪਰ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਹੁਣ। ਹਾਂਜੀ, ਬਾਕੀ ਸਾਡੇ ਨੌਜਵਾਨ ਨੂੰ ਇਹੀ ਗੁੱਸਾ ਜ਼ਿਆਦੇ ਆ, ਅਸੀਂ ਕੋਈ ਕੰਮ ਨਹੀਂ ਲੈਣਾ ਇਹਨਾਂ ਤੋਂ। ਸਾਨੂੰ ਤਾਂ ਸਿਰਫ ਇਹ ਸਾਡੇ ਨੌਜਵਾਨੀ ਜਿਹੜੀ ਇਹਨਾਂ ਜੇਲ੍ਹਾਂ ਸਿੱਟੀ ਆ, ਸਾਨੂੰ ਇਹਦਾ ਸਭ ਤੋਂ ਵੱਡਾ ਦੁੱਖ ਆ। ਅਸੀਂ ਨਹੀਂ ਚਾਹੁੰਦੇ ਇਹਨਾਂ ਨੂੰ। ਬਿਲਕੁਲ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਜੋ ਕੁਝ ਬਿਆਨ ਆ ਉਹ ਸਾਹਮਣੇ ਆ, ਜੋ ਕੁਝ ਹੋ ਰਿਹਾ। ਤਾਂ ਅਸੀਂ ਇਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਹੋਰ ਵੀ ਸਾਂਝੀਆਂ ਕਰਾਂਗੇ, ਅਸੀਂ ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਜੋ ਰੋਡ ਸ਼ੋਅ ਦੀਆਂ ਤਸਵੀਰਾਂ ਹੋਣੀਆਂ ਉਹ ਵੀ ਸਾਂਝੀਆਂ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਰਨਾਲਾ ਦੀਆਂ ਨੇ, ਜਿੱਥੇ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਕਾਫਲਾ ਜਿਹੜਾ ਕਿ ਚੱਲ ਰਿਹਾ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਹੜੇ ਵੱਧ ਚੜ ਕੇ ਇਸ ਕਾਫਲੇ ਦੇ ਵਿੱਚ ਹਿੱਸਾ ਪਾ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਲੱਗਦਾ ਇਸ ਵਾਰ ਦੀ ਹਵਾ ਕੀ ਕਹਿੰਦੀ ਆ? ਹਵਾ ਕੀ ਕਹਿੰਦੀ ਆ ਇਸ ਵਾਰ ਦੀ? ਹਵਾ ਤਾਂ ਕਿਤੇ ਮਾਨ ਨੂੰ ਵੋਟ ਵਧੀਆ ਗਈ, ਜਿੱਤ ਜਾਣਾ ਪੂਰਾ। ਝਾੜੂ ਵਾਲੇ ਕਹਿੰਦੇ ਅਸੀਂ ਜਿੱਤਾਂਗੇ, ਇਹ ਜਿੱਤੂਗਾ, ਮਾਨ ਜਿੱਤੂ ਮਾਨ। ਅਸੀਂ ਲਗਾਤਾਰ ਇਹ ਕਵਰੇਜ ਕਰ ਰਹੇ ਹਾਂ ਤੁਹਾਡੇ ਨਾਲ, ਜਿਹੜੀਆਂ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਝਾੜੂ ਵਾਲੇ ਕਹਿੰਦੇ ਮਾਨ ਨਹੀਂ ਜਿੱਤਣਾ, ਅਸੀਂ ਜਿੱਤਾਂਗੇ। ਬਾਈ ਜੀ ਇਹ ਤਾਂ ਪੰਥ ਦੀ ਲੜਾਈ ਆ, ਪੰਥ ਕਿਤੇ ਵੀ ਹਾਰਦਾ ਹੀ ਨਹੀਂ ਹੁੰਦਾ। ਇਹ ਤਾਂ ਛੋਟੀ ਸੋਚ ਦੀਆਂ ਗੱਲਾਂ ਕਰਦੇ ਨੇ, ਦਿੱਲੀ ਦੇ ਦਲਾਲ ਨੇ, ਇਹ ਸਿੱਖਾਂ ਨੇ ਕਦੇ ਹੋਈ ਨਹੀਂ। 20,000 ਦਾ ਘਰ ਇੱਥੇ ਸਾਹਮਣੇ ਹੀ ਆ, ਕੀ ਕਹਿਣਾ ਚਾਹੋਗੇ? ਬਾਈ ਇੱਥੇ ਹੀ ਕੁੱਟ ਪਈ ਆ ਅਧਿਆਪਕਾਂ ਦੇ, ਕੀ ਕਹਿਣਾ ਚਾਹਣਾ? ਇੱਥੇ ਇਹਦੇ ਨਾਲ ਦੁਕਾਨਾਂ ਨੇ ਪਰਚੂਣ ਦੀਆਂ, ਉੱਥੇ ਹੀ ਚਿੱਟਾ ਮਿਲਦਾ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਨਸ਼ਾ ਇੱਥੋਂ ਹੀ ਮਿਲਦਾ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਇਹ ਕਾਫਲਾ ਲੰਬਾ ਅੱਗੇ ਨੂੰ ਵਧ ਰਿਹਾ, ਚੱਲ ਰਹੇ ਹੋ। 120% ਸਰਦਾਰ ਸਿਮਰਜੀਤ ਮਾਨ ਸਾਹਿਬ ਦੀ ਜਿੱਤ ਪ੍ਰਾਪਤ ਹੈ ਜੀ। ਗਰਾਊਂਡ ਪੱਧਰ ਦੇ ਲੋਕ ਨੇ ਜਿਹੜੇ, ਉਹਨਾਂ ਨੇ ਮਨ ਬਣਾ ਲਿਆ ਵੀ ਸਰਦਾਰ ਮਾਨ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਕਿਉਂਕਿ ਜਿਹੜੀਆਂ 70 ਸਾਲ ਤੋਂ ਪਹਿਲਾਂ ਵੀ ਲੋਕ ਅੱਕੇ ਪਏ ਨੇ, ਜਿਹੜਿਆਂ ਨਵੀਆਂ ਆਈ ਸੀਗੇ ਇਹਦਾ 2 ਸਾਲ ਤੋਂ ਇੰਨਾ ਅੱਕ ਗਏ, ਉਹਨਾਂ 70 ਸਾਲ ਤੋਂ ਨਹੀਂ ਅੱਕੇ। ਬਿਲਕੁਲ। ਤਾਂ ਅਸੀਂ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕੱਲੇ। ਤਾਂ ਇਹ ਤਸਵੀਰਾਂ ਨੇ, ਇਹ ਤਸਵੀਰਾਂ ਨੇ ਤਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਤੁਹਾਨੂੰ ਦੇਖ ਰਹੇ ਹੋਣੇ ਆ, ਮੁੱਛਾਂ ਨੂੰ ਤਾ ਦਿੰਦੇ। ਤਾਂ ਇੱਥੇ ਸਨਮਾਨ ਤਾਂ ਜਿਹੜਾ ਉਹ ਵੀ ਕੀਤਾ ਜਾਣਾ ਇਹਨਾਂ ਦਾ, ਪਿੱਛੇ ਤੋਂ ਜਿਹੜਾ ਕਿ ਸਨਮਾਨ ਤਾਂ ਉਹ ਕਰ ਰਹੇ ਨੇ ਲੋਕ। ਤਾਂ ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਾਨ ਸਾਹਿਬ, ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਕਿ ਸਵਾਗਤ ਕੀਤਾ ਜਾ ਰਿਹਾ ਸਰਦਾਰ ਸਿਮਰਜੀਤ ਸਿੰਘ ਮਾਨ ਦਾ। ਮਾਨ ਸਾਹਿਬ ਅੱਜ ਵੱਡੇ ਕਾਫਲੇ ਦੇ ਨਾਲ ਫੇਰ ਚੱਲੇ ਹੋ, ਫੇਰ ਅੱਜ ਮੁੱਛਾਂ ਨੂੰ ਤਾ ਦਿੱਤਾ। ਤੁਹਾਡੀ ਮੁੱਛ ਮੇਥੋਂ ਬਹੁਤ ਵੱਡੀ ਹੈ ਸਰ ਜੀ। ਕਿਵੇਂ ਦਾ ਕੀ ਲੱਗਦਾ ਆ ਮਾਹੌਲ ਕੀ ਕਹਿੰਦਾ?
ਦੇਖੋ ਮੇਰੇ ਸ਼ਹਿਰ ਹਰੇ ਭਰੇ ਹੋਣੇ ਚਾਹੀਦੇ ਹੈ। ਨਵਾਂ ਹਸਪੀਟਲ ਆ ਰਿਹਾ 56 ਕਰੋੜ ਦਾ, ਜਿਹਦੇ ਨਾਲ ਸਾਰੇ ਰਾਜਸਥਾਨ, ਹਰਿਆਣੇ, ਹਿਮਾਚਲ, ਮਾਝੇ ਦੇ, JNK ਦੇ ਸਾਰੇ ਮਰੀਜ਼ ਇੱਥੇ ਆਉਣਗੇ। ਇੱਥੇ ਹੋਟਲ ਬਣਨੇ ਹੈ, ਵੱਡਾ ਸ਼ਹਿਰ, ਦੁਕਾਨਾਂ ਹੋ ਜਾਣੀਆਂ, ਟ੍ਰੇਡ ਦਾ ਸੈਂਟਰ ਬਣ ਜਾਣਾ ਤੇ ਕਿਸੇ ਦੇ ਉੱਤੇ ਇਨਕਮ ਟੈਕਸ ED ਦੀ ਰੇਟ ਨਹੀਂ ਮੈਂ ਵੱਜਣ ਦੇਣੀ। ਇਸ ਵਾਰ ਨੌਜਵਾਨੀ ਦਾ ਬੜਾ ਹੜਾ, ਕਹਿੰਦੇ ਸਰਦਾਰ ਸਾਹਿਬ ਨੂੰ ਹੀ ਜਿਤਾਉਣਾ, ਜਿੱਥੋਂ ਵੀ ਜਿਤਾਉਣਾ ਹੈਗਾ। ਬਹੁਤ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹੈ। ਮੰਤਰੀ ਸਾਹਿਬ ਦੇ ਘਰ ਮੂਹਰ ਦੀ ਲੰਘ ਰਹੇ ਹੋ, ਮੀਤ ਹੈਰ ਦੇ ਘਰ ਮੂਹਰ ਦੀ ਲੰਘ ਰਹੇ ਹੋ, ਇੱਧਰ ਸਾਹਮਣੇ ਮੀਤ ਹੈਰ ਦਾ ਘਰ ਆ ਜੀ। ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦਾ ਹੁੰਦਾ, ਬੜੀ ਚੰਗਾ ਹੈ, ਆਪਣਾ ਕੰਮ ਕਰੇ, ਲੋਕਾਂ ਦਾ ਸਵਾਰੇ, ਲੋਕਾਂ ਦੀ ਇਮਦਾਦ ਕਰੇ, ਪਰ ਮੇਰੇ ਖਿਲਾਫ ਸ਼ਿਕਾਇਤਾਂ ਨਾ ਕਰਿਆ ਕਰੇ। ਇਸ ਵਾਰ ਦੀ ਆਬੋ ਹਵਾ ਬਦਲ ਚੁੱਕੀ ਆ, ਪੰਜਾਬ ਕਹਿੰਦੇ ਪੰਥ ਦੀ ਲੜਾਈ ਲੜ ਰਿਹਾ। ਹਾਂ ਬਿਲਕੁਲ, ਪੰਥ ਚੱਲ ਰਿਹਾ ਹੁਣ। ਖੰਡੂਰ ਸਾਹਿਬ ਵਾਲੀ ਸੀਟ ਨੂੰ ਲੈ ਕੇ ਕੀ ਕਹੋਗੇ? ਉਹ ਤਾਂ ਆਪਾਂ ਜਿੱਤਾਂਗੇ। ਹਾਂ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਸਰਦਾਰ ਸਾਹਿਬ ਦੇ ਨਾਲ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ, ਤਾਂ ਲਗਾਤਾਰ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਿੱਛੇ ਲੰਬਾ ਕਾਫਲਾ ਜਿਹੜਾ ਕਿ ਰੋਡ ਸ਼ੋਅ ਦਾ ਕਾਫਲਾ ਚੱਲ ਰਿਹਾ ਹੈਗਾ, ਜਿੱਥੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਭਰਮਾ ਜਿਹੜਾ ਕਿ ਹੰਗਾਰਾ ਮਿਲ ਰਿਹਾ ਸਰਦਾਰ ਸਾਹਿਬ ਨੂੰ। ਤਾਂ ਲਗਾਤਾਰ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਜਿਹੜੇ ਜਕਾਰੇ, ਇਹ ਜਿਹੜੇ ਨਾਰੇ ਲੱਗ ਰਹੇ ਨੇ, ਆਪਾਂ ਇਹ ਗੱਡੀ 'ਚ ਚੜ੍ਹ ਜਾਈਏ ਨਾ, ਕਾਫਲਾ ਦਿਖਾ ਦਈਏ ਸਾਰਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੇ ਕਿ ਕਾਫਲੇ ਨੇ ਉਹ ਅੱਗੇ ਵਧ ਰਹੇ ਨੇ, ਅੱਗੇ ਵੱਲ ਜਾਂਦੇ ਕਾਫਲਿਆਂ ਦੀਆਂ ਤਸਵੀਰਾਂ ਨੇ। ਤਾਂ ਇਹਨਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਬਹੁਤ ਕੁਝ ਸਾਂਝਾ ਕਰਨਾ। ਅੱਜ ਜੋ ਭਰਮਾ ਹੰਗਾਰਾ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਮਿਲ ਰਿਹਾ ਹੈ, ਉਸ ਹੰਗਾਰੇ ਦੇ ਤਹਿਤ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਥੋੜੀ ਸਾਈਡ ਤੇ ਕਰ ਲੈ ਗੱਡੀ, ਕਹਿੰਦੇ ਇੱਧਰ ਬਾਈ, ਥੱਲੇ ਵੀ ਲਾਈਵ ਚੱਲੀ ਜਾਂਦਾ। ਤਾਂ ਲਗਾਤਾਰ ਇਹ ਕਾਫਲਾ ਅੱਗੇ ਵੱਲ ਵਧਦਾ ਨਜ਼ਰ ਆ ਰਿਹਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਚਲੋ ਜੀ ਚਲੋ। ਕਹਿੰਦੇ ਮਾਨ ਸਾਹਿਬ ਕਹਿੰਦੇ ਗਰਮੀ ਬਹੁਤ ਆ, ਕਹਿੰਦੇ ਗਰਮੀ ਦੇ ਵਿੱਚ ਕਿੱਦਾਂ ਦਾ ਰੂਟ ਪਲਾਨ ਰਹਿੰਦੇ ਨੇ ਤੁਹਾਡੇ? ਇਹ ਜਿਹੜੀ ਲੂ ਹੈ ਨਾ, ਇਹ ਬੰਦੇ ਨੂੰ ਤਕੜਾ ਕਰ ਦਿੰਦੀ ਹੈ ਜੀ, ਤੇ ਸਾਡਾ ਪਰਿਵਾਰ ਪਹਾੜ ਜਾਂਦਾ ਹੁੰਦਾ ਗਰਮੀਆਂ 'ਚ, ਪਰ ਮਈ ਜੂਨ ਦੀ ਲੂ ਨੂੰ ਹੰਢਾ ਕੇ ਜਾਂਦਾ। ਇਹ ਮੈਨੂੰ ਤਕੜਾ ਕਰ ਰਹੀ ਹੈ ਲੂ। ਅੱਜ ਮੁਕਾਬਲਾ ਕਿਸ ਨਾਲ ਮੰਨਦੇ ਹੋ? ਜਿਹੜਾ ਕਾਫਲੇ ਨੂੰ ਦੇਖ ਕੇ ਹੌਸਲਾ ਹੋਇਆ, ਕਹਿੰਦੇ 5 ਸਾਲ ਉਮਰ ਵਧ ਜਾਂਦੀ ਹੈ ਮਾਨ ਸਾਹਿਬ ਦੀ ਜਦੋਂ ਨੌਜਵਾਨਾਂ ਦੇ ਹੜ ਨੂੰ ਦੇਖਦੇ ਹੋ। ਮੈਂ ਉਮਰ ਨਹੀਂ ਵਧਾਉਣਾ ਚਾਹੁੰਦਾ, ਜਿਹੜਾ ਸ਼ੇਰ ਹੁੰਦਾ ਉਹ ਮਰ ਜਾਂਦਾ ਪਰ ਉਹ ਬੁੱਢਾ ਨਹੀਂ ਹੁੰਦਾ। ਬਿਲਕੁਲ। ਤਾਂ ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਥੱਲੇ ਆ ਜਾ। ਤਾਂ ਤੁਸੀਂ ਦੇਖੋ ਕਿ ਜਿਹੜਾ ਇਹ ਹਾੜਾ ਨੌਜਵਾਨਾਂ ਦਾ ਇਹ ਆਇਆ ਹੋਇਆ ਇੱਥੇ। ਤਾਂ ਲਗਾਤਾਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਨੌਜਵਾਨ ਨੇ, ਜੋ ਸੰਗਤ ਆ ਉਹ ਸਵਾਗਤ ਕਰ ਰਹੀ ਆ। ਗਗਨ ਲਗਾਤਾਰ ਨਾਲੋਂ ਕਿਵੇਂ ਦਾ ਮਾਹੌਲ ਆ, ਕੀ ਰਿਸਪੌਂਸ ਆ ਲੋਕਾਂ ਦਾ?
ਬਿਲਕੁਲ। ਸੋ ਜਿਸ ਤਰ੍ਹਾਂ ਦੇ ਨਾਲ ਆਪਾਂ ਐਜ਼ ਮੀਡੀਆ ਇਸ ਸਾਰੇ ਚੀਜ਼ ਨੂੰ ਦੇਖ ਰਹੇ ਹਾਂ ਤੇ ਜ਼ਰੂਰ ਹੈ ਕਿ 3 ਸੀਟਾਂ ਦੇ ਸਮੀਕਰਨ ਬਦਲੇ ਨੇ। ਬੇਸ਼ੱਕ ਉਹ ਖਡੂਰ ਸਾਹਿਬ ਹੋਵੇ, ਸੰਗਰੂਰ ਹੋਵੇ ਜਾਂ ਫਰੀਦਕੋਟ ਸੀਟ ਦੀ ਗੱਲ ਕਰੀਏ, 3 ਸੀਟਾਂ ਦੇ ਸਮੀਕਰਨ ਪਿਛਲੇ ਕੁਝ ਦਿਨਾਂ 'ਚ ਬਦਲੇ ਨੇ। ਹਾਲਾਂਕਿ ਸੰਗਰੂਰ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਸੰਗਰੂਰ ਦੇ ਸਮੀਕਰਨ ਸਰਕਾਰ ਦੇ ਖਿਲਾਫ ਜਾ ਸਕਦੇ ਨੇ। ਸੋ ਬੀਤੇ ਦਿਨ ਇੱਕ ਸਰਵੇ ਵੀ ਜਿਹੜਾ ਉਹ ਆਇਆ ਹੈ, ਉਸ ਸਰਵੇ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਸੰਗਰੂਰ ਸੀਟ ਹੈ ਸਰਕਾਰ ਲਈ ਜਿੱਤਣੀ ਬਹੁਤ ਔਖੀ ਹੋ ਚੁੱਕੀ ਹੈ। ਸੋ ਉਹ ਚੀਜ਼ ਮੈਨੂੰ ਲੱਗਦਾ ਕਿ ਅੱਜ ਆਪਾਂ ਇਸ ਕਾਫਲੇ ਤੋਂ ਮਹਿਸੂਸ ਕਰ ਸਕਦੇ ਹਾਂ। ਸਰਕਾਰ ਕਹਿੰਦੀ ਕਿ ਸਾਡੀ ਰਾਜਧਾਨੀ ਆ, ਸਾਡਾ ਕਿਲ੍ਹਾ ਹੈਗਾ, ਕਹਿੰਦੇ ਅਸੀਂ ਮੁੜ ਤੋਂ ਸਰਜੀਤ ਕੀਤਾ ਕਿਲ੍ਹਾ, ਕਹਿੰਦੇ 3 ਮਹੀਨਿਆਂ ਦੇ ਵਿੱਚ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕੀ ਕੰਮ ਹੋਏ ਨੇ। ਪਰ ਇੱਥੇ ਇਹ ਵੀ ਆ ਕਿ ਜਦੋਂ ਤੁਸੀਂ ਕਿਸੇ ਹਲਕੇ ਦੇ ਵਿੱਚ ਕੰਮ ਕਰ ਰਹੇ ਹੋਵੋ, ਜਦੋਂ ਕਿਸੇ ਹਲਕੇ 'ਚ ਵਿਚਰ ਰਹੇ ਹੋਵੋ, ਤੁਹਾਨੂੰ ਉੱਥੋਂ ਮੰਤਰੀ ਉਤਾਰਨਾ ਪੈ ਜਾਵੇ ਤਾਂ ਇੱਥੋਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੱਕ ਮੌਜੂਦਾ ਮੰਤਰੀ ਤੁਸੀਂ ਮੈਦਾਨ ਦੇ ਵਿੱਚ ਉਤਾਰ ਰਹੇ ਹੋ। ਇੱਥੋਂ ਇਹ ਸਾਫ਼ ਹੈ ਕਿ ਤੁਹਾਨੂੰ ਮੁਕਾਬਲਾ ਫਸਵਾ ਨਜ਼ਰ ਆ ਰਿਹਾ। ਨਹੀਂ ਤਾਂ ਤੁਸੀਂ ਪਿਛਲੀ ਵਾਰ ਜਿਵੇਂ ਗੁਰਮੇਲ ਘਰਾਚੋ ਹੋਣਾ ਨੂੰ ਉਤਾਰਿਆ ਗਿਆ, ਉਸ ਤਰ੍ਹਾਂ ਦੇ ਨਾਲ ਤੁਸੀਂ ਕੋਈ ਕੈਂਡੀਡੇਟ ਦੇ ਸਕਦੇ ਸੀ। ਜਦੋਂ ਤੁਹਾਨੂੰ ਪਤਾ ਹੈ ਕਿ ਮੁਕਾਬਲਾ ਫਸਵਾ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਕੋਈ ਵੱਡਾ ਚਿਹਰਾ ਜਿਹੜਾ ਤਾਰਨ ਦੀ ਕੋਸ਼ਿਸ਼ ਜ਼ਰੂਰ ਕਰੋਗੇ। ਸੋ ਉਸੇ ਤਰਜ਼ ਦੇ ਉੱਤੇ ਮੰਨ ਸਕਦੇ ਹਾਂ ਕਿ ਇੱਥੇ ਮੁਕਾਬਲਾ ਸਰਕਾਰ ਵੀ ਕਿਤੇ ਨਾ ਕਿਤੇ ਮੰਨ ਚੁੱਕੀ ਹੈ ਕਿ ਮੁਕਾਬਲਾ ਫਸਵਾ ਹੋ ਚੁੱਕਿਆ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਇਹ ਸਾਡੇ ਨਾਲ ਸਾਡੇ ਸਹਿਯੋਗੀ ਪੱਤਰਕਾਰ ਸੀਗੇ ਜਿਹੜੇ ਲਗਾਤਾਰ ਇਸ ਮੁਹਿੰਮ ਨੂੰ ਕਵਰ ਕਰ ਰਹੇ ਨੇ, ਇਸ ਕਾਫਲੇ ਨੂੰ ਕਵਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਕਵਰ ਕਰ ਰਹੇ ਨੇ। ਤਾਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਹਰ ਇੱਕ ਤੋਂ ਪੁੱਛਾਂਗੇ, ਹਰ ਇੱਕ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦੀ ਆਬੋ ਹਵਾ ਕੀ ਕਹਿੰਦੀ ਆ, ਕਿਉਂਕਿ ਖਾਸ ਕਰਕੇ ਆ ਦੇਖੋ ਇਹ ਜਨੂਨ ਆ, ਇਹ ਲੋਕਾਂ ਦਾ ਜਨੂਨ ਆ। ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਦਿਖਾ ਰਹੇ ਹਾਂ। ਜਿਸ ਤਰ੍ਹਾਂ 2022 ਦੇ ਵਿੱਚ ਇੱਕ ਹਵਾ ਚੱਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਬਦਲਾਅ ਚੱਲਿਆ, ਤਾਂ ਉਸੇ ਤਰ੍ਹਾਂ ਹੀ ਇਸ ਆਧਾਰ ਤੇ ਇਸ ਵਾਰ ਪੰਥਕ ਹਲਕਿਆਂ ਦੇ ਵਿੱਚ ਚਰਚਾ ਗਈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਤਾਵਾਂਗੇ ਜਿਹੜੇ ਲੋਕ ਹਮੇਸ਼ਾ ਹੀ ਪੰਥ ਦੀ ਗੱਲ ਕਰਦੇ ਨੇ, ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦੇ ਨੇ। ਤਾਂ ਇਸ ਵਾਰ ਦੀ ਜਿਹੜੀ ਇਹ ਸੀਟ ਆ, ਅਸੀਂ ਤੁਹਾਨੂੰ ਸੰਗਰੂਰ ਹਲਕੇ ਤੋਂ ਜਿਹੜੀਆਂ ਕਿ ਇਹ ਦਿਖਾ ਰਹੇ ਹਾਂ ਤਸਵੀਰਾਂ, ਜਿਹੜੀਆਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਅੱਗੇ ਹੋਰ ਵੀ ਸਾਂਝਾ ਕਰਾਂਗੇ। ਕਿਉਂਕਿ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਇਸ ਹਲਕੇ ਦੇ ਵਿੱਚ 2 ਮੁੱਖ ਮੰਤਰੀਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਇਸ ਹਲਕੇ ਦੇ ਵਿੱਚ 2 ਰੋਡ ਸ਼ੋਅ ਹੋਰ ਵੀ ਨੇ, ਪਰ ਅੱਜ ਦਾ ਜੋ ਰੋਡ ਸ਼ੋਅ ਆ ਅਸੀਂ ਤੁਹਾਡੇ ਨਾਲ ਹੁਣ ਇਸ ਵਕਤ ਤੱਕ ਕਵਰ ਕਰ ਰਹੇ ਹਾਂ। ਇਹ ਕਿਹੜਾ ਰੋਡ ਸ਼ੋਅ ਆ? ਇਹ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਕਾਫਲਾ ਉਹ ਚੱਲ ਰਿਹਾ, ਅੱਗੇ ਵੱਧ ਰਹੇ ਨੇ ਲੋਕ, ਤੇ ਵੱਡਾ ਕਾਫਲਾ ਜਿਹੜਾ ਅੱਗੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਉਤਸ਼ਾਹ ਹੈਗਾ ਮਿਲ ਰਿਹਾ ਹੈਗਾ, ਕਿਵੇਂ ਜਿਹੜੇ ਕਿ ਲੋਕ ਨੇ ਦੁਕਾਨਾਂ ਤੋਂ ਬਾਹਰ ਨਿਕਲ ਕੇ ਲੋਕਾਂ ਮਿਲ ਰਹੇ ਨੇ, ਕਿਵੇਂ ਜਿਹੜਾ ਕਿ ਸਵਾਗਤ ਕਰ ਰਹੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਧਰਲੇ ਪਾਸੇ ਤਾਂ ਦਿਖਾ ਦੇ ਕਿ ਕਿਵੇਂ ਜਿਹੜੇ ਕਿ ਲੋਕ ਨੇ ਉਹ ਉਤਸ਼ਾਹ ਦੇ ਨਾਲ ਜਿਹੜਾ ਕਿ ਦੇਖਣ ਦੇ ਲਈ ਆ ਰਹੇ ਨੇ ਬਾਹਰ, ਕਿਵੇਂ ਜਿਹੜੇ ਕਿ ਲੋਕ ਨੇ ਉਹ ਵੀਡੀਓ ਬਣਾ ਰਹੇ ਨੇ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਦੌਰਾਨ ਅਸੀਂ ਤੁਹਾਨੂੰ ਜਿਹੜਾ ਇੱਕ ਰੋਡ ਸ਼ੋਅ ਫਰੀਦਕੋਟ ਦਾ ਦਿਖਾਇਆ ਸੀ, ਤੇ ਅੱਜ ਅਸੀਂ ਜਿਹੜਾ ਰੋਡ ਸ਼ੋਅ ਆ ਉਹ ਇੱਥੋਂ ਦਾ ਦਿਖਾਵਾਂਗੇ। ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਮੌਜੂਦ ਆ। ਅਸਲਾਮ ਅਲੈਕਮ, ਕਿਵੇਂ ਦਾ ਮਾਹੌਲ ਆ, ਕੀ ਹੈ ਮਾਹੌਲ ਆ ਬਾਈ ਜੀ? ਜਿੱਤ ਪਰ ਪੱਕੀ ਹੋਊਗੀ ਜੀ। ਹਾਂ, ਵਧੀਆ ਵੋਟਾਂ ਜਿਤਾਵਾਂਗੇ ਮਾਨ ਸਾਹਿਬ ਨੂੰ। ਮਰੇਲਕੋਟਲੇ ਤੋਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਮਾਨ ਸਾਹਿਬ ਨੂੰ ਜੀ। ਹਮੇਸ਼ਾ ਹੀ ਜਿਹੜੀ ਕਿ ਗੱਲ ਰੱਖਦੇ ਆਏ ਨੇ ਮਾਨ ਸਾਹਿਬ, ਮੁਸਲਿਮ ਚਾਹੇ ਦੀ ਬਿਲਕੁਸ ਬਾਨੋ ਦੀ ਗੱਲ ਕਰ ਲਈਏ, ਚਾਹੇ ਦੀ ਬਾਬਰੀ ਮਸਜਿਦ ਦੀ ਗੱਲ ਕਰ ਲਈਏ, ਹਮੇਸ਼ਾ ਹੀ ਗੱਲ ਕਰਦੇ ਆਏ ਨੇ। ਉਹ ਚੀਜ਼ਾਂ ਦਾ ਫੈਕਟ ਪਊ ਪੂਰਾ? ਹਾਂ, ਪੂਰਾ ਪਊਗਾ ਜੀ। ਇਹਨਾਂ ਤੋਂ ਬਿਨਾਂ ਕਿਸੇ ਨੇ ਗੱਲ ਕੋਈ ਨਹੀਂ ਕੀਤੀ ਸਾਡੀ ਜੀ। ਘੱਟ ਗਿਣਤੀਆਂ ਦੇ ਜੋ ਲੀਡਰ ਨੇਗੇ ਸਾਡੇ, ਇਹੀ ਲੀਡਰ ਨੇਗੇ, ਇਹਨਾਂ ਤੋਂ ਕੋਈ ਬਿਨਾਂ ਲੀਡਰ ਨਹੀਂ ਹੈਗਾ ਸਾਡਾ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਜਿਹੜੀਆਂ ਕਿ ਸਾਂਝੀਆਂ ਕਰਦੇ ਰਹਿੰਦੇ ਹਾਂ। ਪਿੱਛੇ ਤੋਂ ਇੱਕ ਵੱਡਾ ਕਾਫਲਾ ਵੀ ਦਿਖਾਵਾਂਗੇ, ਜਿਵੇਂ ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਕਿ ਇਹ ਇੱਥੇ ਅੱਜ ਸਵਾਗਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਉਹ ਮਿਲ ਰਹੇ ਨੇ। ਮੌਜੂਦਾ MP ਵੀ ਨੇ ਇੱਥੋਂ ਦੇ, ਪਰ ਉਸੇ ਤਰ੍ਹਾਂ ਹੀ ਜਿਹੜਾ ਅਸੀਂ ਤੁਹਾਡੇ ਨਾਲ ਇਹ ਦੇਖੋ ਲੰਬਾ ਕਾਫਲਾ ਜਿਹੜਾ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੱਛੇ ਤੱਕ ਜਿਹੜੀ ਕਿ ਝਾਤ ਕੈਮਰੇ ਦੀ ਜਾਂਦੀ ਆ, ਤਾਂ ਉੱਥੋਂ ਤੱਕ ਦੇ ਕਾਫਲੇ ਨੇ ਜਿਹੜੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਉੱਥੋਂ ਤੱਕ ਦੇ ਕਾਫਲੇ ਨੇ। ਹਾਂਜੀ ਨਿਰਭਉ ਜੀ। ਬਈ ਅੱਜ ਮੌਕਾ ਪੰਥ ਦੇ ਉਸ ਜਰਨੈਲ ਦਾ ਸਾਥ ਦੇਣ ਦਾ ਜਿਹਨੇ ਕਦੇ ਕੌਮ ਨੂੰ ਪਿੱਠ ਨਹੀਂ ਦਿਖਾਈ। ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਮਾਣ ਰੱਖਿਆ ਤੇ ਹੁਣ ਵੀ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਣ। ਆ ਕਾਫਲਾ ਦੱਸਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਸੀਟ ਜਿੱਤ ਰਹੇ ਨੇ ਬਹੁਤ ਵੱਡੇ ਮਾਰਜਨ ਨਾਲ ਜੀ। ਬਿਲਕੁਲ। ਹਾਂਜੀ, ਤੁਸੀਂ ਕੁਝ ਕਹਿਣਾ? ਹਾਂਜੀ, ਅਸੀਂ ਗਾਣਾ ਗਾਉਣਾ ਜੀ। ਹਾਂ, ਚਲੋ ਜੀ, ਇੱਕ ਮਿੰਟ ਮਾੜਾ ਜਿਹਾ ਮੈਂ ਭੁੱਲ ਗਿਆ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਵੇਂ ਬਾਈ
ਆਏ ਨੇ ਸਾਡੇ ਕੋਲ, ਕਹਿੰਦੇ ਅਸੀਂ ਵੀ ਕੁਝ ਬੋਲਣਾ ਚਾਹੁੰਦੇ ਹਾਂ, ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਇਆ ਕੁਝ ਯਾਦ? ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਫੂਨਾਂ ਉੱਤੇ ਧਿਆਨ ਯੂਥ ਦਾ ਰੱਖਦੇ ਬਿੜਕ ਪ੍ਰੀਤੀ ਦੀ ਦੇਸ ਵੇਚਣ ਨੂੰ। ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਕਰਜੇ ਥੱਲੇ ਦੱਬਿਆ ਜੱਟ ਹੋਏ ਕੌਡੀ ਵੀ ਨਹੀਂ ਬਚਦੀ। ਪ੍ਰੈਸ ਨੇ ਹੀਰੋ ਬਣਾ ਤੇ ਮੁਜਰਮ ਕੋਈ ਖਬਰ ਨਾ ਲਾਉਂਦਾ ਜੱਟ ਦੀ। ਟੈਂਸ਼ਨ ਦੇ ਵਿੱਚ ਹਰ ਇੱਕ ਬੰਦਾ ਛੇੜ ਕੋਈ ਗੱਲ ਜੱਗ ਬੀਤੀ ਦੀ ਦੇਸ ਵੇਚਣ ਨੂੰ। ਓਏ ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪੋ ਆਪਣੇ ਅੰਦਾਜ਼ ਦੇ ਵਿੱਚ ਜਿਹੜੇ ਲੋਕ ਨੇ ਉਹ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਨੇ। ਕਿਸੇ ਪਾਰਟੀ ਨਾਲ ਸੰਬੰਧਿਤ ਹੋ ਜਾਂ ਵੈਸੇ ਹੀ ਕਾਫਲੇ 'ਚ ਜਾ ਰਹੇ ਹੋ? ਕਾਫਲੇ ਜਾ ਰਹੇ। ਕਾਫਲੇ 'ਚ ਜਾ ਰਹੇ ਹੋ? ਹਾਂਜੀ ਹਾਂਜੀ। ਕੀ ਲੱਗਦਾ ਮਾਹੌਲ ਕੀ ਕਹਿੰਦਾ, ਆਬੋ ਹਵਾ ਕੀ ਕਹਿ ਰਹੀ ਆ? ਵੀ ਮਾਨ ਜਾਊ, ਜਿੱਤ ਜਾਣਾ? ਹਾਂਜੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਗੇ ਚੱਲ ਕੇ ਹੋਰ ਤਸਵੀਰਾਂ ਜਿਹੜੀਆਂ ਕਿ ਉਹ ਵੀ ਸਾਂਝੀਆਂ ਕਰਾਂਗੇ। ਫਿਲਹਾਲ ਇਹ ਬਰਨਾਲੇ ਤੋਂ ਜੋ ਰੋਡ ਸ਼ੋਅ ਸ਼ੁਰੂ ਹੋਇਆ, ਅੱਗੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਭਦੌੜ ਮਹਿਲ ਕਲਾਂ ਤੱਕ ਜਾਵੇਗਾ, ਤੇ ਅਸੀਂ ਨਾਲ ਕਵਰੇਜ ਕਰਕੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪੰਜਾਬ ਦੀ ਆਬੋ ਹਵਾ ਬਦਲਦੀ ਨਜ਼ਰ ਆ ਰਹੀ ਆ, ਤੇ ਪੰਜਾਬ ਦੇ ਲੋਕ ਇਸ ਵਾਰ ਪੰਥਕ ਧਿਰਾਂ ਨੂੰ ਅੱਗੇ ਕਰਨਾ ਚਾਹੁੰਦੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਹਲਕਾ ਸੰਗਰੂਰ ਦੀਆਂ ਨੇ, ਲੋਕ ਸਭਾ ਹਲਕਾ ਸੰਗਰੂਰ ਪੈ ਜਾਂਦਾ, ਪਰ ਜਿੱਥੇ ਅਸੀਂ ਖੜੇ ਹਾਂ ਇਸ ਵਕਤ ਵਿਧਾਨ ਸਭਾ ਹਲਕਾ ਬਰਨਾਲਾ ਪੈ ਜਾਂਦਾ, ਜਿੱਥੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਰੋਡ ਸ਼ੋਅ ਆ ਜਿਹੜਾ ਉਹ ਲੀਕਿਆ ਗਿਆ। ਨੌਜਵਾਨਾਂ ਦਾ ਕਾਫੀ ਭਾਰੀ ਇਕੱਠ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ, ਤੇ ਅਸੀਂ ਇੱਥੋਂ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਜਿਹੜਾ ਨੌਜਵਾਨ ਨੇ, ਨੌਜਵਾਨਾਂ ਦਾ ਜਿਹੜਾ ਗਾੜਾ ਉਹ ਇਸ ਧਰਤੀ ਦੇ ਉੱਪਰ ਜਿਹੜਾ ਕਿ ਆਇਆ ਹੈਗਾ। ਕਈ ਵਾਰ ਇਹ ਹੁੰਦਾ ਅਕਸਰ ਕਿ ਨੌਜਵਾਨ ਜਿਹੜੇ ਆ ਤਾਂ ਜਾਂਦੇ ਨੇ, ਪਰ ਵੋਟਾਂ ਜਿਹੜੀਆਂ ਪਾਰਟੀਆਂ ਨੇ ਉਹ ਦੂਜਿਆਂ ਦੇ ਨਾਲ ਜੁੜੇ ਹੁੰਦੇ ਨੇ। ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਨੌਜਵਾਨ ਨੇ ਇੱਥੇ ਇਕੱਠੇ ਹੋ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਧਾਨ ਸਭਾ ਹਲਕਾ ਬਰਨਾਲੇ ਦੀਆਂ ਤਸਵੀਰਾਂ ਨੇ, ਤਾਂ ਖਾਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਵਾਕਈ ਜਿਹੜਾ ਕਿ ਸਰਦਾਰ ਸਾਹਿਬ ਦੀ ਸਪੋਰਟ ਕਰਨ ਆਏ ਨੇ ਜਾਂ ਇੱਕ ਫੋਟੋ ਕਰਾਉਣ ਆਏ ਨੇ। ਬਾਈ ਜੀ ਕਿਹੜੇ ਥਾਂ ਤੋਂ ਆਏ, ਕਿਹੜਾ ਪਿੰਡ ਆ ਤੁਹਾਡਾ? ਧਨੌਲਾ ਪਿੰਡ ਆ ਬਾਈ। ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਵਾਕਈ ਮਾਨ ਸਾਹਿਬ ਦੀ ਸਪੋਰਟ ਤੇ ਆਏ ਹੋ ਜਾਂ ਇੱਕ ਯਾਰ ਸਪੋਰਟ ਕਰਦਾ ਸਾਰਾ ਕੁਝ ਹੀ ਸਾਡਾ ਦਾ ਤਣੋ ਮਣਾ ਜੀ? ਹਾਂ ਸਾਰਾ ਕੁਝ ਹੀ ਆ। ਤਣੋ ਬਣੋ ਆਇਆ ਸੀ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ। ਹਾਂਜੀ, ਉਹ ਬੰਦੇ ਨਾ ਖਨੌਰੀ ਬਾਰਡਰ ਤੋਂ ਆਏ ਸਪੈਸ਼ਲ। ਤੁਸੀਂ ਕਿਹੜੇ ਥਾਂ ਤੋਂ ਆਏ ਹੋ ਬਾਈ? ਕਿ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੋਂ ਆਏ ਹੋ? ਹਾਂਜੀ। ਇੱਥੋਂ ਦਾ ਮਾਹੌਲ ਕੀ ਲੱਗ ਰਿਹਾ? ਤੁਸੀਂ ਇੱਥੇ ਮਾਨ ਸਾਹਿਬ ਦੀ ਸਪੋਰਟ ਕਰਨ ਆਏ ਹੋ, ਵੋਟ ਵੀ ਪਾਓਗੇ ਜਾਂ ਇੱਕ ਫੋਟੋ? ਕਈ ਵਾਰ ਨੌਜਵਾਨਾਂ ਦਾ ਅਕਸਰ ਇਹ ਹੁੰਦਾ ਵੀ ਬਾਹਰਲੀਆਂ ਕੰਟਰੀਆਂ ਜਾਣਾ, ਅਮਰੀਕਾ ਜਾਣਾ, ਇੱਕ ਫੋਟੋ ਕਰਾ ਲਓ ਜਾਂ ਉਹ ਕਰ ਲਓ। ਅਸੀਂ ਮਾਨ ਸਾਹਿਬ ਦੀ ਸਪੋਰਟ ਵਾਸਤੇ ਆਏ ਆ, ਆਪਦੇ ਦਿਲੋਂ ਤਹਿਲ ਦਿਲੋਂ ਕਰਕੇ ਆਏ ਆ। ਅਸੀਂ ਤਿੰਨੇ ਜਣੇ ਭਰਾ ਆਏ ਆ, ਆਪਣੇ ਇਲਾਕੇ 'ਚੋਂ ਇਕੱਲੇ ਆਏ ਆ। ਮਾਨ ਸਾਹਿਬ ਦੀ ਫੁੱਲ ਸਪੋਰਟ ਕਰਾਂਗੇ, ਵੱਧ ਤੋਂ ਵੱਧ ਸਪੋਰਟ ਕਰਾਂਗੇ ਜਿੰਨੀ ਹੋ ਸਕਦੀ। ਆਪਣੇ ਏਰੀਏ 'ਚ ਵੀ ਪ੍ਰਚਾਰ ਕਰਦੇ ਪਏ ਆ। ਕੱਲ ਅਸੀਂ ਪ੍ਰੋਫੈਸਰ ਮਹਿੰਦਰਪਾਲ ਦੇ ਨਾਲ ਰੋਡ ਸ਼ੋਅ ਕਰਦੇ ਪਏ ਸੀ, ਅੱਜ ਅਸੀਂ ਇੱਧਰ ਆ ਗਏ ਆ ਰੋਡ ਸ਼ੋਅ ਵਾਸਤੇ। ਸਿਮਰਜੀਤ ਮਾਨ ਦੇ ਨਾਲ ਫੁੱਲ ਸਪੋਰਟ ਹੈ, ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਆ। ਨੌਜਵਾਨੀ ਬਹੁਤ ਨਾਲ ਹੈ, ਸਾਰੇ ਤੁਰ ਰਹੇ ਆ ਵੀਰੇ ਨਾਲ। ਕੀ ਕਹਿੰਦੀ ਹੈ ਹਵਾ? ਕੀ ਕਹਿੰਦੀ ਹੈਗੀ ਸ਼ਹਿਰ ਦੀ ਜਿਹੜੀ ਹਵਾ ਗੀ ਉਹ ਬਦਲੀ ਇਸ ਵਾਰ ਨਜ਼ਰ ਆ ਰਹੀ ਹੈ? ਇਸ ਵਾਰ ਦਾ ਵੀ ਪੰਥ ਦੀ ਪੱਕੀ ਜਿੱਤ ਆ। ਅਸੀਂ ਇੱਕੇ ਪਏ ਝਾੜੂ ਵਾਲੇ ਤੋਂ ਬਹੁਤ ਸਪੋਰਟ ਕਰੀ, ਉਹਨਾਂ ਨੇ ਕੋਈ ਫਾਇਦਾ ਨਹੀਂ ਕਰਿਆ ਸਾਡਾ। ਅਸੀਂ ਸਿਮਰਜੀਤ ਮਾਨ ਦੀ ਬਹੁਤ ਜ਼ਿਆਦਾ, ਸਾਰੇ ਜਿੰਨੇ ਸਾਡੇ ਨੌਜਵਾਨ ਆ ਫੁੱਲ ਸਪੋਰਟ ਕਰਦੇ ਜੀ। ਝਾੜੂ ਵਾਲਿਆਂ ਤੋਂ ਕਿਉਂ ਅੱਕ ਗਏ ਹੋ? ਝਾੜੂ ਵਾਲਿਆਂ ਦੀ ਤਾਂ ਜੇ ਸਰਕਾਰ ਹੀ 2 ਸਾਲ ਹੋਇਆ ਕਹਿੰਦੇ ਬੜਿਆਂ ਨੂੰ। ਉਹ ਜੀ ਜਿਹੜੇ ਉਹਨਾਂ ਨੇ ਵਾਅਦੇ ਕਰੇ ਉਹ ਸਾਰੇ ਫੇਕ ਸੀਗੇ ਜੀ। ਬੁੜੀਆਂ ਨੂੰ 1000 ਰੁਪਇਆ ਦੇ ਦੇਣਾ, ਕੋਈ 100 ਦੇ ਦੇਣਾ, ਬਸ ਗੱਲਾਂ ਵਾਲੇ ਨੇ ਜੀ ਉਹ। ਜਾਂ ਇੱਕ ਦੂਜੇ ਨੂੰ ਬਸ ਉਹ ਹੋਰ ਨੂੰ ਨਿੰਦਦਾ, ਕਿਸੇ ਦੀ ਬਾਂਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਇਹ ਬਸ ਇਹਨਾਂ ਕੋਈ ਗੱਲਾਂ ਵਾਲੇ ਨੇ ਸਾਰੇ ਜੀ। ਹਾਂਜੀ ਹਾਂਜੀ। ਇਹ ਸਾਨੂੰ ਫ੍ਰੀ ਤੇ ਰੱਖਣਾ ਚਾਹੁੰਦੇ ਨੇ ਵੀ ਆਪਣੇ ਹੱਕ ਨਾ ਮੰਗ ਸਕਣ। ਜਿਵੇਂ ਕਿ ਕਦੀ ਕੁਝ ਕਹਿ ਦਿੰਦੇ ਅਸੀਂ ਤੁਹਾਨੂੰ ਆਹ ਫ੍ਰੀ ਦੇ ਦਾਂਗੇ, ਅਸੀਂ ਤੁਹਾਨੂੰ ਆਹ ਫ੍ਰੀ ਦਾਂਗੇ। ਸਾਨੂੰ ਫ੍ਰੀ ਕੁਝ ਨਹੀਂ ਚਾਹੀਦਾ, ਸਾਨੂੰ ਸਾਡੇ ਹੱਕ ਚਾਹੀਦੇ, ਸਾਨੂੰ ਸਾਡੇ ਰਾਈਟ ਚਾਹੀਦੇ ਨੇ। ਸਾਡੇ ਕੋਲ ਰਾਈਟ ਹੋਏਗਾ ਅਸੀਂ ਆਪ ਸਾਰਾ ਕੁਝ ਆਪ ਕਮਾ ਸਕਦੇ ਹਾਂ, ਕਰ ਸਕਦੇ ਹਾਂ। ਇਹ ਜਿਹੜੀਆਂ ਨਵੀਆਂ ਸਰਕਾਰਾਂ ਆਉਂਦੀਆਂ ਨੇ, ਇਹ ਕਹਿੰਦੀਆਂ ਨੇ ਅਸੀਂ ਤੁਹਾਨੂੰ ਨੌਜਵਾਨਾਂ ਨੂੰ ਆਹ ਕਰ ਦਾਂਗੇ, ਤੁਹਾਨੂੰ ਫ੍ਰੀ ਰਾਸ਼ਨ ਦੇ ਦਾਂਗੇ, ਬੀਬੀਆਂ ਦਾ ਕਿਰਾਇਆ ਮਾਫ ਕਰ ਦਾਂਗੇ, ਜਦੋਂ ਕਿ ਇਹ ਸਾਡੇ ਦੇਸ਼ ਦਾ ਲੋਸ ਹੋ ਰਿਹਾ ਨਾ ਕਿ ਵਾਧਾ ਜਾ ਰਿਹਾ ਹੈ। ਇਸ ਕਰਕੇ ਸਿਮਰਜੀਤ ਦੀ ਸੋਚ ਸਾਨੂੰ ਬਹੁਤ ਵਧੀਆ ਲੱਗੀ। ਅਸੀਂ ਸਿਮਰਜੀਤ ਮਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੁੰਦੇ ਹਾਂ ਤੇ ਨਾਲ ਫੁੱਲ
ਫੁੱਲ ਸਪੋਰਟ ਹੈ ਜੀ ਸਾਡੀ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਲਗਾਤਾਰ ਸਾਂਝੀਆਂ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕਿਵੇਂ ਦਾ ਜਿਹੜਾ ਮਾਹੌਲ ਆ, ਕੀ ਕਹਿੰਦੀ ਹੈ ਇਸ ਵਾਰ ਦੀ ਆਬੋ ਹਵਾ? ਵੈਸੇ ਤਾਂ ਚਲੋ ਤੁਸੀਂ ਮਾਨ ਸਾਹਿਬ ਦੀ ਸਪੋਰਟ ਕਰ ਰਹੇ ਹੋ, ਵੋਟ ਵੀ ਪਾਓਗੇ, ਪਰ ਪੂਰੇ ਨਿਰਪੱਖਤਾ ਦੇ ਨਾਲ ਦੱਸਣਾ। ਪੱਕਾ ਤਾਂ ਮੈਂ ਤਾਂ ਪਹਿਲੀ ਗੱਲ ਆਮ ਆਦਮੀ ਪਾਰਟੀ ਨੂੰ ਇਹ ਕਹਿਣੀ ਚਾਹੁੰਦਾ, ਜਿਹੜੀ 2014 ਤੋਂ ਲੈ ਕੇ ਸੰਗਰੂਰ ਨੂੰ ਆਪਦੀ ਰਾਜਧਾਨੀ ਦੱਸਦੀ ਆਉਂਦੀ ਸੀਗੀ, ਉਹਦੀਆਂ ਜੜ੍ਹਾਂ ਦਾ 2022 ਦੇ ਵਿੱਚ ਹਿੱਲ ਚੁੱਕੀਆਂ ਸੀਗੀਆਂ, ਪਰ ਐਤਕੀ ਉਹਨੂੰ ਖਾੜ ਕੇ ਇੱਥੋਂ ਜਮਨਾ ਦੇ ਪਾਰ ਸਿੱਟ ਦੇਣਾ, ਆਪਦਾ ਵੀ ਉਧਰ ਆਪਦੀ ਰਾਜਧਾਨੀ ਕੋਈ ਲੱਭ ਲੈਣਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰਦੇ ਹਾਂ ਲਗਾਤਾਰ। ਸਾਡਾ ਕੀ ਮਾਹੌਲ ਆ, ਪਿੰਡਾਂ ਦੀ ਨੌਜਵਾਨੀ ਕੀ ਕਰ ਰਹੀ ਆ, ਨੌਜਵਾਨਾਂ ਦੇ ਵਿੱਚ ਰਿਸਪੌਂਸ ਕਿੱਦਾਂ ਦਾ ਗਾ? ਅਸੀਂ ਵੀਰੇ ਦੇਖੋ ਜਾਂਦੇ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਅਪ੍ਰੈਲ ਤੋਂ ਜਾ ਰਹੇ ਹਾਂਗੇ, ਅਪ੍ਰੈਲ ਨਹੀਂ ਕਹਿੰਦੇ ਮਾਰਚ ਦੇ ਐਂਡ ਤੋਂ ਜਾ ਰਹੇ ਹਾਂਗੇ। ਉਸ ਤੋਂ ਲੈ ਕੇ ਅਸੀਂ ਆ ਰਹੇ ਹਾਂ। ਜਿਵੇਂ ਝਾੜੂ ਪਾਰਟੀ ਦਾ ਪਹਿਲਾਂ ਬਣਿਆ ਹੋਇਆ ਸੀ, ਹਊਆ ਸੀਗਾ ਵੀ ਹਾਂ ਝਾੜੂ ਪਾਰਟੀ ਸਾਰੀਆਂ ਸੀਟਾਂ ਕੱਢ ਸਕਦੀ ਆ, ਉਸ ਤਰ੍ਹਾਂ ਇਸ ਟਾਈਮ ਆਪਣਾ ਹਊਆ ਵੀ ਆਪਣੀ ਸੀਟਾਂ ਨਿਕਲ ਸਕਦੀਆਂ ਨੇ। ਤੇ ਉਸ ਟਾਈਮ ਕੀ ਸੀ, ਅਸੀਂ ਜਦੋਂ ਜਾਂਦੇ ਸੀ ਪਿੰਡ ਕਹਿੰਦੇ ਸੀ ਝਾੜੂ ਤੋਂ ਅੱਕ ਗਏ। ਬਹੁਤ ਮੁੰਡੇ ਸਾਨੂੰ ਇੱਥੇ ਖੜੇ ਨੇ ਮਿਲਾ ਦੂੰਗਾ ਜਿਹੜੇ ਕਿ ਝਾੜੂ ਤੋਂ ਆਪਣੇ ਇੱਧਰ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਨੇਗੇ। ਤੇ ਉਸ ਤੋਂ ਬਾਅਦ ਕੀ ਆ ਗਏ, ਸਾਨੂੰ ਐਂ ਨਹੀਂ ਪਤਾ ਕਹਿਣਾ ਕੀ ਆ, ਕਹਿਣਾ ਕੀ ਨਹੀਂ ਹੈਗਾ ਉਹਨਾਂ ਨੂੰ। ਸਾਨੂੰ ਘੱਟੋ ਘੱਟ ਇੰਨਾ ਦਾ ਪਤਾ ਸਾਡੀ ਸੋਚ ਕੀ ਆ, ਅੱਗੇ ਜਾ ਕੇ ਕਰਨਾ ਕੀ ਆ, ਉਹਨਾਂ ਨੂੰ ਐਂ ਨਹੀਂ ਪਤਾ ਕਰਨਾ ਕੀ ਆ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਹੀ ਨਹੀਂਗਾ, ਨਾ ਤਾਂ ਅੱਗੇ ਉਹਨੇ ਸੋਚ ਕੇ ਚੱਲੇ ਨੇਗੇ। ਤੁਸੀਂ ਜਦੋਂ ਮਰਜ਼ੀ ਦੇਖ ਲਓ ਉਹਨਾਂ ਦੀ, ਕਦੇ ਵੀ ਜਾ ਕੇ ਦੇਖ ਲਿਓ, ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ, ਅਸੀਂ ਬਦਲਾ ਲਿਆਉਣਾ। ਜਿਵੇਂ ਉਹ ਪਹਿਲਾਂ ਬਦਲਾ ਆਇਆ ਕੀ ਆ, ਸੰਗਤ ਕਿੰਨੇ ਦੀਪ ਸਿੱਧੂ ਮੂਸੇਵਾਲ, ਕਬੱਡੀ ਖਿਡਾਰੀ ਨੰਗਲ ਅੰਬੀਆਂ, ਉਸ ਤੋਂ ਬਾਅਦ ਤੁਸੀਂ ਹਰਦੀਪ ਸਿੰਘ ਨਿੱਜਰ ਬਾਹਰ, ਕਿੰਨੇ ਕਤਲ ਹੋਏ ਨੇ ਆਪਣੇ ਨੌਜਵਾਨ, ਕੋਈ ਇਨਸਾਫ ਮਿਲਿਆ? ਕੁਛ ਵੀ ਨਹੀਂ। ਤਾਂ ਸਾਰੇ ਲੋਕ ਬਹੁਤ ਮੁੰਡੇ ਮਿਲਾਓ ਤੁਹਾਨੂੰ, ਅਸੀਂ ਤਾਂ ਪਹਿਲਾਂ ਤੋਂ ਹੀ ਨਾਲ ਆ, ਜਿਹੜੇ ਮੁੰਡੇ ਝਾੜੂ ਪਾਰਟੀ ਤੋਂ ਅੱਕ ਕੇ ਇੱਧਰ ਆਏ ਨੇ। ਤੁਸੀਂ ਮਿਲ ਸਕਦੇ ਹੋ, ਮਿਲਾਵਾਂਗੇ ਤੁਹਾਨੂੰ, ਕੋਈ ਚੱਕਰ ਨਹੀਂ। ਇਹ ਵੀ ਤਾਂ ਬਾਈ ਤੁਸੀਂ ਕਿਹੜੇ ਥਾਂ ਤੋਂ ਆਏ ਹੋ, ਕਿਹੜਾ ਪਿੰਡ? ਕੈਲੀਫੋਰਨੀਆ ਤੋਂ ਆ ਬੇਸਿਕਲੀ, ਉੱਦਾਂ ਬਰਨਾਲੇ ਤੋਂ ਹੀ ਆ ਲੋਕਲ। ਮੈਂ ਵੈਸੇ ਇਲੈਕਸ਼ਨ ਦੇ ਲਈ ਕੈਲੀਫੋਰਨੀਆ ਤੋਂ ਆਇਆ ਹੈਗਾ, ਤੇ ਮੈਂ ਥੋੜ੍ਹੇ ਦਿਨ ਹੀ ਹੋਏ ਆ, ਪਰ ਜਿਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾ ਇੱਥੇ ਜਿਵੇਂ ਲੋਕਾਂ ਦਾ ਹੈਗਾ, ਲੋਕਾਂ ਨੇ ਜਿੱਦਾਂ ਮਾਨ ਸਾਹਿਬ ਨੇ ਸਟੈਂਡ ਨੂੰ ਦੇਖ ਕੇ ਲੋਕਾਂ ਨੇ ਸਟੈਂਡ ਲੈ ਲਿਆ। ਜਿਵੇਂ ਹੁਣ ਤੁਸੀਂ ਦੇਖਦੇ ਹੀ ਆ, ਕੋਈ ਕਿਸੇ ਪਾਰਟੀ ਨੂੰ ਛੱਡ ਕੇ ਆਇਆ, ਪਹਿਲੀ ਗੱਲ ਤਾਂ ਤੁਸੀਂ ਇਹ ਨਹੀਂ ਪਹਿਚਾਣ ਸਕਦੇ ਵੀ ਇਹ ਬੰਦਾ ਅੱਜ ਤੋਂ 3 ਪਾਰਟੀਆਂ ਕਿਹਦੇ ਵਿੱਚ ਸੀਗਾ, ਹੁਣ ਕਿਹਦੇ ਨਾਲ ਆ, ਗਾਂ ਨੂੰ ਕਿਹਦੇ ਨਾਲ ਹੋਊਗਾ। ਇਸ ਗੱਲ ਦਾ ਬਹੁਤ ਜ਼ਿਆਦਾ ਇਫੈਕਟ ਜਿਹੜੀ ਮੈਂ ਦੇਖਦਾ ਨਾ ਯੂਥ ਹੈਗਾ ਪਿੰਡਾਂ ਦੇ ਵਿੱਚ, ਤੇ ਉਹਨਾਂ ਨੇ ਜ਼ਿਆਦਾ ਸਟੈਂਡ ਲਿਆ ਵਾ। ਬਾਕੀ ਵੋਟ ਤਾਂ ਯੂਥ ਦੇ ਮਗਰ ਪੈਣੀ ਆ, ਬਾਕੀ ਤਾਂ ਮੈਂ ਦੇਖਦਾ ਨਹੀਂ ਕਿਸੇ ਦੀ ਗੱਲਬਾਤ ਹੈ ਨਹੀਂ ਗੀ ਪਿੰਡਾਂ 'ਚ ਜ਼ਿਆਦਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਕੱਲੇ ਬੰਦੇ ਕੋਲ ਪਹੁੰਚਾਂਗੇ, ਇਕੱਲੇ ਨੌਜਵਾਨ ਪਹੁੰਚ। ਕਿਵੇਂ ਦਾ ਲੱਗਦਾ ਜਿਹੜਾ ਮਾਹੌਲ ਆ ਇਸ ਵਾਰ ਸੰਗਰੂਰ ਦੀ ਆਬੋ ਹਵਾ ਕੀ ਕਹਿ ਰਹੀ ਹੈਗੀ? ਬਾਪੂ ਜਿੱਤੂਗਾ ਬਾਈ, ਪੱਕਾ ਬਾਪੂ ਜਿੱਤੂਗਾ, ਸੀਟ ਲੈ ਕੇ ਜਾਊਗਾ। ਬਾਕੀ ਪਾਰਟੀਆਂ ਤਾਂ ਕਰੀ ਕੁਛ ਨਹੀਂ, ਪਹਿਲਾਂ ਅਸੀਂ ਵੀ ਝਾੜੂ ਨਾਲ ਰਹੇ ਹਾਂ, ਕੁਛ ਨਹੀਂ ਕਰਿਆ ਮੀਤ ਹਜ਼ਾਰ ਨੇ ਇੱਥੇ। ਕੋਈ ਕਾਲਜ ਨਹੀਂ ਆਇਆ, ਕੋਈ ਸਟੇਡੀਅਮ ਨਹੀਂ ਆਇਆ ਕੀ ਆ, ਕੁਛ ਨਹੀਂ ਆਇਆ। ਉਹ ਤਾਂ ਕਹਿੰਦੇ ਸੀ ਮਹੱਲਾ ਕਲੀਨਿਕ ਬਣਾ ਤੇ ਨੌਜਵਾਨਾਂ ਨੂੰ ਕਹਿੰਦੇ ਨੌਕਰੀਆਂ ਦਿੱਤੀਆਂ। ਕਲੀਨਿਕ ਤਾਂ ਜਿਹੜੇ ਪੁਰਾਣੇ ਮਹੱਲਾ ਕਲੀਨਿਕ ਸੀ ਉਹਨਾਂ ਨੂੰ ਪੇਂਟ ਕਰਕੇ ਮਹੱਲਾ ਕਲੀਨਿਕ ਬਣਾਤੇ ਉਹਨਾਂ ਨੇ। ਕੀ ਕੀਤਾ, ਉੱਥੇ 300 ਤੋਂ 400 ਮੁੰਡਾ ਡੇਲੀ ਗੋਲੀਆਂ ਲੈ ਕੇ ਆਂਦਾ, ਨਸ਼ੇ ਵਾਲੀਆਂ, ਜੀਭ ਵਾਲੀਆਂ। ਆਹ ਕੰਮ ਕੀਤਾ ਉਹਨਾਂ ਨੇ। ਹਸਪੀਟਲ ਤਾਂ ਕੋਈ ਖੋਲਿਆ ਨਹੀਂ ਆਪਣਾ। ਕੋਈ ਮਰੀਜ਼ ਹੋਵੇ ਇੱਥੋਂ ਕੋਈ ਜਾਂਦਾ, ਟੀਕਾ ਲਾ ਕੇ ਕਹਿਣਗੇ ਲੈ ਜਾਓ ਫਿਰੋਜ਼ਪੁਰ, ਲੈ ਜਾਓ ਫਰੀਦਕੋਟ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। 7 ਸਾਲ ਹੋ ਗਏ ਮੀਤੇ ਇਹਨੂੰ ਬਰਨਾਲੇ ਦੇ ਵਿੱਚ। ਕੀ ਕੀਤਾ? ਕੁਛ ਨਹੀਂ ਕੀਤਾ। ਮਾਨ ਸਾਹਿਬ ਨੂੰ 1.5 ਸਾਲ ਮਿਲਿਆ, 1.5 ਸਾਲ ਦੇ ਵਿੱਚ ਆਪਾਂ ਇੰਨੇ ਕੇ ਕੰਮ ਕਰਤੇ। ਵਾਹਿਗੁਰੂ ਦੀ ਕਿਰਪਾ ਨਾਲ ਆ ਦੇਖ ਲਓ, ਤੁਸੀਂ ਆਪ ਹੀ ਦੇਖਦੇ ਹੁਣ ਕਿੰਨਾ ਰਸ਼ ਹੋਇਆ ਹੋਇਆਗਾ। ਆਉਣ ਵਾਲੇ ਟਾਈਮ ਤੇ ਆਪਾਂ ਨੂੰ 5 ਸਾਲ ਹੋਰ ਮਿਲਦੇ ਆ, ਹੂਮ ਹਮਾ ਕੇ ਕੰਮ ਕਰਾਂਗੇ, ਵਧੀਆ ਤੋਂ ਵਧੀਆ ਵੋਟਾਂ ਪਾਣਗੇ ਲੋਕ। ਤਾਂ ਆਪਾਂ ਪੂਰੀ ਮਿਹਨਤ ਕਰ ਰਹੇ ਹਾਂ। ਬਾਕੀ ਉਹ ਮਾਲਕ ਦੀ ਇੱਛਾ, ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ, ਜੋ ਉਹਨਾਂ ਨੇ ਕਰਨਾ ਹੈ ਨਾ। ਸਾਡੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ, ਮਾਨ ਬਾਪੂ ਨੂੰ ਐਤਕੀ ਜਿਤਾਵਾਂਗੇ। ਸਿਮਰਨਜੀਤ ਸਿੰਘ ਮਾਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਾਂਜੀ ਬਾਈ ਤੁਸੀਂ ਕੁਝ ਕਹਿ ਰਹੇ ਸੀ। ਇਹ ਪੰਥਕ ਲਹਿਰ ਚੱਲ ਪਈ ਬਾਈ। ਦੇਖੋ ਜਿਵੇਂ ਅੰਮ੍ਰਿਤਪਾਲ ਸਾਹਿਬ ਲੜ ਰਹੇ ਨੇ ਖੰਡੂਰ ਸਾਹਿਬ ਤੋਂ, ਫਰੀਦਕੋਟ ਤੋਂ ਸਰਬਜੀਤ ਲੜ ਰਹੇ ਨੇ, ਇੱਥੋਂ ਮਾਨ ਸਾਹਿਬ ਲੜ ਰਹੇ ਨੇ। ਹੁਣ ਪੰਥਕ ਲਹਿਰ ਚੱਲੂ। ਆਉਣ ਵਾਲੇ ਸਮੇਂ 'ਚ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਬਾਈਕਾਟ ਹੋਣਾ ਬਾਈ ਪੰਜਾਬ 'ਚ। ਜੀ ਬਿਲਕੁਲ। ਤਾਂ ਇਹ ਪੁਰਾਣੇ ਜਥੇਦਾਰ ਨੇ। ਮੋਤੇ ਕਿਵੇਂ ਦਾ ਮਾਹੌਲ ਆ? ਤੁਸੀਂ ਅਕਸਰ ਲੱਖੇ ਦੇ ਨਾਲ ਦੇਖਦੇ ਹੋ ਸਾਨੂੰ, ਮਾਹੌਲ ਕਿਵੇਂ ਆ ਜੇ ਤੁਸੀਂ ਇੱਧਰ ਬਰਨਾਲੇ ਵਾਲੀ ਸਾਈਡ ਨੂੰ ਆਏ ਹੋ? ਮਾਹੌਲ ਬਈ ਚਾਰੇ ਸੀਟਾਂ ਦੀ ਪੂਰਾ ਵਧੀਆ। ਖਡੂਰ ਸਾਹਿਬ, ਫਰੀਦਕੋਟ, ਸੰਗਰੂਰ ਤੇ ਬਠਿੰਡਾ, ਚਾਰਾਂ 'ਚ ਜਿਹੜੇ ਜਿੰਨੇ ਨੌਜਵਾਨ ਨੇ ਉਹ ਚਾਰੇ ਸੀਟਾਂ ਪੰਥ ਦੀ ਝੋਲੀ 'ਚ ਪਾ ਕੇ ਦੇਣਗੇ। ਹਾਂਜੀ। ਕੀ ਲੱਗਦਾ ਵੀ ਜਿਵੇਂ ਵਿਰੋਧੀ ਪਾਰਟੀਆਂ ਕਾਫੀ ਕੁਛ ਜਿਹੜਾ ਕਿ ਪ੍ਰਚਾਰ ਰਹੀਆਂ ਨੇ, ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਪਹਿਲਾਂ ਇਹਨਾਂ ਨੂੰ ਜਿਤਾਤਾ ਸੀਗਾ, ਕੁਛ ਵੀ ਨਹੀਂ ਹੋਇਆ, ਕੰਮ ਨਹੀਂ ਹੋਏ ਜਾਂ ਇਹ ਨਹੀਂ ਹੋਇਆ, ਬੜਾ ਕੁਛ ਜਿਹੜਾ ਕਿ ਪ੍ਰਚਾਰਿਆ ਜਾ ਰਿਹਾ ਹੈਗਾ। ਇਹਨਾਂ ਦੇ ਜੀ ਰਾਜ ਸਭਾ ਮੈਂਬਰ ਨੇ, ਉਹ ਰਾਜ ਸਭਾ 'ਚ ਹੀ ਨਹੀਂ ਗਏ। ਇਹ ਆਪਦੀ ਪੀੜੀ ਥੱਲੇ ਸੋਟਾ ਫੇਰਨ। ਸਾਡੇ ਮਾਨ ਸਾਹਿਬ ਨੇ 1.5 ਸਾਲ ਦੇ ਵਿੱਚ ਅਨੇਕਾਂ ਮੁੱਦੇ ਚੱਕੇ। ਭਾਈ ਹਰਦੀਪ ਸਿੰਘ ਨਿੱਜਰ ਦਾ, ਅਵਤਾਰ ਸਿੰਘ ਖੰਡੇਜਾਤ ਦਾ, ਅਨੇਕਾਂ ਮੁੱਦੇ, ਸਿੱਧੂ ਮੂਸੇਵਾਲੇ ਦਾ, ਦੀਪ ਸਿੱਧੂ ਦਾ। ਕੈਂਸਰ ਪੀੜਤਾਂ ਨੂੰ ਇੱਥੇ ਫੰਡ ਪੈਸੇ ਦਿੱਤੇ ਨੇ।
ਪਿੰਡ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਆਪਣੀ ਹਾਜ਼ਰੀ ਲੱਗੀ ਹੈਗੀ ਵਿਕਾਸ ਦੇ ਤੌਰ ਤੇ। ਇਹਨਾਂ ਦੇ 7 ਰਾਜ ਸਭਾ ਮੈਂਬਰ ਨੇ, ਕੋਈ ਗਿਆ ਰਾਜ ਸਭਾ 'ਚ। ਹਰਭਜਨ ਸਿੰਘ IPL ਦੇਖੀ ਜਾਂਦਾ, ਪੈਸਾ ਪੰਜਾਬ ਦਾ ਨਜ਼ਾਰੇ ਉਹ ਲਈ ਜਾਂਦੇ ਨੇ, ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਬਈ। ਹਾਂਜੀ ਜਥੇਦਾਰ ਸਾਹਿਬ, ਕਾਫੀ ਲੰਬੇ ਸਮੇਂ ਤੋਂ ਤੁਸੀਂ ਮਾਨ ਸਾਹਿਬ ਦੇ ਨਾਲ ਹੋ, ਇਸ ਵਾਰ ਦੀ ਕਹਿੰਦੇ ਹਵਾ ਬਦਲ ਗਈ ਆ, ਕਹਿੰਦੇ ਇਸ ਵਾਰ ਮਾਨ ਸਾਹਿਬ ਨਹੀਂ ਜਿੱਤਦੇ ਇੱਥੋਂ। ਮਾਨ ਸਾਹਿਬ ਦੇ ਜੀ ਇੰਨਾ ਵਧੀਆ ਕੰਪੀਟੀਸ਼ਨ ਮੁਕਾਬਲੇ ਚੱਲ ਰਹੇ ਨੇ, ਗੁਰੂ ਕਿਰਪਾ ਕਰੂ ਆਪਾਂ ਰੋਲ ਦੇਣਗੇ ਬਾਈ ਜੀ, ਲੋਕ ਰੋਲ ਦੇਣਗੇ ਆਪਣੇ ਹੁੰਦਾ ਜੀ। ਇਹ ਤੋਂ ਲੋਕ ਕੱਕੇ ਪਏ ਨੇ ਆਪਣੇ ਤੋਂ। ਦੇਖੋ ਵੀ ਜੀ 2-2.5 ਮਹੀਨਿਆਂ ਬਾਅਦ ਆਪਾਂ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ, ਠੀਕ ਹੈ ਜੀ। 2 ਮਹੀਨਿਆਂ 'ਚ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਆਮ ਆਦਮੀ ਪਾਰਟੀ ਦੇ ਕੰਮ ਕੀ ਹੋਏ ਨੇ, ਕਹਿੰਦੇ ਹੁਣ 2 ਸਾਲਾਂ 'ਚ ਕੰਮ ਹੀ ਬਹੁਤ ਹੋ ਗਿਆ। ਅੱਛਾ ਜੀ, 2.5 ਸਾਲ 'ਚ ਜੋ ਕੰਮ ਕਰਾਏ ਨੇ ਵੀ ਗਿਣਿਆ ਦੇ ਕੀ ਕੰਮ ਕਰਾਤੇ। ਕਹਿੰਦੇ ਅਸੀਂ ਬਿਜਲੀ ਮੁਫਤ ਦਿੱਤੀ, ਪਾਣੀ ਲਿਆਤਾ, ਕਹਿੰਦੇ ਹੋਰ ਕੀ ਕਰੀਏ, ਕਹਿੰਦੇ ਜੱਟਾਂ ਦੇ ਲਈ ਇੰਨਾ ਹੀ ਬਹੁਤ ਹੁੰਦਾ। 20,000 ਰੁਪਏ ਪਾਤਾ, ਬੀਬੀਆਂ ਦਾ ਵਾਅਦਾ ਕੀਤਾ ਇਹਨਾਂ ਨੇ, 1000 ਰੁਪਏ ਪਾਤਾ, ਬੀਬੀਆਂ ਜਾ ਕੇ ਪਿੱਟਦੀਆਂ ਨੇ। ਰਾਸ਼ਨ ਕਾਰਡ ਜੀ ਬਣੀ ਕਣਕ ਆਉਂਦੀ ਵੀਰ ਜੀ, ਸੈਂਟਰ ਸਰਕਾਰ ਦੀ ਸੀ, ਰਾਸ਼ਨ ਕਾਰਡ ਕਟਾ ਦੇ ਵੀਰ ਜੀ ਇਹਨਾਂ ਨੇ। ਜਦੋਂ ਪੈਨਸ਼ਨ ਸੀ ਜੀ, ਉਹ ਪੈਨਸ਼ਨ ਕੱਟਦੀਆਂ ਜੀ। ਲੋਕ ਤਾਂ ਤਰ੍ਹਾਂ ਕਰ ਰਹੇ, ਬਹੁਤ ਔਖੇ ਨੇ ਜੀ। ਮਾਨ ਸਾਹਿਬ ਨੇ 3 ਹਸਪੀਟਲ ਲੈ ਕੇ ਆਏ ਜੀ, ਬਰਨਾਲਾ, ਸੰਗਰੂਰ ਤੇ ਮਰੇਕੋਟਲੇ ਲਈ। ਜੋ ਬਿਜਲੀ ਦੀਆਂ ਤਾਰਾਂ ਪਈਆਂ ਹੋਈਆਂ ਨੇ ਜੀ ਅੰਡਰਗਰਾਊਂਡ ਲਈ 351 ਕਰੋੜ ਰੁਪਏ ਇਹ ਆ ਚੁੱਕਿਆ ਜੀ। 2025 ਦਸੰਬਰ ਤੱਕ ਇਹ ਸਾਰੇ ਅੰਡਰਗਰਾਊਂਡ ਹੋ ਜਾਣਗੀਆਂ ਜੀ। ਮਾਨ ਸਾਹਿਬ ਜਿੰਨਾ ਟਾਈਮ ਮਿਲਿਆ ਸੀ ਜੀ, ਉਹ ਤੋਂ ਵੱਧ ਕੰਮ ਕਰ ਰਹੇ ਨੇ ਜੀ। ਬਿਲਕੁਲ ਬਾਈ, ਕਿਹੜੀ ਪਾਰਟੀ ਨਾਲ ਸੰਬੰਧਤ ਹੋ ਪਹਿਲਾਂ ਤਾਂ ਇਹ ਦੱਸ ਦਿਓ, ਕਿਹੜੀ ਪਾਰਟੀ ਨਾਲ ਸੰਬੰਧਤ ਹੋ? ਸਿਮਰਜੀਤ ਮਾਨ ਨਾਲ ਵੀਰੇ। ਸਿਮਰਜੀਤ ਸਿੰਘ ਮਾਨ ਨਾਲ? ਹਾਂਜੀ ਹਾਂਜੀ। ਕੀ ਲੱਗਦਾ ਵੀ ਇੱਥੋਂ ਦੀ ਜਿਹੜੀ ਮਾਹੌਲ ਆ, ਹਵਾ ਜਿਹੜੀ ਕਿ ਬਦਲੀ ਹੈਗੀ ਕੁਛ? ਹਾਂਜੀ ਪੂਰੀ ਫੁੱਲ ਵੀਰੇ, ਕਿਉਂਕਿ ਅਸੀਂ ਇਕੱਠ ਦੇਖਦੇ ਹਾਂ, ਖਹਿਰਾ ਸਾਹਿਬ ਦੇ ਨਾਲ ਵੀ ਉਨਾ ਹੀ ਹੁੰਦਾ, ਮੀਤ ਹੇਅਰ ਦੇ ਨਾਲ ਵੀ ਉਨਾ ਹੀ ਹੁੰਦਾ, ਹਰ ਇੱਕ ਦੇ ਨਾਲ ਉਨਾ ਹੀ ਹੁੰਦਾ। ਹਾਂਜੀ, ਪਰ ਵੀਰੇ ਇੱਧਰ ਸਪੋਰਟ ਥੋੜੀ ਵੱਧ ਹੈਗੀ ਇਸ ਵਾਰ, ਕਿਉਂ ਨਵਾਂ ਯੂਥ ਬਹੁਤ ਹੈ ਇਸ ਵਾਰ ਇੱਧਰ। ਸਰਪੰਚ ਸਾਹਿਬ, ਇਹ ਮਾਹੌਲ ਜੋ ਬਦਲਿਆ, ਨੌਜਵਾਨਾਂ ਦੀ ਜੋ ਰਾਜਨੀਤੀ ਦੇ ਵਿੱਚ ਪੈਰ ਧਰਿਆ ਨੌਜਵਾਨਾਂ ਨੇ, ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਇਹ ਮਾਹੌਲ ਦਾ ਜੀ ਸਾਰੇ ਬੱਚੇ ਦੇ ਵਿੱਚ ਛਾਇਆ ਪਿਆ ਹੈ ਕਿ ਇਹਨਾਂ ਲੋਕਾਂ ਨੇ ਲੁੱਟਿਆ, ਲਾਰੇ ਲਾਇਆ, ਨਾਅਰੇ ਲਾਇਆ। ਸਿਮਰਜੀਤ ਮਾਨ ਇੱਕੋ ਹੀ ਬੰਦਾ ਹੈ ਕੌਮ ਦਾ, ਜਿਹੜਾ ਨੱਕ ਦੀ ਸੇਧ ਨਾਲ ਹੀ ਚੱਲ ਰਿਹਾ ਹੈ। ਹਰੇਕ ਕੌਮ ਦੀ ਗੱਲ ਕਰਦਾ, ਚਿੱਟੇ ਦੀ ਗੱਲ ਕਰਦਾ, ਪਾਣੀਆਂ ਦੀ ਗੱਲ ਕਰਦਾ। ਇਹ ਜਿਹੜੀ ਹਵਾ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਸਰਕਾਰਾਂ ਨੇ ਅੰਦਰ ਦਿੱਤਾ ਹੈ। ਕਿਉਂ ਦਿੱਤਾ? ਜਿਹੜਾ ਸ਼ਰੇਆਮ ਚਿੱਟਾ ਚੱਲ ਰਿਹਾ ਹੈ, ਧੜਾ ਧੜ ਚਿੱਟੇ ਨਾਲ ਨੌਜਵਾਨੀ ਮਰ ਰਹੀ ਹੈ। ਚਿੱਟੇ ਦਾ ਮੁੱਦਾ ਹੀ ਖਤਮ ਹੈ ਸਰਕਾਰਾਂ ਲਵੇ। ਕੀ ਚਿੱਟਾ ਖਤਮ ਹੋ ਗਿਆ? ਸਾਡੀ ਜਵਾਨੀ ਰੋਲਤੀ, ਸਾਡੀ ਕਿਸਾਨੀ ਰੋਲਤੀ, ਸਾਨੂੰ ਨਵੇਂ ਬਿੱਲ ਲਾਤੇ ਸਰਕਾਰਾਂ ਨੇ। ਇੱਕੋ ਕੌਮ ਦਾ ਯੋਧਾ ਹੈ ਸਿਮਰਨਜੀਤ ਮਾਨ, ਇਹ ਹਵਾ ਨੂੰ ਰੋਕ ਨਹੀਂ ਸਕਦੇ। ਭਾਈ ਅੰਮ੍ਰਿਤਪਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਲੱਖਾ ਸਿੰਘ ਸਧਾਣਾ ਫਰੀਦਕੋਟ ਤੇ ਸਰਬਜੀਤ ਸਿੰਘ ਖਾਲਸਾ, ਇਹ ਚੜ੍ਹਦੀ ਕਲਾ 'ਚ ਹੈ। ਲੋਕਾਂ ਨੂੰ ਪਤਾ ਲੱਗ ਗਿਆ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਭਾਨੇ ਸਿੱਧੂ ਵਰਗੇ ਜਾਗਦੀ ਜ਼ਮੀਰ ਵਾਲੇ ਨੌਜਵਾਨਾਂ ਦੇ ਵਿੱਚ ਇੱਕ ਰੂਹ ਫੂਕ ਦਿੱਤੀ ਹੈ। ਹੁਣ ਇਹ ਹਵਾ ਨਹੀਂ ਰੁਕੇਗੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਇੱਧਰਲੇ ਪਾਸਿਓਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਤਸਵੀਰਾਂ ਨੇ ਬਹੁਤ ਕੁਝ ਜਿਹੜਾ ਕਿ ਬਿਆਨ ਕਰਦੀਆਂ ਨੇ। ਮਾਤਾ, ਕਿਵੇਂ ਦਾ ਮਾਹੌਲ ਆ ਬਾਈ ਖਾਲਸਾ ਬਾਈ ਫਤਿਹ, ਕਿਵੇਂ ਦਾ ਮਾਹੌਲ ਆ ਇੱਥੋਂ ਦਾ ਜੋ ਸੰਗਰੂਰ ਹਲਕੇ ਦਾ ਹੈਗਾ? ਬਹੁਤ ਵਧੀਆ ਹੈਗਾ ਬੱਚੇ, ਸਾਨੂੰ ਬਹੁਤ ਉਮੀਦ ਹੈਗੀ, ਮਤਲਬ ਕਿ ਸਾਡੇ ਸਿਮਰਜੀਤ ਮਾਨ ਜੀ ਬਹੁਤ ਵਧੀਆ ਵੋਟ ਲੈ ਕੇ ਜਿੱਤਣਗੇ। ਅਸੀਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਵੀ ਕਰਦੇ ਆਂਗੇ, ਬਹੁਤ ਵਧੀਆ ਹੰਗਾਰਾ ਮਿਲਦਾ ਗਾ ਸਾਨੂੰ। ਜਿਹੜੇ ਝਾੜੂ ਵਾਲੇ ਕਹਿੰਦੇ ਅਸੀਂ ਬੜੇ ਕੰਮ ਕਰੇ ਨੇ, ਕਹਿੰਦੇ 2 ਸਾਲਾਂ ਦੇ ਵਿੱਚ, ਕਹਿੰਦੇ ਕਿ ਤੁਸੀਂ ਸਾਨੂੰ ਇੱਕ ਮੌਕਾ ਹੋਰ ਦੇ ਦਿਓ, 13 ਜਿੱਤ ਕੇ ਭੇਜ ਦਿਓ, 13 ਹੱਥ ਹੋਰ ਦੇ ਦਿਓ, ਭਗਵੰਤ ਮਾਨ ਮੰਗਦਾ। ਨਹੀਂ ਜੀ, ਉਹਨਾਂ ਨੂੰ ਕੁਝ ਨਹੀਂ ਮਿਲਣਾ ਚਾਹੀਦਾ। ਕੀ ਕੀਤਾ ਗਾ ਉਹਨਾਂ ਨੇ ਕਿਸੇ ਵਾਸਤੇ? ਬੱਚੇ ਬੇਰੁਜ਼ਗਾਰ ਫਿਰਦੇ ਹੈਗੇ, ਗਰੀਬਾਂ ਦੇ ਬੱਚੇ ਸਕਾਲਰਸ਼ਿਪ ਉਹ ਰੋਕੀ ਬੈਠੇ ਹੈਗੇ, ਜਿਹੜੇ ਕਿ ਮਾਂ-ਬਾਪ ਪਤਾ ਨਹੀਂ ਕਿਵੇਂ ਕਰਕੇ ਉਹਨਾਂ ਦੀਆਂ ਫੀਸਾਂ ਭਰਦੇ ਹੈਗੇ, ਕੁਝ ਨਹੀਂ ਸੋਚ ਰਹੇ ਬੱਚਿਆਂ ਦੇ ਭਵਿੱਖ ਬਾਰੇ, ਪਰ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਹੁਣ। ਹਾਂਜੀ, ਬਾਕੀ ਸਾਡੇ ਨੌਜਵਾਨ ਨੂੰ ਇਹੀ ਗੁੱਸਾ ਜ਼ਿਆਦੇ ਆ, ਅਸੀਂ ਕੋਈ ਕੰਮ ਨਹੀਂ ਲੈਣਾ ਇਹਨਾਂ ਤੋਂ। ਸਾਨੂੰ ਤਾਂ ਸਿਰਫ ਇਹ ਸਾਡੀ ਨੌਜਵਾਨੀ ਜਿਹੜੀ ਇਹਨਾਂ ਜੇਲ੍ਹਾਂ ਸਿੱਟੀ ਆ, ਸਾਨੂੰ ਇਹਦਾ ਸਭ ਤੋਂ ਵੱਡਾ ਦੁੱਖ ਆ। ਅਸੀਂ ਨਹੀਂ ਚਾਹੁੰਦੇ ਇਹਨਾਂ ਨੂੰ। ਬਿਲਕੁਲ, ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਜੋ ਕੁਝ ਬਿਆਨ ਆ ਉਹ ਸਾਹਮਣੇ ਆ, ਜੋ ਕੁਝ ਹੋ ਰਿਹਾ। ਤਾਂ ਅਸੀਂ ਇਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਹੋਰ ਵੀ ਸਾਂਝੀਆਂ ਕਰਾਂਗੇ, ਅਸੀਂ ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਜੋ ਰੋਡ ਸ਼ੋਅ ਦੀਆਂ ਤਸਵੀਰਾਂ ਹੋਣੀਆਂ ਉਹ ਵੀ ਸਾਂਝੀਆਂ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਰਨਾਲਾ ਦੀਆਂ ਨੇ, ਜਿੱਥੇ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਕਾਫਲਾ ਜਿਹੜਾ ਕਿ ਚੱਲ ਰਿਹਾ ਹੈ।
ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਹੜੇ ਬਹੁਤ ਚੜ ਕੇ ਇਸ ਕਾਫਲੇ ਦੇ ਵਿੱਚ ਹਿੱਸਾ ਪਾ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਲੱਗਦਾ ਇਸ ਵਾਰ ਦੀ ਹਵਾ ਕੀ ਕਹਿੰਦੀ ਆ? ਹਵਾ ਕੀ ਕਹਿੰਦੀ ਹੈ ਇਸ ਵਾਰ ਦੀ? ਹਵਾ ਤਾਂ ਕਿਤੇ ਮਾਨ ਨੂੰ ਵੋਟ ਵਧੀਆ ਗਈ। ਪੂਰਾ ਝਾੜੂ ਵਾਲੇ ਕਹਿੰਦੇ ਅਸੀਂ ਜਿੱਤਾਂਗੇ। ਇਹ ਜਿੱਤੂਗਾ, ਮਾਨ ਜਿੱਤੂ ਮਾਨ। ਅਸੀਂ ਲਗਾਤਾਰ ਇਹ ਕਵਰੇਜ ਕਰ ਰਹੇ ਹਾਂ ਤੁਹਾਡੇ ਨਾਲ, ਜਿਹੜੀਆਂ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਝਾੜੂ ਵਾਲੇ ਕਹਿੰਦੇ ਮਾਨ ਨਹੀਂ ਜਿੱਤਣਾ, ਅਸੀਂ ਜਿੱਤਾਂਗੇ। ਬਾਈ ਜੀ ਇਹ ਤਾਂ ਪੰਥ ਦੀ ਲੜਾਈ ਆ, ਪੰਥ ਕਿਤੇ ਵੀ ਹਾਰਦਾ ਹੀ ਨਹੀਂ ਹੁੰਦਾ। ਇਹ ਤਾਂ ਛੋਟੀ ਸੋਚ ਦੀਆਂ ਗੱਲਾਂ ਕਰਦੇ ਨੇ, ਦਿੱਲੀ ਦੇ ਦਲਾਲ ਨੇ ਇਹ ਸਿੱਖਾਂ ਦੇ ਕਦੇ ਹੋਈ ਹੀ ਨਹੀਂ। ਮੀਤਿਆਰ ਦਾ ਘਰ ਇੱਥੇ ਸਾਹਮਣੇ ਹੀ ਆ, ਕੀ ਕਹਿਣਾ ਚਾਹੋਗੇ? ਬਾਈ ਇੱਥੇ ਕੁੱਟ ਪਈ ਆ ਅਧਿਆਪਕਾਂ ਦੇ, ਕੀ ਕਹਿਣਾ ਚਾਹਣਾ? ਇੱਥੇ ਇਹਦੇ ਨਾਲ ਦੁਕਾਨਾਂ ਨੇ ਪਰਚੂਣ ਦੀਆਂ, ਉੱਥੇ ਹੀ ਚਿੱਟਾ ਮਿਲਦਾ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਨਸ਼ਾ ਇੱਥੋਂ ਹੀ ਮਿਲਦਾ। ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਇਹ ਕਾਫਲਾ ਲੰਬਾ ਅੱਗੇ ਨੂੰ ਵਧ ਰਿਹਾ, ਚੱਲ ਰਹੇ ਹੋ? 120% ਸਰਦਾਰ ਸਿਮਰਜੀਤ ਮਾਨ ਸਾਹਿਬ ਦੀ ਜਿੱਤ ਪ੍ਰਾਪਤ ਹੈ ਜੀ। ਗਰਾਊਂਡ ਪੱਧਰ ਦੇ ਲੋਕ ਨੇ ਜਿਹੜੇ, ਉਹਨਾਂ ਨੇ ਮਨ ਬਣਾ ਲਿਆ ਵੀ ਸਰਦਾਰ ਮਾਨ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਕਿਉਂਕਿ ਜਿਹੜੀਆਂ 70 ਸਾਲ ਤੋਂ ਪਹਿਲਾਂ ਵੀ ਲੋਕ ਅੱਕੇ ਪਏ ਨੇ, ਜਿਹੜਿਆਂ ਨਵੀਆਂ ਆਈ ਸੀਗੇ ਇਹਦਾ 2 ਸਾਲ ਤੋਂ ਇੰਨਾ ਅੱਕ ਗਏ, ਉਹਨਾਂ 70 ਸਾਲ ਤੋਂ ਅੱਕੇ। ਬਿਲਕੁਲ, ਤਾਂ ਅਸੀਂ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕੱਲੇ ਤਾਂ ਇਹ ਤਸਵੀਰਾਂ ਨੇ ਤਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਤੁਹਾਨੂੰ ਦੇਖ ਰਹੇ ਹੋਣੇ ਆ, ਮੁੱਛਾਂ ਨੂੰ ਤਾ ਦਿੰਦੇ। ਤਾਂ ਇੱਥੇ ਸਨਮਾਨ ਤਾਂ ਜਿਹੜਾ ਉਹ ਵੀ ਕੀਤਾ ਜਾਣਾ ਇਹਨਾਂ ਦਾ, ਪਿੱਛੇ ਤੋਂ ਜਿਹੜਾ ਕਿ ਸਨਮਾਨ ਤਾਂ ਉਹ ਕਰ ਰਹੇ ਨੇ ਲੋਕ। ਤਾਂ ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸੇ ਦੀ ਵੋਟ ਨਹੀਂ ਛੱਡੋਗੇ, ਕਿਸੇ ਦਾ ਮਾਨ ਸਾਹਿਬ, ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਕਿ ਸਵਾਗਤ ਕੀਤਾ ਜਾ ਰਿਹਾ ਸਰਦਾਰ ਸਿਮਰਜੀਤ ਸਿੰਘ ਮਾਨ ਦਾ। ਮਾਨ ਸਾਹਿਬ ਅੱਜ ਵੱਡੇ ਕਾਫਲੇ ਦੇ ਨਾਲ ਫੇਰ ਚੱਲੇ ਹੋ, ਫੇਰ ਅੱਜ ਮੁੱਛਾਂ ਨੂੰ ਤਾ ਦਿੱਤਾ। ਤੁਹਾਡੀ ਮੁੱਛ ਮੇਥੋਂ ਬਹੁਤ ਵੱਡੀ ਹੈ ਸਰ ਜੀ। ਕਿਵੇਂ ਦਾ ਕੀ ਲੱਗਦਾ ਆ ਮਾਹੌਲ, ਕੀ ਕਹਿੰਦਾ? ਦੇਖੋ, ਮੇਰੇ ਸ਼ਹਿਰ ਹਰੇ ਭਰੇ ਹੋਣੇ ਚਾਹੀਦੇ ਹੈ। ਨਵਾਂ ਹਸਪੀਟਲ ਆ ਰਿਹਾ 56 ਕਰੋੜ ਦਾ, ਜਿਹਦੇ ਨਾਲ ਸਾਰੇ ਰਾਜਸਥਾਨ, ਹਰਿਆਣੇ, ਹਿਮਾਚਲ, ਮਾਝੇ ਦੇ, JNK ਦੇ ਸਾਰੇ ਮਰੀਜ਼ ਇੱਥੇ ਆਉਣਗੇ। ਇੱਥੇ ਹੋਟਲ ਬਣਨੇ ਹੈ, ਵੱਡਾ ਸ਼ਹਿਰ, ਦੁਕਾਨਾਂ ਹੋ ਜਾਣੀਆਂ, ਟ੍ਰੇਡ ਦਾ ਸੈਂਟਰ ਬਣ ਜਾਣਾ, ਤੇ ਕਿਸੇ ਦੇ ਉੱਤੇ ਇਨਕਮ ਟੈਕਸ ED ਦੀ ਰੇਟ ਨਹੀਂ ਮੈਂ ਵੱਜਣ ਦੇਣੀ। ਇਸ ਵਾਰ ਨੌਜਵਾਨੀ ਦਾ ਬੜਾ ਹੜਾ, ਕਹਿੰਦੇ ਸਰਦਾਰ ਸਾਹਿਬ ਨੂੰ ਹੀ ਜਿਤਾਉਣਾ, ਜਿੱਥੋਂ ਵੀ ਜਿਤਾਉਣਾ ਹੈਗਾ। ਬਹੁਤ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹੈ। ਮੰਤਰੀ ਸਾਹਿਬ ਦੇ ਘਰ ਮੂਰ ਦੀ ਲੰਘ ਰਹੇ ਹੋ, ਮੀਤਹਿਰ ਦੇ ਘਰ ਮੂਰ ਦੀ ਲੰਘ ਰਹੇ ਹੋ। ਇੱਧਰ ਸਾਹਮਣੇ ਮੀਤਹਿਰ ਦਾ ਘਰ ਆ ਜੀ। ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦਾ ਹੁੰਦਾ, ਬੜੀ ਚੰਗਾ ਹੈ, ਆਪਣਾ ਕੰਮ ਕਰੇ, ਲੋਕਾਂ ਦਾ ਸਵਾਰੇ, ਲੋਕਾਂ ਦੀ ਇਮਦਾਦ ਕਰੇ, ਪਰ ਮੇਰੇ ਖਿਲਾਫ ਸ਼ਿਕਾਇਤਾਂ ਨਾ ਕਰਿਆ ਕਰੇ। ਇਸ ਵਾਰ ਦੀ ਆਬੋ ਹਵਾ ਬਦਲ ਚੁੱਕੀ ਆ, ਪੰਜਾਬ ਕਹਿੰਦੇ ਪੰਥ ਦੀ ਲੜਾਈ ਲੜ ਰਿਹਾ। ਹਾਂ ਬਿਲਕੁਲ, ਪੰਥ ਚੱਲ ਰਿਹਾ ਹੁਣ। ਖੰਡੂਰ ਸਾਹਿਬ ਵਾਲੀ ਸੀਟ ਨੂੰ ਲੈ ਕੇ ਕੀ ਕਹੋਗੇ? ਉਹ ਤਾਂ ਆਪਾਂ ਜਿੱਤਾਂਗੇ। ਹਾਂ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਸਰਦਾਰ ਸਾਹਿਬ ਦੇ ਨਾਲ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ। ਤਾਂ ਲਗਾਤਾਰ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਿੱਛੇ ਲੰਬਾ ਕਾਫਲਾ ਜਿਹੜਾ ਕਿ ਰੋਡ ਸ਼ੋਅ ਦਾ ਕਾਫਲਾ ਚੱਲ ਰਿਹਾ ਹੈਗਾ, ਜਿੱਥੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਭਰਮਾ ਜਿਹੜਾ ਕਿ ਹੰਗਾਰਾ ਮਿਲ ਰਿਹਾ ਸਰਦਾਰ ਸਾਹਿਬ ਨੂੰ। ਤਾਂ ਲਗਾਤਾਰ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਜਿਹੜੇ ਜਕਾਰੇ, ਇਹ ਜਿਹੜੇ ਨਾਰੇ ਲੱਗ ਰਹੇ ਨੇ, ਆਪਾਂ ਇਹ ਗੱਡੀ 'ਚ ਚੜ੍ਹ ਜਾਈਏ ਨਾ, ਕਾਫਲਾ ਦਿਖਾ ਦਈਏ ਸਾਰਾ। ਵੋਟ ਪਰ ਬਾਲਟੀ, ਸਾਰੇ ਨੇ ਵੋਟ ਬਾਲਟੀ ਟਪਾਉਣੀ ਆਉਂਦੀ ਓਏ।
ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੇ ਕਿ ਕਾਫਲੇ ਨੇ ਉਹ ਅੱਗੇ ਵਧ ਰਹੇ ਨੇ, ਅੱਗੇ ਵੱਲ ਜਾਂਦੇ ਕਾਫਲਿਆਂ ਦੀਆਂ ਤਸਵੀਰਾਂ ਨੇ। ਤਾਂ ਇਹਨਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਬਹੁਤ ਕੁਝ ਸਾਂਝਾ ਕਰਨਾ। ਅੱਜ ਜੋ ਭਰਮਾ ਹੰਗਾਰਾ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਮਿਲ ਰਿਹਾ ਹੈ, ਉਸ ਹੰਗਾਰੇ ਦੇ ਤਹਿਤ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਥੋੜੀ ਸਾਈਡ ਤੇ ਕਰ ਲੈ ਗੱਡੀ ਕਹਿੰਦੇ। ਇਧਰੋਂ ਬਾਈ ਥੱਲੇ ਵੀ ਲਾਈਵ ਚੱਲੀ ਜਾਂਦਾ। ਤਾਂ ਲਗਾਤਾਰ ਇਹ ਕਾਫਲਾ ਅੱਗੇ ਵੱਲ ਵਧਦਾ ਨਜ਼ਰ ਆ ਰਿਹਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੇ ਕਰ ਰਹੇ ਹਾਂ। ਚਲੋ ਜੀ ਚਲੋ। ਕਹਿੰਦੇ ਮਾਨ ਸਾਹਿਬ ਕਹਿੰਦੇ ਗਰਮੀ ਬਹੁਤ ਆ, ਕਹਿੰਦੇ ਗਰਮੀ ਦੇ ਵਿੱਚ ਕਿੱਦਾਂ ਦਾ ਰੂਟ ਪਲਾਨ ਰਹਿੰਦੇ ਨੇ ਤੁਹਾਡੇ? ਇਹ ਜਿਹੜੀ ਲੂ ਹੈ ਨਾ, ਇਹ ਬੰਦੇ ਨੂੰ ਤਕੜਾ ਕਰ ਦਿੰਦੀ ਹੈ ਜੀ, ਤੇ ਸਾਡਾ ਪਰਿਵਾਰ ਭਾੜ ਜਾਂਦਾ ਹੁੰਦਾ ਗਰਮੀਆਂ 'ਚ, ਪਰ ਮਈ ਜੂਨ ਦੀ ਲੂ ਨੂੰ ਹੰਢਾ ਕੇ ਜਾਂਦਾ। ਇਹ ਮੈਨੂੰ ਤਕੜਾ ਕਰ ਰਹੀ ਹੈ ਲੂ। ਅੱਜ ਮੁਕਾਬਲਾ ਕਿਸ ਨਾਲ ਮੰਨਦੇ ਹੋ? ਜਿਹੜਾ ਕਾਫਲੇ ਨੂੰ ਦੇਖ ਕੇ ਹੌਸਲਾ ਹੋਇਆ, ਕਹਿੰਦੇ 5 ਸਾਲ ਉਮਰ ਵਧ ਜਾਂਦੀ ਹੈ ਮਾਨ ਸਾਹਿਬ ਦੀ ਜਦੋਂ ਨੌਜਵਾਨਾਂ ਦੇ ਹੜ ਨੂੰ ਦੇਖਦੇ ਹੋ। ਮੈਂ ਉਮਰ ਨਹੀਂ ਵਧਾਉਣਾ ਚਾਹੁੰਦਾ। ਜਿਹੜਾ ਸ਼ੇਰ ਹੁੰਦਾ ਉਹ ਮਰ ਜਾਂਦਾ ਪਰ ਉਹ ਬੁੱਢਾ ਨਹੀਂ ਹੁੰਦਾ। ਬਿਲਕੁਲ। ਤਾਂ ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਥੱਲੇ ਆ ਜਾ। ਤਾਂ ਤੁਸੀਂ ਦੇਖੋ ਕਿ ਜਿਹੜਾ ਇਹ ਹਾੜਾ ਨੌਜਵਾਨਾਂ ਦਾ ਇਹ ਆਇਆ ਹੋਇਆ ਇੱਥੇ। ਤਾਂ ਲਗਾਤਾਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਨੌਜਵਾਨ ਨੇ, ਜੋ ਸੰਗਤ ਆ ਉਹ ਸਵਾਗਤ ਕਰ ਰਹੀ ਆ। ਗਗਨ, ਲਗਾਤਾਰ ਨਾਲੋਂ ਕਿਵੇਂ ਦਾ ਮਾਹੌਲ ਆ, ਕੀ ਰਿਸਪੌਂਸ ਆ ਲੋਕਾਂ ਦਾ? ਬਿਲਕੁਲ। ਸੋ ਜਿਸ ਤਰ੍ਹਾਂ ਦੇ ਨਾਲ ਆਪਾਂ ਐਜ਼ ਏ ਮੀਡੀਆ ਇਸ ਸਾਰੇ ਚੀਜ਼ ਨੂੰ ਦੇਖ ਰਹੇ ਹਾਂ, ਤੇ ਜ਼ਰੂਰ ਹੈ ਕਿ 3 ਸੀਟਾਂ ਦੇ ਸਮੀਕਰਨ ਬਦਲੇ ਨੇ। ਬੇਸ਼ੱਕ ਉਹ ਖਡੂਰ ਸਾਹਿਬ ਹੋਵੇ, ਸੰਗਰੂਰ ਹੋਵੇ ਜਾਂ ਫਰੀਦਕੋਟ ਸੀਟ ਦੀ ਗੱਲ ਕਰੀਏ, 3 ਸੀਟਾਂ ਦੇ ਸਮੀਕਰਨ ਪਿਛਲੇ ਕੁਝ ਦਿਨਾਂ 'ਚ ਬਦਲੇ ਨੇ। ਹਾਲਾਂਕਿ ਸੰਗਰੂਰ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਸੰਗਰੂਰ ਦੇ ਸਮੀਕਰਨ ਸਰਕਾਰ ਦੇ ਖਿਲਾਫ ਜਾ ਸਕਦੇ ਨੇ। ਸੋ ਬੀਤੇ ਦਿਨ ਇੱਕ ਸਰਵੇ ਵੀ ਜਿਹੜਾ ਉਹ ਆਇਆ ਹੈ, ਉਸ ਸਰਵੇ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਸੰਗਰੂਰ ਸੀਟ ਹੈ ਸਰਕਾਰ ਲਈ ਜਿੱਤਣੀ ਬਹੁਤ ਔਖੀ ਹੋ ਚੁੱਕੀ ਹੈ। ਸੋ ਉਹ ਚੀਜ਼ ਮੈਨੂੰ ਲੱਗਦਾ ਕਿ ਅੱਜ ਆਪਾਂ ਇਸ ਕਾਫਲੇ ਤੋਂ ਮਹਿਸੂਸ ਕਰ ਸਕਦੇ ਹਾਂ। ਜੀ, ਸਰਕਾਰ ਕਹਿੰਦੀ ਕਿ ਸਾਡੀ ਰਾਜਧਾਨੀ ਆ, ਸਾਡਾ ਕਿਲ੍ਹਾ ਹੈਗਾ। ਕਹਿੰਦੇ ਅਸੀਂ ਮੁੜ ਤੋਂ ਸਰਜੀਤ ਕੀਤਾ ਕਿਲ੍ਹਾ। ਕਹਿੰਦੇ 3 ਮਹੀਨਿਆਂ ਦੇ ਵਿੱਚ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕੀ ਕੰਮ ਹੋਏ ਨੇ। ਪਰ ਇੱਥੇ ਇਹ ਵੀ ਆ ਕਿ ਜਦੋਂ ਤੁਸੀਂ ਕਿਸੇ ਹਲਕੇ ਦੇ ਵਿੱਚ ਕੰਮ ਕਰ ਰਹੇ ਹੋਵੋ, ਜਦੋਂ ਕਿਸੇ ਹਲਕੇ 'ਚ ਵਿਚਰ ਰਹੇ ਹੋਵੋ, ਤੁਹਾਨੂੰ ਉੱਥੋਂ ਮੰਤਰੀ ਉਤਾਰਨਾ ਪੈ ਜਾਵੇ ਤਾਂ ਇੱਥੋਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੱਕ ਮੌਜੂਦਾ ਮੰਤਰੀ ਤੁਸੀਂ ਮੈਦਾਨ ਦੇ ਵਿੱਚ ਉਤਾਰ ਰਹੇ ਹੋ। ਇੱਥੋਂ ਇਹ ਸਾਫ਼ ਹੈ ਕਿ ਤੁਹਾਨੂੰ ਮੁਕਾਬਲਾ ਫਸਵਾ ਨਜ਼ਰ ਆ ਰਿਹਾ। ਨਹੀਂ ਤਾਂ ਤੁਸੀਂ ਪਿਛਲੀ ਵਾਰ ਜਿਵੇਂ ਗੁਰਮੇਲ ਘਰਾਚੋ ਹੋਣਾ ਨੂੰ ਉਤਾਰਿਆ ਗਿਆ, ਉਸ ਤਰ੍ਹਾਂ ਦੇ ਨਾਲ ਤੁਸੀਂ ਕੋਈ ਕੈਂਡੀਡੇਟ ਦੇ ਸਕਦੇ ਸੀ। ਜਦੋਂ ਤੁਹਾਨੂੰ ਪਤਾ ਹੈ ਕਿ ਮੁਕਾਬਲਾ ਫਸਵਾ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਕੋਈ ਵੱਡਾ ਚਿਹਰਾ ਜਿਹੜਾ ਤਾਰਨ ਦੀ ਕੋਸ਼ਿਸ਼ ਜ਼ਰੂਰ ਕਰੋਗੇ। ਸੋ ਉਸੇ ਤਰਜ਼ ਦੇ ਉੱਤੇ ਮੰਨ ਸਕਦੇ ਹਾਂ ਕਿ ਇੱਥੇ ਮੁਕਾਬਲਾ ਸਰਕਾਰ ਵੀ ਕਿਤੇ ਨਾ ਕਿਤੇ ਮੰਨ ਚੁੱਕੀ ਹੈ ਕਿ ਮੁਕਾਬਲਾ ਫਸਵਾ ਹੋ ਚੁੱਕਿਆ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਇਹ ਸਾਡੇ ਨਾਲ ਸਾਡੇ ਸਹਿਯੋਗੀ ਪੱਤਰਕਾਰ ਸੀਗੇ ਜਿਹੜੇ ਲਗਾਤਾਰ ਇਸ ਮੁਹਿੰਮ ਨੂੰ ਕਵਰ ਕਰ ਰਹੇ ਨੇ, ਇਸ ਕਾਫਲੇ ਨੂੰ ਕਵਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਕਵਰ ਕਰ ਰਹੇ ਨੇ। ਤਾਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਹਰ ਇੱਕ ਤੋਂ ਪੁੱਛਾਂਗੇ, ਹਰ ਇੱਕ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦੀ ਆਬੋ ਹਵਾ ਕੀ ਕਹਿੰਦੀ ਆ, ਕਿਉਂਕਿ ਖਾਸ ਕਰਕੇ ਆ ਦੇਖੋ ਇਹ ਜਨੂਨ ਆ, ਇਹ ਲੋਕਾਂ ਦਾ ਜਨੂਨ ਆ। ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਦਿਖਾ ਰਹੇ ਹਾਂ। ਜਿਸ ਤਰ੍ਹਾਂ 2022 ਦੇ ਵਿੱਚ ਇੱਕ ਹਵਾ ਚੱਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਬਦਲਾਅ ਚੱਲਿਆ, ਤਾਂ ਉਸੇ ਤਰ੍ਹਾਂ ਹੀ ਇਸ ਆਧਾਰ ਤੇ ਇਸ ਵਾਰ ਪੰਥਕ ਹਲਕਿਆਂ ਦੇ ਵਿੱਚ ਚਰਚਾ ਗਈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਤਾਵਾਂਗੇ ਜਿਹੜੇ ਲੋਕ ਹਮੇਸ਼ਾ ਹੀ ਪੰਥ ਦੀ ਗੱਲ ਕਰਦੇ ਨੇ, ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦੇ ਨੇ। ਤਾਂ ਇਸ ਵਾਰ ਦੀ ਜਿਹੜੀ ਇਹ ਸੀਟ ਆ, ਅਸੀਂ ਤੁਹਾਨੂੰ ਸੰਗਰੂਰ ਹਲਕੇ ਤੋਂ ਜਿਹੜੀਆਂ ਕਿ ਇਹ ਦਿਖਾ ਰਹੇ ਹਾਂ ਤਸਵੀਰਾਂ, ਜਿਹੜੀਆਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਅੱਗੇ ਹੋਰ ਵੀ ਸਾਂਝਾ ਕਰਾਂਗੇ। ਕਿਉਂਕਿ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਇਸ ਹਲਕੇ ਦੇ ਵਿੱਚ 2 ਮੁੱਖ ਮੰਤਰੀਆਂ ਨੇ
ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਇਸ ਹਲਕੇ ਦੇ ਵਿੱਚ 2 ਰੋਡ ਸ਼ੋਅ ਹੋਰ ਵੀ ਨੇ, ਪਰ ਅੱਜ ਦਾ ਜੋ ਰੋਡ ਸ਼ੋਅ ਆ ਅਸੀਂ ਤੁਹਾਡੇ ਨਾਲ ਹੁਣ ਇਸ ਵਕਤ ਦਾ ਕਵਰ ਕਰ ਰਹੇ ਹਾਂ। ਇਹ ਕਿਹੜਾ ਰੋਡ ਸ਼ੋਅ ਆ? ਇਹ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਕਾਫਲਾ ਉਹ ਚੱਲ ਰਿਹਾ, ਅੱਗੇ ਅੱਗੇ ਵੱਧ ਰਹੇ ਨੇ ਲੋਕ, ਤੇ ਵੱਡਾ ਕਾਫਲਾ ਜਿਹੜਾ ਅੱਗੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਉਤਸ਼ਾਹ ਹੈਗਾ ਮਿਲ ਰਿਹਾ ਹੈਗਾ, ਕਿਵੇਂ ਜਿਹੜੇ ਕਿ ਲੋਕ ਨੇ ਦੁਕਾਨਾਂ ਤੋਂ ਬਾਹਰ ਨਿਕਲ ਕੇ ਲੋਕ ਮਿਲ ਰਹੇ ਨੇ, ਕਿਵੇਂ ਜਿਹੜਾ ਕਿ ਸਵਾਗਤ ਕਰ ਰਹੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਧਰਲੇ ਪਾਸੇ ਤਾਂ ਦਿਖਾ ਦੇ ਕਿਰਾ ਕਿ ਕਿਵੇਂ ਜਿਹੜੇ ਕਿ ਲੋਕ ਨੇ ਉਹ ਉਤਸ਼ਾਹ ਦੇ ਨਾਲ ਜਿਹੜਾ ਕਿ ਦੇਖਣ ਦੇ ਲਈ ਆ ਰਹੇ ਨੇ ਬਾਹਰ, ਕਿਵੇਂ ਜਿਹੜੇ ਕਿ ਲੋਕ ਨੇ ਉਹ ਵੀਡੀਓ ਬਣਾ ਰਹੇ ਨੇ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਦੌਰਾਨ ਅਸੀਂ ਤੁਹਾਨੂੰ ਜਿਹੜਾ ਇੱਕ ਰੋਡ ਸ਼ੋਅ ਫਰੀਦਕੋਟ ਦਾ ਦਿਖਾਇਆ ਸੀ, ਤੇ ਅੱਜ ਅਸੀਂ ਜਿਹੜਾ ਰੋਡ ਸ਼ੋਅ ਆ ਉਹ ਇੱਥੋਂ ਦਾ ਦਿਖਾਵਾਂਗੇ। ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਮੌਜੂਦ ਆ। ਅਸਲਾਮ ਅਲੈਕਮ, ਕਿਵੇਂ ਦਾ ਮਾਹੌਲ ਆ, ਕੀ ਹੈ? ਮਾਹੌਲ ਆ ਬਾਈ ਜੀ, ਜਿੱਤ ਪਰ ਪੱਕੀ ਹੋਊਗੀ ਜੀ। ਹਾਂ, ਵਧੀਆ ਵੋਟਾਂ ਜਿਤਾਵਾਂਗੇ ਮਾਨ ਸਾਹਿਬ ਨੂੰ। ਮਰੇਲਕੋਟਲੇ ਤੋਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਮਾਨ ਸਾਹਿਬ ਨੂੰ ਜੀ। ਹਮੇਸ਼ਾ ਹੀ ਜਿਹੜੀ ਕਿ ਗੱਲ ਰੱਖਦੇ ਆਏ ਨੇ ਮਾਨ ਸਾਹਿਬ, ਮੁਸਲਿਮ ਚਾਹੇ ਦੀ ਬਿਲਕੁਲ ਬਾਨੋ ਦੀ ਗੱਲ ਕਰ ਲਈਏ, ਚਾਹੇ ਦੀ ਬਾਬਰੀ ਮਸਜਿਦ ਦੀ ਗੱਲ ਕਰ ਲਈਏ, ਹਮੇਸ਼ਾ ਹੀ ਗੱਲ ਕਰਦੇ ਆਏ ਨੇ। ਉਹ ਚੀਜ਼ਾਂ ਦਾ ਫੈਕਟ ਪਊ ਪੂਰਾ? ਹਾਂ, ਪੂਰਾ ਪਊਗਾ ਜੀ। ਇਹਨਾਂ ਤੋਂ ਬਿਨਾਂ ਕਿਸੇ ਨੇ ਗੱਲ ਕੋਈ ਨਹੀਂ ਕੀਤੀ ਸਾਡੀ ਜੀ। ਘੱਟ ਗਿਣਤੀਆਂ ਦੇ ਜੋ ਲੀਡਰ ਨੇਗੇ ਸਾਡੇ, ਇਹੀ ਲੀਡਰ ਨੇਗੇ, ਇਹਨਾਂ ਤੋਂ ਕੋਈ ਬਿਨਾਂ ਲੀਡਰ ਨਹੀਂ ਹੈਗਾ ਸਾਡਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਜਿਹੜੀਆਂ ਕਿ ਸਾਂਝੀਆਂ ਕਰਦੇ ਰਹਿੰਦੇ ਹਾਂ। ਪਿੱਛੇ ਤੋਂ ਇੱਕ ਵੱਡਾ ਕਾਫਲਾ ਵੀ ਦਿਖਾਵਾਂਗੇ, ਜਿਵੇਂ ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਕਿ ਇਹ ਇੱਥੇ ਅੱਜ ਸਵਾਗਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਉਹ ਮਿਲ ਰਹੇ ਨੇ। ਮੌਜੂਦਾ MP ਵੀ ਨੇ ਇੱਥੋਂ ਦੇ, ਪਰ ਉਸੇ ਤਰ੍ਹਾਂ ਹੀ ਜਿਹੜਾ ਅਸੀਂ ਤੁਹਾਡੇ ਨਾਲ ਇਹ ਦੇਖੋ ਲੰਬਾ ਕਾਫਲਾ ਜਿਹੜਾ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੱਛੇ ਤੱਕ ਜਿਹੜੀ ਕਿ ਝਾਤ ਕੈਮਰੇ ਦੀ ਜਾਂਦੀ ਆ, ਤਾਂ ਉੱਥੋਂ ਤੱਕ ਦੇ ਕਾਫਲੇ ਨੇ ਜਿਹੜੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਉੱਥੋਂ ਤੱਕ ਦੇ ਕਾਫਲੇ ਨੇ। ਹਾਂਜੀ ਨਿਰਭਉ ਜੀ। ਬਈ ਅੱਜ ਮੌਕਾ ਪੰਥ ਦੇ ਉਸ ਜਰਨੈਲ ਦਾ ਸਾਥ ਦੇਣ ਦਾ, ਜਿਹਨੇ ਕਦੇ ਕੌਮ ਨੂੰ ਪਿੱਠ ਨਹੀਂ ਦਿਖਾਈ। ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਮਾਣ ਰੱਖਿਆ ਤੇ ਹੁਣ ਵੀ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਣ। ਆ ਕਾਫਲਾ ਦੱਸਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਸੀਟ ਜਿੱਤ ਰਹੇ ਨੇ ਬਹੁਤ ਵੱਡੇ ਮਾਰਜਨ ਨਾਲ ਜੀ। ਬਿਲਕੁਲ। ਹਾਂਜੀ, ਤੁਸੀਂ ਕੁਝ ਕਹਿਣਾ? ਹਾਂਜੀ, ਅਸੀਂ ਗਾਣਾ ਗਾਉਣਾ ਜੀ। ਹਾਂ, ਚਲੋ ਜੀ, 1 ਮਿੰਟ ਮਾੜਾ ਜਿਹਾ ਮੈਂ ਭੁੱਲ ਗਿਆ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਬਾਈ ਆਏ ਨੇ ਸਾਡੇ ਕੋਲ, ਕਹਿੰਦੇ ਅਸੀਂ ਵੀ ਕੁਝ ਬੋਲਣਾ ਚਾਹੁੰਦੇ ਹਾਂ, ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਇਆ ਕੁਝ ਯਾਦ? ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਫੂਨਾ ਉੱਤੇ ਧਿਆਨ ਯੂਥ ਦਾ ਰੱਖਦੇ ਬਿੜਕ ਪ੍ਰੀਤੀ ਦੀ ਦੇਸ ਵੇਚਣ ਨੂੰ। ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਕਰਜੇ ਥੱਲੇ ਦੱਬਿਆ ਜੱਟ ਹੋਏ ਕੌਡੀ ਵੀ ਨਹੀਂ ਬਚਦੀ। ਪ੍ਰੈਸ ਨੇ ਹੀਰੋ ਬਣਾ ਤੇ ਮੁਜਰਮ ਕੋਈ ਖਬਰ ਨਾ ਲਾਉਂਦਾ ਜੱਟ ਦੀ। ਟੈਂਸ਼ਨ ਦੇ ਵਿੱਚ ਹਰ ਇੱਕ ਬੰਦਾ ਛੇੜ ਕੋਈ ਗੱਲ ਜੱਗ ਬੀਤੀ ਦੀ ਦੇਸ ਵੇਚਣ ਨੂੰ। ਓਏ ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਲਓ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪੋ ਆਪਣੇ ਅੰਦਾਜ਼ ਦੇ ਵਿੱਚ ਜਿਹੜੇ ਲੋਕ ਨੇ ਉਹ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਨੇ। ਕਿਸੇ ਪਾਰਟੀ ਨਾਲ ਸੰਬੰਧ ਤੋਂ ਜਾਂ ਵੈਸੇ ਹੀ ਕਾਫਲੇ 'ਚ ਜਾ ਰਹੇ ਹੋ? ਕਾਫਲੇ ਜਾ ਰਹੇ। ਕਾਫਲੇ 'ਚ ਜਾ ਰਹੇ ਹੋ? ਹਾਂਜੀ ਹਾਂਜੀ। ਕੀ ਲੱਗਦਾ ਮਾਹੌਲ ਕੀ ਕਹਿੰਦਾ, ਆਬੋ ਹਵਾ ਕੀ ਕਹਿ ਰਹੀ ਆ? ਵੀ ਮਾਨ ਜਾਊ, ਜਿੱਤ ਜਾਣਾ? ਹਾਂਜੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਗੇ ਚੱਲ ਕੇ ਹੋਰ ਤਸਵੀਰਾਂ ਜਿਹੜੀਆਂ ਕਿ ਉਹ ਵੀ ਸਾਂਝੀਆਂ ਕਰਾਂਗੇ। ਫਿਲਹਾਲ ਇਹ ਬਰਨਾਲੇ ਤੋਂ ਜੋ ਰੋਡ ਸ਼ੋਅ ਸ਼ੁਰੂ ਹੋਇਆ, ਅੱਗੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਭਦੌੜ ਮਹਿਲ ਕਲਾਂ ਤੱਕ ਜਾਵੇਗਾ, ਤੇ ਅਸੀਂ ਨਾਲ ਨਾਲ ਕਵਰੇਜ ਕਰਕੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪੰਜਾਬ ਦੀ ਆਬੋ ਹਵਾ ਬਦਲਦੀ ਨਜ਼ਰ ਆ ਰਹੀ ਆ, ਤੇ ਪੰਜਾਬ ਦੇ ਲੋਕ ਇਸ ਵਾਰ ਪੰਥਕ ਧਿਰਾਂ ਨੂੰ ਅੱਗੇ ਕਰਨਾ ਚਾਹੁੰਦੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਹਲਕਾ ਸੰਗਰੂਰ ਦੀਆਂ ਨੇ, ਲੋਕ ਸਭਾ ਹਲਕਾ ਸੰਗਰੂਰ ਪੈ ਜਾਂਦਾ, ਪਰ ਜਿੱਥੇ ਅਸੀਂ ਖੜੇ ਹਾਂ ਇਸ ਵਕਤ ਵਿਧਾਨ ਸਭਾ ਹਲਕਾ ਬਰਨਾਲਾ ਪੈ ਜਾਂਦਾ, ਜਿੱਥੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਰੋਡ ਸ਼ੋਅ ਆ ਜਿਹੜਾ ਉਹ ਲੀਕਿਆ ਗਿਆ। ਨੌਜਵਾਨਾਂ ਦਾ ਕਾਫੀ ਭਾਰੀ ਇਕੱਠ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ, ਤੇ ਅਸੀਂ ਇੱਥੋਂ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਜਿਹੜਾ ਨੌਜਵਾਨ ਨੇ
ਨੌਜਵਾਨਾਂ ਦਾ ਜਿਹੜਾ ਗਾੜਾ ਉਹ ਇਸ ਧਰਤੀ ਦੇ ਉੱਪਰ ਜਿਹੜਾ ਕਿ ਆਇਆ ਹੈਗਾ। ਕਈ ਵਾਰ ਇਹ ਹੁੰਦਾ ਅਕਸਰ ਕਿ ਨੌਜਵਾਨ ਜਿਹੜੇ ਆ ਤਾਂ ਜਾਂਦੇ ਨੇ ਪਰ ਵੋਟਾਂ ਜਿਹੜੀਆਂ ਪਾਰਟੀਆਂ ਨੇ ਉਹ ਦੂਜੀਆਂ ਦੇ ਨਾਲ ਜੁੜੇ ਹੁੰਦੇ ਨੇ। ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਨੌਜਵਾਨ ਨੇ ਇੱਥੇ ਇਕੱਠੇ ਹੋ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਧਾਨ ਸਭਾ ਹਲਕਾ ਬਰਨਾਲੇ ਦੀਆਂ ਤਸਵੀਰਾਂ ਨੇ। ਤਾਂ ਖਾਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਵਾਕਈ ਜਿਹੜਾ ਕਿ ਸਰਦਾਰ ਸਾਹਿਬ ਦੀ ਸਪੋਰਟ ਕਰਨ ਆਏ ਨੇ ਜਾਂ ਇੱਕ ਫੋਟੋ ਕਰਾਉਣ ਆਏ ਨੇ। ਬਾਈ ਜੀ ਕਿਹੜੇ ਥਾਂ ਤੋਂ ਆਏ, ਕਿਹੜਾ ਪਿੰਡ ਆ ਤੁਹਾਡਾ? ਧਨੌਲਾ ਪਿੰਡ ਆ ਬਾਈ। ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਵਾਕਈ ਮਾਨ ਸਾਹਿਬ ਦੀ ਸਪੋਰਟ ਤੇ ਆਏ ਹੋ ਜਾਂ ਇੱਕ ਯਾਰ ਸਪੋਰਟ ਕਿਉਂ ਦਾ ਸਾਰਾ ਕੁਝ ਹੀ ਸਾਡਾ ਤੁਹਾਨੂੰ ਮਨਾ ਜੀ? ਹਾਂ ਸਾਰਾ ਕੁਝ ਹੀ ਆ। ਬਣੋ ਆਇਆ ਸੀ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ। ਹਾਂਜੀ ਉਹ ਬੰਦੇ ਨਾ ਖਨੌਰੀ ਬਾਰਡਰ ਤੋਂ ਆਏ ਸਪੈਸ਼ਲ। ਤੁਸੀਂ ਕਿਹੜੇ ਥਾਂ ਤੋਂ ਆਏ ਹੋ ਬਾਈ? ਕਿ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੋਂ ਆਏ ਹੋ? ਹਾਂਜੀ। ਇੱਥੋਂ ਦਾ ਮਾਹੌਲ ਕੀ ਲੱਗ ਰਿਹਾ? ਤੁਸੀਂ ਇੱਥੇ ਮਾਨ ਸਾਹਿਬ ਦੀ ਸਪੋਰਟ ਕਰਨ ਆਏ ਹੋ, ਵੋਟ ਵੀ ਪਾਓਗੇ ਜਾਂ ਇੱਕ ਫੋਟੋ? ਕਈ ਵਾਰ ਨੌਜਵਾਨਾਂ ਦਾ ਅਕਸਰ ਇਹ ਹੁੰਦਾ ਵੀ ਬਾਹਰਲੀਆਂ ਕੰਟਰੀਆਂ ਜਾਣਾ, ਅਮਰੀਕਾ ਜਾਣਾ, ਇੱਕ ਫੋਟੋ ਕਰਾ ਲਓ ਜਾਂ ਕਰ ਲਓ। ਅਸੀਂ ਮਾਨ ਸਾਹਿਬ ਦੀ ਸਪੋਰਟ ਵਾਸਤੇ ਆਏ ਆ, ਆਪਦੇ ਦਿਲੋਂ ਤਹਿਲ ਦਿਲੋਂ ਕਰਕੇ ਆਏ ਆ। ਅਸੀਂ ਤਿੰਨੇ ਜਣੇ ਭਰਾ ਆਏ ਆ, ਆਪਣੇ ਇਲਾਕੇ 'ਚੋਂ ਇਕੱਲੇ ਆਏ ਆ। ਮਾਨ ਸਾਹਿਬ ਦੀ ਫੁੱਲ ਸਪੋਰਟ ਕਰਾਂਗੇ, ਵੱਧ ਤੋਂ ਵੱਧ ਸਪੋਰਟ ਕਰਾਂਗੇ ਜਿੰਨੀ ਹੋ ਸਕਦੀ। ਆਪਣੇ ਏਰੀਏ 'ਚ ਵੀ ਪ੍ਰਚਾਰ ਕਰਦੇ ਪਏ ਆ। ਕੱਲ ਅਸੀਂ ਪ੍ਰੋਫੈਸਰ ਮਹਿੰਦਰਪਾਲ ਦੇ ਨਾਲ ਰੋਡ ਸ਼ੋਅ ਕਰਦੇ ਪਏ ਸੀ, ਅੱਜ ਅਸੀਂ ਇੱਧਰ ਆ ਗਏ ਆ ਰੋਡ ਸ਼ੋਅ ਵਾਸਤੇ। ਸਿਮਰਜੀਤ ਮਾਨ ਦੇ ਨਾਲ ਫੁੱਲ ਸਪੋਰਟ ਹੈ, ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਆ। ਨੌਜਵਾਨੀ ਬਹੁਤ ਨਾਲ ਹੈ, ਸਾਰੇ ਤੁਰ ਰਹੇ ਆ ਵੀਰੇ ਨਾਲ। ਕੀ ਕਹਿੰਦੀ ਹੈ ਹਵਾ? ਕੀ ਕਹਿੰਦੀ ਹੈਗੀ ਸ਼ਹਿਰ ਦੀ ਜਿਹੜੀ ਹਵਾ ਗੀ ਉਹ ਬਦਲੀ ਇਸ ਵਾਰ ਨਜ਼ਰ ਆ ਰਹੀ ਹੈ? ਇਸ ਵਾਰ ਦਾ ਵੀ ਪੰਥ ਦੀ ਪੱਕੀ ਜਿੱਤ ਆ। ਅਸੀਂ ਇੱਕੇ ਪਏ ਝਾੜੂ ਵਾਲੇ ਤੋਂ ਬਹੁਤ ਸਪੋਰਟ ਕਰੀ, ਉਹਨਾਂ ਨੇ ਕੋਈ ਫਾਇਦਾ ਨਹੀਂ ਕਰਿਆ ਸਾਡਾ। ਅਸੀਂ ਸਿਮਰਜੀਤ ਮਾਨ ਦੀ ਬਹੁਤ ਜ਼ਿਆਦਾ, ਸਾਰੇ ਜਿੰਨੇ ਸਾਡੇ ਨੌਜਵਾਨ ਆ ਫੁੱਲ ਸਪੋਰਟ ਕਰਦੇ ਜੀ। ਝਾੜੂ ਵਾਲਿਆਂ ਤੋਂ ਕਿਉਂ ਅੱਕ ਗਏ ਹੋ? ਝਾੜੂ ਵਾਲਿਆਂ ਦੀ ਤਾਂ ਅਜੇ ਸਰਕਾਰ ਹੀ 2 ਸਾਲ ਹੋਇਆ ਕਹਿੰਦੇ ਬੜਿਆਂ ਨੂੰ। ਉਹ ਜੀ ਜਿਹੜੇ ਉਹਨਾਂ ਨੇ ਵਾਅਦੇ ਕਰੇ ਉਹ ਸਾਰੇ ਫੇਕ ਸੀਗੇ ਜੀ। ਬੁੜੀਆਂ ਨੂੰ 1000 ਰੁਪਇਆ ਦੇ ਦੇਣਾ, ਕੁਛ ਉਹ ਦੇ ਦੇਣਾ, ਬਸ ਗੱਲਾਂ ਵਾਲੇ ਨੇ ਜੀ। ਉਹ ਜਾਂ ਇੱਕ ਦੂਜੇ ਨੂੰ ਬਸ ਉਹ ਹੋਰ ਨੂੰ ਨਿੰਦਦਾ, ਕਿਸੇ ਦੀ ਬਾਂਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਇਹ ਬਸ ਇਹਨਾਂ ਕੋਈ ਗੱਲਾਂ ਵਾਲੇ ਨੇ ਸਾਰੇ ਜੀ। ਹਾਂਜੀ ਹਾਂਜੀ। ਇਹ ਸਾਨੂੰ ਫ੍ਰੀ ਤੇ ਰੱਖਣਾ ਚਾਹੁੰਦੇ ਨੇ ਵੀ ਆਪਣੇ ਹੱਕ ਨਾ ਮੰਗ ਸਕਣ। ਜਿਵੇਂ ਕਿ ਕਦੀ ਕੁਝ ਕਹਿ ਦਿੰਦੇ ਅਸੀਂ ਤੁਹਾਨੂੰ ਆਹ ਫ੍ਰੀ ਦੇ ਦਾਂਗੇ, ਅਸੀਂ ਤੁਹਾਨੂੰ ਆਹ ਫ੍ਰੀ ਦਾਂਗੇ। ਸਾਨੂੰ ਫ੍ਰੀ ਕੁਝ ਨਹੀਂ ਚਾਹੀਦਾ, ਸਾਨੂੰ ਸਾਡੇ ਹੱਕ ਚਾਹੀਦੇ, ਸਾਨੂੰ ਸਾਡੇ ਰਾਈਟ ਚਾਹੀਦੇ ਨੇ। ਸਾਡੇ ਕੋਲ ਰਾਈਟ ਹੋਏਗਾ ਅਸੀਂ ਆਪ ਸਾਰਾ ਕੁਝ ਆਪ ਕਮਾ ਸਕਦੇ ਹਾਂ, ਕਰ ਸਕਦੇ ਹਾਂ। ਇਹ ਜਿਹੜੀਆਂ ਨਵੀਆਂ ਸਰਕਾਰਾਂ ਆਉਂਦੀਆਂ ਨੇ ਕਹਿੰਦੀਆਂ ਨੇ ਅਸੀਂ ਤੁਹਾਨੂੰ ਨੌਜਵਾਨਾਂ ਨੂੰ ਆਹ ਕਰ ਦਾਂਗੇ, ਤੁਹਾਨੂੰ ਫ੍ਰੀ ਰਾਸ਼ਨ ਦੇ ਦਾਂਗੇ, ਬੀਬੀਆਂ ਦਾ ਕਿਰਾਇਆ ਮਾਫ ਕਰ ਦਾਂਗੇ, ਜਦੋਂ ਕਿ ਇਹ ਸਾਡੇ ਦੇਸ਼ ਦਾ ਲਾਸ ਹੋ ਰਿਹਾ ਹੈ, ਨਾ ਕਿ ਵਾਧਾ ਜਾ ਰਿਹਾ ਹੈ। ਇਸ ਕਰਕੇ ਸਿਮਰਜੀਤ ਦੀ ਸੋਚ ਸਾਨੂੰ ਬਹੁਤ ਵਧੀਆ ਲੱਗੀ। ਅਸੀਂ ਸਿਮਰਜੀਤ ਮਾਨ ਜੀ ਦੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੁੰਦੇ ਹਾਂ ਤੇ ਨਾਲ ਫੁੱਲ ਸਪੋਰਟ ਹੈ ਜੀ ਸਾਡੀ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਲਗਾਤਾਰ ਸਾਂਝੀਆਂ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕਿਵੇਂ ਦਾ ਜਿਹੜਾ ਮਾਹੌਲ ਆ, ਕੀ ਕਹਿੰਦੀ ਹੈ ਇਸ ਵਾਰ ਦੀ ਆਬੋ ਹਵਾ? ਵੈਸੇ ਤਾਂ ਚਲੋ ਤੁਸੀਂ ਮਾਨ ਸਾਹਿਬ ਦੀ ਸਪੋਰਟ ਕਰ ਰਹੇ ਹੋ, ਵੋਟ ਵੀ ਪਾਓਗੇ, ਪਰ ਪੂਰੇ ਨਿਰਪੱਖਤਾ ਦੇ ਨਾਲ ਦੱਸਣਾ। ਪੱਖਤਾ ਤਾਂ ਮੈਂ ਤਾਂ ਪਹਿਲੀ ਗੱਲ ਆਮ ਆਦਮੀ ਪਾਰਟੀ ਨੂੰ ਇਹ ਕਹਿਣੀ ਚਾਹੁੰਦਾ, ਜਿਹੜੀ 2014 ਤੋਂ ਲੈ ਕੇ ਸੰਗਰੂਰ ਨੂੰ ਆਪਦੀ ਰਾਜਧਾਨੀ ਦੱਸਦੀ ਆਉਂਦੀ ਸੀਗੀ, ਉਹਦੀਆਂ ਜੜ੍ਹਾਂ ਤਾਂ 2022 ਦੇ ਵਿੱਚ ਹਿੱਲ ਚੁੱਕੀਆਂ ਸੀਗੀਆਂ, ਪਰ ਐਤਕੀ ਉਹਨੂੰ ਉਖਾੜ ਕੇ ਇੱਥੋਂ ਜਮਨਾ ਦੇ ਪਾਰ ਸਿੱਟ ਦੇਣਾ, ਆਪਦਾ ਵੀ ਉੱਧਰ ਆਪਦੀ ਰਾਜਧਾਨੀ ਕੋਈ ਲੱਭ ਲੈਣਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰਦੇ ਹਾਂ। ਲਗਾਤਾਰ ਸਾਡਾ ਕੀ ਮਾਹੌਲ ਆ, ਪਿੰਡਾਂ ਦੀ ਨੌਜਵਾਨੀ ਕੀ ਕਰ ਰਹੀ ਆ, ਨੌਜਵਾਨਾਂ ਦੇ ਵਿੱਚ ਰਿਸਪੌਂਸ ਕਿੱਦਾਂ ਦਾ ਗਾ? ਅਸੀਂ ਵੀਰੇ ਦੇਖੋ ਜਾਣਦੇ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਅਪ੍ਰੈਲ ਤੋਂ ਜਾ ਰਹੇ ਹਾਂਗੇ। ਅਪ੍ਰੈਲ ਨਹੀਂ ਕਹਿੰਦੇ ਮਾਰਚ ਦੇ ਐਂਡ ਤੋਂ ਜਾ ਰਹੇ ਹਾਂਗੇ। ਉਸ ਤੋਂ ਲੈ ਕੇ ਅਸੀਂ ਆ ਰਹੇ ਹਾਂ। ਜਿਵੇਂ ਝਾੜੂ ਪਾਰਟੀ ਦਾ ਪਹਿਲਾਂ ਬਣਿਆ ਹੋਇਆ ਸੀ ਹਊਆ ਸੀਗਾ ਵੀ ਹਾਂ ਝਾੜੂ ਪਾਰਟੀ ਸਾਰੀਆਂ ਸੀਟਾਂ ਕੱਢ ਸਕਦੀ ਆ, ਉਸ ਤਰ੍ਹਾਂ ਇਸ ਟਾਈਮ ਆਪਣਾ ਹਊਆ ਵੀ ਆਪਣੀ ਸੀਟਾਂ ਨਿਕਲ ਸਕਦੀਆਂ ਨੇ। ਤੇ ਉਸ ਟਾਈਮ ਕੀ ਸੀ, ਅਸੀਂ ਜਦੋਂ ਜਾਂਦੇ ਸੀ ਪਿੰਡ ਕਹਿੰਦੇ ਸੀ ਝਾੜੂ ਤੋਂ ਅੱਕ ਗਏ। ਬਹੁਤ ਮੁੰਡੇ ਸਾਨੂੰ ਇੱਥੇ ਖੜੇ ਨੇ ਮਿਲਾ ਦੂੰਗਾ ਜਿਹੜੇ ਕਿ ਝਾੜੂ ਤੋਂ ਆਪਣੇ ਇੱਧਰ ਸ਼੍ਰੋਮਣੀ ਅਕਾਲੀ ਦਲ 'ਚੋਂ ਆਏ ਨੇਗੇ। ਤੇ ਉਸ ਤੋਂ ਬਾਅਦ ਕੀ ਆ ਗਏ ਸਾਨੂੰ ਐਂ ਨਹੀਂ ਪਤਾ ਕਹਿਣਾ ਕੀ ਆ, ਕਹਿਣਾ ਕੀ ਨਹੀਂ ਹੈਗਾ ਉਹਨਾਂ ਨੂੰ। ਸਾਨੂੰ ਘੱਟੋ ਘੱਟ ਇੰਨਾ ਦਾ ਪਤਾ ਸਾਡੀ ਸੋਚ ਕੀ ਆ, ਅੱਗੇ ਜਾ ਕੇ ਕਰਨਾ ਕੀ ਆ। ਉਹਨਾਂ ਨੂੰ ਐਂ ਨਹੀਂ ਪਤਾ ਕਰਨਾ ਕੀ ਆ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਹੀ ਨਹੀਂਗਾ, ਨਾ ਤਾਂ ਅੱਗੇ ਉਹਨੇ ਸੋਚ ਕੇ ਚੱਲੇ ਨੇਗੇ। ਤੁਸੀਂ ਜਦੋਂ ਮਰਜ਼ੀ ਦੇਖ ਲਓ ਉਹਨਾਂ ਦੀ, ਕਦੇ ਵੀ ਜਾ ਕੇ ਦੇਖ ਲਿਓ, ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ, ਅਸੀਂ ਬਦਲਾ ਲਿਆਉਣਾ। ਜਿਵੇਂ ਉਹ ਪਹਿਲਾਂ ਬਦਲਾ ਆਇਆ ਕੀ ਆ, ਸੰਗਤ ਕਿੰਨੇ ਦੀਪ ਸਿੱਧੂ ਮੂਸੇਵਾਲ, ਕਬੱਡੀ ਖਿਡਾਰੀ ਨੰਗਲ ਅੰਬੀਆਂ, ਉਸ ਤੋਂ ਬਾਅਦ ਤੁਸੀਂ ਹਰਦੀਪ ਸਿੰਘ ਨਿੱਜਰ ਬਾਹਰ, ਕਿੰਨੇ ਕਤਲ ਹੋਏ ਨੇ ਆਪਣੇ ਨੌਜਵਾਨ, ਕੋਈ ਇਨਸਾਫ ਮਿਲਿਆ? ਕੁਝ ਵੀ ਨਹੀਂ। ਤਾਂ ਸਾਰੇ ਲੋਕ ਬਹੁਤ ਮੁੰਡੇ ਮਿਲਾਓ ਤੁਹਾਨੂੰ, ਅਸੀਂ ਤਾਂ ਪਹਿਲਾਂ ਤੋਂ ਹੀ ਨਾਲ ਆ। ਜਿਹੜੇ ਮੁੰਡੇ ਝਾੜੂ ਪਾਰਟੀ ਤੋਂ ਅੱਕ ਕੇ ਇੱਧਰ ਆਏ ਨੇ, ਤੁਸੀਂ ਮਿਲ ਸਕਦੇ ਹੋ, ਮਿਲਾਵਾਂਗੇ ਤੁਹਾਨੂੰ, ਕੋਈ ਚੱਕਰ ਨਹੀਂ। ਇਹ ਵੀ ਤਾਂ ਬਾਈ ਤੁਸੀਂ ਕਿਹੜੇ ਥਾਂ ਤੋਂ ਆਏ ਹੋ, ਕਿਹੜਾ ਪਿੰਡ? ਕੈਲੀਫੋਰਨੀਆ ਤੋਂ ਆ ਬੇਸਿਕਲੀ, ਉੱਦਾਂ ਬਰਨਾਲੇ ਤੋਂ ਹੀ ਆ ਲੋਕਲ। ਮੈਂ ਵੈਸੇ ਇਲੈਕਸ਼ਨ ਦੇ ਲਈ ਕੈਲੀਫੋਰਨੀਆ ਤੋਂ ਆਇਆ ਹੈਗਾ। ਇਹ ਮੈਂ ਥੋੜ੍ਹੇ ਦਿਨ ਹੀ ਹੋਏ ਆ, ਪਰ ਜਿਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾ ਇੱਥੇ ਜਿਵੇਂ ਲੋਕਾਂ ਦਾ ਹੈਗਾ, ਲੋਕਾਂ ਨੇ ਜਿੱਦਾਂ ਮਾਨ ਸਾਹਿਬ ਨੇ ਸਟੈਂਡ ਨੂੰ ਦੇਖ ਕੇ ਲੋਕਾਂ ਨੇ ਸਟੈਂਡ ਲੈ ਲਿਆ। ਜਿਵੇਂ ਹੁਣ ਤੁਸੀਂ ਦੇਖਦੇ ਹੀ ਆ, ਕੋਈ ਕਿਸੇ ਪਾਰਟੀ ਨੂੰ ਛੱਡ ਕੇ ਆਇਆ, ਪਹਿਲੀ ਗੱਲ ਤਾਂ ਤੁਸੀਂ ਇਹ ਨਹੀਂ ਪਹਿਚਾਣ ਸਕਦੇ ਵੀ ਇਹ ਬੰਦਾ
ਅੱਜ ਤੋਂ 3 ਪਾਰਟੀਆਂ ਕਿਹਦੇ ਵਿੱਚ ਸੀਗਾ, ਹੁਣ ਕਿਹਦੇ ਨਾਲ ਆ, ਗਾਂ ਨੂੰ ਕਿਹਦੇ ਨਾਲ ਹੋਊਗਾ। ਇਸ ਗੱਲ ਦਾ ਬਹੁਤ ਜ਼ਿਆਦਾ ਇਫੈਕਟ ਜਿਹੜੀ ਮੈਂ ਦੇਖਦਾ ਨਾ ਯੂਥ ਹੈਗਾ ਪਿੰਡਾਂ ਦੇ ਵਿੱਚ, ਤੇ ਉਹਨਾਂ ਨੇ ਜ਼ਿਆਦਾ ਸਟੈਂਡ ਲਿਆ ਵਾ। ਬਾਕੀ ਵੋਟ ਤਾਂ ਯੂਥ ਦੇ ਮਗਰ ਪੈਣੀ ਆ। ਬਾਕੀ ਤਾਂ ਮੈਂ ਦੇਖਦਾ ਨਹੀਂ ਕਿਸੇ ਦੀ ਗੱਲਬਾਤ ਹੈ ਨਹੀਂ ਗੀ ਪਿੰਡਾਂ 'ਚ ਜ਼ਿਆਦਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਕੱਲੇ ਬੰਦੇ ਕੋਲ ਪਹੁੰਚਾਂਗੇ, ਇਕੱਲੇ ਨੌਜਵਾਨ ਪਹੁੰਚ। ਕਿਵੇਂ ਦਾ ਲੱਗਦਾ ਜਿਹੜਾ ਮਾਹੌਲ ਆ ਇਸ ਵਾਰ ਸੰਗਰੂਰ ਦੀ ਆਬੋ ਹਵਾ ਕੀ ਕਹਿ ਰਹੀ ਹੈਗੀ? ਬਾਪੂ ਜਿੱਤੂਗਾ ਬਾਈ ਪੱਕਾ, ਬਾਪੂ ਜਿੱਤੂਗਾ, ਸੀਟ ਲੈ ਕੇ ਜਾਊਗਾ। ਬਾਕੀ ਪਾਰਟੀਆਂ ਤਾਂ ਕਰੀ ਕੁਛ ਨਹੀਂ। ਪਹਿਲਾਂ ਅਸੀਂ ਵੀ ਝਾੜੂ ਨਾਲ ਰਹੇ ਹਾਂ, ਕੁਛ ਨਹੀਂ ਕਰਿਆ ਮੀਤ ਹਜ਼ਾਰ ਨੇ ਇੱਥੇ। ਕੋਈ ਕਾਲਜ ਨਹੀਂ ਆਇਆ, ਕੋਈ ਸਟੇਡੀਅਮ ਨਹੀਂ ਆਇਆ ਕੀ ਆ, ਕੁਛ ਨਹੀਂ ਆਇਆ। ਉਹ ਤਾਂ ਕਹਿੰਦੇ ਸੀ ਮੁਹੱਲਾ ਕਲੀਨਿਕ ਬਣਾ ਤੇ ਨੌਜਵਾਨਾਂ ਨੂੰ ਕਹਿੰਦੇ ਨੌਕਰੀਆਂ ਦਿੱਤੀਆਂ। ਕਲੀਨਿਕ ਤਾਂ ਜਿਹੜੇ ਪੁਰਾਣੇ ਮੁਹੱਲਾ ਕਲੀਨਿਕ ਸੀ ਉਹਨਾਂ ਨੂੰ ਪੇਂਟ ਕਰਕੇ ਮੁਹੱਲਾ ਕਲੀਨਿਕ ਬਣਾ ਤੇ ਉਹਨਾਂ ਨੇ ਕੀ ਕੀਤਾ, ਉੱਥੇ 300 ਤੋਂ 400 ਮੁੰਡਾ ਡੇਲੀ ਗੋਲੀਆਂ ਲੈ ਕੇ ਆਂਦਾ ਨਸ਼ੇ ਵਾਲੀਆਂ, ਜੀਭ ਵਾਲੀਆਂ। ਆਹ ਕੰਮ ਕੀਤਾ ਉਹਨਾਂ ਨੇ। ਹਸਪੀਟਲ ਤਾਂ ਕੋਈ ਖੋਲ੍ਹਿਆ ਨਹੀਂ। ਆਪਣਾ ਕੋਈ ਮਰੀਜ਼ ਹੋਵੇ ਇੱਥੋਂ ਕੋਈ ਜਾਂਦਾ ਟੀਕਾ ਲਾ ਕੇ ਕਹਿਣਗੇ ਲੈ ਜਾਓ ਫਿਰੋਜ਼ਪੁਰ, ਲੈ ਜਾਓ ਫਰੀਦਕੋਟ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। 7 ਸਾਲ ਹੋ ਗਏ ਮੀਤੇ ਨੂੰ ਬਰਨਾਲੇ ਦੇ ਵਿੱਚ ਕੀ ਕੀਤਾ, ਕੁਛ ਨਹੀਂ ਕੀਤਾ। ਮਾਨ ਸਾਹਿਬ ਨੂੰ 1.5 ਸਾਲ ਮਿਲਿਆ, 1.5 ਸਾਲ ਦੇ ਵਿੱਚ ਆਪਾਂ ਇੰਨੇ ਕੁ ਕੰਮ ਕਰਤੇ। ਵਾਹਿਗੁਰੂ ਦੀ ਕਿਰਪਾ ਨਾਲ ਆ ਦੇਖ ਲਓ, ਤੁਸੀਂ ਆਪ ਹੀ ਦੇਖਦੇ ਹੁਣ ਕਿੰਨਾ ਰਸ਼ ਹੋਇਆ ਹੋਇਆਗਾ। ਆਉਣ ਵਾਲੇ ਟਾਈਮ ਤੇ ਆਪਾਂ ਨੂੰ 5 ਸਾਲ ਹੋਰ ਮਿਲਦੇ ਆ, ਹੂਮ ਹਮਾ ਕੇ ਕੰਮ ਕਰਾਂਗੇ, ਵਧੀਆ ਤੋਂ ਵਧੀਆ ਵੋਟਾਂ ਪਾਣਗੇ ਲੋਕ। ਤਾਂ ਆਪਾਂ ਪੂਰੀ ਮਿਹਨਤ ਕਰ ਰਹੇ ਆ। ਬਾਕੀ ਉਹ ਮਾਲਕ ਦੀ ਇੱਛਾ, ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ, ਜੋ ਉਹਨਾਂ ਨੇ ਕਰਨਾ ਹੈ ਨਾ। ਸਾਡੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ। ਮਾਨ ਬਾਪੂ ਨੂੰ ਐਤਕੀ ਜਿਤਾਵਾਂਗੇ। ਸਿਮਰਨਜੀਤ ਸਿੰਘ ਮਾਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਂਜੀ ਬਾਈ, ਤੁਸੀਂ ਕੁਝ ਕਹਿ ਰਹੇ ਸੀ। ਇਹ ਪੰਥਕ ਲਹਿਰ ਚੱਲ ਪਈ ਬਾਈ। ਦੇਖੋ ਜਿਵੇਂ ਅੰਮ੍ਰਿਤਪਾਲ ਸਾਹਿਬ ਲੜ ਰਹੇ ਨੇ ਖੰਡੂਰ ਸਾਹਿਬ ਤੋਂ, ਫਰੀਦਕੋਟ ਤੋਂ ਸਰਬਜੀਤ ਲੜ ਰਹੇ ਨੇ, ਇੱਥੋਂ ਮਾਨ ਸਾਹਿਬ ਲੜ ਰਹੇ ਨੇ। ਹੁਣ ਪੰਥਕ ਲਹਿਰ ਚੱਲੂ। ਆਉਣ ਵਾਲੇ ਸਮੇਂ 'ਚ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਬਾਈਕਾਟ ਹੋਣਾ ਬਾਈ ਪੰਜਾਬ 'ਚ। ਜੀ ਬਿਲਕੁਲ। ਤਾਂ ਇਹ ਪੁਰਾਣੇ ਜਥੇਦਾਰ ਨੇ। ਮੋਤੇ ਕਿਵੇਂ ਦਾ ਮਾਹੌਲ ਆ? ਤੁਸੀਂ ਅਕਸਰ ਲੱਖੇ ਦੇ ਨਾਲ ਦੇਖਦੇ ਹੋ ਸਾਨੂੰ, ਮਾਹੌਲ ਕਿਵੇਂ ਆ ਅੱਜ ਤੁਸੀਂ ਇੱਧਰ ਬਰਨਾਲੇ ਵਾਲੀ ਸਾਈਡ ਨੂੰ ਆਏ ਹੋ? ਮਾਹੌਲ ਬਈ ਚਾਰੇ ਸੀਟਾਂ ਦੀ ਪੂਰਾ ਵਧੀਆ। ਖਡੂਰ ਸਾਹਿਬ, ਫਰੀਦਕੋਟ, ਸੰਗਰੂਰ ਤੇ ਬਠਿੰਡਾ, ਚਾਰਾਂ 'ਚ ਜਿਹੜੇ ਜਿੰਨੇ ਨੌਜਵਾਨ ਨੇ ਉਹ ਚਾਰੇ ਸੀਟਾਂ ਪੰਥ ਦੀ ਝੋਲੀ 'ਚ ਪਾ ਕੇ ਦੇਣਗੇ। ਹਾਂਜੀ। ਕੀ ਲੱਗਦਾ ਵੀ ਜਿਵੇਂ ਵਿਰੋਧੀ ਪਾਰਟੀਆਂ ਕਾਫੀ ਕੁਛ ਜਿਹੜਾ ਕਿ ਪ੍ਰਚਾਰ ਰਹੀਆਂ ਨੇ, ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਪਹਿਲਾਂ ਇਹਨਾਂ ਨੂੰ ਜਿਤਾਤਾ ਸੀਗਾ, ਕੁਛ ਵੀ ਨਹੀਂ ਹੋਇਆ, ਕੰਮ ਨਹੀਂ ਹੋਏ ਜਾਂ ਇਹ ਨਹੀਂ ਹੋਇਆ, ਬੜਾ ਕੁਛ ਜਿਹੜਾ ਕਿ ਪ੍ਰਚਾਰਿਆ ਜਾ ਰਿਹਾ ਹੈਗਾ। ਇਹਨਾਂ ਦੇ ਜੀ ਰਾਜ ਸਭਾ ਮੈਂਬਰ ਨੇ, ਉਹ ਰਾਜ ਸਭਾ 'ਚ ਹੀ ਨਹੀਂ ਗਏ। ਇਹ ਆਪਦੀ ਪੀੜੀ ਥੱਲੇ ਸੋਟਾ ਫੇਰਨ। ਸਾਡੇ ਮਾਨ ਸਾਹਿਬ ਨੇ 1.5 ਸਾਲ ਦੇ ਵਿੱਚ ਅਨੇਕਾਂ ਮੁੱਦੇ ਚੱਕੇ। ਭਾਈ ਹਰਦੀਪ ਸਿੰਘ ਨਿੱਜਰ ਦਾ, ਅਵਤਾਰ ਸਿੰਘ ਖੰਡੇਜਾਤ ਦਾ, ਅਨੇਕਾਂ ਮੁੱਦੇ, ਸਿੱਧੂ ਮੂਸੇਵਾਲੇ ਦਾ, ਦੀਪ ਸਿੱਧੂ ਦਾ। ਕੈਂਸਰ ਪੀੜਤਾਂ ਨੂੰ ਇੱਥੇ ਫੰਡ ਪੈਸੇ ਦਿੱਤੇ ਨੇ। ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਆਪਣੀ ਹਾਜ਼ਰੀ ਲੱਗੀ ਹੈਗੀ ਵਿਕਾਸ ਦੇ ਤੌਰ ਤੇ। ਇਹਨਾਂ ਦੇ 7 ਰਾਜ ਸਭਾ ਮੈਂਬਰ ਨੇ। ਕੋਈ ਗਿਆ ਰਾਜ ਸਭਾ 'ਚ? ਹਰਭਜਨ ਸਿੰਘ IPL ਦੇਖੀ ਜਾਂਦਾ। ਰਾਜ ਸਭਾ ਪੈਸਾ ਪੰਜਾਬ ਦਾ, ਨਜ਼ਾਰੇ ਉਹ ਲਈ ਜਾਂਦੇ ਨੇ। ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਬਈ। ਹਾਂਜੀ। ਜਥੇਦਾਰ ਸਾਹਿਬ, ਕਾਫੀ ਲੰਬੇ ਸਮੇਂ ਤੋਂ ਤੁਸੀਂ ਮਾਨ ਸਾਹਿਬ ਦੇ ਨਾਲ ਹੋ। ਇਸ ਵਾਰ ਦੀ ਕਹਿੰਦੇ ਹਵਾ ਬਦਲ ਗਈ ਆ, ਕਹਿੰਦੇ ਇਸ ਵਾਰ ਮਾਨ ਸਾਹਿਬ ਨਹੀਂ ਜਿੱਤਦੇ ਇੱਥੋਂ। ਮਾਨ ਸਾਹਿਬ ਦੇ ਜੀ ਇੰਨਾ ਵਧੀਆ ਕੰਪੀਟੀਸ਼ਨ ਮੁਕਾਬਲੇ ਚੱਲ ਰਹੇ ਨੇ। ਗੁਰੂ ਕਿਰਪਾ ਕਰੂ, ਆਪਾਂ ਰੋਲ ਦੇਂਗੇ ਬਾਈ ਜੀ। ਲੋਕ ਰੋਲ ਦੇਣਗੇ ਆਪਣੇ ਹੁੰਦਾ ਜੀ। ਇਹ ਤੋਂ ਲੋਕ ਕੱਕੇ ਪਏ ਨੇ ਆਪਣੇ ਤੋਂ। ਦੇਖੋ ਵੀ ਜੀ 2-2.5 ਮਹੀਨਿਆਂ ਬਾਅਦ ਆਪਾਂ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ। ਠੀਕ ਹੈ ਜੀ। 2 ਮਹੀਨਿਆਂ 'ਚ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਆਮ ਆਦਮੀ ਪਾਰਟੀ ਦੇ ਕੰਮ ਕੀ ਹੋਏ ਨੇ। ਕਹਿੰਦੇ ਹੁਣ 2 ਸਾਲਾਂ 'ਚ ਕੰਮ ਹੀ ਬਹੁਤ ਹੋ ਗਿਆ। ਅੱਛਾ ਜੀ। 2.5 ਸਾਲ 'ਚ ਜੋ ਕੰਮ ਕਰਾਏ ਨੇ ਵੀ ਗਿਣਿਆ ਦੇ ਕੀ ਕੰਮ ਕਰਾਤੇ? ਕਹਿੰਦੇ ਅਸੀਂ ਬਿਜਲੀ ਮੁਫਤ ਦਿੱਤੀ, ਪਾਣੀ ਲਿਆਤਾ। ਕਹਿੰਦੇ ਹੋਰ ਕੀ ਕਰੀਏ, ਕਹਿੰਦੇ ਜੱਟਾਂ ਦੇ ਲਈ ਇੰਨੇ ਹੀ ਬਹੁਤ ਹੁੰਦਾ। 20,000 ਰੁਪਏ ਪਾਤਾ, ਬੀਬੀਆਂ ਦਾ ਵਾਅਦਾ ਕੀਤਾ ਇਹਨਾਂ ਨੇ। 1000 ਰੁਪਏ ਪਾਤਾ, ਬੀਬੀਆਂ ਜਾ ਕੇ ਪਿੱਟਦੀਆਂ ਨੇ। ਰਾਸ਼ਨ ਕਾਰਡ ਜੀ ਬਣੀ ਕਣਕ ਆਉਂਦੀ ਵੀਰ ਜੀ, ਸੈਂਟਰ ਸਰਕਾਰ ਦੀ ਸੀ। ਰਾਸ਼ਨ ਕਾਰਡ ਕਟਾ ਦੇ ਵੀਰ ਜੀ ਇਹਨਾਂ ਨੇ। ਜਦੋਂ ਪੈਨਸ਼ਨ ਸੀ ਜੀ, ਉਹ ਪੈਨਸ਼ਨ ਕੱਟਦੀਆਂ ਜੀ। ਲੋਕ ਤਾਂ ਤਰ੍ਹਾਂ ਕਰ ਰਹੇ, ਬਹੁਤ ਔਖੇ ਨੇ ਜੀ। ਮਾਨ ਸਾਹਿਬ ਨੇ 3 ਹਸਪੀਟਲ ਲੈ ਕੇ ਆਏ ਜੀ, ਬਰਨਾਲਾ, ਸੰਗਰੂਰ ਤੇ ਮਲੇਰਕੋਟਲੇ ਲਈ। ਜੋ ਬਿਜਲੀ ਤਾਰਾਂ ਪਈਆਂ ਹੋਈਆਂ ਨੇ ਜੀ, ਅੰਡਰਗਰਾਊਂਡ ਲਈ 351 ਕਰੋੜ ਰੁਪਏ ਇਹ ਆ ਚੁੱਕਿਆ ਜੀ। 2025 ਦਸੰਬਰ ਤੱਕ ਇਹ ਸਾਰੇ ਅੰਡਰਗਰਾਊਂਡ ਹੋ ਜਾਣਗੀਆਂ ਜੀ। ਮਾਨ ਸਾਹਿਬ ਜਿੰਨਾ ਟਾਈਮ ਮਿਲਿਆ ਸੀ ਜੀ, ਉਹ ਤੋਂ ਵੱਧ ਕੰਮ ਕਰ ਰਹੇ ਨੇ ਜੀ। ਬਿਲਕੁਲ ਬਾਈ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਪਹਿਲਾਂ ਤਾਂ ਇਹ ਦੱਸ ਦਿਓ। ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਸਿਮਰਜੀਤ ਮਾਨ ਨਾਲ ਵੀਰੇ। ਸਿਮਰਜੀਤ ਸਿੰਘ ਮਾਨ ਨਾਲ। ਹਾਂਜੀ ਹਾਂਜੀ। ਕੀ ਲੱਗਦਾ ਵੀ ਇੱਥੋਂ ਦੀ ਜਿਹੜੀ ਮਾਹੌਲ ਆ, ਹਵਾ ਜਿਹੜੀ ਕਿ ਬਦਲੀ ਹੈਗੀ ਕੁਛ? ਹਾਂਜੀ ਪੂਰੀ ਫੁੱਲ ਵੀਰੇ। ਕਿਉਂਕਿ ਅਸੀਂ ਇਕੱਠ ਦੇਖਦੇ ਹਾਂ, ਖਹਿਰਾ ਸਾਹਿਬ ਦੇ ਨਾਲ ਵੀ ਉਨਾ ਹੀ ਹੁੰਦਾ, ਮੀਤ ਹਜ਼ਾਰ ਦੇ ਨਾਲ ਵੀ ਉਨਾ ਹੀ ਹੁੰਦਾ, ਹਰ ਇੱਕ ਦੇ ਨਾਲ ਉਨਾ ਹੀ ਹੁੰਦਾ। ਹਾਂਜੀ, ਪਰ ਵੀਰੇ ਇੱਧਰ ਸਪੋਰਟ ਥੋੜੀ ਵੱਧ ਹੈਗੀ ਇਸ ਵਾਰ, ਕਿਉਂ ਨਵਾਂ ਯੂਥ ਬਹੁਤ ਹੈ ਇਸ ਵਾਰ ਇੱਧਰ। ਸਰਪੰਚ ਸਾਹਿਬ, ਇਹ ਮਾਹੌਲ ਜੋ ਬਦਲਿਆ, ਨੌਜਵਾਨਾਂ ਦੀ ਜੋ ਰਾਜਨੀਤੀ ਦੇ ਵਿੱਚ ਪੈਰ ਧਰਿਆ ਨੌਜਵਾਨਾਂ ਨੇ, ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਇਹ ਮਾਹੌਲ ਦਾ ਜੀ ਸਾਰੇ ਬੱਚੇ ਦੇ ਵਿੱਚ ਛਾਇਆ ਪਿਆ ਹੈ
ਕਿ ਇਹਨਾਂ ਲੋਕਾਂ ਨੇ ਲੁੱਟਿਆ, ਲਾਰੇ ਲਾਇਆ, ਨਾਅਰੇ ਲਾਇਆ। ਸਿਮਰਜੀਤ ਮਾਨ ਇੱਕੋ ਹੀ ਬੰਦਾ ਹੈ ਕੌਮ ਦਾ ਜਿਹੜਾ ਨੱਕ ਦੀ ਸੇਧ ਨਾਲ ਹੀ ਚੱਲ ਰਿਹਾ ਹੈ। ਹਰੇਕ ਕੌਮ ਦੀ ਗੱਲ ਕਰਦਾ, ਚਿੱਟੇ ਤੇ ਗੱਲ ਕਰਦਾ, ਪਾਣੀਆਂ ਤੇ ਗੱਲ ਕਰਦਾ। ਇਹ ਜਿਹੜੀ ਹਵਾ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਸਰਕਾਰਾਂ ਨੇ ਅੰਦਰ ਦਿੱਤਾ ਹੈ। ਕਿਉਂ ਦਿੱਤਾ? ਜਿਹੜਾ ਸ਼ਰੇਆਮ ਚਿੱਟਾ ਚੱਲ ਰਿਹਾ ਹੈ, ਧੜਾ ਧੜ ਚਿੱਟੇ ਨਾਲ ਨੌਜਵਾਨੀ ਮਰ ਰਹੀ ਹੈ। ਚਿੱਟੇ ਦਾ ਮੁੱਦਾ ਹੀ ਖਤਮ ਹੈ ਸਰਕਾਰਾਂ ਲਵੇ। ਕੀ ਚਿੱਟਾ ਖਤਮ ਹੋ ਗਿਆ? ਸਾਡੀ ਜਵਾਨੀ ਰੋਲਤੀ, ਸਾਡੀ ਕਿਸਾਨੀ ਰੋਲਤੀ, ਸਾਨੂੰ ਨਵੇਂ ਬਿੱਲ ਲਾਤੇ ਸਰਕਾਰਾਂ ਨੇ। ਇੱਕੋ ਕੌਮ ਦਾ ਯੋਧਾ ਹੈ ਸਿਮਰਨਜੀਤ ਮਾਨ। ਇਹ ਹਵਾ ਨੂੰ ਰੋਕ ਨਹੀਂ ਸਕਦੇ। ਭਾਈ ਅੰਮ੍ਰਿਤਪਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਲੱਖਾ ਸਿੰਘ ਸਧਾਣਾ ਫਰੀਦਕੋਟ ਤੇ ਸਰਬਜੀਤ ਸਿੰਘ ਖਾਲਸਾ ਇਹ ਚੜ੍ਹਦੀ ਕਲਾ 'ਚ ਹੈ। ਲੋਕਾਂ ਨੂੰ ਪਤਾ ਲੱਗ ਗਿਆ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਭਾਨੇ ਸਿੱਧੂ ਵਰਗੇ ਜਾਗਦੀ ਜ਼ਮੀਰ ਵਾਲੇ ਨੌਜਵਾਨਾਂ ਨੇ ਨੌਜਵਾਨਾਂ ਦੇ ਵਿੱਚ ਇੱਕ ਰੂਹ ਫੂਕ ਦਿੱਤੀ ਹੈ। ਹੁਣ ਇਹ ਹਵਾ ਨਹੀਂ ਰੁਕੇਗੀ, ਨਹੀਂ ਰੁਕੇਗੀ, ਨਹੀਂ ਰੁਕੇਗੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ। ਇੱਧਰਲੇ ਪਾਸਿਓਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਤਸਵੀਰਾਂ ਨੇ ਬਹੁਤ ਕੁਝ ਜਿਹੜਾ ਕਿ ਬਿਆਨ ਕਰਦੀਆਂ ਨੇ। ਮਾਤਾ ਕਿਵੇਂ ਦਾ ਮਾਹੌਲ ਆ? ਬਾਈ ਖਾਲਸਾ ਬਾਈ ਫਤਿਹ, ਕਿਵੇਂ ਦਾ ਮਾਹੌਲ ਆ ਇੱਥੋਂ ਦਾ ਜੋ ਸੰਗਰੂਰ ਹਲਕੇ ਦਾ ਗਾ? ਬਹੁਤ ਵਧੀਆ ਹੈ ਬੱਚੀ, ਸਾਨੂੰ ਬਹੁਤ ਉਮੀਦ ਆ ਗਈ, ਮਤਲਬ ਕਿ ਸਾਡੇ ਸਿਮਰਜੀਤ ਮਾਨ ਜੀ ਬਹੁਤ ਵਧੀਆ ਵੋਟ ਲੈ ਕੇ ਜਿੱਤਣਗੇ। ਅਸੀਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਵੀ ਕਰਦੇ ਆਂਗੇ, ਬਹੁਤ ਵਧੀਆ ਹੰਗਾਰਾ ਮਿਲਦਾ ਗਾ ਸਾਨੂੰ। ਜਿਹੜੇ ਝਾੜੂ ਵਾਲੇ ਕਹਿੰਦੇ ਅਸੀਂ ਬੜੇ ਕੰਮ ਕਰੇ ਨੇ, ਕਹਿੰਦੇ 2 ਸਾਲਾਂ ਦੇ ਵਿੱਚ, ਕਹਿੰਦੇ ਕਿ ਤੁਸੀਂ ਸਾਨੂੰ ਇੱਕ ਮੌਕਾ ਹੋਰ ਦੇ ਦਿਓ, 13 ਜਿੱਤ ਕੇ ਭੇਜ ਦਿਓ, 13 ਹੱਥ ਹੋਰ ਦੇ ਦਿਓ, ਭਗਵੰਤ ਮਾਨ ਮੰਗਦਾ। ਨਹੀਂ ਜੀ, ਉਹਨਾਂ ਨੂੰ ਕੁਝ ਨਹੀਂ ਮਿਲਣਾ ਚਾਹੀਦਾ। ਕੀ ਕੀਤਾ ਗਾ ਉਹਨਾਂ ਨੇ ਕਿਸੇ ਵਾਸਤੇ? ਬੱਚੇ ਬੇਰੁਜ਼ਗਾਰ ਫਿਰਦੇ ਆਗੇ, ਗਰੀਬਾਂ ਦੇ ਬੱਚੇ ਸਕਾਲਰਸ਼ਿਪ ਉਹ ਰੋਕੀ ਬੈਠੇ ਆਗੇ, ਜਿਹੜੇ ਕਿ ਮਾਂ-ਬਾਪ ਪਤਾ ਨਹੀਂ ਕਿਵੇਂ ਕਰਕੇ ਉਹਨਾਂ ਦੀਆਂ ਫੀਸਾਂ ਭਰਦੇ ਆਗੇ, ਕੁਝ ਨਹੀਂ ਸੋਚ ਰਹੇ ਬੱਚਿਆਂ ਦੇ ਭਵਿੱਖ ਬਾਰੇ, ਪਰ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਹੁਣ। ਹਾਂਜੀ, ਬਾਕੀ ਸਾਡੇ ਨੌਜਵਾਨ ਨੂੰ ਇਹੀ ਗੁੱਸਾ ਜ਼ਿਆਦੇ ਆ। ਅਸੀਂ ਕੋਈ ਕੰਮ ਨਹੀਂ ਲੈਣਾ ਇਹਨਾਂ ਤੋਂ। ਸਾਨੂੰ ਤਾਂ ਸਿਰਫ ਇਹ ਸਾਡੇ ਨੌਜਵਾਨੀਆਂ ਜਿਹੜੀ ਇਹਨਾਂ ਜੇਲ੍ਹਾਂ ਸਿੱਟੀ ਆ, ਸਾਨੂੰ ਇਹਦਾ ਸਭ ਤੋਂ ਵੱਡਾ ਦੁੱਖ ਆ। ਅਸੀਂ ਨਹੀਂ ਚਾਹੁੰਦੇ ਇਹਨਾਂ ਨੂੰ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਜੋ ਕੁਝ ਬਿਆਨ ਆ ਉਹ ਸਾਹਮਣੇ ਆ, ਜੋ ਕੁਝ ਹੋ ਰਿਹਾ। ਤਾਂ ਅਸੀਂ ਇਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਹੋਰ ਵੀ ਸਾਂਝੀਆਂ ਕਰਾਂਗੇ। ਅਸੀਂ ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਜੋ ਰੋਡ ਸ਼ੋਅ ਦੀਆਂ ਤਸਵੀਰਾਂ ਹੋਣੀਆਂ ਉਹ ਵੀ ਸਾਂਝੀਆਂ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਰਨਾਲਾ ਦੀਆਂ ਨੇ, ਜਿੱਥੇ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਕਾਫਲਾ ਜਿਹੜਾ ਕਿ ਚੱਲ ਰਿਹਾ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਹੜੇ ਵੱਧ ਚੜ ਕੇ ਇਸ ਕਾਫਲੇ ਦੇ ਵਿੱਚ ਹਿੱਸਾ ਪਾ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਲੱਗਦਾ ਇਸ ਵਾਰ ਦੀ ਹਵਾ ਕੀ ਕਹਿੰਦੀ ਆ? ਹਵਾ ਕੀ ਕਹਿੰਦੀ ਆ ਇਸ ਵਾਰ ਦੀ? ਹਵਾ ਤਾਂ ਕਿਤੇ ਮਾਨ ਨੂੰ ਵੋਟ ਵਧੀਆ ਗਈ, ਜਿੱਤ ਜਾਣਾ ਪੂਰਾ। ਝਾੜੂ ਵਾਲੇ ਕਹਿੰਦੇ ਅਸੀਂ ਜਿੱਤਾਂਗੇ, ਇਹ ਜਿੱਤੂਗਾ, ਮਾਨ ਜਿੱਤੂ ਮਾਨ। ਅਸੀਂ ਲਗਾਤਾਰ ਇਹ ਕਵਰੇਜ ਕਰ ਰਹੇ ਹਾਂ ਤੁਹਾਡੇ ਨਾਲ, ਜਿਹੜੀਆਂ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਝਾੜੂ ਵਾਲੇ ਕਹਿੰਦੇ ਮਾਨ ਨਹੀਂ ਜਿੱਤਣਾ, ਅਸੀਂ ਜਿੱਤਾਂਗੇ। ਬਾਈ ਜੀ ਇਹ ਤਾਂ ਪੰਥ ਦੀ ਲੜਾਈ ਆ, ਪੰਥ ਕਿਤੇ ਵੀ ਹਾਰਦਾ ਹੀ ਨਹੀਂ ਹੁੰਦਾ। ਇਹ ਤਾਂ ਛੋਟੀਆਂ ਸੋਚ ਦੀਆਂ ਗੱਲਾਂ ਕਰਦੇ ਨੇ, ਦਿੱਲੀ ਦੇ ਦਲਾਲ ਨੇ, ਇਹ ਸਿੱਖਾਂ ਦੇ ਕਿਤੇ ਹੋਈ ਨਹੀਂ। ਨੀਤ ਯਾਰ ਦਾ ਘਰ ਇੱਥੇ ਸਾਹਮਣੇ ਹੀ ਆ, ਕੀ ਕਹਿਣਾ ਚਾਹੋਗੇ? ਬਾਈ ਇੱਥੇ ਕੁੱਟ ਪਈ ਆ ਅਧਿਆਪਕਾਂ ਦੇ, ਕੀ ਕਹਿਣਾ ਚਾਹੁੰਦਾ? ਇੱਥੇ ਇਹਦੇ ਨਾਲ ਦੁਕਾਨਾਂ ਨੇ ਪਰਚੂਣ ਦੀਆਂ, ਉੱਥੇ ਹੀ ਚਿੱਟਾ ਮਿਲਦਾ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਨਸ਼ਾ ਇੱਥੋਂ ਹੀ ਮਿਲਦਾ। ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਇਹ ਕਾਫਲਾ ਲੰਬਾ ਅੱਗੇ ਨੂੰ ਵਧ ਰਿਹਾ, ਚੱਲ ਰਹੇ ਹੋ। 120% ਸਰਦਾਰ ਸਿਮਰਜੀਤ ਮਾਨ ਸਾਹਿਬ ਦੀ ਜਿੱਤ ਪ੍ਰਾਪਤ ਹੈ ਜੀ। ਗਰਾਊਂਡ ਪੱਧਰ ਦੇ ਲੋਕ ਨੇ ਜਿਹੜੇ, ਉਹਨਾਂ ਨੇ ਮਨ ਬਣਾ ਲਿਆ ਵੀ ਸਰਦਾਰ ਮਾਨ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਕਿਉਂਕਿ ਜਿਹੜੀਆਂ 70 ਸਾਲ ਤੋਂ ਪਹਿਲਾਂ ਵੀ ਲੋਕ ਅੱਕੇ ਪਏ ਨੇ, ਜਿਹੜੀਆਂ ਨਵੀਆਂ ਆਈ ਸੀਗੇ ਇਹਦਾ 2 ਸਾਲ ਤੋਂ ਇੰਨਾ ਅੱਕ ਗਏ, ਉਹਨਾਂ 70 ਸਾਲ ਤੋਂ ਅੱਕੇ। ਬਿਲਕੁਲ। ਤਾਂ ਅਸੀਂ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕੱਲੇ ਤਾਂ ਇਹ ਤਸਵੀਰਾਂ ਨੇ, ਇਹ ਤਸਵੀਰਾਂ ਨੇ। ਤਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਤੁਹਾਨੂੰ ਦੇਖ ਰਹੇ ਹੋਣੇ ਆ, ਮੁੱਛਾਂ ਨੂੰ ਤਾ ਦਿੰਦੇ। ਤਾਂ ਇੱਥੇ ਸਨਮਾਨ ਤਾਂ ਜਿਹੜਾ ਉਹ ਵੀ ਕੀਤਾ ਜਾਣਾ ਇਹਨਾਂ ਦਾ, ਪਿੱਛੇ ਤੋਂ ਜਿਹੜਾ ਕਿ ਸਨਮਾਨ ਤਾਂ ਉਹ ਕਰ ਰਹੇ ਨੇ ਲੋਕ। ਤਾਂ ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸੇ ਦੀ
ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਕਿ ਸਵਾਗਤ ਕੀਤਾ ਜਾ ਰਿਹਾ ਸਰਦਾਰ ਸਿਮਰਜੀਤ ਸਿੰਘ ਮਾਨ ਦਾ। ਮਾਨ ਸਾਹਿਬ ਅੱਜ ਵੱਡੇ ਕਾਫਲੇ ਦੇ ਨਾਲ ਫੇਰ ਚੱਲੇ ਹੋ, ਫੇਰ ਅੱਜ ਮੁੱਛਾਂ ਨੂੰ ਤਾ ਦਿੱਤਾ। ਤੁਹਾਡੀ ਮੁੱਛ ਮੇਥੋਂ ਬਹੁਤ ਵੱਡੀ ਹੈ ਸਾਹਿਬ ਜੀ। ਕਿਵੇਂ ਦਾ ਕੀ ਲੱਗਦਾ ਹੈ ਮਾਹੌਲ ਕੀ ਕਹਿੰਦਾ? ਦੇਖੋ ਮੇਰੇ ਸ਼ਹਿਰ ਹਰੇ ਭਰੇ ਹੋਣੇ ਚਾਹੀਦੇ ਹੈ। ਨਵਾਂ ਹਸਪੀਟਲ ਆ ਰਿਹਾ 56 ਕਰੋੜ ਦਾ, ਜਿਹਦੇ ਨਾਲ ਸਾਰੇ ਰਾਜਸਥਾਨ, ਹਰਿਆਣੇ, ਹਿਮਾਚਲ, ਮਾਝੇ ਦੇ, JNK ਦੇ ਸਾਰੇ ਮਰੀਜ਼ ਇੱਥੇ ਆਉਣਗੇ। ਇੱਥੇ ਹੋਟਲ ਬਣਨੇ ਹੈ, ਵੱਡਾ ਸ਼ਹਿਰ, ਦੁਕਾਨਾਂ ਹੋ ਜਾਣੀਆਂ, ਟ੍ਰੇਡ ਦਾ ਸੈਂਟਰ ਬਣ ਜਾਣਾ ਤੇ ਕਿਸੇ ਦੇ ਉੱਤੇ ਇਨਕਮ ਟੈਕਸ ਦੀ ਰੇਟ ਨਹੀਂ ਮੈਂ ਵੱਜਣ ਦੇਣੀ। ਇਸ ਵਾਰ ਨੌਜਵਾਨੀ ਦਾ ਬੜਾ ਹੜਾ, ਕਹਿੰਦੇ ਸਰਦਾਰ ਸਾਹਿਬ ਨੂੰ ਹੀ ਜਿਤਾਉਣਾ, ਜਿੱਥੋਂ ਵੀ ਜਿਤਾਉਣਾ ਹੈਗਾ। ਬਹੁਤ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹੈ। ਮੰਤਰੀ ਸਾਹਿਬ ਦੇ ਘਰ ਮੂਰ ਦੀ ਲੰਘ ਰਹੇ ਹੋ, ਮੀਤ ਹੈਰ ਦੇ ਘਰ ਮੂਰ ਦੀ ਲੰਘ ਰਹੇ ਹੋ। ਇੱਧਰ ਸਾਹਮਣੇ ਮੀਤ ਹੈਰ ਦਾ ਘਰ ਆ ਜੀ। ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦਾ ਹੁੰਦਾ, ਬੜੀ ਚੰਗਾ ਆਪਣਾ ਕੰਮ ਕਰੇ, ਲੋਕਾਂ ਦਾ ਸਵਾਰੇ, ਲੋਕਾਂ ਦੀ ਇਮਦਾਦ ਕਰੇ, ਪਰ ਮੇਰੇ ਖਿਲਾਫ ਸ਼ਿਕਾਇਤਾਂ ਨਾ ਕਰਿਆ ਕਰੇ। ਇਸ ਵਾਰ ਦੀ ਆਬੋ ਹਵਾ ਬਦਲ ਚੁੱਕੀ ਆ। ਪੰਜਾਬ ਕਹਿੰਦੇ ਪੰਥ ਦੀ ਲੜਾਈ ਲੜ ਰਿਹਾ। ਹਾਂ ਬਿਲਕੁਲ ਪੰਥ ਚੱਲ ਰਿਹਾ। ਹੁਣ ਖੰਡੂਰ ਸਾਹਿਬ ਵਾਲੀ ਸੀਟ ਨੂੰ ਲੈ ਕੇ ਕੀ ਕਹੋਗੇ? ਉਹ ਤਾਂ ਆਪਾਂ ਜਿੱਤਾਂਗੇ। ਹਾਂ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਸਰਦਾਰ ਸਾਹਿਬ ਦੇ ਨਾਲ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ। ਤਾਂ ਲਗਾਤਾਰ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਿੱਛੇ ਲੰਬਾ ਕਾਫਲਾ ਜਿਹੜਾ ਕਿ ਰੋਡ ਸ਼ੋਅ ਦਾ ਕਾਫਲਾ ਚੱਲ ਰਿਹਾ ਹੈਗਾ, ਜਿੱਥੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਭਰਮਾ ਜਿਹੜਾ ਕਿ ਹੰਗਾਰਾ ਮਿਲ ਰਿਹਾ ਸਰਦਾਰ ਸਾਹਿਬ ਨੂੰ। ਤਾਂ ਲਗਾਤਾਰ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਜਿਹੜੇ ਜਕਾਰੇ, ਇਹ ਜਿਹੜੇ ਨਾਰੇ ਲੱਗ ਰਹੇ ਨੇ, ਆਪਾਂ ਇਹ ਗੱਡੀ 'ਚ ਚੜ੍ਹ ਜਾਈਏ ਨਾ, ਕਾਫਲਾ ਦਿਖਾ ਦਈਏ ਸਾਰਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੇ ਕਿ ਕਾਫਲੇ ਨੇ ਉਹ ਅੱਗੇ ਵਧ ਰਹੇ ਨੇ, ਅੱਗੇ ਵੱਲ ਜਾਂਦੇ ਕਾਫਲਿਆਂ ਦੀਆਂ ਤਸਵੀਰਾਂ ਨੇ। ਤਾਂ ਇਹਨਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਬਹੁਤ ਕੁਝ ਸਾਂਝਾ ਕਰਨਾ। ਅੱਜ ਜੋ ਭਰਮਾ ਹੰਗਾਰਾ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਮਿਲ ਰਿਹਾ ਹੈ, ਉਸ ਹੰਗਾਰੇ ਦੇ ਤਹਿਤ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਥੋੜੀ ਸਾਈਡ ਤੇ ਕਰ ਲੈ ਗੱਡੀ, ਕਹਿੰਦੇ ਇੱਧਰ ਬਾਈ, ਥੱਲੇ ਵੀ ਲਾਈਵ ਚੱਲੀ ਜਾਂਦਾ। ਤਾਂ ਲਗਾਤਾਰ ਇਹ ਕਾਫਲਾ ਅੱਗੇ ਵੱਲ ਵਧਦਾ ਨਜ਼ਰ ਆ ਰਿਹਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੇ ਕਰ ਰਹੇ ਹਾਂ। ਚਲੋ ਜੀ ਚਲੋ। ਕਹਿੰਦੇ ਮਾਨ ਸਾਹਿਬ ਕਹਿੰਦੇ ਗਰਮੀ ਬਹੁਤ ਆ, ਕਹਿੰਦੇ ਗਰਮੀ ਦੇ ਵਿੱਚ ਕਿੱਦਾਂ ਦਾ ਰੂਟ ਪਲਾਨ ਰਹਿੰਦੇ ਨੇ ਤੁਹਾਡੇ? ਇਹ ਜਿਹੜੀ ਲੂ ਹੈ ਨਾ, ਇਹ ਬੰਦੇ ਨੂੰ ਤਕੜਾ ਕਰ ਦਿੰਦੀ ਹੈ ਜੀ, ਤੇ ਸਾਡਾ ਪਰਿਵਾਰ ਭਾੜ ਜਾਂਦਾ ਹੁੰਦਾ ਗਰਮੀਆਂ 'ਚ, ਪਰ ਮਈ ਜੂਨ ਦੀ ਲੂ ਨੂੰ ਹੰਢਾ ਕੇ ਜਾਂਦਾ। ਇਹ ਮੈਨੂੰ ਤਕੜਾ ਕਰ ਰਹੀ ਹੈ ਲੂ। ਅੱਜ ਮੁਕਾਬਲਾ ਕਿਸ ਨਾਲ ਮੰਨਦੇ ਹੋ? ਜਿਹੜੇ ਕਾਫਲੇ ਨੂੰ ਦੇਖ ਕੇ ਹੌਸਲਾ ਹੋਇਆ, ਕਹਿੰਦੇ 5 ਸਾਲ ਉਮਰ ਵਧ ਜਾਂਦੀ ਹੈ ਸਾਹਿਬ ਦੀ ਜਦੋਂ ਨੌਜਵਾਨਾਂ ਦੇ ਹੜ ਨੂੰ ਦੇਖਦੇ ਹੋ। ਮੈਂ ਨਹੀਂ ਵਧਾਉਣਾ ਚਾਹੁੰਦਾ। ਜਿਹੜਾ ਸ਼ੇਰ ਹੁੰਦਾ ਉਹ ਮਰ ਜਾਂਦਾ ਪਰ ਉਹ ਬੁੱਢਾ ਨਹੀਂ ਹੁੰਦਾ। ਬਿਲਕੁਲ। ਤਾਂ ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਥੱਲੇ ਆ ਜਾ।
ਤਾਂ ਤੁਸੀਂ ਦੇਖੋ ਕਿ ਜਿਹੜਾ ਇਹ ਹਾੜਾ ਨੌਜਵਾਨਾਂ ਦਾ ਇਹ ਆਇਆ ਹੋਇਆ ਇੱਥੇ, ਤਾਂ ਲਗਾਤਾਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਨੌਜਵਾਨ ਨੇ, ਜੋ ਸੰਗਤ ਆ ਉਹ ਸਵਾਗਤ ਕਰ ਰਹੀ ਆ। ਗਗਨ, ਲਗਾਤਾਰ ਨਾਲੋਂ ਕਿਵੇਂ ਦਾ ਮਾਹੌਲ ਆ, ਕੀ ਰਿਸਪੌਂਸ ਆ ਲੋਕਾਂ ਦਾ? ਬਿਲਕੁਲ। ਸੋ ਜਿਸ ਤਰ੍ਹਾਂ ਦੇ ਨਾਲ ਆਪਾਂ ਐਜ਼ ਮੀਡੀਆ ਇਸ ਸਾਰੇ ਚੀਜ਼ ਨੂੰ ਦੇਖ ਰਹੇ ਹਾਂ ਤੇ ਜ਼ਰੂਰ ਹੈ ਕਿ 3 ਸੀਟਾਂ ਦੇ ਸਮੀਕਰਨ ਬਦਲੇ ਨੇ। ਬੇਸ਼ੱਕ ਉਹ ਖਡੂਰ ਸਾਹਿਬ ਹੋਵੇ, ਸੰਗਰੂਰ ਹੋਵੇ ਜਾਂ ਫਰੀਦਕੋਟ ਸੀਟ ਦੀ ਗੱਲ ਕਰੀਏ, 3 ਸੀਟਾਂ ਦੇ ਸਮੀਕਰਨ ਪਿਛਲੇ ਕੁਝ ਦਿਨਾਂ 'ਚ ਬਦਲੇ ਨੇ। ਹਾਲਾਂਕਿ ਸੰਗਰੂਰ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਸੰਗਰੂਰ ਦੇ ਸਮੀਕਰਨ ਸਰਕਾਰ ਦੇ ਖਿਲਾਫ ਜਾ ਸਕਦੇ ਨੇ। ਸੋ ਬੀਤੇ ਦਿਨ ਇੱਕ ਸਰਵੇ ਵੀ ਜਿਹੜਾ ਉਹ ਆਇਆ ਹੈ, ਉਸ ਸਰਵੇ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਸੰਗਰੂਰ ਸੀਟ ਹੈ ਸਰਕਾਰ ਲਈ ਜਿੱਤਣੀ ਬਹੁਤ ਔਖੀ ਹੋ ਚੁੱਕੀ ਹੈ। ਸੋ ਉਹ ਚੀਜ਼ ਮੈਨੂੰ ਲੱਗਦਾ ਕਿ ਅੱਜ ਆਪਾਂ ਇਸ ਕਾਫਲੇ ਤੋਂ ਮਹਿਸੂਸ ਕਰ ਸਕਦੇ ਹਾਂ। ਸਰਕਾਰ ਕਹਿੰਦੀ ਕਿ ਸਾਡੀ ਰਾਜਧਾਨੀ ਆ, ਸਾਡਾ ਕਿਲ੍ਹਾ ਗਾ, ਕਹਿੰਦੇ ਅਸੀਂ ਮੁੜ ਤੋਂ ਸਰਜੀਤ ਕੀਤਾ ਕਿਲ੍ਹਾ, ਕਹਿੰਦੇ 3 ਮਹੀਨਿਆਂ ਦੇ ਵਿੱਚ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕੀ ਕੰਮ ਹੋਏ ਨੇ। ਪਰ ਇੱਥੇ ਇਹ ਵੀ ਆ ਕਿ ਜਦੋਂ ਤੁਸੀਂ ਕਿਸੇ ਹਲਕੇ ਦੇ ਵਿੱਚ ਕੰਮ ਕਰ ਰਹੇ ਹੋਵੋ, ਜਦੋਂ ਕਿਸੇ ਹਲਕੇ 'ਚ ਵਿਚਰ ਰਹੇ ਹੋਵੋ, ਤੁਹਾਨੂੰ ਉੱਥੋਂ ਮੰਤਰੀ ਉਤਾਰਨਾ ਪੈ ਜਾਵੇ ਤਾਂ ਇੱਥੋਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੱਕ ਮੌਜੂਦਾ ਮੰਤਰੀ ਤੁਸੀਂ ਮੈਦਾਨ ਦੇ ਵਿੱਚ ਉਤਾਰ ਰਹੇ ਹੋ। ਇੱਥੋਂ ਇਹ ਸਾਫ਼ ਹੈ ਕਿ ਤੁਹਾਨੂੰ ਮੁਕਾਬਲਾ ਫਸਵਾ ਨਜ਼ਰ ਆ ਰਿਹਾ। ਨਹੀਂ ਤਾਂ ਤੁਸੀਂ ਪਿਛਲੀ ਵਾਰ ਜਿਵੇਂ ਗੁਰਮੇਲ ਘਰਾਚੋ ਹੋਣਾ ਨੂੰ ਉਤਾਰਿਆ ਗਿਆ, ਉਸ ਤਰ੍ਹਾਂ ਦੇ ਨਾਲ ਤੁਸੀਂ ਕੋਈ ਕੈਂਡੀਡੇਟ ਦੇ ਸਕਦੇ ਸੀ। ਜਦੋਂ ਤੁਹਾਨੂੰ ਪਤਾ ਹੈ ਕਿ ਮੁਕਾਬਲਾ ਫਸਵਾ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਕੋਈ ਵੱਡਾ ਚਿਹਰਾ ਜਿਹੜਾ ਤਾਰਨ ਦੀ ਕੋਸ਼ਿਸ਼ ਜ਼ਰੂਰ ਕਰੋਗੇ। ਸੋ ਉਸੇ ਤਰਜ਼ ਦੇ ਉੱਤੇ ਮੰਨ ਸਕਦੇ ਹਾਂ ਕਿ ਇੱਥੇ ਮੁਕਾਬਲਾ ਸਰਕਾਰ ਵੀ ਕਿਤੇ ਨਾ ਕਿਤੇ ਮੰਨ ਚੁੱਕੀ ਹੈ ਕਿ ਮੁਕਾਬਲਾ ਫਸਵਾ ਹੋ ਚੁੱਕਿਆ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਇਹ ਸਾਡੇ ਨਾਲ ਸਾਡੇ ਸਹਿਯੋਗੀ ਪੱਤਰਕਾਰ ਸੀਗੇ ਜਿਹੜੇ ਲਗਾਤਾਰ ਇਸ ਮੁਹਿੰਮ ਨੂੰ ਕਵਰ ਕਰ ਰਹੇ ਨੇ, ਇਸ ਕਾਫਲੇ ਨੂੰ ਕਵਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਕਵਰ ਕਰ ਰਹੇ ਨੇ। ਤਾਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਹਰ ਇੱਕ ਤੋਂ ਪੁੱਛਾਂਗੇ, ਹਰ ਇੱਕ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦੀ ਆਬੋ ਹਵਾ ਕੀ ਕਹਿੰਦੀ ਆ। ਇਹ ਦੇਖੋ, ਇਹ ਜਨੂਨ ਆ, ਇਹ ਲੋਕਾਂ ਦਾ ਜਨੂਨ ਆ। ਅਸੀਂ ਤੁਹਾਨੂੰ ਇਹ ਤਸਵੀਰਾਂ ਆ ਰਹੇ ਹਾਂ ਜਿਸ ਤਰ੍ਹਾਂ 2000 ਇੱਕ ਹਵਾ ਚੱਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਬਦਲਾਅ ਚੱਲਿਆ, ਤਾਂ ਉਸੇ ਤਰ੍ਹਾਂ ਹੀ ਇਸ ਆਧਾਰ ਤੇ ਇਸ ਵਾਰ ਹਲਕਿਆਂ ਦੇ ਵਿੱਚ ਚਰਚਾ ਗਈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਤਾਵਾਂਗੇ ਜਿਹੜੇ ਲੋਕ ਹਮੇਸ਼ਾ ਹੀ ਪੰਥ ਦੀ ਗੱਲ ਕਰਦੇ ਨੇ, ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦੇ ਨੇ। ਤਾਂ ਇਸ ਵਾਰ ਦੀ ਜਿਹੜੀ ਇਹ ਸੀਟ ਆ, ਅਸੀਂ ਤੁਹਾਨੂੰ ਸੰਗਰੂਰ ਹਲਕੇ ਤੋਂ ਜਿਹੜੀਆਂ ਕਿ ਇਹ ਦਿਖਾ ਰਹੇ ਹਾਂ ਤਸਵੀਰਾਂ, ਜਿਹੜੀਆਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਅੱਗੇ ਹੋਰ ਵੀ ਸਾਂਝਾ ਕਰਾਂਗੇ। ਕਿਉਂਕਿ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਇਸ ਹਲਕੇ ਦੇ ਵਿੱਚ 2 ਮੁੱਖ ਮੰਤਰੀਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਇਸ ਹਲਕੇ ਦੇ ਵਿੱਚ 2 ਰੋਡ ਸ਼ੋਅ ਹੋਰ ਵੀ ਨੇ, ਪਰ ਅੱਜ ਦਾ ਜੋ ਰੋਡ ਸ਼ੋਅ ਆ ਅਸੀਂ ਤੁਹਾਡੇ ਨਾਲ ਹੁਣ ਇਸ ਵਕਤ ਦਾ ਕਵਰ ਕਰ ਰਹੇ ਹਾਂ। ਇਹ ਕਿਹੜਾ ਰੋਡ ਸ਼ੋਅ ਆ? ਇਹ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਕਾਫਲਾ ਉਹ ਚੱਲ ਰਿਹਾ, ਅੱਗੇ ਵੱਧ ਰਹੇ ਨੇ ਲੋਕ, ਤੇ ਵੱਡਾ ਕਾਫਲਾ ਜਿਹੜਾ ਅੱਗੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਉਤਸ਼ਾਹ ਹੈਗਾ ਮਿਲ ਰਿਹਾ ਹੈਗਾ, ਕਿਵੇਂ ਜਿਹੜੇ ਕਿ ਲੋਕ ਨੇ ਦੁਕਾਨਾਂ ਤੋਂ ਬਾਹਰ ਨਿਕਲ ਕੇ ਲੋਕਾਂ ਮਿਲ ਰਹੇ ਨੇ, ਕਿਵੇਂ ਜਿਹੜਾ ਕਿ ਸਵਾਗਤ ਕਰ ਰਹੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਧਰਲੇ ਪਾਸੇ ਤਾਂ ਦਿਖਾ ਦੇ ਕਿਰਾਂ ਕਿ ਕਿਵੇਂ ਜਿਹੜੇ ਕਿ ਲੋਕ ਨੇ ਉਹ ਉਤਸ਼ਾਹ ਦੇ ਨਾਲ ਜਿਹੜਾ ਕਿ ਦੇਖਣ ਦੇ ਲਈ ਆ ਰਹੇ ਨੇ ਬਾਹਰ, ਕਿਵੇਂ ਜਿਹੜੇ ਕਿ ਲੋਕ ਨੇ ਉਹ ਵੀਡੀਓ ਬਣਾ ਰਹੇ ਨੇ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਦੌਰਾਨ ਅਸੀਂ ਤੁਹਾਨੂੰ ਜਿਹੜਾ ਇੱਕ ਰੋਡ ਸ਼ੋਅ ਫਰੀਦਕੋਟ ਦਾ ਦਿਖਾਇਆ ਸੀ, ਤੇ ਅੱਜ ਅਸੀਂ ਜਿਹੜਾ ਰੋਡ ਸ਼ੋਅ ਆ ਉਹ ਇੱਥੋਂ ਦਾ ਦਿਖਾਵਾਂਗੇ। ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਮੌਜੂਦ ਆ। ਅਸਲਾਮ ਅਲੈਕਮ, ਕਿਵੇਂ ਦਾ ਮਾਹੌਲ ਆ, ਕੀ ਹੈ? ਮਾਹੌਲ ਆ ਬਾਈ ਜੀ, ਜਿੱਤ ਪਰ ਪੱਕੀ ਹੋਊਗੀ ਜੀ। ਹਾਂ, ਵਧੀਆ ਵੋਟਾਂ ਜਿਤਾਵਾਂਗੇ ਮਾਨ ਸਾਹਿਬ ਨੂੰ। ਮਰੇਲਕੋਲੋਂ ਤੋਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਮਾਨ ਸਾਹਿਬ ਨੂੰ ਜੀ। ਹਮੇਸ਼ਾ ਹੀ ਜਿਹੜੀ ਕਿ ਗੱਲ ਰੱਖਦੇ ਆਏ ਨੇ ਮਾਨ ਸਾਹਿਬ, ਮੁਸਲਿਮ ਚਾਹੇ ਦੀ ਬਿਲਕਿਸ ਬਾਨੋ ਦੀ ਗੱਲ ਕਰ ਲਈਏ, ਚਾਹੇ ਦੀ ਬਾਬਰੀ ਮਸਜਿਦ ਦੀ ਗੱਲ ਕਰ ਲਈਏ, ਹਮੇਸ਼ਾ ਹੀ ਗੱਲ ਕਰਦੇ ਆਏ ਨੇ। ਉਹ ਚੀਜ਼ਾਂ ਦਾ ਫੈਕਟ ਪਊ ਪੂਰਾ? ਹਾਂ, ਪੂਰਾ ਪਊਗਾ ਜੀ। ਇਹਨਾਂ ਤੋਂ ਬਿਨਾਂ ਕਿਸੇ ਨੇ ਗੱਲ ਕੋਈ ਨਹੀਂ ਕੀਤੀ ਸਾਡੀ ਜੀ। ਘੱਟ ਗਿਣਤੀਆਂ ਦੇ ਜੋ ਲੀਡਰ ਨੇਗੇ ਸਾਡੇ, ਇਹੀ ਲੀਡਰ ਨੇਗੇ, ਇਹਨਾਂ ਤੋਂ ਕੋਈ ਬਿਨਾਂ ਲੀਡਰ ਨਹੀਂ ਹੈਗਾ ਸਾਡਾ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਜਿਹੜੀਆਂ ਕਿ ਸਾਂਝੀਆਂ ਕਰਦੇ ਰਹਿੰਦੇ ਹਾਂ। ਪਿੱਛੇ ਤੋਂ ਇੱਕ ਵੱਡਾ ਕਾਫਲਾ ਵੀ ਦਿਖਾਵਾਂਗੇ, ਜਿਵੇਂ ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਕਿ ਇਹ ਇੱਥੇ ਅੱਜ ਸਵਾਗਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਉਹ ਮਿਲ ਰਹੇ ਨੇ। ਮੌਜੂਦਾ MP ਵੀ ਨੇ ਇੱਥੋਂ ਦੇ, ਪਰ ਉਸੇ ਤਰ੍ਹਾਂ ਹੀ ਜਿਹੜਾ ਅਸੀਂ ਤੁਹਾਡੇ ਨਾਲ ਇਹ ਦੇਖੋ ਲੰਬਾ ਕਾਫਲਾ ਜਿਹੜਾ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੱਛੇ ਤੱਕ ਜਿਹੜੀ ਕਿ ਝਾਤ ਕੈਮਰੇ ਦੀ ਜਾਂਦੀ ਆ, ਤਾਂ ਉੱਥੋਂ ਤੱਕ ਦੇ ਕਾਫਲੇ ਨੇ ਜਿਹੜੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਉੱਥੋਂ ਤੱਕ ਦੇ ਕਾਫਲੇ ਨੇ। ਹਾਂਜੀ ਨਿਰਭਉ ਜੀ। ਬਈ ਅੱਜ ਮੌਕਾ ਪੰਥ ਦੇ ਉਸ ਜਰਨੈਲ ਦਾ ਸਾਥ ਦੇਣ ਦਾ ਜਿਹਨੇ ਕਦੇ ਕੌਮ ਨੂੰ ਪਿੱਠ ਨਹੀਂ ਦਿਖਾਈ। ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਮਾਣ ਰੱਖਿਆ ਤੇ ਹੁਣ ਵੀ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਣ।
ਆ ਕਾਫਲਾ ਦੱਸਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਸੀਟ ਜਿੱਤ ਰਹੇ ਨੇ ਬਹੁਤ ਵੱਡੇ ਮਾਰਜਨ ਨਾਲ। ਜੀ ਬਿਲਕੁਲ। ਹਾਂਜੀ ਤੁਸੀਂ ਕੁਝ ਕਹਿਣਾ? ਹਾਂਜੀ ਅਸੀਂ ਗਾਣਾ ਗਾਉਣਾ ਜੀ। ਹਾਂ ਚਲੋ ਜੀ ਇੱਕ ਮਿੰਟ ਮਾੜਾ ਜਿਹਾ ਮੈਂ ਭੁੱਲ ਗਿਆ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਬਾਈ ਆਏ ਨੇ ਸਾਡੇ ਕੋਲ, ਕਹਿੰਦੇ ਅਸੀਂ ਵੀ ਕੁਝ ਬੋਲਣਾ ਚਾਹੁੰਦੇ ਹਾਂ, ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਇਆ ਕੁਝ ਯਾਦ? ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਫੂਨਾਂ ਉੱਤੇ ਧਿਆਨ ਯੂਥ ਦਾ ਰੱਖਦੇ ਬਿੜਕ ਪ੍ਰੀਤੀ ਦੀ ਦੇਸ ਵੇਚਣ ਨੂੰ। ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਕਰਜੇ ਥੱਲੇ ਦੱਬਿਆ ਜੱਟ ਹੋਏ ਕੌਡੀ ਵੀ ਨਹੀਂ ਬਚਦੀ। ਪ੍ਰੈਸ ਨੇ ਹੀਰੋ ਬਣਾ ਤੇ ਮੁਜਰਮ ਕੋਈ ਖਬਰ ਨਾ ਲਾਉਂਦਾ ਜੱਟ ਦੀ। ਟੈਂਸ਼ਨ ਦੇ ਵਿੱਚ ਹਰ ਇੱਕ ਬੰਦਾ ਛੇੜ ਕੋਈ ਗੱਲ ਜੱਗ ਬੀਤੀ ਦੀ ਦੇਸ ਵੇਚਣ ਨੂੰ। ਓਏ ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਲਓ ਜੀ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪੋ ਆਪਣੇ ਅੰਦਾਜ਼ ਦੇ ਵਿੱਚ ਜਿਹੜੇ ਲੋਕ ਨੇ ਉਹ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਨੇ। ਕਿਸੇ ਪਾਰਟੀ ਨਾਲ ਸੰਬੰਧਿਤ ਹੋ ਜਾਂ ਵੈਸੇ ਹੀ ਕਾਫਲੇ 'ਚ ਜਾ ਰਹੇ ਹੋ? ਕਾਫਲੇ ਜਾ ਰਹੇ। ਕਾਫਲੇ 'ਚ ਜਾ ਰਹੇ ਹੋ? ਹਾਂਜੀ ਹਾਂਜੀ। ਕੀ ਲੱਗਦਾ ਮਾਹੌਲ ਕੀ ਕਹਿੰਦਾ? ਆਬੋ ਹਵਾ ਕੀ ਕਹਿ ਰਹੀ ਆ? ਵੀ ਮਾਨ ਜਾਊ, ਜਿੱਤ ਜਾਣਾ? ਹਾਂਜੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਗੇ ਚੱਲ ਕੇ ਹੋਰ ਤਸਵੀਰਾਂ ਜਿਹੜੀਆਂ ਕਿ ਉਹ ਵੀ ਸਾਂਝੀਆਂ ਕਰਾਂਗੇ। ਫਿਲਹਾਲ ਇਹ ਬਰਨਾਲੇ ਤੋਂ ਜੋ ਰੋਡ ਸ਼ੋਅ ਸ਼ੁਰੂ ਹੋਇਆ, ਅੱਗੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਭਦੌੜ ਮਹਿਲ ਕਲਾਂ ਤੱਕ ਜਾਵੇਗਾ, ਤੇ ਅਸੀਂ ਨਾਲ ਨਾਲ ਕਵਰੇਜ ਕਰਕੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪੰਜਾਬ ਦੀ ਆਬੋ ਹਵਾ ਬਦਲਦੀ ਨਜ਼ਰ ਆ ਰਹੀ ਆ, ਤੇ ਪੰਜਾਬ ਦੇ ਲੋਕ ਇਸ ਵਾਰ ਪੰਥਕ ਧਿਰਾਂ ਨੂੰ ਅੱਗੇ ਕਰਨਾ ਚਾਹੁੰਦੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਹਲਕਾ ਸੰਗਰੂਰ ਦੀਆਂ ਨੇ। ਲੋਕ ਸਭਾ ਹਲਕਾ ਸੰਗਰੂਰ ਪੈ ਜਾਂਦਾ, ਪਰ ਜਿੱਥੇ ਅਸੀਂ ਖੜੇ ਹਾਂ ਇਸ ਵਕਤ ਵਿਧਾਨ ਸਭਾ ਹਲਕਾ ਬਰਨਾਲਾ ਪੈ ਜਾਂਦਾ, ਜਿੱਥੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਰੋਡ ਸ਼ੋਅ ਆ ਜਿਹੜਾ ਉਹ ਲੀਕਿਆ ਗਿਆ। ਨੌਜਵਾਨਾਂ ਦਾ ਕਾਫੀ ਭਾਰੀ ਇਕੱਠ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ, ਤੇ ਅਸੀਂ ਇੱਥੋਂ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਜਿਹੜਾ ਨੌਜਵਾਨ ਨੇ, ਨੌਜਵਾਨਾਂ ਦਾ ਜਿਹੜਾ ਗਾੜਾ ਉਹ ਇਸ ਧਰਤੀ ਦੇ ਉੱਪਰ ਜਿਹੜਾ ਕਿ ਆਇਆ ਹੈਗਾ। ਕਈ ਵਾਰ ਇਹ ਹੁੰਦਾ ਅਕਸਰ ਕਿ ਨੌਜਵਾਨ ਜਿਹੜੇ ਆ ਤਾਂ ਜਾਂਦੇ ਨੇ, ਪਰ ਵੋਟਾਂ ਜਿਹੜੀਆਂ ਪਾਰਟੀਆਂ ਨੇ ਉਹ ਦੂਜੀਆਂ ਦੇ ਨਾਲ ਜੁੜੇ ਹੁੰਦੇ ਨੇ। ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਨੌਜਵਾਨ ਨੇ ਇੱਥੇ ਇਕੱਠੇ ਹੋ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਧਾਨ ਸਭਾ ਹਲਕਾ ਬਰਨਾਲੇ ਦੀਆਂ ਤਸਵੀਰਾਂ ਨੇ, ਤਾਂ ਖਾਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਵਾਕਈ ਜਿਹੜਾ ਕਿ ਸਰਦਾਰ ਸਾਹਿਬ ਦੀ ਸਪੋਰਟ ਕਰਨ ਆਏ ਨੇ ਜਾਂ ਇੱਕ ਫੋਟੋ ਕਰਾਉਣ ਆਏ ਨੇ। ਬਾਈ ਜੀ ਕਿਹੜੇ ਥਾਂ ਤੋਂ ਆਏ? ਕਿਹੜਾ ਪਿੰਡ ਆ ਤੁਹਾਡਾ? ਧਨੌਲਾ ਪਿੰਡ ਆ ਬਾਈ। ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਵਾਕਈ ਮਾਨ ਸਾਹਿਬ ਦੀ ਸਪੋਰਟ ਤੇ ਆਏ ਹੋ ਜਾਂ ਇੱਕ ਯਾਰ ਸਪੋਰਟ ਕਿਉਂ? ਸਾਰਾ ਕੁਝ ਹੀ ਸਾਡਾ ਤਣੋ ਮਣਾ ਜੀ। ਹਾਂ ਸਾਰਾ ਕੁਝ ਹੀ ਆ। ਤਣੋ ਬਣੋ ਆਇਆ ਸੀ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ। ਹਾਂਜੀ ਉਹ ਬੰਦੇ ਨਾ ਖਨੌਰੀ ਬਾਰਡਰ ਤੋਂ ਆਏ ਸਪੈਸ਼ਲ। ਤੁਸੀਂ ਕਿਹੜੇ ਥਾਂ ਤੋਂ ਆਏ ਹੋ ਬਾਈ? ਕਿ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੋਂ ਆਏ ਹੋ? ਹਾਂਜੀ। ਇੱਥੋਂ ਦਾ ਮਾਹੌਲ ਕੀ ਲੱਗ ਰਿਹਾ? ਤੁਸੀਂ ਇੱਥੇ ਮਾਨ ਸਾਹਿਬ ਦੀ ਸਪੋਰਟ ਕਰਨ ਆਏ ਹੋ, ਵੋਟ ਵੀ ਪਾਓਗੇ ਜਾਂ ਇੱਕ ਫੋਟੋ? ਕਈ ਵਾਰ ਨੌਜਵਾਨਾਂ ਦਾ ਅਕਸਰ ਇਹ ਹੁੰਦਾ ਵੀ ਬਾਹਰਲੀਆਂ ਕੰਟਰੀਆਂ ਜਾਣਾ, ਅਮਰੀਕਾ ਜਾਣਾ, ਇੱਕ ਫੋਟੋ ਕਰਾ ਲਓ ਜਾਂ ਕਰ ਲਓ। ਅਸੀਂ ਮਾਨ ਸਾਹਿਬ ਦੀ ਸਪੋਰਟ ਵਾਸਤੇ ਆਏ ਆ, ਆਪਦੇ ਦਿਲ ਨੂੰ ਤਹਿਲ ਦਿਲੋਂ ਕਰਕੇ ਆਏ ਆ। ਅਸੀਂ ਤਿੰਨੇ ਜਣੇ ਭਰਾ ਆਏ ਆ, ਆਪਣੇ ਇਲਾਕੇ 'ਚੋਂ ਇਕੱਲੇ ਆਏ ਆ। ਮਾਨ ਸਾਹਿਬ ਦੀ ਫੁੱਲ ਸਪੋਰਟ ਕਰਾਂਗੇ, ਵੱਧ ਤੋਂ ਵੱਧ ਸਪੋਰਟ ਕਰਾਂਗੇ ਜਿੰਨੀ ਹੋ ਸਕਦੀ। ਆਪਣੇ ਏਰੀਏ 'ਚ ਵੀ ਪ੍ਰਚਾਰ ਕਰਦੇ ਪਏ ਆ। ਕੱਲ ਅਸੀਂ ਪ੍ਰੋਫੈਸਰ ਮਹਿੰਦਰਪਾਲ ਦੇ ਨਾਲ ਰੋਡ ਸ਼ੋਅ ਕਰਦੇ ਪਏ ਸੀ, ਅੱਜ ਅਸੀਂ ਇੱਧਰ ਆ ਗਏ ਆ ਰੋਡ ਸ਼ੋਅ ਵਾਸਤੇ। ਸਿਮਰਜੀਤ ਮਾਨ ਦੇ ਨਾਲ ਫੁੱਲ ਸਪੋਰਟ ਹੈ, ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਆ। ਨੌਜਵਾਨੀ ਬਹੁਤ ਨਾਲ ਹੈ, ਸਾਰੇ ਤੁਰ ਰਹੇ ਆ ਵੀਰੇ ਨਾਲ। ਕੀ ਕਹਿੰਦੀ ਹੈ ਹਵਾ? ਕੀ ਕਹਿੰਦੀ ਹੈਗੀ ਸ਼ਹਿਰ ਦੀ ਜਿਹੜੀ ਹਵਾ ਗੀ ਉਹ ਬਦਲੀ ਇਸ ਵਾਰ ਨਜ਼ਰ ਆ ਰਹੀ ਹੈ? ਇਸ ਵਾਰ ਦਾ ਵੀ ਪੰਥ ਦੀ ਪੱਕੀ ਜਿੱਤ ਆ। ਅਸੀਂ ਇੱਕੇ ਪਏ ਝਾੜੂ ਵਾਲੇ ਤੋਂ ਬਹੁਤ ਸਪੋਰਟ ਕਰੀ, ਉਹਨਾਂ ਨੇ ਕੋਈ ਫਾਇਦਾ ਨਹੀਂ ਕਰਿਆ ਸਾਡਾ। ਅਸੀਂ ਸਿਮਰਜੀਤ ਮਾਨ ਦੀ ਬਹੁਤ ਜ਼ਿਆਦਾ, ਸਾਰੇ ਜਿੰਨੇ ਸਾਡੇ ਨੌਜਵਾਨ ਆ ਫੁੱਲ ਸਪੋਰਟ ਕਰਦੇ ਜੀ। ਝਾੜੂ ਵਾਲਿਆਂ ਤੋਂ ਕਿਉਂ ਅੱਕ ਗਏ ਹੋ? ਝਾੜੂ ਵਾਲਿਆਂ ਦੀ ਤਾਂ ਅਜੇ ਸਰਕਾਰ ਹੀ 2 ਸਾਲ ਹੋਇਆ ਕਹਿੰਦੇ ਬੜਿਆਂ ਨੂੰ। ਉਹ ਜੀ ਜਿਹੜੇ ਉਹਨਾਂ ਨੇ ਵਾਅਦੇ ਕਰੇ ਉਹ ਸਾਰੇ ਫੇਕ ਸੀਗੇ ਜੀ। ਬੁੜੀਆਂ ਨੂੰ 1000 ਰੁਪਇਆ ਦੇ ਦੇਣਾ, ਕੋਈ 100 ਦੇ ਦੇਣਾ, ਬਸ ਗੱਲਾਂ ਵਾਲੇ ਨੇ ਜੀ ਉਹ। ਜਾਂ ਇੱਕ ਦੂਜੇ ਨੂੰ ਬਸ ਉਹ ਹੋਰ ਨੂੰ ਨਿੰਦਦਾ, ਕਿਸੇ ਦੀ ਬਾਂਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਇਹ ਬਸ ਇਹਨਾਂ ਕੋਈ ਗੱਲਾਂ ਵਾਲੇ ਨੇ ਸਾਰੇ ਜੀ।
ਹਾਂਜੀ ਹਾਂਜੀ ਇਹ ਸਾਨੂੰ ਫ੍ਰੀ ਤੇ ਰੱਖਣਾ ਚਾਹੁੰਦੇ ਨੇ ਵੀ ਆਪਣੇ ਹੱਕ ਨਾ ਮੰਗ ਸਕਣ। ਜਿਵੇਂ ਕਿ ਕਦੀ ਕੁਝ ਕਹਿ ਦਿੰਦੇ ਅਸੀਂ ਤੁਹਾਨੂੰ ਆਹ ਫ੍ਰੀ ਦੇ ਦਾਂਗੇ, ਅਸੀਂ ਤੁਹਾਨੂੰ ਆਹ ਫ੍ਰੀ ਦਾਂਗੇ। ਸਾਨੂੰ ਫ੍ਰੀ ਕੁਝ ਨਹੀਂ ਚਾਹੀਦਾ, ਸਾਨੂੰ ਸਾਡੇ ਹੱਕ ਚਾਹੀਦੇ, ਸਾਨੂੰ ਸਾਡੇ ਰਾਈਟ ਚਾਹੀਦੇ ਨੇ। ਸਾਡੇ ਕੋਲ ਰਾਈਟ ਹੋਏਗਾ ਅਸੀਂ ਆਪ ਸਾਰਾ ਕੁਝ ਆਪ ਕਮਾ ਸਕਦੇ ਹਾਂ, ਕਰ ਸਕਦੇ ਹਾਂ। ਇਹ ਜਿਹੜੀਆਂ ਨਵੀਆਂ ਸਰਕਾਰਾਂ ਆਉਂਦੀਆਂ ਨੇ ਕਹਿੰਦੀਆਂ ਨੇ ਅਸੀਂ ਤੁਹਾਨੂੰ ਨੌਜਵਾਨਾਂ ਨੂੰ ਆਹ ਕਰ ਦਾਂਗੇ, ਤੁਹਾਨੂੰ ਫ੍ਰੀ ਰਾਸ਼ਨ ਦੇ ਦਾਂਗੇ, ਬੀਬੀਆਂ ਦਾ ਕਿਰਾਇਆ ਮਾਫ ਕਰ ਦਾਂਗੇ, ਜਦੋਂ ਕਿ ਇਹ ਸਾਡੇ ਦੇਸ਼ ਦਾ ਲੋਸ ਹੋ ਰਿਹਾ ਨਾ ਕਿ ਵਾਧਾ ਜਾ ਰਿਹਾ ਹੈ। ਇਸ ਕਰਕੇ ਸਿਮਰਜੀਤ ਦੀ ਸੋਚ ਸਾਨੂੰ ਬਹੁਤ ਵਧੀਆ ਲੱਗੀ। ਅਸੀਂ ਸਿਮਰਜੀਤ ਮਾਨ ਜੀ ਦੇ ਨਾਲ ਮੋਢੇ ਜੋੜ ਕੇ ਤੁਰਨਾ ਚਾਹੁੰਦੇ ਹਾਂ ਤੇ ਨਾਲ ਫੁੱਲ ਸਪੋਰਟ ਹੈ ਜੀ ਸਾਡੀ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਲਗਾਤਾਰ ਸਾਂਝੀਆਂ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕਿਵੇਂ ਦਾ ਜਿਹੜਾ ਮਾਹੌਲ ਆ, ਕੀ ਕਹਿੰਦੀ ਹੈ ਇਸ ਵਾਰ ਦੀ ਆਬੋ ਹਵਾ? ਵੈਸੇ ਤਾਂ ਚਲੋ ਤੁਸੀਂ ਮਾਨ ਸਾਹਿਬ ਦੀ ਸਪੋਰਟ ਕਰ ਰਹੇ ਹੋ, ਵੋਟ ਵੀ ਪਾਓਗੇ, ਪਰ ਪੂਰੇ ਨਿਰਪੱਖਤਾ ਦੇ ਨਾਲ ਦੱਸਣਾ। ਪੱਕਾ ਤਾਂ ਮੈਂ ਤਾਂ ਪਹਿਲੀ ਗੱਲ ਆਮ ਆਦਮੀ ਪਾਰਟੀ ਨੂੰ ਇਹ ਕਹਿਣੀ ਚਾਹੁੰਦਾ, ਜਿਹੜੀ 2014 ਤੋਂ ਲੈ ਕੇ ਸੰਗਰੂਰ ਨੂੰ ਆਪਦੀ ਰਾਜਧਾਨੀ ਦੱਸਦੀ ਆਉਂਦੀ ਸੀਗੀ, ਉਹਦੀਆਂ ਜੜ੍ਹਾਂ ਤਾਂ 2022 ਦੇ ਵਿੱਚ ਹਿੱਲ ਚੁੱਕੀਆਂ ਸੀਗੀਆਂ, ਪਰ ਐਤਕੀ ਉਹਨੂੰ ਉਖਾੜ ਕੇ ਇੱਥੋਂ ਜਮਣਾ ਦੇ ਪਾਰ ਸਿੱਟ ਦੇਣਾ, ਆਪਦਾ ਵੀ ਉੱਧਰ ਆਪਦੀ ਰਾਜਧਾਨੀ ਕੋਈ ਲੱਭ ਲੈਣਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰਦੇ ਹਾਂ। ਲਗਾਤਾਰ ਸਾਡਾ ਕੀ ਮਾਹੌਲ ਆ, ਪਿੰਡਾਂ ਦੀ ਨੌਜਵਾਨੀ ਕੀ ਕਰ ਰਹੀ ਆ, ਨੌਜਵਾਨਾਂ ਦੇ ਵਿੱਚ ਰਿਸਪੌਂਸ ਕਿੱਦਾਂ ਦਾ ਗਾ? ਅਸੀਂ ਵੀਰੇ ਦੇਖੋ ਜਾਣਦੇ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਅਪ੍ਰੈਲ ਤੋਂ ਜਾ ਰਹੇ ਹਾਂਗੇ, ਅਪ੍ਰੈਲ ਨਹੀਂ ਕਹਿੰਦੇ ਮਾਰਚ ਦੇ ਐਂਡ ਤੋਂ ਜਾ ਰਹੇ ਹਾਂਗੇ। ਉਸ ਤੋਂ ਲੈ ਕੇ ਅਸੀਂ ਆ ਰਹੇ ਹਾਂ। ਜਿਵੇਂ ਝਾੜੂ ਪਾਰਟੀ ਦਾ ਪਹਿਲਾਂ ਬਣਿਆ ਹੋਇਆ ਸੀ ਹਊਆ ਸੀਗਾ ਵੀ ਹਾਂ ਝਾੜੂ ਪਾਰਟੀ ਸਾਰੀਆਂ ਸੀਟਾਂ ਕੱਢ ਸਕਦੀ ਆ, ਉਸ ਤਰ੍ਹਾਂ ਇਸ ਟਾਈਮ ਆਪਣਾ ਹਊਆ ਵੀ ਆਪਣੀ ਸੀਟਾਂ ਨਿਕਲ ਸਕਦੀਆਂ ਨੇ। ਤੇ ਉਸ ਟਾਈਮ ਕੀ ਸੀ, ਅਸੀਂ ਜਦੋਂ ਜਾਂਦੇ ਸੀ ਪਿੰਡ ਕਹਿੰਦੇ ਸੀ ਝਾੜੂ ਤੋਂ ਅੱਕ ਗਏ। ਬਹੁਤ ਮੁੰਡੇ ਸਾਨੂੰ ਇੱਥੇ ਖੜੇ ਨੇ ਮਿਲਾ ਦੂੰਗਾ ਜਿਹੜੇ ਕਿ ਝਾੜੂ ਤੋਂ ਆਪਣੇ ਇੱਧਰ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਨੇਗੇ। ਤੇ ਉਸ ਤੋਂ ਬਾਅਦ ਕੀ ਆ ਗਏ ਸਾਨੂੰ ਐਂ ਨਹੀਂ ਪਤਾ ਕਹਿਣਾ ਕੀ ਆ, ਕਹਿਣਾ ਕੀ ਨਹੀਂ ਹੈਗਾ ਉਹਨਾਂ ਨੂੰ। ਸਾਨੂੰ ਘੱਟੋ ਘੱਟ ਇੰਨਾ ਦਾ ਪਤਾ ਸਾਡੀ ਸੋਚ ਕੀ ਆ, ਅੱਗੇ ਜਾ ਕੇ ਕਰਨਾ ਕੀ ਆ, ਉਹਨਾਂ ਨੂੰ ਐਂ ਨਹੀਂ ਪਤਾ ਕਰਨਾ ਕੀ ਆ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਹੀ ਨਹੀਂਗਾ ਨਾ, ਤਾਂ ਅੱਗੇ ਉਹਨੇ ਸੋਚ ਕੇ ਚੱਲੇ ਨੇਗੇ। ਤੁਸੀਂ ਜਦੋਂ ਮਰਜ਼ੀ ਦੇਖ ਲਓ ਉਹਨਾਂ ਦੀ, ਕਦੇ ਵੀ ਜਾ ਕੇ ਦੇਖ ਲਿਓ, ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ, ਅਸੀਂ ਬਦਲਾ ਲਿਆਉਣਾ। ਜਿਵੇਂ ਉਹ ਪਹਿਲਾਂ ਬਦਲਾ ਆਇਆ ਕੀ ਆ, ਸੰਗਤ ਦੀਆਂ ਕਿੰਨੇ ਦੀਪ ਸਿੱਧੂ ਮੂਸੇਵਾਲ ਕਬੱਡੀ ਖਿਡਾਰੀ ਨੰਗਲ ਅੰਬੀਆਂ, ਉਸ ਤੋਂ ਬਾਅਦ ਤੁਸੀਂ ਹਰਦੀਪ ਸਿੰਘ ਨਿੱਜਰ ਬਾਹਰ, ਕਿੰਨੇ ਕਤਲ ਹੋਏ ਨੇ ਆਪਣੇ ਨੌਜਵਾਨ, ਕੋਈ ਇਨਸਾਫ ਮਿਲਿਆ? ਕੁਛ ਵੀ ਨਹੀਂ। ਤਾਂ ਸਾਰੇ ਲੋਕ ਬਹੁਤ ਮੁੰਡੇ ਮਿਲਾਓ ਤੁਹਾਨੂੰ, ਅਸੀਂ ਤਾਂ ਪਹਿਲਾਂ ਤੋਂ ਹੀ ਨਾਲ ਆ, ਜਿਹੜੇ ਮੁੰਡੇ ਝਾੜੂ ਪਾਰਟੀ ਤੋਂ ਅੱਕ ਕੇ ਇੱਧਰ ਆਏ ਨੇ। ਤੁਸੀਂ ਮਿਲ ਸਕਦੇ ਹੋ, ਮਿਲਾਵਾਂਗੇ ਤੁਹਾਨੂੰ, ਕੋਈ ਚੱਕਰ ਨਹੀਂ। ਇਹ ਵੀ ਤਾਂ ਬਾਈ ਤੁਸੀਂ ਕਿਹੜੇ ਥਾਂ ਤੋਂ ਆਏ ਹੋ, ਕਿਹੜਾ ਪਿੰਡ? ਕੈਲੀਫੋਰਨੀਆ ਤੋਂ ਆ ਬੇਸਿਕਲੀ, ਉੱਦਾਂ ਬਰਨਾਲੇ ਤੋਂ ਹੀ ਆ ਲੋਕਲ। ਮੈਂ ਵੈਸੇ ਇਲੈਕਸ਼ਨ ਦੇ ਲਈ ਕੈਲੀਫੋਰਨੀਆ ਤੋਂ ਆਇਆ ਹੈਗਾ, ਤੇ ਮੈਂ ਥੋੜ੍ਹੇ ਦਿਨ ਹੀ ਹੋਏ ਆ, ਪਰ ਜਿਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾ ਇੱਥੇ ਜਿਵੇਂ ਲੋਕਾਂ ਦਾ ਹੈਗਾ, ਲੋਕਾਂ ਨੇ ਜਿੱਦਾਂ ਮਾਨ ਸਾਹਿਬ ਨੇ ਸਟੈਂਡ ਨੂੰ ਦੇਖ ਕੇ ਲੋਕਾਂ ਨੇ ਸਟੈਂਡ ਲੈ ਲਿਆ। ਜਿਵੇਂ ਹੁਣ ਤੁਸੀਂ ਦੇਖਦੇ ਹੀ ਆ, ਕੋਈ ਕਿਸੇ ਪਾਰਟੀ ਨੂੰ ਛੱਡ ਕੇ ਆਇਆ, ਪਹਿਲੀ ਗੱਲ ਤਾਂ ਤੁਸੀਂ ਇਹ ਨਹੀਂ ਪਹਿਚਾਣ ਸਕਦੇ ਵੀ ਇਹ ਬੰਦਾ ਅੱਜ ਤੋਂ 3 ਪਾਰਟੀਆਂ ਕਿਹਦੇ ਵਿੱਚ ਸੀਗਾ, ਹੁਣ ਕਿਹਦੇ ਨਾਲ ਆ, ਗਾਂ ਨੂੰ ਕਿਹਦੇ ਨਾਲ ਹੋਊਗਾ। ਇਸ ਗੱਲ ਦਾ ਬਹੁਤ ਜ਼ਿਆਦਾ ਇਫੈਕਟ ਜਿਹੜੀ ਮੈਂ ਦੇਖਦਾ ਨਾ ਯੂਥ ਹੈਗਾ ਪਿੰਡਾਂ ਦੇ ਵਿੱਚ, ਤੇ ਉਹਨਾਂ ਨੇ ਜ਼ਿਆਦਾ ਸਟੈਂਡ ਲਿਆ ਵਾ। ਬਾਕੀ ਵੋਟ ਤਾਂ ਯੂਥ ਦੇ ਮਗਰ ਪੈਣੀ ਆ, ਬਾਕੀ ਤਾਂ ਮੈਂ ਦੇਖਦਾ ਨਹੀਂ ਕਿਸੇ ਦੀ ਗੱਲਬਾਤ ਹੈ ਨਹੀਂ ਗੀ ਪਿੰਡਾਂ 'ਚ ਜ਼ਿਆਦਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਕੱਲੇ ਬੰਦੇ ਕੋਲ ਪਹੁੰਚਾਂਗੇ, ਇਕੱਲੇ ਨੌਜਵਾਨ ਪਹੁੰਚ। ਕਿਵੇਂ ਦਾ ਲੱਗਦਾ ਜਿਹੜਾ ਮਾਹੌਲ ਆ ਇਸ ਵਾਰ ਸੰਗਰੂਰ ਦੀ ਆਬੋ ਹਵਾ ਕੀ ਕਹਿ ਰਹੀ ਹੈਗੀ? ਬਾਪੂ ਜਿੱਤੂਗਾ ਬਾਈ, ਪੱਕਾ ਬਾਪੂ ਜਿੱਤੂਗਾ, ਸੀਟ ਲੈ ਕੇ ਜਾਊਗਾ। ਬਾਕੀ ਪਾਰਟੀਆਂ ਤਾਂ ਕਰੀ ਕੁਛ ਨਹੀਂ, ਪਹਿਲਾਂ ਅਸੀਂ ਵੀ ਝਾੜੂ ਨਾਲ ਰਹੇ ਹਾਂ, ਕੁਛ ਨਹੀਂ ਕਰਿਆ। ਮੀਤ ਹਜ਼ਾਰ ਨੇ ਇੱਥੇ ਕੋਈ ਕਾਲਜ ਨਹੀਂ ਆਇਆ, ਕੋਈ ਸਟੇਡੀਅਮ ਨਹੀਂ ਆਇਆ ਕੀ ਆ, ਕੁਛ ਨਹੀਂ ਆਇਆ। ਉਹ ਤਾਂ ਕਹਿੰਦੇ ਸੀ ਮਹੱਲਾ ਕਲੀਨਿਕ ਬਣਾ ਤੇ ਨੌਜਵਾਨਾਂ ਨੂੰ ਕਹਿੰਦੇ ਨੌਕਰੀਆਂ ਦਿੱਤੀਆਂ। ਕਲੀਨਿਕ ਤਾਂ ਜਿਹੜੇ ਪੁਰਾਣੇ ਮਹੱਲਾ ਕਲੀਨਿਕ ਸੀ ਉਹਨਾਂ ਨੂੰ ਪੇਂਟ ਕਰਕੇ ਮਹੱਲਾ ਕਲੀਨਿਕ ਬਣਾ ਤੇ ਉਹਨਾਂ ਨੇ ਕੀ ਕੀਤਾ, ਉੱਥੇ 300 ਤੋਂ 400 ਮੁੰਡਾ ਡੇਲੀ ਗੋਲੀਆਂ ਲੈ ਕੇ ਆਂਦਾ, ਨਸ਼ੇ ਵਾਲੀਆਂ, ਜੀਭ ਵਾਲੀਆਂ। ਆਹ ਕੰਮ ਕੀਤਾ ਉਹਨਾਂ ਨੇ। ਹਸਪੀਟਲ ਤਾਂ ਕੋਈ ਖੋਲਿਆ ਨਹੀਂ ਆਪਣਾ। ਕੋਈ ਮਰੀਜ਼ ਹੋਵੇ ਇੱਥੋਂ ਕੋਈ ਜਾਂਦਾ, ਟੀਕਾ ਲਾ ਕੇ ਕਹਿਣਗੇ ਲੈ ਜਾਓ ਫਿਰੋਜ਼ਪੁਰ, ਲੈ ਜਾਓ ਫਰੀਦਕੋਟ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। 7 ਸਾਲ ਹੋ ਗਏ ਮੀਤੇ ਨੂੰ ਬਰਨਾਲੇ ਦੇ ਵਿੱਚ, ਕੀ ਕੀਤਾ? ਕੁਛ ਨਹੀਂ ਕੀਤਾ। ਮਾਨ ਸਾਹਿਬ ਨੂੰ 1.5 ਸਾਲ ਮਿਲਿਆ, 1.5 ਸਾਲ ਦੇ ਵਿੱਚ ਆਪਾਂ ਇੰਨੇ ਕੇ ਕੰਮ ਕਰਤੇ। ਵਾਹਿਗੁਰੂ ਦੀ ਕਿਰਪਾ ਨਾਲ ਆ ਦੇਖ ਲਓ, ਤੁਸੀਂ ਆਪ ਹੀ ਦੇਖਦੇ ਹੁਣ ਕਿੰਨਾ ਰਸ਼ ਹੋਇਆ ਹੋਇਆਗਾ। ਆਉਣ ਵਾਲੇ ਟਾਈਮ ਤੇ ਆਪਾਂ ਨੂੰ 5 ਸਾਲ ਹੋਰ ਮਿਲਦੇ ਆ, ਹੂਮ ਹਮਾ ਕੇ ਕੰਮ ਕਰਾਂਗੇ, ਵਧੀਆ ਤੋਂ ਵਧੀਆ ਵੋਟਾਂ ਪਾਣਗੇ ਲੋਕ। ਤਾਂ ਆਪਾਂ ਪੂਰੀ ਮਿਹਨਤ ਕਰ ਰਹੇ ਹਾਂ। ਬਾਕੀ ਉਹ ਮਾਲਕ ਦੀ ਇੱਛਾ, ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ, ਜੋ ਉਹਨਾਂ ਨੇ ਕਰਨਾ ਹੈ ਨਾ। ਸਾਡੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ, ਮਾਨ ਬਾਪੂ ਨੂੰ ਐਤਕੀ ਜਿਤਾਵਾਂਗੇ। ਸਿਮਰਜੀਤ ਸਿੰਘ ਮਾਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਾਂਜੀ ਬਾਈ ਤੁਸੀਂ ਕੁਝ ਕਹਿ ਰਹੇ ਸੀ। ਇਹ ਪੰਥਕ ਲਹਿਰ ਚੱਲ ਪਈ ਬਾਈ। ਦੇਖੋ ਜਿਵੇਂ ਅੰਮ੍ਰਿਤਪਾਲ ਸਾਹਿਬ ਲੜ ਰਹੇ ਨੇ ਖੰਡੂਰ ਸਾਹਿਬ ਤੋਂ, ਫਰੀਦਕੋਟ ਤੋਂ ਸਰਬਜੀਤ ਲੜ ਰਹੇ ਨੇ, ਇੱਥੋਂ ਮਾਨ ਸਾਹਿਬ ਲੜ ਰਹੇ ਨੇ। ਹੁਣ ਪੰਥਕ ਲਹਿਰ ਚੱਲੂ। ਆਉਣ ਵਾਲੇ ਸਮੇਂ 'ਚ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਬਾਈਕਾਟ ਹੋਣਾ ਬਾਈ ਪੰਜਾਬ 'ਚ। ਜੀ ਬਿਲਕੁਲ। ਤਾਂ ਇਹ ਪੁਰਾਣੇ ਜਥੇਦਾਰ ਨੇ। ਮੋਤੇ ਕਿਵੇਂ ਦਾ ਮਾਹੌਲ ਆ? ਤੁਸੀਂ ਅਕਸਰ ਲੱਖੇ ਦੇ ਨਾਲ ਦੇਖਦੇ ਹੋ ਸਾਨੂੰ, ਮਾਹੌਲ ਕਿਵੇਂ ਆ ਅੱਜ ਤੁਸੀਂ ਇੱਧਰ ਬਰਨਾਲੇ ਵਾਲੀ ਸਾਈਡ ਨੂੰ ਆਏ ਹੋ? ਮਾਹੌਲ ਬਈ ਚਾਰੇ ਸੀਟਾਂ ਦੀ ਪੂਰਾ ਵਧੀਆ। ਖਡੂਰ ਸਾਹਿਬ, ਫਰੀਦਕੋਟ, ਸੰਗਰੂਰ ਤੇ ਬਠਿੰਡਾ, ਚਾਰਾਂ 'ਚ ਜਿਹੜੇ ਜਿੰਨੇ ਨੌਜਵਾਨ ਨੇ ਉਹ ਚਾਰੇ ਸੀਟਾਂ ਪੰਥ ਦੀ ਝੋਲੀ 'ਚ ਪਾ ਕੇ ਦੇਣਗੇ।
ਹਾਂਜੀ ਕੀ ਲੱਗਦਾ ਵੀ ਜਿਵੇਂ ਵਿਰੋਧੀ ਪਾਰਟੀਆਂ ਕਾਫੀ ਕੁਝ ਜਿਹੜਾ ਕਿ ਪ੍ਰਚਾਰ ਰਹੀਆਂ ਨੇ, ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਪਹਿਲਾਂ ਇਹਨਾਂ ਨੂੰ ਜਿਤਾਤਾ ਸੀਗਾ, ਕੁਝ ਵੀ ਨਹੀਂ ਹੋਇਆ, ਕੰਮ ਨਹੀਂ ਹੋਏ ਜਾਂ ਇਹ ਨਹੀਂ ਹੋਇਆ, ਬੜਾ ਕੁਝ ਜਿਹੜਾ ਕਿ ਪ੍ਰਚਾਰਿਆ ਜਾ ਰਿਹਾ ਹੈਗਾ। ਇਹਨਾਂ ਦੇ ਜੀ ਰਾਜ ਸਭਾ ਮੈਂਬਰ ਨੇ, ਉਹ ਰਾਜ ਸਭਾ 'ਚ ਹੀ ਨਹੀਂ ਗਏ। ਇਹ ਆਪਦੀ ਪੀੜੀ ਥੱਲੇ ਸੋਟਾ ਫੇਰਨ। ਸਾਡੇ ਮਾਨ ਸਾਹਿਬ ਨੇ 1.5 ਸਾਲ ਦੇ ਵਿੱਚ ਅਨੇਕਾਂ ਮੁੱਦੇ ਚੱਕੇ। ਭਾਈ ਹਰਦੀਪ ਸਿੰਘ ਨਿੱਜਰ ਦਾ, ਅਵਤਾਰ ਸਿੰਘ ਖੰਡੇਜਾਤ ਦਾ, ਅਨੇਕਾਂ ਮੁੱਦੇ, ਸਿੱਧੂ ਮੂਸੇਵਾਲੇ ਦਾ, ਦੀਪ ਸਿੱਧੂ ਦਾ, ਕੈਂਸਰ ਪੀੜਤਾਂ ਨੂੰ ਇੱਥੇ ਫੰਡ ਪੈਸੇ ਦਿੱਤੇ ਨੇ। ਪਿੰਡ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਆਪਣੀ ਹਾਜ਼ਰੀ ਲੱਗੀ ਹੈਗੀ ਵਿਕਾਸ ਦੇ ਤੌਰ ਤੇ। ਇਹਨਾਂ ਦੇ 7 ਰਾਜ ਸਭਾ ਮੈਂਬਰ ਨੇ। ਕੋਈ ਗਿਆ ਰਾਜ ਸਭਾ 'ਚ? ਹਰਭਜਨ ਸਿੰਘ IPL ਦੇਖੀ ਜਾਂਦਾ। ਪੈਸਾ ਪੰਜਾਬ ਦਾ ਨਜ਼ਾਰੇ ਉਹ ਲਈ ਜਾਂਦੇ ਨੇ, ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਬਈ। ਹਾਂਜੀ ਜਥੇਦਾਰ ਸਾਹਿਬ, ਕਾਫੀ ਲੰਬੇ ਸਮੇਂ ਤੋਂ ਤੁਸੀਂ ਮਾਨ ਸਾਹਿਬ ਦੇ ਨਾਲ ਹੋ। ਇਸ ਵਾਰ ਦੀ ਕਹਿੰਦੇ ਹਵਾ ਬਦਲ ਗਈ ਆ, ਕਹਿੰਦੇ ਇਸ ਵਾਰ ਮਾਨ ਸਾਹਿਬ ਨਹੀਂ ਜਿੱਤਦੇ ਇੱਥੋਂ। ਮਾਨ ਸਾਹਿਬ ਦੇ ਜੀ ਇੰਨਾ ਵਧੀਆ ਕੰਪੀਟੀਸ਼ਨ ਮੁਕਾਬਲੇ ਚੱਲ ਰਹੇ ਨੇ, ਗੁਰੂ ਕਿਰਪਾ ਕਰੂ ਆਪਾਂ ਰੋਲ ਦੇਣਗੇ ਬਾਈ ਜੀ, ਲੋਕ ਰੋਲ ਦੇਣਗੇ ਆਪਣੇ ਦਾ ਜੀ। ਇਹ ਤੋਂ ਲੋਕ ਕੱਕੇ ਪਏ ਨੇ ਆਪਣੇ ਤੋਂ। ਦੇਖੋ ਵੀ ਜੀ 2-2.5 ਮਹੀਨਿਆਂ ਬਾਅਦ ਆਪਾਂ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ। ਠੀਕ ਹੈ ਜੀ, 2 ਮਹੀਨਿਆਂ 'ਚ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਆਮ ਆਦਮੀ ਪਾਰਟੀ ਦੇ ਕੰਮ ਕੀ ਹੋਏ ਨੇ। ਕਹਿੰਦੇ ਹੁਣ 2 ਸਾਲਾਂ 'ਚ ਕੰਮ ਹੀ ਬਹੁਤ ਹੋ ਗਿਆ। ਅੱਛਾ ਜੀ, 2.5 ਸਾਲ 'ਚ ਜੋ ਕੰਮ ਕਰਾਏ ਨੇ ਵੀ ਗਿਣਿਆ ਦੇ ਕੀ ਕੰਮ ਕਰਾਤੇ? ਕਹਿੰਦੇ ਅਸੀਂ ਬਿਜਲੀ ਮੁਫਤ ਦਿੱਤੀ, ਪਾਣੀ ਲਿਆਤਾ, ਕਹਿੰਦੇ ਹੋਰ ਕੀ ਕਰੀਏ, ਕਹਿੰਦੇ ਜੱਟਾਂ ਦੇ ਲਈ ਇੰਨੇ ਹੀ ਬਹੁਤ ਹੁੰਦਾ। 20,000 ਰੁਪਏ ਪਾਤਾ, ਬੀਬੀਆਂ ਦਾ ਵਾਅਦਾ ਕੀਤਾ ਇਹਨਾਂ ਨੇ। 1000 ਰੁਪਏ ਪਾਤਾ, ਬੀਬੀਆਂ ਜਾ ਕੇ ਪਿੱਟਦੀਆਂ ਨੇ। ਰਾਸ਼ਨ ਕਾਰਡ ਜੀ ਬਣੀ ਕਣਕ ਆਉਂਦੀ ਵੀਰ ਜੀ, ਸੈਂਟਰ ਸਰਕਾਰ ਦੀ ਸੀ, ਰਾਸ਼ਨ ਕਾਰਡ ਕਟਾ ਦੇ ਵੀਰ ਜੀ ਇਹਨਾਂ ਨੇ। ਜਦੋਂ ਪੈਨਸ਼ਨ ਸੀ ਜੀ, ਉਹ ਪੈਨਸ਼ਨ ਕਰਤੀਆਂ ਜੀ। ਲੋਕ ਤਾਂ ਤਰ੍ਹਾਂ ਕਰ ਰਹੇ, ਬਹੁਤ ਔਖੇ ਨੇ ਜੀ। ਮਾਨ ਸਾਹਿਬ ਨੇ 3 ਹਸਪੀਟਲ ਲੈ ਕੇ ਆਏ ਜੀ, ਬਰਨਾਲਾ, ਸੰਗਰੂਰ ਤੇ ਮਰੀਕੋਟਲੇ ਲਈ। ਜੋ ਬਿਜਲੀ ਤਾਰਾਂ ਪਈਆਂ ਹੋਈਆਂ ਨੇ ਜੀ ਅੰਡਰਗਰਾਊਂਡ ਲਈ 351 ਕਰੋੜ ਰੁਪਏ ਇਹ ਆ ਚੁੱਕਿਆ ਜੀ। 2025 ਦਸੰਬਰ ਤੱਕ ਇਹ ਸਾਰੇ ਅੰਡਰਗਰਾਊਂਡ ਹੋ ਜਾਣਗੀਆਂ ਜੀ। ਮਾਨ ਸਾਹਿਬ ਜਿੰਨਾ ਟਾਈਮ ਮਿਲਿਆ ਸੀ ਜੀ, ਉਹ ਤੋਂ ਵੱਧ ਕੰਮ ਕਰ ਰਹੇ ਨੇ ਜੀ। ਬਿਲਕੁਲ ਬਾਈ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਪਹਿਲਾਂ ਤਾਂ ਇਹ ਦੱਸ ਦਿਓ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਸਿਮਰਜੀਤ ਮਾਨ ਨਾਲ ਵੀਰੇ। ਸਿਮਰਜੀਤ ਸਿੰਘ ਮਾਨ ਨਾਲ? ਹਾਂਜੀ ਹਾਂਜੀ। ਕੀ ਲੱਗਦਾ ਵੀ ਇੱਥੋਂ ਦੀ ਜਿਹੜੀ ਮਾਹੌਲ ਆ, ਹਵਾ ਜਿਹੜੀ ਕਿ ਬਦਲੀ ਹੈਗੀ ਕੁਛ? ਹਾਂਜੀ ਪੂਰੀ ਫੁੱਲ ਵੀਰੇ, ਕਿਉਂਕਿ ਅਸੀਂ ਇਕੱਠ ਦੇਖਦੇ ਹਾਂ, ਖਹਿਰਾ ਸਾਹਿਬ ਦੇ ਨਾਲ ਵੀ ਉਨਾ ਹੀ ਹੁੰਦਾ, ਮੀਤ ਹੇਅਰ ਦੇ ਨਾਲ ਵੀ ਉਨਾ ਹੀ ਹੁੰਦਾ, ਹਰ ਇੱਕ ਦੇ ਨਾਲ ਉਨਾ ਹੀ ਹੁੰਦਾ। ਹਾਂਜੀ, ਪਰ ਵੀਰੇ ਇੱਧਰ ਸਪੋਰਟ ਥੋੜੀ ਵੱਧ ਹੈਗੀ ਇਸ ਵਾਰ, ਕਿਉਂ ਨਵਾਂ ਯੂਥ ਬਹੁਤ ਹੈ ਇਸ ਵਾਰ ਇੱਧਰ। ਸਰਪੰਚ ਸਾਹਿਬ, ਇਹ ਮਾਹੌਲ ਜੋ ਬਦਲਿਆ, ਨੌਜਵਾਨਾਂ ਦੀ ਜੋ ਰਾਜਨੀਤੀ ਦੇ ਵਿੱਚ ਪੈਰ ਧਰਿਆ ਨੌਜਵਾਨਾਂ ਨੇ, ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਇਹ ਮਾਹੌਲ ਦਾ ਜੀ ਸਾਰੇ ਬੱਚੇ ਦੇ ਵਿੱਚ ਛਾਇਆ ਪਿਆ ਹੈ ਕਿ ਇਹਨਾਂ ਲੋਕਾਂ ਨੇ ਲੁੱਟਿਆ, ਲਾਰੇ ਲਾਇਆ, ਨਾਰੇ ਲਾਇਆ। ਸਿਮਰਜੀਤ ਮਾਨ ਇੱਕੋ ਹੀ ਬੰਦਾ ਹੈ ਕੌਮ ਦਾ, ਜਿਹੜਾ ਨੱਕ ਦੀ ਸੇਧ ਨਾਲ ਹੀ ਚੱਲ ਰਿਹਾ ਹੈ। ਹਰੇਕ ਕੌਮ ਦੀ ਗੱਲ ਕਰਦਾ, ਚਿੱਟੇ ਤੇ ਗੱਲ ਕਰਦਾ, ਪਾਣੀਆਂ ਤੇ ਗੱਲ ਕਰਦਾ। ਇਹ ਜਿਹੜੀ ਹਵਾ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਸਰਕਾਰਾਂ ਨੇ ਅੰਦਰ ਦਿੱਤਾ ਹੈ। ਕਿਉਂ ਦਿੱਤਾ? ਜਿਹੜਾ ਸ਼ਰੇਆਮ ਚਿੱਟਾ ਚੱਲ ਰਿਹਾ ਹੈ, ਧੜਾ ਧੜ ਚਿੱਟੇ ਨਾਲ ਨੌਜਵਾਨੀ ਮਰ ਰਹੀ ਹੈ। ਚਿੱਟੇ ਦਾ ਮੁੱਦਾ ਹੀ ਖਤਮ ਹੈ ਸਰਕਾਰਾਂ ਲਵੇ। ਕੀ ਚਿੱਟਾ ਖਤਮ ਹੋ ਗਿਆ? ਸਾਡੀ ਜਵਾਨੀ ਰੋਲਤੀ, ਸਾਡੀ ਕਿਸਾਨੀ ਰੋਲਤੀ, ਸਾਨੂੰ ਨਵੇਂ ਬਿੱਲ ਲਾਤੇ ਸਰਕਾਰਾਂ ਨੇ। ਇੱਕੋ ਕੌਮ ਦਾ ਯੋਧਾ ਹੈ ਸਿਮਰਨਜੀਤ ਮਾਨ। ਇਹ ਹਵਾ ਨੂੰ ਰੋਕ ਨਹੀਂ ਸਕਦੇ। ਭਾਈ ਅੰਮ੍ਰਿਤਪਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਲੱਖਾ ਸਿੰਘ ਸਧਾਣਾ ਫਰੀਦਕੋਟ ਤੇ ਸਰਬਜੀਤ ਸਿੰਘ ਖਾਲਸਾ, ਇਹ ਚੜ੍ਹਦੀ ਕਲਾ 'ਚ ਹੈ। ਲੋਕਾਂ ਨੂੰ ਪਤਾ ਲੱਗ ਗਿਆ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਭਾਨੇ ਸਿੱਧੂ ਵਰਗੇ ਜਾਗਦੀ ਜ਼ਮੀਰ ਵਾਲੇ ਨੌਜਵਾਨਾਂ ਨੇ ਨੌਜਵਾਨਾਂ ਦੇ ਵਿੱਚ ਇੱਕ ਰੂਹ ਫੂਕ ਦਿੱਤੀ ਹੈ। ਹੁਣ ਇਹ ਹਵਾ ਨਹੀਂ ਰੁਕੇਗੀ, ਨਹੀਂ ਰੁਕੇਗੀ, ਨਹੀਂ ਰੁਕੇਗੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਧਰਲੇ ਪਾਸਿਓਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਤਸਵੀਰਾਂ ਨੇ ਬਹੁਤ ਕੁਝ ਜਿਹੜਾ ਕਿ ਬਿਆਨ ਕਰਦੀਆਂ ਨੇ। ਮਾਤਾ, ਕਿਵੇਂ ਦਾ ਮਾਹੌਲ ਆ ਬਾਈ ਖਾਲਸਾ ਬਾਈ ਫਤਿਹ, ਕਿਵੇਂ ਦਾ ਮਾਹੌਲ ਆ ਇੱਥੋਂ ਦਾ ਜੋ ਸੰਗਰੂਰ ਹਲਕੇ ਦਾ ਗਾ? ਬਹੁਤ ਵਧੀਆ ਹੈਗਾ ਬੱਚੇ, ਸਾਨੂੰ ਬਹੁਤ ਉਮੀਦ ਆ ਗਈ, ਮਤਲਬ ਕਿ ਸਾਡੇ ਸਿਮਰਜੀਤ ਮਾਨ ਜੀ ਬਹੁਤ ਵਧੀਆ ਵੋਟ ਲੈ ਕੇ ਜਿੱਤਣਗੇ। ਅਸੀਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਵੀ ਕਰਦੇ ਆਂਗੇ, ਬਹੁਤ ਵਧੀਆ ਹੰਗਾਰਾ ਮਿਲਦਾ ਗਾ ਸਾਨੂੰ। ਜਿਹੜੇ ਝਾੜੂ ਵਾਲੇ ਕਹਿੰਦੇ ਅਸੀਂ ਬੜੇ ਕੰਮ ਕਰੇ ਨੇ, ਕਹਿੰਦੇ 2 ਸਾਲਾਂ ਦੇ ਵਿੱਚ, ਕਹਿੰਦੇ ਕਿ ਤੁਸੀਂ ਸਾਨੂੰ ਇੱਕ ਮੌਕਾ ਹੋਰ ਦੇ ਦਿਓ, 13 ਜਿੱਤ ਕੇ ਭੇਜ ਦਿਓ, 13 ਹੱਥ ਹੋਰ ਦੇ ਦਿਓ, ਭਗਵੰਤ ਮਾਨ ਮੰਗਦਾ। ਨਹੀਂ ਜੀ, ਉਹਨਾਂ ਨੂੰ ਕੁਝ ਨਹੀਂ ਮਿਲਣਾ ਚਾਹੀਦਾ। ਕੀ ਕੀਤਾ ਗਾ ਉਹਨਾਂ ਨੇ ਕਿਸੇ ਵਾਸਤੇ? ਬੱਚੇ ਬੇਰੁਜ਼ਗਾਰ ਫਿਰਦੇ ਆਗੇ, ਗਰੀਬਾਂ ਦੇ ਬੱਚੇ ਸਕਾਲਰਸ਼ਿਪ ਉਹ ਰੋਕੀ ਬੈਠੇ ਆਗੇ, ਜਿਹੜੇ ਕਿ ਮਾਂ-ਬਾਪ ਪਤਾ ਨਹੀਂ ਕਿਵੇਂ ਕਰਕੇ ਉਹਨਾਂ ਦੀਆਂ ਫੀਸਾਂ ਭਰਦੇ ਆਗੇ, ਕੁਝ ਨਹੀਂ ਸੋਚ ਰਹੇ ਬੱਚਿਆਂ ਦੇ ਭਵਿੱਖ ਬਾਰੇ, ਪਰ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਹੁਣ। ਹਾਂਜੀ, ਬਾਕੀ ਸਾਡੇ ਨੌਜਵਾਨ ਨੂੰ ਇਹੀ ਗੁੱਸਾ ਜ਼ਿਆਦੇ ਆ, ਅਸੀਂ ਕੋਈ ਕੰਮ ਨਹੀਂ ਲੈਣਾ ਇਹਨਾਂ ਤੋਂ। ਸਾਨੂੰ ਤਾਂ ਸਿਰਫ ਇਹ ਸਾਡੀ ਨੌਜਵਾਨੀ ਜਿਹੜੀ ਇਹਨਾਂ ਜੇਲ੍ਹਾਂ ਸਿੱਟੀ ਆ, ਸਾਨੂੰ ਇਹਦਾ ਸਭ ਤੋਂ ਵੱਡਾ ਦੁੱਖ ਆ। ਅਸੀਂ ਨਹੀਂ ਚਾਹੁੰਦੇ ਇਹਨਾਂ ਨੂੰ। ਬਿਲਕੁਲ।
ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਜੋ ਕੁਝ ਬਿਆਨ ਆ ਉਹ ਸਾਹਮਣੇ ਆ, ਜੋ ਕੁਝ ਹੋ ਰਿਹਾ। ਤਾਂ ਅਸੀਂ ਇਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਹੋਰ ਵੀ ਸਾਂਝੀਆਂ ਕਰਾਂਗੇ, ਅਸੀਂ ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਜੋ ਰੋਡ ਸ਼ੋਅ ਦੀਆਂ ਤਸਵੀਰਾਂ ਹੋਣੀਆਂ ਉਹ ਵੀ ਸਾਂਝੀਆਂ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਰਨਾਲਾ ਦੀਆਂ ਨੇ, ਜਿੱਥੇ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਕਾਫਲਾ ਜਿਹੜਾ ਕਿ ਚੱਲ ਰਿਹਾ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਹੜੇ ਵੱਧ ਚੜ ਕੇ ਇਸ ਕਾਫਲੇ ਦੇ ਵਿੱਚ ਹਿੱਸਾ ਪਾ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਲੱਗਦਾ ਇਸ ਵਾਰ ਦੀ ਹਵਾ ਕੀ ਕਹਿੰਦੀ ਆ? ਹਵਾ ਕੀ ਕਹਿੰਦੀ ਹੈ ਇਸ ਵਾਰ ਦੀ? ਹਵਾ ਤਾਂ ਕਿਤੇ ਮਾਨ ਨੂੰ ਵੋਟ ਵਧੀਆ ਗਈ। ਜਿੱਤ ਜਾਣਾ ਪੂਰਾ ਪੂਰਾ। ਝਾੜੂ ਵਾਲੇ ਕਹਿੰਦੇ ਅਸੀਂ ਜਿੱਤਾਂਗੇ। ਇਹ ਜਿੱਤੂਗਾ, ਮਾਨ ਜਿੱਤੂ ਮਾਨ। ਅਸੀਂ ਲਗਾਤਾਰ ਇਹ ਕਵਰੇਜ ਕਰ ਰਹੇ ਹਾਂ ਤੁਹਾਡੇ ਨਾਲ, ਜਿਹੜੀਆਂ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਝਾੜੂ ਵਾਲੇ ਕਹਿੰਦੇ ਮਾਨ ਨਹੀਂ ਜਿੱਤਣਾ, ਅਸੀਂ ਜਿੱਤਾਂਗੇ। ਬਾਈ ਜੀ ਇਹ ਤਾਂ ਪੰਥ ਦੀ ਲੜਾਈ ਆ, ਪੰਥ ਕਿਤੇ ਵੀ ਹਾਰਦਾ ਹੀ ਨਹੀਂ ਹੁੰਦਾ। ਇਹ ਤਾਂ ਛੋਟੀ ਸੋਚ ਦੀਆਂ ਗੱਲਾਂ ਕਰਦੇ ਨੇ, ਦਿੱਲੀ ਦੇ ਦਲਾਲ ਨੇ, ਇਹ ਸਿੱਖਾਂ ਦੇ ਕਦੇ ਹੋਈ ਨਹੀਂ। 20,000 ਦਾ ਘਰ ਇੱਥੇ ਸਾਹਮਣੇ ਹੀ ਆ, ਕੀ ਕਹਿਣਾ ਚਾਹੋਗੇ? ਬਾਈ ਇੱਥੇ ਕੁੱਟ ਪਈ ਆ ਅਧਿਆਪਕਾਂ ਦੇ, ਕੀ ਕਹਿਣਾ ਚਾਹਣਾ? ਇੱਥੇ ਇਹਦੇ ਨਾਲ ਦੁਕਾਨਾਂ ਨੇ ਪਰਚੂਨ ਦੀਆਂ, ਉੱਥੇ ਹੀ ਚਿੱਟਾ ਮਿਲਦਾ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਨਸ਼ਾ ਇੱਥੋਂ ਹੀ ਮਿਲਦਾ। ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਇਹ ਕਾਫਲਾ ਲੰਬਾ ਅੱਗੇ ਨੂੰ ਵਧ ਰਿਹਾ, ਚੱਲ ਰਹੇ ਹੋ। 120% ਸਰਦਾਰ ਸਿਮਰਜੀਤ ਮਾਨ ਸਾਹਿਬ ਦੀ ਜਿੱਤ ਪ੍ਰਾਪਤ ਹੈ ਜੀ। ਗਰਾਊਂਡ ਪੱਧਰ ਦੇ ਲੋਕ ਨੇ ਜਿਹੜੇ, ਉਹਨਾਂ ਨੇ ਮਨ ਬਣਾ ਲਿਆ ਵੀ ਸਰਦਾਰ ਮਾਨ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਕਿਉਂਕਿ ਜਿਹੜੀਆਂ 70 ਸਾਲ ਤੋਂ ਪਹਿਲਾਂ ਵੀ ਲੋਕ ਅੱਕੇ ਪਏ ਨੇ, ਜਿਹੜੀਆਂ ਨਵੀਆਂ ਆਈ ਸੀਗੇ ਇਹਦਾ 2 ਸਾਲ ਤੋਂ ਇੰਨਾ ਅੱਕ ਗਏ, ਉਹਨਾਂ 70 ਸਾਲ ਤੋਂ ਅੱਕੇ। ਬਿਲਕੁਲ। ਤਾਂ ਅਸੀਂ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕੱਲੇ ਤਾਂ ਇਹ ਤਸਵੀਰਾਂ ਨੇ, ਤਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਤੁਹਾਨੂੰ ਦੇਖ ਰਹੇ ਹੋਣੇ ਆ, ਮੁੱਛਾਂ ਨੂੰ ਤਾ ਦਿੰਦੇ। ਤਾਂ ਇੱਥੇ ਸਨਮਾਨ ਤਾਂ ਜਿਹੜਾ ਉਹ ਵੀ ਕੀਤਾ ਜਾਣਾ ਇਹਨਾਂ ਦਾ, ਪਿੱਛੇ ਤੋਂ ਜਿਹੜਾ ਕਿ ਸਨਮਾਨ ਤਾਂ ਉਹ ਕਰ ਰਹੇ ਨੇ ਲੋਕ। ਤਾਂ ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸੇ ਦੀ ਮੋਟਰ ਨਹੀਂ ਸੁਣੋਗੇ, ਕਿਸੇ ਦਾ ਮਾਨ ਸਾਹਿਬ, ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਕਿ ਸਵਾਗਤ ਕੀਤਾ ਜਾ ਰਿਹਾ ਸਰਦਾਰ ਸਿਮਰਜੀਤ ਸਿੰਘ ਮਾਨ ਦਾ। ਮਾਨ ਸਾਹਿਬ ਅੱਜ ਵੱਡੇ ਕਾਫਲੇ ਦੇ ਨਾਲ ਫੇਰ ਚੱਲੇ ਹੋ, ਫੇਰ ਅੱਜ ਮੁੱਛਾਂ ਨੂੰ ਤਾ ਦਿੱਤਾ। ਤੁਹਾਡੀ ਮੁੱਛ ਮੇਥੋਂ ਬਹੁਤ ਵੱਡੀ ਹੈ ਸਰ ਜੀ। ਕਿਵੇਂ ਦਾ ਕੀ ਲੱਗਦਾ ਹੈ ਮਾਹੌਲ, ਕੀ ਕਹਿੰਦਾ? ਦੇਖੋ, ਮੇਰੇ ਸ਼ਹਿਰ ਹਰੇ ਭਰੇ ਹੋਣੇ ਚਾਹੀਦੇ ਹੈ। ਨਵਾਂ ਹਸਪੀਟਲ ਆ ਰਿਹਾ 56 ਕਰੋੜ ਦਾ, ਜਿਹਦੇ ਨਾਲ ਸਾਰੇ ਰਾਜਸਥਾਨ, ਹਰਿਆਣੇ, ਹਿਮਾਚਲ, ਮਾਝੇ ਦੇ, JNK ਦੇ ਸਾਰੇ ਮਰੀਜ਼ ਇੱਥੇ ਆਉਣਗੇ। ਇੱਥੇ ਹੋਟਲ ਬਣਨੇ ਹੈ, ਵੱਡਾ ਸ਼ਹਿਰ, ਦੁਕਾਨਾਂ ਹੋ ਜਾਣੀਆਂ, ਟ੍ਰੇਡ ਦਾ ਸੈਂਟਰ ਬਣ ਜਾਣਾ, ਤੇ ਕਿਸੇ ਦੇ ਉੱਤੇ ਇਨਕਮ ਟੈਕਸ ED ਦੀ ਰੇਟ ਨਹੀਂ ਮੈਂ ਵੱਜਣ ਦੇਣੀ। ਇਸ ਵਾਰ ਨੌਜਵਾਨੀ ਦਾ ਬੜਾ ਹੜਾ, ਕਹਿੰਦੇ ਸਰਦਾਰ ਸਾਹਿਬ ਨੂੰ ਹੀ ਜਿਤਾਉਣਾ, ਜਿੱਥੋਂ ਵੀ ਜਿਤਾਉਣਾ ਹੈਗਾ। ਬਹੁਤ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹੈ। ਮੰਤਰੀ ਸਾਹਿਬ ਦੇ ਘਰ ਮੂਰ ਦੀ ਲੰਘ ਰਹੇ ਹੋ, ਮੀਤ ਹੇਅਰ ਦੇ ਘਰ ਮੂਰ ਦੀ ਲੰਘ ਰਹੇ ਹੋ। ਇੱਧਰ ਸਾਹਮਣੇ ਮੀਤ ਹੇਅਰ ਦਾ ਘਰ ਆ ਜੀ। ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦਾ ਹੁੰਦਾ, ਬੜੀ ਚੰਗਾ ਹੈ, ਆਪਣਾ ਕੰਮ ਕਰੇ, ਲੋਕਾਂ ਦਾ ਸਵਾਰੇ, ਲੋਕਾਂ ਦੀ ਇਮਦਾਦ ਕਰੇ, ਪਰ ਮੇਰੇ ਖਿਲਾਫ ਸ਼ਿਕਾਇਤਾਂ ਨਾ ਕਰਿਆ ਕਰੇ। ਇਸ ਵਾਰ ਦੀ ਆਬੋ ਹਵਾ ਬਦਲ ਚੁੱਕੀ ਆ, ਪੰਜਾਬ ਕਹਿੰਦੇ ਪੰਥ ਦੀ ਲੜਾਈ ਲੜ ਰਿਹਾ। ਹਾਂ ਬਿਲਕੁਲ, ਪੰਥ ਚੱਲ ਰਿਹਾ ਹੁਣ। ਅਮਰ ਖੰਡੂਰ ਸਾਹਿਬ ਵਾਲੀ ਸੀਟ ਨੂੰ ਲੈ ਕੇ ਕੀ ਕਹੋਗੇ? ਉਹ ਤਾਂ ਆਪਾਂ ਜਿੱਤਾਂਗੇ। ਹਾਂ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਸਰਦਾਰ ਸਾਹਿਬ ਦੇ ਨਾਲ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ। ਤਾਂ ਲਗਾਤਾਰ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਿੱਛੇ ਲੰਬਾ ਕਾਫਲਾ ਜਿਹੜਾ ਕਿ ਰੋਡ ਸ਼ੋਅ ਦਾ ਕਾਫਲਾ ਚੱਲ ਰਿਹਾ ਹੈਗਾ, ਜਿੱਥੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਭਰਮਾ ਜਿਹੜਾ ਕਿ ਹੰਗਾਰਾ ਮਿਲ ਰਿਹਾ ਸਰਦਾਰ ਸਾਹਿਬ ਨੂੰ। ਤਾਂ ਲਗਾਤਾਰ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ
ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਜਿਹੜੇ ਜਕਾਰੇ, ਇਹ ਜਿਹੜੇ ਨਾਰੇ ਲੱਗ ਰਹੇ ਨੇ, ਆਪਾਂ ਇਹ ਗੱਡੀ 'ਚ ਚੜ੍ਹ ਜਾਈਏ ਨਾ, ਕਾਫਲਾ ਦਿਖਾ ਦਈਏ ਸਾਰਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੇ ਕਿ ਕਾਫਲੇ ਨੇ ਉਹ ਅੱਗੇ ਵਧ ਰਹੇ ਨੇ, ਅੱਗੇ ਵੱਲ ਜਾਂਦੇ ਕਾਫਲਿਆਂ ਦੀਆਂ ਤਸਵੀਰਾਂ ਨੇ। ਤਾਂ ਇਹਨਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਬਹੁਤ ਕੁਝ ਸਾਂਝਾ ਕਰਨਾ। ਅੱਜ ਜੋ ਭਰਮਾ ਹੰਗਾਰਾ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਮਿਲ ਰਿਹਾ ਹੈ, ਉਸ ਹੰਗਾਰੇ ਦੇ ਤਹਿਤ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਥੋੜੀ ਸਾਈਡ ਤੇ ਕਰ ਲੈ ਗੱਡੀ, ਕਹਿੰਦੇ ਇਧਰੋਂ ਬਾਈ ਥੱਲੇ ਵੀ ਲਾਈਵ ਚੱਲੀ ਜਾਂਦਾ। ਤਾਂ ਲਗਾਤਾਰ ਇਹ ਕਾਫਲਾ ਅੱਗੇ ਵੱਲ ਵਧਦਾ ਨਜ਼ਰ ਆ ਰਿਹਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਚਲੋ ਜੀ ਚਲੋ। ਕਹਿੰਦੇ ਮਾਨ ਸਾਹਿਬ ਕਹਿੰਦੇ ਗਰਮੀ ਬਹੁਤ ਆ, ਕਹਿੰਦੇ ਗਰਮੀ ਦੇ ਵਿੱਚ ਕਿੱਦਾਂ ਦਾ ਰੂਟ ਪਲਾਨ ਰਹਿੰਦੇ ਨੇ ਤੁਹਾਡੇ? ਇਹ ਜਿਹੜੀ ਲੂ ਹੈ ਨਾ, ਇਹ ਬੰਦੇ ਨੂੰ ਤਕੜਾ ਕਰ ਦਿੰਦੀ ਹੈ ਜੀ, ਤੇ ਸਾਡਾ ਪਰਿਵਾਰ ਭਾੜ ਜਾਂਦਾ ਹੁੰਦਾ ਗਰਮੀਆਂ 'ਚ, ਪਰ ਮਈ ਜੂਨ ਦੀ ਲੂ ਨੂੰ ਹੰਢਾ ਕੇ ਜਾਂਦਾ। ਇਹ ਮੈਨੂੰ ਤਕੜਾ ਕਰ ਰਹੀ ਹੈ ਲੂ। ਅੱਜ ਮੁਕਾਬਲਾ ਕਿਸ ਨਾਲ ਮੰਨਦੇ ਹੋ? ਜਿਹੜਾ ਕਾਫਲੇ ਨੂੰ ਦੇਖ ਕੇ ਹੌਸਲਾ ਹੋਇਆ, ਕਹਿੰਦੇ 5 ਸਾਲ ਉਮਰ ਵਧ ਜਾਂਦੀ ਹੈ ਮਾਨ ਸਾਹਿਬ ਦੀ ਜਦੋਂ ਨੌਜਵਾਨਾਂ ਦੇ ਹੜ੍ਹ ਨੂੰ ਦੇਖਦੇ ਹੋ। ਮੈਂ ਨਹੀਂ ਵਧਾਉਣਾ ਚਾਹੁੰਦਾ, ਜਿਹੜਾ ਸ਼ੇਰ ਹੁੰਦਾ ਉਹ ਮਰ ਜਾਂਦਾ ਪਰ ਉਹ ਬੁੱਢਾ ਨਹੀਂ ਹੁੰਦਾ। ਬਿਲਕੁਲ। ਤਾਂ ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਥੱਲੇ ਆ ਜਾ। ਤਾਂ ਤੁਸੀਂ ਦੇਖੋ ਕਿ ਜਿਹੜਾ ਇਹ ਹਾੜਾ ਨੌਜਵਾਨਾਂ ਦਾ ਇਹ ਆਇਆ ਹੋਇਆ ਇੱਥੇ। ਤਾਂ ਲਗਾਤਾਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਨੌਜਵਾਨ ਨੇ, ਜੋ ਸੰਗਤ ਆ ਉਹ ਸਵਾਗਤ ਕਰ ਰਹੀ ਆ। ਗਗਨ, ਲਗਾਤਾਰ ਨਾਲੋਂ ਕਿਵੇਂ ਦਾ ਮਾਹੌਲ ਆ, ਕੀ ਰਿਸਪੌਂਸ ਆ ਲੋਕਾਂ ਦਾ? ਬਿਲਕੁਲ। ਸੋ ਜਿਸ ਤਰ੍ਹਾਂ ਦੇ ਨਾਲ ਆਪਾਂ ਐਜ਼ ਏ ਮੀਡੀਆ ਇਸ ਸਾਰੇ ਚੀਜ਼ ਨੂੰ ਦੇਖ ਰਹੇ ਹਾਂ, ਤੇ ਜ਼ਰੂਰ ਹੈ ਕਿ 3 ਸੀਟਾਂ ਦੇ ਸਮੀਕਰਨ ਬਦਲੇ ਨੇ। ਬੇਸ਼ੱਕ ਉਹ ਖਡੂਰ ਸਾਹਿਬ ਹੋਵੇ, ਸੰਗਰੂਰ ਹੋਵੇ ਜਾਂ ਫਰੀਦਕੋਟ ਸੀਟ ਦੀ ਗੱਲ ਕਰੀਏ, 3 ਸੀਟਾਂ ਦੇ ਸਮੀਕਰਨ ਪਿਛਲੇ ਕੁਝ ਦਿਨਾਂ 'ਚ ਬਦਲੇ ਨੇ। ਹਾਲਾਂਕਿ ਸੰਗਰੂਰ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਸੰਗਰੂਰ ਦੇ ਸਮੀਕਰਨ ਸਰਕਾਰ ਦੇ ਖਿਲਾਫ ਜਾ ਸਕਦੇ ਨੇ। ਸੋ ਬੀਤੇ ਦਿਨ ਇੱਕ ਸਰਵੇ ਵੀ ਜਿਹੜਾ ਉਹ ਆਇਆ ਹੈ, ਉਸ ਸਰਵੇ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਸੰਗਰੂਰ ਸੀਟ ਹੈ ਸਰਕਾਰ ਲਈ ਜਿੱਤਣੀ ਬਹੁਤ ਔਖੀ ਹੋ ਚੁੱਕੀ ਹੈ। ਸੋ ਉਹ ਚੀਜ਼ ਮੈਨੂੰ ਲੱਗਦਾ ਕਿ ਅੱਜ ਆਪਾਂ ਇਸ ਕਾਫਲੇ ਤੋਂ ਮਹਿਸੂਸ ਕਰ ਸਕਦੇ ਹਾਂ। ਸਰਕਾਰ ਕਹਿੰਦੀ ਕਿ ਸਾਡੀ ਰਾਜਧਾਨੀ ਆ, ਸਾਡਾ ਕਿਲ੍ਹਾ ਗਾ, ਕਹਿੰਦੇ ਅਸੀਂ ਮੁੜ ਤੋਂ ਸਰਜੀਤ ਕੀਤਾ ਕਿਲ੍ਹਾ। ਕਹਿੰਦੇ 3 ਮਹੀਨਿਆਂ ਦੇ ਵਿੱਚ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕੀ ਕੰਮ ਹੋਏ ਨੇ। ਪਰ ਇੱਥੇ ਇਹ ਵੀ ਆ ਕਿ ਜਦੋਂ ਤੁਸੀਂ ਕਿਸੇ ਹਲਕੇ ਦੇ ਵਿੱਚ ਕੰਮ ਕਰ ਰਹੇ ਹੋਵੋ, ਜਦੋਂ ਕਿਸੇ ਹਲਕੇ 'ਚ ਵਿਚਰ ਰਹੇ ਹੋਵੋ, ਤੁਹਾਨੂੰ ਉੱਥੋਂ ਮੰਤਰੀ ਉਤਾਰਨਾ ਪੈ ਜਾਵੇ ਤਾਂ ਇੱਥੋਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੱਕ ਮੌਜੂਦਾ ਮੰਤਰੀ ਤੁਸੀਂ ਮੈਦਾਨ ਦੇ ਵਿੱਚ ਉਤਾਰ ਰਹੇ ਹੋ। ਇੱਥੋਂ ਇਹ ਸਾਫ਼ ਹੈ ਕਿ ਤੁਹਾਨੂੰ ਮੁਕਾਬਲਾ ਫਸਵਾ ਨਜ਼ਰ ਆ ਰਿਹਾ। ਨਹੀਂ ਤਾਂ ਤੁਸੀਂ ਪਿਛਲੀ ਵਾਰ ਜਿਵੇਂ ਗੁਰਮੇਲ ਘਰਾਚੋ ਹੋਣਾ ਨੂੰ ਉਤਾਰਿਆ ਗਿਆ, ਉਸ ਤਰ੍ਹਾਂ ਦੇ ਨਾਲ ਤੁਸੀਂ ਕੋਈ ਕੈਂਡੀਡੇਟ ਦੇ ਸਕਦੇ ਸੀ। ਜਦੋਂ ਤੁਹਾਨੂੰ ਪਤਾ ਹੈ ਕਿ ਮੁਕਾਬਲਾ ਫਸਵਾ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਕੋਈ ਵੱਡਾ ਚਿਹਰਾ ਜਿਹੜਾ ਤਾਰਨ ਦੀ ਕੋਸ਼ਿਸ਼ ਜ਼ਰੂਰ ਕਰੋਗੇ। ਸੋ ਉਸੇ ਤਰਜ਼ ਦੇ ਉੱਤੇ ਮੰਨ ਸਕਦੇ ਹਾਂ ਕਿ ਇੱਥੇ ਮੁਕਾਬਲਾ ਸਰਕਾਰ ਵੀ ਕਿਤੇ ਨਾ ਕਿਤੇ ਮੰਨ ਚੁੱਕੀ ਹੈ ਕਿ ਮੁਕਾਬਲਾ ਫਸਵਾ ਹੋ ਚੁੱਕਿਆ ਜੀ। ਬਿਲਕੁਲ। ਤਾਂ ਇਹ ਤਸਵੀਰਾਂ ਇਹ ਸਾਡੇ ਨਾਲ ਸਾਡੇ ਸਹਿਯੋਗੀ ਪੱਤਰਕਾਰ ਸੀਗੇ ਜਿਹੜੇ ਲਗਾਤਾਰ ਇਸ ਮੁਹਿੰਮ ਨੂੰ ਕਵਰ ਕਰ ਰਹੇ ਨੇ, ਇਸ ਕਾਫਲੇ ਨੂੰ ਕਵਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਕਵਰ ਕਰ ਰਹੇ ਨੇ। ਤਾਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਹਰ ਇੱਕ ਤੋਂ ਪੁੱਛਾਂਗੇ, ਹਰ ਇੱਕ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦੀ ਆਬੋ ਹਵਾ ਕੀ ਕਹਿੰਦੀ ਹੈ, ਕਿਉਂਕਿ ਖਾਸ ਕਰਕੇ ਆ ਦੇਖੋ ਇਹ ਜਨੂਨ ਆ, ਇਹ ਲੋਕਾਂ ਦਾ ਜਨੂਨ ਆ। ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਦਿਖਾ ਰਹੇ ਹਾਂ। ਜਿਸ ਤਰ੍ਹਾਂ
22 ਦੇ ਵਿੱਚ ਇੱਕ ਹਵਾ ਚੱਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਬਦਲਾਅ ਚੱਲਿਆ, ਤਾਂ ਉਸੇ ਤਰ੍ਹਾਂ ਹੀ ਇਸ ਆਧਾਰ ਤੇ ਇਸ ਵਾਰ ਪੰਥਕ ਹਲਕਿਆਂ ਦੇ ਵਿੱਚ ਚਰਚਾ ਗਈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਤਾਵਾਂਗੇ ਜਿਹੜੇ ਲੋਕ ਹਮੇਸ਼ਾ ਹੀ ਪੰਥ ਦੀ ਗੱਲ ਕਰਦੇ ਨੇ, ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦੇ ਨੇ। ਤਾਂ ਇਸ ਵਾਰ ਦੀ ਜਿਹੜੀ ਇਹ ਸੀਟ ਆ, ਅਸੀਂ ਤੁਹਾਨੂੰ ਸੰਗਰੂਰ ਹਲਕੇ ਤੋਂ ਜਿਹੜੀਆਂ ਕਿ ਇਹ ਦਿਖਾ ਰਹੇ ਹਾਂ ਤਸਵੀਰਾਂ, ਜਿਹੜੀਆਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਅੱਗੇ ਹੋਰ ਵੀ ਸਾਂਝਾ ਕਰਾਂਗੇ। ਕਿਉਂਕਿ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਇਸ ਹਲਕੇ ਦੇ ਵਿੱਚ 2 ਮੁੱਖ ਮੰਤਰੀਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਇਸ ਹਲਕੇ ਦੇ ਵਿੱਚ 2 ਰੋਡ ਸ਼ੋਅ ਹੋਰ ਵੀ ਨੇ, ਪਰ ਅੱਜ ਦਾ ਜੋ ਰੋਡ ਸ਼ੋਅ ਆ ਅਸੀਂ ਤੁਹਾਡੇ ਨਾਲ ਹੁਣ ਇਸ ਵਕਤ ਦਾ ਕਵਰ ਕਰ ਰਹੇ ਹਾਂ। ਇਹ ਕਿਹੜਾ ਰੋਡ ਸ਼ੋਅ ਆ? ਇਹ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਕਾਫਲਾ ਉਹ ਚੱਲ ਰਿਹਾ, ਅੱਗੇ ਵਧ ਰਹੇ ਨੇ ਲੋਕ, ਤੇ ਵੱਡਾ ਕਾਫਲਾ ਜਿਹੜਾ ਅੱਗੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਉਤਸ਼ਾਹ ਹੈਗਾ ਮਿਲ ਰਿਹਾ ਹੈਗਾ, ਕਿਵੇਂ ਜਿਹੜੇ ਕਿ ਲੋਕ ਨੇ ਦੁਕਾਨਾਂ ਤੋਂ ਬਾਹਰ ਨਿਕਲ ਕੇ ਲੋਕਾਂ ਮਿਲ ਰਹੇ ਨੇ, ਕਿਵੇਂ ਜਿਹੜਾ ਕਿ ਸਵਾਗਤ ਕਰ ਰਹੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਧਰਲੇ ਪਾਸੇ ਤਾਂ ਦਿਖਾ ਦੇ ਕਿਰਾਂ ਕਿ ਕਿਵੇਂ ਜਿਹੜੇ ਕਿ ਲੋਕ ਨੇ ਉਹ ਉਤਸ਼ਾਹ ਦੇ ਨਾਲ ਜਿਹੜਾ ਕਿ ਦੇਖਣ ਦੇ ਲਈ ਆ ਰਹੇ ਨੇ ਬਾਹਰ, ਕਿਵੇਂ ਜਿਹੜੇ ਕਿ ਲੋਕ ਨੇ ਉਹ ਵੀਡੀਓ ਬਣਾ ਰਹੇ ਨੇ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਦੌਰਾਨ ਅਸੀਂ ਤੁਹਾਨੂੰ ਜਿਹੜਾ ਇੱਕ ਰੋਡ ਸ਼ੋਅ ਫਰੀਦਕੋਟ ਦਾ ਦਿਖਾਇਆ ਸੀ, ਤੇ ਅੱਜ ਅਸੀਂ ਜਿਹੜਾ ਰੋਡ ਸ਼ੋਅ ਆ ਉਹ ਇੱਥੋਂ ਦਾ ਦਿਖਾਵਾਂਗੇ। ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਮੌਜੂਦ ਆ। अस्सलाम वालेकुम, किवें दा माहौल आ, की है? ਵਧੀਆ ਮਾਹੌਲ ਆ ਬਾਈ ਜੀ, ਜਿੱਤ ਪਰ ਪੱਕੀ ਹੋਊਗੀ ਜੀ। ਹਾਂ, ਵਧੀਆ ਵੋਟਾਂ ਨਾਲ ਜਿਤਾਵਾਂਗੇ ਮਾਨ ਸਾਹਿਬ ਨੂੰ। ਮਰੇਲਕੋਟਲੇ ਤੋਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਮਾਨ ਸਾਹਿਬ ਨੂੰ ਜੀ। ਹਮੇਸ਼ਾ ਹੀ ਜਿਹੜੀ ਕਿ ਗੱਲ ਰੱਖਦੇ ਆਏ ਨੇ ਮਾਨ ਸਾਹਿਬ, ਮੁਸਲਿਮ ਚਾਹੇ ਦੀ ਬਿਲਕੁਲ ਬਾਨੋ ਦੀ ਗੱਲ ਕਰ ਲਈਏ, ਚਾਹੇ ਦੀ ਬਾਬਰੀ ਮਸਜਿਦ ਦੀ ਗੱਲ ਕਰ ਲਈਏ, ਹਮੇਸ਼ਾ ਹੀ ਗੱਲ ਕਰਦੇ ਆਏ ਨੇ। ਉਹ ਚੀਜ਼ਾਂ ਦਾ ਫੈਕਟ ਪਊ ਪੂਰਾ? ਹਾਂ, ਪੂਰਾ ਪਊਗਾ ਜੀ। ਇਹਨਾਂ ਤੋਂ ਬਿਨਾਂ ਕਿਸੇ ਨੇ ਗੱਲ ਕੋਈ ਨਹੀਂ ਕੀਤੀ ਸਾਡੀ ਜੀ। ਘੱਟ ਗਿਣਤੀਆਂ ਦੇ ਜੋ ਲੀਡਰ ਨੇਗੇ ਸਾਡੇ, ਇਹੀ ਲੀਡਰ ਨੇਗੇ, ਇਹਨਾਂ ਤੋਂ ਕੋਈ ਬਿਨਾਂ ਲੀਡਰ ਨਹੀਂ ਹੈਗਾ ਸਾਡਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਜਿਹੜੀਆਂ ਕਿ ਸਾਂਝੀਆਂ ਕਰਦੇ ਰਹਿੰਦੇ ਹਾਂ। ਪਿੱਛੇ ਤੋਂ ਇੱਕ ਵੱਡਾ ਕਾਫਲਾ ਵੀ ਦਿਖਾਵਾਂਗੇ, ਜਿਵੇਂ ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਕਿ ਇਹ ਇੱਥੇ ਅੱਜ ਸਵਾਗਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਉਹ ਮਿਲ ਰਹੇ ਨੇ। ਮੌਜੂਦਾ MP ਵੀ ਨੇ ਇੱਥੋਂ ਦੇ, ਪਰ ਉਸੇ ਤਰ੍ਹਾਂ ਹੀ ਜਿਹੜਾ ਅਸੀਂ ਤੁਹਾਡੇ ਨਾਲ ਇਹ ਦੇਖੋ ਲੰਬਾ ਕਾਫਲਾ ਜਿਹੜਾ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੱਛੇ ਤੱਕ ਜਿਹੜੀ ਕਿ ਝਾਤ ਕੈਮਰੇ ਦੀ ਜਾਂਦੀ ਆ, ਤਾਂ ਉੱਥੋਂ ਤੱਕ ਦੇ ਕਾਫਲੇ ਨੇ ਜਿਹੜੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਉੱਥੋਂ ਤੱਕ ਦੇ ਕਾਫਲੇ ਨੇ। ਹਾਂਜੀ ਨਿਰਭਉ ਜੀ। ਬਈ ਅੱਜ ਮੌਕਾ ਪੰਥ ਦੇ ਉਸ ਜਰਨੈਲ ਦਾ ਸਾਥ ਦੇਣ ਦਾ, ਜਿਹਨੇ ਕਦੇ ਕੌਮ ਨੂੰ ਪਿੱਠ ਨਹੀਂ ਦਿਖਾਈ। ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਮਾਣ ਰੱਖਿਆ ਤੇ ਹੁਣ ਵੀ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਣ। ਆ ਕਾਫਲਾ ਦੱਸਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਸੀਟ ਜਿੱਤ ਰਹੇ ਨੇ ਬਹੁਤ ਵੱਡੇ ਮਾਰਜਨ ਨਾਲ। ਜੀ ਬਿਲਕੁਲ। ਹਾਂਜੀ ਤੁਸੀਂ ਕੁਝ ਕਹਿਣਾ? ਹਾਂਜੀ, ਅਸੀਂ ਗਾਣਾ ਗਾਉਣਾ ਜੀ। ਹਾਂ ਚਲੋ ਜੀ, ਇੱਕ ਮਿੰਟ ਮਾੜਾ ਜਿਹਾ ਮੈਂ ਭੁੱਲ ਗਿਆ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਬਾਈ ਆਏ ਨੇ ਸਾਡੇ ਕੋਲ, ਕਹਿੰਦੇ ਅਸੀਂ ਵੀ ਕੁਝ ਬੋਲਣਾ ਚਾਹੁੰਦੇ ਹਾਂ, ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਇਆ ਕੁਝ ਯਾਦ? ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਫੂਨਾਂ ਉੱਤੇ ਧਿਆਨ ਯੂਥ ਦਾ ਰੱਖਦੇ ਬਿੜਕ ਪ੍ਰੀਤੀ ਦੀ ਦੇਸ ਵੇਚਣ ਨੂੰ। ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਕਰਜੇ ਥੱਲੇ ਦੱਬਿਆ ਜੱਟ ਹੋਏ ਕੌਡੀ ਵੀ ਨਹੀਂ ਬਚਦੀ। ਪ੍ਰੈਸ ਨੇ ਹੀਰੋ ਬਣਾ ਤੇ ਮੁਜਰਮ ਕੋਈ ਖਬਰ ਨਾ ਲਾਉਂਦਾ ਜੱਟ ਦੀ। ਟੈਂਸ਼ਨ ਦੇ ਵਿੱਚ ਹਰ ਇੱਕ ਬੰਦਾ ਛੇੜ ਕੋਈ ਗੱਲ ਜੱਗ ਬੀਤੀ ਦੀ ਦੇਸ ਵੇਚਣ ਨੂੰ। ਓਏ ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਲਓ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪੋ ਆਪਣੇ ਅੰਦਾਜ਼ ਦੇ ਵਿੱਚ ਜਿਹੜੇ ਲੋਕ ਨੇ ਉਹ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਨੇ। ਕਿਸੇ ਪਾਰਟੀ ਨਾਲ ਸੰਬੰਧਤ ਹੋ ਜਾਂ ਵੈਸੇ ਹੀ ਕਾਫਲੇ 'ਚ ਜਾ ਰਹੇ ਹੋ? ਕਾਫਲੇ ਜਾ ਰਹੇ। ਕਾਫਲੇ 'ਚ ਜਾ ਰਹੇ ਹੋ? ਹਾਂਜੀ ਹਾਂਜੀ। ਕੀ ਲੱਗਦਾ ਮਾਹੌਲ ਕੀ ਕਹਿੰਦਾ? ਆਬੋ ਹਵਾ ਕੀ ਕਹਿ ਰਹੀ ਆ? ਵੀ ਮਾਨ ਜਾਊ, ਜਿੱਤ ਜਾਣਾ? ਹਾਂਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਸ TV ਦੇ ਨਾਲ। ਅੱਗੇ ਚੱਲ ਕੇ ਹੋਰ ਤਸਵੀਰਾਂ ਜਿਹੜੀਆਂ ਕਿ ਉਹ ਵੀ ਸਾਂਝੀਆਂ ਕਰਾਂਗੇ। ਫਿਲਹਾਲ ਇਹ ਬਰਨਾਲੇ ਤੋਂ ਜੋ ਰੋਡ ਸ਼ੋਅ ਸ਼ੁਰੂ ਹੋਇਆ, ਅੱਗੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਭਦੌੜ ਮਹਿਲ ਕਲਾਂ ਤੱਕ ਜਾਵੇਗਾ, ਤੇ ਅਸੀਂ ਨਾਲ ਨਾਲ ਕਵਰੇਜ ਕਰਕੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ।
ਪੰਜਾਬ ਦੀ ਆਬੋ ਹਵਾ ਬਦਲਦੀ ਨਜ਼ਰ ਆ ਰਹੀ ਆ ਤੇ ਪੰਜਾਬ ਦੇ ਲੋਕ ਇਸ ਵਾਰ ਪੰਥਕ ਧਿਰਾਂ ਨੂੰ ਅੱਗੇ ਕਰਨਾ ਚਾਹੁੰਦੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਹਲਕਾ ਸੰਗਰੂਰ ਦੀਆਂ ਨੇ, ਲੋਕ ਸਭਾ ਹਲਕਾ ਸੰਗਰੂਰ ਪੈ ਜਾਂਦਾ, ਪਰ ਜਿੱਥੇ ਅਸੀਂ ਖੜੇ ਹਾਂ ਇਸ ਵਕਤ ਵਿਧਾਨ ਸਭਾ ਹਲਕਾ ਬਰਨਾਲਾ ਪੈ ਜਾਂਦਾ, ਜਿੱਥੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਰੋਡ ਸ਼ੋਅ ਆ ਜਿਹੜਾ ਉਹ ਲੀਕਿਆ ਗਿਆ। ਨੌਜਵਾਨਾਂ ਦਾ ਕਾਫੀ ਭਾਰੀ ਇਕੱਠ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਤੇ ਅਸੀਂ ਇੱਥੋਂ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਜਿਹੜਾ ਨੌਜਵਾਨ ਨੇ, ਨੌਜਵਾਨਾਂ ਦਾ ਜਿਹੜਾ ਗਾੜਾ ਉਹ ਇਸ ਧਰਤੀ ਦੇ ਉੱਪਰ ਜਿਹੜਾ ਕਿ ਆਇਆ ਹੈਗਾ। ਕਈ ਵਾਰ ਇਹ ਹੁੰਦਾ ਅਕਸਰ ਕਿ ਨੌਜਵਾਨ ਜਿਹੜੇ ਆ ਤਾਂ ਜਾਂਦੇ ਨੇ, ਪਰ ਵੋਟਾਂ ਜਿਹੜੀਆਂ ਪਾਰਟੀਆਂ ਨੇ ਉਹ ਦੂਜੀਆਂ ਦੇ ਨਾਲ ਜੁੜੇ ਹੁੰਦੇ ਨੇ। ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਨੌਜਵਾਨ ਨੇ ਇੱਥੇ ਇਕੱਠੇ ਹੋ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਧਾਨ ਸਭਾ ਹਲਕਾ ਬਰਨਾਲੇ ਦੀਆਂ ਤਸਵੀਰਾਂ ਨੇ। ਤਾਂ ਖਾਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਵਾਕਈ ਜਿਹੜਾ ਕਿ ਸਰਦਾਰ ਸਾਹਿਬ ਦੀ ਸਪੋਰਟ ਕਰਨ ਆਏ ਨੇ ਜਾਂ ਇੱਕ ਫੋਟੋ ਕਰਾਉਣ ਆਏ ਨੇ। ਬਾਈ ਜੀ ਕਿਹੜੇ ਥਾਂ ਤੋਂ ਆਏ, ਕਿਹੜਾ ਪਿੰਡ ਆ ਤੁਹਾਡਾ? ਧਨੌਲਾ ਪਿੰਡ ਆ ਬਾਈ। ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਵਾਕਈ ਮਾਨ ਸਾਹਿਬ ਦੀ ਸਪੋਰਟ ਤੇ ਆਏ ਹੋ ਜਾਂ ਇੱਕ ਯਾਰ ਸਪੋਰਟ ਕਿਉਂ? ਸਾਰਾ ਕੁਝ ਹੀ ਛੱਡਦਾ ਤੁਹਾਨੂੰ ਮਨਾ ਜੀ। ਹਾਂ ਸਾਰਾ ਕੁਝ ਹੀ ਆ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ। ਹਾਂਜੀ ਉਹ ਬੰਦੇ ਨਾ ਖਨੌਰੀ ਬਾਰਡਰ ਤੋਂ ਆਏ ਸਪੈਸ਼ਲ। ਤੁਸੀਂ ਕਿਹੜੇ ਥਾਂ ਤੋਂ ਆਏ ਹੋ ਬਾਈ? ਕਿ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੋਂ ਆਏ ਹੋ? ਹਾਂਜੀ। ਇੱਥੋਂ ਦਾ ਮਾਹੌਲ ਕੀ ਲੱਗ ਰਿਹਾ? ਤੁਸੀਂ ਇੱਥੇ ਮਾਨ ਸਾਹਿਬ ਦੀ ਸਪੋਰਟ ਕਰਨ ਆਏ ਹੋ, ਵੋਟ ਵੀ ਪਾਓਗੇ ਜਾਂ ਇੱਕ ਫੋਟੋ? ਕਈ ਵਾਰ ਨੌਜਵਾਨਾਂ ਦਾ ਅਕਸਰ ਇਹ ਹੁੰਦਾ ਵੀ ਬਾਹਰਲੀਆਂ ਕੰਟਰੀਆਂ ਜਾਣਾ, ਅਮਰੀਕਾ ਜਾਣਾ, ਇੱਕ ਫੋਟੋ ਕਰਾ ਲਓ ਜਾਂ ਕਰ ਲਓ। ਅਸੀਂ ਮਾਨ ਸਾਹਿਬ ਦੀ ਸਪੋਰਟ ਵਾਸਤੇ ਆਏ ਆ, ਆਪਦੇ ਦਿਲੋਂ ਤਹਿਲ ਦਿਲੋਂ ਕਰਕੇ ਆਏ ਆ। ਅਸੀਂ ਤਿੰਨੇ ਜਣੇ ਭਰਾ ਆਏ ਆ, ਆਪਣੇ ਇਲਾਕੇ 'ਚੋਂ ਇਕੱਲੇ ਆਏ ਆ। ਮਾਨ ਸਾਹਿਬ ਦੀ ਫੁੱਲ ਸਪੋਰਟ ਕਰਾਂਗੇ, ਵੱਧ ਤੋਂ ਵੱਧ ਸਪੋਰਟ ਕਰਾਂਗੇ ਜਿੰਨੀ ਹੋ ਸਕਦੀ। ਆਪਣੇ ਏਰੀਏ 'ਚ ਵੀ ਪ੍ਰਚਾਰ ਕਰਦੇ ਪਏ ਆ। ਕੱਲ ਅਸੀਂ ਪ੍ਰੋਫੈਸਰ ਮਹਿੰਦਰਪਾਲ ਦੇ ਨਾਲ ਰੋਡ ਸ਼ੋਅ ਕਰਦੇ ਪਏ ਸੀ, ਅੱਜ ਅਸੀਂ ਇੱਧਰ ਆ ਗਏ ਆ ਰੋਡ ਸ਼ੋਅ ਵਾਸਤੇ। ਸਿਮਰਜੀਤ ਮਾਨ ਦੇ ਨਾਲ ਫੁੱਲ ਸਪੋਰਟ ਹੈ, ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਆ। ਨੌਜਵਾਨੀ ਬਹੁਤ ਨਾਲ ਹੈ, ਸਾਰੇ ਤੁਰ ਰਹੇ ਆ ਵੀਰੇ ਨਾਲ। ਕੀ ਕਹਿੰਦੀ ਹੈ ਹਵਾ? ਕੀ ਕਹਿੰਦੀ ਹੈਗੀ ਸ਼ਹਿਰ ਦੀ ਜਿਹੜੀ ਹਵਾ ਗਈ ਉਹ ਬਦਲੀ ਇਸ ਵਾਰ ਨਜ਼ਰ ਆ ਰਹੀ ਹੈ? ਇਸ ਵਾਰ ਦਾ ਵੀ ਪੰਥ ਦੀ ਪੱਕੀ ਜਿੱਤ ਆ। ਅਸੀਂ ਅੱਕੇ ਪਏ ਝਾੜੂ ਵਾਲੇ ਤੋਂ ਬਹੁਤ ਸਪੋਰਟ ਕਰੀ, ਉਹਨਾਂ ਨੇ ਕੋਈ ਫਾਇਦਾ ਨਹੀਂ ਕਰਿਆ ਸਾਡਾ। ਅਸੀਂ ਸਿਮਰਜੀਤ ਮਾਨ ਦੀ ਬਹੁਤ ਜ਼ਿਆਦਾ, ਸਾਰੇ ਜਿੰਨੇ ਸਾਡੇ ਨੌਜਵਾਨ ਆ ਫੁੱਲ ਸਪੋਰਟ ਕਰਦੇ ਜੀ। ਝਾੜੂ ਵਾਲਿਆਂ ਤੋਂ ਕਿਉਂ ਅੱਕ ਗਏ ਹੋ? ਝਾੜੂ ਵਾਲਿਆਂ ਦੀ ਤਾਂ ਜੇ ਸਰਕਾਰ ਹੀ 2 ਸਾਲ ਹੋਇਆ ਕਹਿੰਦੇ ਬੜਿਆਂ ਨੂੰ। ਉਹ ਜੀ ਜਿਹੜੇ ਉਹਨਾਂ ਨੇ ਵਾਅਦੇ ਕਰੇ ਉਹ ਸਾਰੇ ਫੇਕ ਸੀਗੇ ਜੀ। ਬੁੜੀਆਂ ਨੂੰ 1000 ਰੁਪਇਆ ਦੇ ਦੇਣਾ, ਕੋਈ 100 ਦੇ ਦੇਣਾ, ਬਸ ਗੱਲਾਂ ਵਾਲੇ ਨੇ ਜੀ ਉਹ। ਜਾਂ ਇੱਕ ਦੂਜੇ ਨੂੰ ਬਸ ਉਹ ਹੋਰ ਨੂੰ ਨਿੰਦਦਾ, ਕਿਸੇ ਦੀ ਬਾਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਇਹ ਬਸ ਇਹਨਾਂ ਕੋਈ ਗੱਲਾਂ ਵਾਲੇ ਨੇ ਸਾਰੇ ਜੀ। ਹਾਂਜੀ ਹਾਂਜੀ। ਇਹ ਸਾਨੂੰ ਫ੍ਰੀ ਤੇ ਰੱਖਣਾ ਚਾਹੁੰਦੇ ਨੇ ਵੀ ਆਪਣੇ ਹੱਕ ਨਾ ਮੰਗ ਸਕਣ। ਜਿਵੇਂ ਕਿ ਕਦੀ ਕੁਛ ਕਹਿ ਦਿੰਦੇ ਅਸੀਂ ਤੁਹਾਨੂੰ ਆਹ ਫ੍ਰੀ ਦੇ ਦਾਂਗੇ, ਅਸੀਂ ਤੁਹਾਨੂੰ ਆਹ ਫ੍ਰੀ ਦਾਂਗੇ। ਸਾਨੂੰ ਫ੍ਰੀ ਕੁਛ ਨਹੀਂ ਚਾਹੀਦਾ, ਸਾਨੂੰ ਸਾਡੇ ਹੱਕ ਚਾਹੀਦੇ, ਸਾਨੂੰ ਸਾਡੇ ਰਾਈਟ ਚਾਹੀਦੇ ਨੇ। ਸਾਡੇ ਕੋਲ ਰਾਈਟ ਹੋਏਗਾ ਅਸੀਂ ਆਪ ਸਾਰਾ ਕੁਝ ਆਪ ਕਮਾ ਸਕਦੇ ਹਾਂ, ਕਰ ਸਕਦੇ ਹਾਂ। ਇਹ ਜਿਹੜੀਆਂ ਨਵੀਆਂ ਸਰਕਾਰਾਂ ਆਉਂਦੀਆਂ ਨੇ ਕਹਿੰਦੀਆਂ ਨੇ ਅਸੀਂ ਤੁਹਾਨੂੰ ਨੌਜਵਾਨਾਂ ਨੂੰ ਆਹ ਕਰ ਦਾਂਗੇ, ਤੁਹਾਨੂੰ ਫ੍ਰੀ ਰਾਸ਼ਨ ਦੇ ਦਾਂਗੇ, ਬੀਬੀਆਂ ਦਾ ਕਿਰਾਇਆ ਮਾਫ ਕਰ ਦਾਂਗੇ, ਜਦੋਂ ਕਿ ਇਹ ਸਾਡੇ ਦੇਸ਼ ਦਾ ਲਾਸ ਹੋ ਰਿਹਾ ਨਾ ਕਿ ਵਾਧਾ ਜਾ ਰਿਹਾ ਹੈ। ਇਸ ਕਰਕੇ ਸਿਮਰਜੀਤ ਦੀ ਸੋਚ ਸਾਨੂੰ ਬਹੁਤ ਵਧੀਆ ਲੱਗੀ। ਅਸੀਂ ਸਿਮਰਜੀਤ ਮਾਨ ਜੀ ਦੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੁੰਦੇ ਹਾਂ ਤੇ ਨਾਲ ਫੁੱਲ ਸਪੋਰਟ ਹੈ ਜੀ ਸਾਡੀ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਲਗਾਤਾਰ ਸਾਂਝੀਆਂ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕਿਵੇਂ ਦਾ ਜਿਹੜਾ ਮਾਹੌਲ ਆ, ਕੀ ਕਹਿੰਦੀ ਹੈ ਇਸ ਵਾਰ ਦੀ ਆਬੋ ਹਵਾ? ਵੈਸੇ ਤਾਂ ਚਲੋ ਤੁਸੀਂ ਮਾਨ ਸਾਹਿਬ ਦੀ ਸਪੋਰਟ ਕਰ ਰਹੇ ਹੋ, ਵੋਟ ਵੀ ਪਾਓਗੇ, ਪਰ ਪੂਰੇ ਨਿਰਪੱਖਤਾ ਦੇ ਨਾਲ ਦੱਸਣਾ। ਪੱਖਤਾ ਤਾਂ ਮੈਂ ਤਾਂ ਪਹਿਲੀ ਗੱਲ ਆਮ ਆਦਮੀ ਪਾਰਟੀ ਨੂੰ ਇਹ ਕਹਿਣੀ ਚਾਹੁੰਦਾ, ਜਿਹੜੀ 2014 ਤੋਂ ਲੈ ਕੇ ਸੰਗਰੂਰ ਨੂੰ ਆਪਦੀ ਰਾਜਧਾਨੀ ਦੱਸਦੀ ਆਉਂਦੀ ਸੀਗੀ, ਉਹਦੀਆਂ ਜੜ੍ਹਾਂ ਤਾਂ 2022 ਦੇ ਵਿੱਚ ਹਿੱਲ ਚੁੱਕੀਆਂ ਸੀਗੀਆਂ, ਪਰ ਐਤਕੀ ਉਹਨੂੰ ਉਖਾੜ ਕੇ ਇੱਥੋਂ ਜਮਨਾ ਦੇ ਪਾਰ ਸਿੱਟ ਦੇਣਾ, ਆਪਦਾ ਵੀ ਉੱਧਰ ਆਪਦੀ ਰਾਜਧਾਨੀ ਕੋਈ ਲੱਭ ਲੈਣਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰਦੇ ਹਾਂ। ਲਗਾਤਾਰ ਸਾਡਾ ਕੀ ਮਾਹੌਲ ਆ, ਪਿੰਡਾਂ ਦੀ ਨੌਜਵਾਨੀ ਕੀ ਕਰ ਰਹੀ ਆ, ਨੌਜਵਾਨਾਂ ਦੇ ਵਿੱਚ ਰਿਸਪੌਂਸ ਕਿੱਦਾਂ ਦਾ ਗਾ? ਅਸੀਂ ਵੀਰੇ ਦੇਖੋ ਜਾਣਦੇ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਅਪ੍ਰੈਲ ਤੋਂ ਜਾ ਰਹੇ ਹਾਂਗੇ, ਅਪ੍ਰੈਲ ਨਹੀਂ ਕਹਿੰਦੇ ਮਾਰਚ ਦੇ ਐਂਡ ਤੋਂ ਜਾ ਰਹੇ ਹਾਂਗੇ। ਉਸ ਤੋਂ ਲੈ ਕੇ ਅਸੀਂ ਆ ਰਹੇ ਹਾਂ। ਜਿਵੇਂ ਝਾੜੂ ਪਾਰਟੀ ਦਾ ਪਹਿਲਾਂ ਬਣਿਆ ਹੋਇਆ ਸੀ ਹਊਆ ਸੀਗਾ ਵੀ ਹਾਂ ਝਾੜੂ ਪਾਰਟੀ ਸਾਰੀਆਂ ਸੀਟਾਂ ਕੱਢ ਸਕਦੀ ਆ, ਉਸ ਤਰ੍ਹਾਂ ਇਸ ਟਾਈਮ ਆਪਣਾ ਹਊਆ ਵੀ ਆਪਣੀ ਸੀਟਾਂ ਨਿਕਲ ਸਕਦੀਆਂ ਨੇ। ਤੇ ਉਸ ਟਾਈਮ ਕੀ ਸੀ, ਅਸੀਂ ਜਦੋਂ ਜਾਂਦੇ ਸੀ ਪਿੰਡ ਕਹਿੰਦੇ ਸੀ ਝਾੜੂ ਤੋਂ ਅੱਕ ਗਏ। ਬਹੁਤ ਮੁੰਡੇ ਸਾਨੂੰ ਇੱਥੇ ਖੜੇ ਨੇ, ਮਿਲਾ ਦੂੰਗਾ, ਜਿਹੜੇ ਕਿ ਝਾੜੂ ਤੋਂ ਆਪਣੇ ਇੱਧਰ ਸ਼੍ਰੋਮਣੀ ਅਕਾਲੀ ਦਲ 'ਚੋਂ ਆਏ ਨੇਗੇ। ਤੇ ਉਸ ਤੋਂ ਬਾਅਦ ਕੀ ਆ ਗਏ, ਸਾਨੂੰ ਐਂ ਨਹੀਂ ਪਤਾ ਕਹਿਣਾ ਕੀ ਆ, ਕਹਿਣਾ ਕੀ ਨਹੀਂ ਹੈਗਾ ਉਹਨਾਂ ਨੂੰ। ਸਾਨੂੰ ਘੱਟੋ ਘੱਟ ਇੰਨਾ ਦਾ ਪਤਾ ਸਾਡੀ ਸੋਚ ਕੀ ਆ, ਅੱਗੇ ਜਾ ਕੇ ਕਰਨਾ ਕੀ ਆ। ਉਹਨਾਂ ਨੂੰ ਐਂ ਨਹੀਂ ਪਤਾ ਕਰਨਾ ਕੀ ਆ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਹੀ ਨਹੀਂਗਾ, ਨਾ ਤਾਂ ਅੱਗੇ ਉਹਨੇ ਸੋਚ ਕੇ ਚੱਲੇ ਨੇਗੇ। ਤੁਸੀਂ ਜਦੋਂ ਮਰਜ਼ੀ ਦੇਖ ਲਓ ਉਹਨਾਂ ਦੀ, ਕਦੇ ਵੀ ਜਾ ਕੇ ਦੇਖ ਲਿਓ, ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ, ਅਸੀਂ ਬਦਲਾਅ ਲਿਆਉਣਾ। ਜਿਵੇਂ ਉਹ ਪਹਿਲਾਂ ਬਦਲਾਅ ਆਇਆ ਕੀ ਆ, ਸੰਗਦੀਆਂ ਕਿੰਨੇ ਦੀਪ ਸਿੱਧੂ ਮੂਸੇਵਾਲ ਕਬੱਡੀ ਖਿਡਾਰੀ ਨੰਗਲ ਅੰਬੀਆਂ, ਉਸ ਤੋਂ ਬਾਅਦ ਤੁਸੀਂ ਹਰਦੀਪ ਸਿੰਘ ਨਿੱਜਰ ਬਾਹਰ, ਕਿੰਨੇ ਕਤਲ ਹੋਏ ਨੇ ਆਪਣੇ ਨੌਜਵਾਨ, ਕੋਈ ਇਨਸਾਫ ਮਿਲਿਆ?
ਕੁਝ ਵੀ ਨਹੀਂ ਤਾਂ ਸਾਰੇ ਲੋਕ ਬਹੁਤ ਮੁੰਡੇ ਮਲਾਓ ਸੁਣੋ ਅਸੀਂ ਤਾਂ ਪਹਿਲਾਂ ਤੋਂ ਹੀ ਨਾਲ ਆ ਜਿਹੜੇ ਮੁੰਡੇ ਝਾੜੂ ਪਾਰਟੀ ਤੋਂ ਅੱਕ ਕੇ ਇੱਧਰ ਆਏ ਨੇ ਤੁਸੀਂ ਮਿਲ ਸਕਦੇ ਹੋ ਮਿਲਾਵਾਂਗੇ ਤੁਹਾਨੂੰ ਕੋਈ ਚੱਕਰ ਨਹੀਂ ਇਹ ਵੀ ਤਾਂ ਬਾਈ ਤੁਸੀਂ ਕਿਹੜੇ ਥਾਂ ਤੋਂ ਆਏ ਹੋ ਕਿਹੜਾ ਪਿੰਡ ਕੈਲੀਫੋਰਨੀਆ ਤੋਂ ਆ ਬੇਸਿਕਲੀ ਉੱਦਾਂ ਬਰਨਾਲੇ ਤੋਂ ਹੀ ਆ ਲੋਕਲ ਮੈਂ ਵੈਸੇ ਇਲੈਕਸ਼ਨ ਦੇ ਲਈ ਕੈਲੀਫੋਰਨੀਆ ਤੋਂ ਆਇਆ ਹੈਗਾ ਤੇ ਮੈਂ ਥੋੜ੍ਹੇ ਦਿਨ ਹੀ ਹੋਏ ਆ ਪਰ ਜਿਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾ ਇੱਥੇ ਜਿਵੇਂ ਲੋਕਾਂ ਦਾ ਹੈਗਾ ਲੋਕਾਂ ਨੇ ਜਿੱਦਾਂ ਮਾਨ ਸਾਹਿਬ ਨੇ ਸਟੈਂਡ ਨੂੰ ਦੇਖ ਕੇ ਲੋਕਾਂ ਨੇ ਸਟੈਂਡ ਲੈ ਲਿਆ ਜਿਵੇਂ ਹੁਣ ਤੁਸੀਂ ਦੇਖਦੇ ਹੀ ਆ ਕੋਈ ਕਿਸੇ ਪਾਰਟੀ ਨੂੰ ਛੱਡ ਕੇ ਆਇਆ ਪਹਿਲੀ ਗੱਲ ਤਾਂ ਤੁਸੀਂ ਇਹ ਨਹੀਂ ਪਹਿਚਾਣ ਸਕਦੇ ਵੀ ਇਹ ਬੰਦਾ ਅੱਜ ਤੋਂ 3 ਪਾਰਟੀਆਂ ਕਿਹਦੇ ਵਿੱਚ ਸੀਗਾ ਹੁਣ ਕਿਹਦੇ ਨਾਲ ਆ ਗਾਹ ਨੂੰ ਕਿਹਦੇ ਨਾਲ ਹੋਊਗਾ ਇਸ ਗੱਲ ਦਾ ਬਹੁਤ ਜ਼ਿਆਦਾ ਇਫੈਕਟ ਜਿਹੜੀ ਮੈਂ ਦੇਖਦਾ ਨਾ ਯੂਥ ਹੈਗਾ ਪਿੰਡਾਂ ਦੇ ਵਿੱਚ ਤੇ ਉਹਨਾਂ ਨੇ ਜ਼ਿਆਦਾ ਸਟੈਂਡ ਲਿਆ ਵਾ ਬਾਕੀ ਵੋਟ ਤਾਂ ਯੂਥ ਦੇ ਮਗਰ ਪੈਣੀ ਆ ਬਾਕੀ ਤਾਂ ਮੈਂ ਦੇਖਦਾ ਨਹੀਂ ਕਿਸੇ ਦੀ ਗੱਲਬਾਤ ਹੈ ਨਹੀਂ ਗੀ ਪਿੰਡਾਂ 'ਚ ਜ਼ਿਆਦਾ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਕੱਲੇ ਬੰਦੇ ਕੋਲ ਪਹੁੰਚਾਂਗੇ ਇਕੱਲੇ ਨੌਜਵਾਨ ਕਿਵੇਂ ਦਾ ਲੱਗਦਾ ਜਿਹੜਾ ਮਾਹੌਲ ਆ ਇਸ ਵਾਰ ਸੰਗਰੂਰ ਦੀ ਆਬੋ ਹਵਾ ਕੀ ਕਹਿ ਰਹੀ ਹੈਗੀ ਬਾਪੂ ਜਿੱਤੂਗਾ ਬਾਈ ਪੱਕਾ ਬਾਪੂ ਜਿੱਤੂਗਾ ਸੀਟ ਲੈ ਕੇ ਜਾਊਗਾ ਬਾਕੀ ਪਾਰਟੀਆਂ ਤਾਂ ਕਰੀ ਕੁਛ ਨਹੀਂ ਪਹਿਲਾਂ ਅਸੀਂ ਵੀ ਝਾੜੂ ਨਾਲ ਰਹੇ ਹਾਂ ਕੁਛ ਨਹੀਂ ਕਰਿਆ ਮੀਤ ਹਜ਼ਾਰ ਨੇ ਇੱਥੇ ਕੋਈ ਕਾਲਜ ਨਹੀਂ ਆਇਆ ਕੋਈ ਸਟੇਡੀਅਮ ਨਹੀਂ ਆਇਆ ਕੀ ਆ ਕੁਛ ਨਹੀਂ ਆਇਆ ਉਹ ਤਾਂ ਕਹਿੰਦੇ ਸੀ ਮਹੱਲਾ ਕਲੀਨਿਕ ਬਣਾ ਤੇ ਨੌਜਵਾਨਾਂ ਨੂੰ ਕਹਿੰਦੇ ਨੌਕਰੀਆਂ ਦਿੱਤੀਆਂ ਕਲੀਨਿਕ ਤਾਂ ਜਿਹੜੇ ਪੁਰਾਣੇ ਮਹੱਲਾ ਕਲੀਨਿਕ ਸੀ ਉਹਨਾਂ ਨੂੰ ਪੇਂਟ ਕਰਕੇ ਮਹੱਲਾ ਕਲੀਨਿਕ ਬਣਾਤੇ ਉਹਨਾਂ ਨੇ ਕੀ ਕੀਤਾ ਉੱਥੇ 300 ਤੋਂ 400 ਮੁੰਡਾ ਡੇਲੀ ਗੋਲੀਆਂ ਲੈ ਕੇ ਆਂਦਾ ਨਸ਼ੇ ਵਾਲੀਆਂ ਜੀਭ ਵਾਲੀਆਂ ਆਹ ਕੰਮ ਕੀਤਾ ਉਹਨਾਂ ਨੇ ਹਸਪੀਟਲ ਤਾਂ ਕੋਈ ਖੋਲਿਆ ਨਹੀਂ ਆਪਣਾ ਕੋਈ ਮਰੀਜ਼ ਹੋਵੇ ਇੱਥੋਂ ਕੋਈ ਜਾਂਦਾ ਟੀਕਾ ਲਾ ਕੇ ਕਹਿਣਗੇ ਲੈ ਜਾਓ ਫਿਰੋਜ਼ਪੁਰ ਲੈ ਜਾਓ ਫਰੀਦਕੋਟ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ 7 ਸਾਲ ਹੋ ਗਏ ਮੀਤੇ ਨੂੰ ਬਰਨਾਲੇ ਦੇ ਵਿੱਚ ਕੀ ਕੀਤਾ ਕੁਝ ਨਹੀਂ ਕੀਤਾ ਮਾਨ ਸਾਹਿਬ ਨੂੰ 1.5 ਸਾਲ ਮਿਲਿਆ 1.5 ਸਾਲ ਦੇ ਵਿੱਚ ਆਪਾਂ ਇੰਨੇ ਕੇ ਕੰਮ ਕਰਤੇ ਵਾਹਿਗੁਰੂ ਦੀ ਕਿਰਪਾ ਨਾਲ ਆ ਦੇਖ ਲਓ ਤੁਸੀਂ ਆਪ ਹੀ ਦੇਖਦੇ ਹੁਣ ਕਿੰਨਾ ਰਸ਼ ਹੋਇਆ ਹੋਇਆਗਾ ਆਉਣ ਵਾਲੇ ਟਾਈਮ ਤੇ ਆਪਾਂ ਨੂੰ 5 ਸਾਲ ਹੋਰ ਮਿਲਦੇ ਆ ਹੂਮ ਹਮਾ ਕੇ ਕੰਮ ਕਰਾਂਗੇ ਵਧੀਆ ਤੋਂ ਵਧੀਆ ਵੋਟਾਂ ਪਾਣਗੇ ਲੋਕ ਤਾਂ ਆਪਾਂ ਪੂਰੀ ਮਿਹਨਤ ਕਰ ਰਹੇ ਆ ਬਾਕੀ ਉਹ ਮਾਲਕ ਦੀ ਇੱਛਾ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ ਜੋ ਉਹਨਾਂ ਨੇ ਕਰਨਾ ਹੈ ਨਾ ਸਾਡੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ ਮਾਨ ਬਾਪੂ ਨੂੰ ਐਕਤੀ ਜਿਤਾਵਾਂਗੇ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ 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 ਹਾਂਜੀ ਬਾਈ ਤੁਸੀਂ ਕੁਝ ਕਹਿ ਰਹੇ ਸੀ ਇਹ ਪੰਥਕ ਲਹਿਰ ਚੱਲ ਪਈ ਬਾਈ ਦੇਖੋ ਜਿਵੇਂ ਅੰਮ੍ਰਿਤਪਾਲ ਸਾਹਿਬ ਲੜ ਰਹੇ ਨੇ ਖੰਡੂਰ ਸਾਹਿਬ ਤੋਂ ਫਰੀਦਕੋਟ ਤੋਂ ਸਰਬਜੀਤ ਲੜ ਰਹੇ ਨੇ ਇੱਥੋਂ ਮਾਨ ਸਾਹਿਬ ਲੜ ਰਹੇ ਨੇ ਹੁਣ ਪੰਥਕ ਲਹਿਰ ਚੱਲੂ ਆਉਣ ਵਾਲੇ ਸਮੇਂ 'ਚ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਬਾਈਕਾਟ ਹੋਣਾ ਬਾਈ ਪੰਜਾਬ 'ਚ ਜੀ ਬਿਲਕੁਲ ਤਾਂ ਇਹ ਪੁਰਾਣੇ ਜਥੇਦਾਰ ਨੇ ਮੋਤੇ ਕਿਵੇਂ ਦਾ ਮਾਹੌਲ ਆ ਤੁਸੀਂ ਅਕਸਰ ਲੱਖੇ ਦੇ ਨਾਲ ਦੇਖਦੇ ਹੋ ਸਾਨੂੰ ਮਾਹੌਲ ਕਿਵੇਂ ਅੱਜ ਤੁਸੀਂ ਇੱਧਰ ਬਰਨਾਲੇ ਵਾਲੀ ਸਾਈਡ ਨੂੰ ਆਏ ਹੋ ਮਾਹੌਲ ਬਈ ਚਾਰੇ ਸੀਟਾਂ ਦੀ ਪੂਰਾ ਵਧੀਆ ਖਡੂਰ ਸਾਹਿਬ ਫਰੀਦਕੋਟ ਸੰਗਰੂਰ ਤੇ ਬਠਿੰਡਾ ਚਾਰਾਂ 'ਚ ਜਿਹੜੇ ਜਿੰਨੇ ਨੌਜਵਾਨ ਨੇ ਉਹ ਚਾਰੇ ਸੀਟਾਂ ਪੰਥ ਦੀ ਝੋਲੀ 'ਚ ਪਾ ਕੇ ਦੇਣਗੇ ਹਾਂਜੀ ਕੀ ਲੱਗਦਾ ਵੀ ਜਿਵੇਂ ਵਿਰੋਧੀ ਪਾਰਟੀਆਂ ਕਾਫੀ ਕੁਝ ਜਿਹੜਾ ਕਿ ਪ੍ਰਚਾਰ ਰਹੀਆਂ ਨੇ ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਪਹਿਲਾਂ ਇਹਨਾਂ ਨੂੰ ਜਿਤਾਤਾ ਸੀਗਾ ਕੁਝ ਵੀ ਨਹੀਂ ਹੋਇਆ ਕੰਮ ਨਹੀਂ ਹੋਏ ਜਾਂ ਇਹ ਨਹੀਂ ਹੋਇਆ ਬੜਾ ਕੁਝ ਜਿਹੜਾ ਕਿ ਪ੍ਰਚਾਰਿਆ ਜਾ ਰਿਹਾ ਹੈਗਾ ਇਹਨਾਂ ਦੇ ਰਾਜ ਸਭਾ ਮੈਂਬਰ ਨੇ ਉਹ ਰਾਜ ਸਭਾ 'ਚ ਹੀ ਨਹੀਂ ਗਏ ਇਹ ਆਪਦੀ ਪੀੜੀ ਥੱਲੇ ਸੋਟਾ ਫੇਰਨ ਸਾਡੇ ਮਾਨ ਸਾਹਿਬ ਨੇ 1.5 ਸਾਲ ਦੇ ਵਿੱਚ ਅਨੇਕਾਂ ਮੁੱਦੇ ਚੱਕੇ ਭਾਈ ਹਰਦੀਪ ਸਿੰਘ ਨਿੱਜਰ ਦਾ ਅਵਤਾਰ ਸਿੰਘ ਖੰਡੇਜਾਤ ਦਾ ਅਨੇਕਾਂ ਮੁੱਦੇ ਸਿੱਧੂ ਮੂਸੇਵਾਲੇ ਦਾ ਦੀਪ ਸਿੱਧੂ ਦਾ ਕੈਂਸਰ ਪੀੜਤਾਂ ਨੂੰ ਇੱਥੇ ਫੰਡ ਪੈਸੇ ਦਿੱਤੇ ਨੇ ਪਿੰਡ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਆਪਣੀ ਹਾਜ਼ਰੀ ਲੱਗੀ ਹੈਗੀ ਵਿਕਾਸ ਦੇ ਤੌਰ ਤੇ ਇਹਨਾਂ ਦੇ 7 ਰਾਜ ਸਭਾ ਮੈਂਬਰ ਨੇ ਕੋਈ ਗਿਆ ਰਾਜ ਸਭਾ 'ਚ ਹਰਭਜਨ ਸਿੰਘ IPL ਦੇਖੀ ਜਾਂਦਾ ਰਾਜ ਪੈਸਾ ਪੰਜਾਬ ਦਾ ਨਜ਼ਾਰੇ ਉਹ ਲਈ ਜਾਂਦੇ ਨੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਬਈ ਹਾਂਜੀ ਜਥੇਦਾਰ ਸਾਹਿਬ ਕਾਫੀ ਲੰਬੇ ਸਮੇਂ ਤੋਂ ਤੁਸੀਂ ਮਾਨ ਸਾਹਿਬ ਦੇ ਨਾਲ ਹੋ ਇਸ ਵਾਰ ਦੀ ਕਹਿੰਦੇ ਹਵਾ ਬਦਲ ਗਈ ਆ ਕਹਿੰਦੇ ਇਸ ਵਾਰ ਮਾਨ ਸਾਹਿਬ ਨਹੀਂ ਜਿੱਤਦੇ ਇੱਥੋਂ ਮਾਨ ਸਾਹਿਬ ਦੇ ਜੀ ਇੰਨਾ ਵਧੀਆ ਕੰਪੀਟੀਸ਼ਨ ਮੁਕਾਬਲੇ ਚੱਲ ਰਹੇ ਨੇ ਗੁਰੂ ਕਿਰਪਾ ਕਰੂ ਆਪਾਂ ਰੋਲ ਦੇਂਗੇ ਬਾਈ ਜੀ ਲੋਕ ਰੋਲ ਦੇਣਗੇ ਆਪਣੇ ਦਾ ਜੀ ਇਹ ਤੋਂ ਲੋਕ ਕੱਕੇ ਪਏ ਨੇ ਆਪਣੇ ਤੋਂ ਦੇਖੋ ਵੀ ਜੀ 2-2.5 ਮਹੀਨਿਆਂ ਬਾਅਦ ਆਪਾਂ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ ਠੀਕ ਹੈ ਜੀ 2 ਮਹੀਨਿਆਂ 'ਚ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਆਮ ਆਦਮੀ ਪਾਰਟੀ ਦੇ ਕੰਮ ਕੀ ਹੋਏ ਨੇ ਕਹਿੰਦੇ ਹੁਣ 2 ਸਾਲਾਂ 'ਚ ਕੰਮ ਹੀ ਬਹੁਤ ਹੋ ਗਿਆ ਅੱਛਾ ਜੀ 2.5 ਸਾਲ 'ਚ ਜੋ ਕੰਮ ਕਰਾਏ ਨੇ ਵੀ ਗਿਣਿਆ ਦੇ ਕੀ ਕੰਮ ਕਰਾਤੇ ਕਹਿੰਦੇ ਅਸੀਂ ਬਿਜਲੀ ਮੁਫਤ ਦਿੱਤੀ ਪਾਣੀ ਲਿਆਤਾ ਕਹਿੰਦੇ ਹੋਰ ਕੀ ਕਰੀਏ ਕਹਿੰਦੇ ਜੱਟਾਂ ਦੇ ਲਈ ਇੰਨੇ ਬਹੁਤ ਹੁੰਦਾ 20,000 ਰੁਪਏ ਪਾਤਾ ਬੀਬੀਆਂ ਦਾ ਵਾਅਦਾ ਕੀਤਾ ਇਹਨਾਂ ਨੇ 1000 ਰੁਪਏ ਪਾਤਾ ਬੀਬੀਆਂ ਜਾ ਕੇ ਪਿੱਟਦੀਆਂ ਨੇ ਰਾਸ਼ਨ ਕਾਰਡ ਜੀ ਬਣੀ ਕਣਕ ਆਉਂਦੀ ਵੀਰ ਜੀ ਸੈਂਟਰ ਸਰਕਾਰ ਦੀ ਸੀ ਰਾਸ਼ਨ ਕਾਰਡ ਕਟਾ ਦੇ ਵੀਰ ਜੀ ਇਹਨਾਂ ਨੇ ਜਦੋਂ ਪੈਨਸ਼ਨ ਸੀ ਜੀ ਉਹ ਪੈਨਸ਼ਨ ਕੱਟਦੀਆਂ ਜੀ ਲੋਕ ਤਾਂ ਤਰ੍ਹਾਂ ਕਰ ਰਹੇ ਬਹੁਤ ਔਖੇ ਨੇ ਜੀ ਮਾਨ ਸਾਹਿਬ ਨੇ 3 ਹਸਪੀਟਲ ਲੈ ਕੇ ਆਏ ਜੀ ਬਰਨਾਲਾ ਸੰਗਰੂਰ ਤੇ ਮਰੀਕੋਟਲੇ ਲਈ ਜੋ ਬਿਜਲੀ ਤਾਰਾਂ ਪਈਆਂ ਹੋਈਆਂ ਨੇ ਜੀ ਅੰਡਰਗਰਾਊਂਡ ਲਈ 351 ਕਰੋੜ ਰੁਪਏ ਇਹ ਆ ਚੁੱਕਿਆ ਜੀ 2025 ਦਸੰਬਰ ਤੱਕ ਇਹ ਸਾਰੇ ਅੰਡਰਗਰਾਊਂਡ ਹੋ ਜਾਣਗੀਆਂ ਜੀ ਮਾਨ ਸਾਹਿਬ ਜਿੰਨਾ ਟਾਈਮ ਮਿਲਿਆ ਸੀ ਜੀ ਉਹ ਤੋਂ ਵੱਧ ਕੰਮ ਕਰ ਰਹੇ ਨੇ ਜੀ ਬਿਲਕੁਲ ਬਾਈ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਪਹਿਲਾਂ ਤਾਂ ਇਹ ਦੱਸ ਦਿਓ ਕਿਹੜੀ ਪਾਰਟੀ ਨਾਲ ਸੰਬੰਧਿਤ ਹੋ ਸਿਮਰਜੀਤ ਮਾਨ ਨਾਲ ਵੀਰੇ ਸਿਮਰਜੀਤ ਸਿੰਘ ਮਾਨ ਨਾਲ ਹਾਂਜੀ
ਕੀ ਲੱਗਦਾ ਵੀ ਇੱਥੋਂ ਦੀ ਜਿਹੜੀ ਮਾਹੌਲ ਆ, ਹਵਾ ਜਿਹੜੀ ਕਿ ਬਦਲੀ ਹੈਗੀ ਕੁਛ? ਹਾਂਜੀ ਪੂਰੀ ਫੁੱਲ ਵੀਰੇ। ਕਿਉਂਕਿ ਅਸੀਂ ਇਕੱਠ ਦੇਖਦੇ ਹਾਂ, ਖਹਿਰਾ ਸਾਹਿਬ ਦੇ ਨਾਲ ਵੀ ਉਨਾ ਹੀ ਹੁੰਦਾ, ਮੀਤ ਹੇਅਰ ਦੇ ਨਾਲ ਵੀ ਉਨਾ ਹੀ ਹੁੰਦਾ, ਹਰ ਇੱਕ ਦੇ ਨਾਲ ਉਨਾ ਹੀ ਹੁੰਦਾ। ਹਾਂਜੀ ਪਰ ਵੀਰੇ ਇੱਧਰ ਸਪੋਰਟ ਥੋੜੀ ਵੱਧ ਹੈਗੀ ਇਸ ਵਾਰ, ਕਿਉਂ ਨਵਾਂ ਯੂਥ ਬਹੁਤ ਹੈ ਇਸ ਵਾਰ ਇੱਧਰ। ਸਰਪੰਚ ਸਾਹਿਬ, ਇਹ ਮਾਹੌਲ ਜੋ ਬਦਲਿਆ, ਨੌਜਵਾਨਾਂ ਦੀ ਜੋ ਰਾਜਨੀਤੀ ਦੇ ਵਿੱਚ ਪੈਰ ਧਰਿਆ ਨੌਜਵਾਨਾਂ ਨੇ, ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਇਹ ਮਾਹੌਲ ਦਾ ਜੀ ਸਾਰੇ ਬੱਚੇ ਦੇ ਵਿੱਚ ਛਾਇਆ ਪਿਆ ਹੈ ਕਿ ਇਹਨਾਂ ਲੋਕਾਂ ਨੇ ਲੁੱਟਿਆ, ਲਾਰੇ ਲਾਇਆ, ਨਾਅਰੇ ਲਾਇਆ। ਸਿਮਰਜੀਤ ਮਾਨ ਇੱਕੋ ਹੀ ਬੰਦਾ ਹੈ ਕੌਮ ਦਾ ਜਿਹੜਾ ਨੱਕ ਦੀ ਸੇਧ ਨਾਲ ਹੀ ਚੱਲ ਰਿਹਾ ਹੈ। ਹਰੇਕ ਕੌਮ ਦੀ ਗੱਲ ਕਰਦਾ, ਚਿੱਟੇ ਦੀ ਗੱਲ ਕਰਦਾ, ਪਾਣੀਆਂ ਦੀ ਗੱਲ ਕਰਦਾ। ਇਹ ਜਿਹੜੀ ਹਵਾ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਸਰਕਾਰਾਂ ਨੇ ਅੰਦਰ ਦਿੱਤਾ ਹੈ। ਕਿਉਂ ਦਿੱਤਾ? ਜਿਹੜਾ ਸ਼ਰੇਆਮ ਚਿੱਟਾ ਚੱਲ ਰਿਹਾ ਹੈ, ਧੜਾ ਧੜ ਚਿੱਟੇ ਨਾਲ ਨੌਜਵਾਨੀ ਮਰ ਰਹੀ ਹੈ। ਚਿੱਟੇ ਦਾ ਮੁੱਦਾ ਹੀ ਖਤਮ ਹੈ ਸਰਕਾਰਾਂ ਲਵੇ। ਕੀ ਚਿੱਟਾ ਖਤਮ ਹੋ ਗਿਆ? ਸਾਡੀ ਜਵਾਨੀ ਰੋਲਤੀ, ਸਾਡੀ ਕਿਸਾਨੀ ਰੋਲਤੀ, ਸਾਨੂੰ ਨਵੇਂ ਬਿੱਲ ਲਾਤੇ ਸਰਕਾਰਾਂ ਨੇ। ਇੱਕੋ ਕੌਮ ਦਾ ਯੋਧਾ ਹੈ ਸਿਮਰਨਜੀਤ ਮਾਨ। ਇਹ ਹਵਾ ਨੂੰ ਰੋਕ ਨਹੀਂ ਸਕਦੇ। ਭਾਈ ਅੰਮ੍ਰਿਤਪਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਲੱਖਾ ਸਿੰਘ ਸਧਾਣਾ ਫਰੀਦਕੋਟ ਤੇ ਸਰਬਜੀਤ ਸਿੰਘ ਖਾਲਸਾ, ਇਹ ਚੜ੍ਹਦੀ ਕਲਾ 'ਚ ਹੈ। ਲੋਕਾਂ ਨੂੰ ਪਤਾ ਲੱਗ ਗਿਆ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਭਾਨੇ ਸਿੱਧੂ ਵਰਗੇ ਜਾਗਦੀ ਜ਼ਮੀਰ ਵਾਲੇ ਨੌਜਵਾਨਾਂ ਦੇ ਵਿੱਚ ਇੱਕ ਰੂਹ ਫੂਕ ਦਿੱਤੀ ਹੈ। ਹੁਣ ਇਹ ਹਵਾ ਨਹੀਂ ਰੁਕੇਗੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਇੱਧਰਲੇ ਪਾਸਿਓਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਤਸਵੀਰਾਂ ਨੇ ਬਹੁਤ ਕੁਝ ਜਿਹੜਾ ਕਿ ਬਿਆਨ ਕਰਦੀਆਂ ਨੇ। ਮਾਤਾ, ਕਿਵੇਂ ਦਾ ਮਾਹੌਲ ਆ? ਬਾਈ ਖਾਲਸਾ, ਬਾਈ ਫਤਿਹ, ਕਿਵੇਂ ਦਾ ਮਾਹੌਲ ਆ ਇੱਥੋਂ ਦਾ ਜੋ ਸੰਗਰੂਰ ਹਲਕੇ ਦਾ ਗਾ? ਬਹੁਤ ਵਧੀਆ ਹੈਗਾ ਬੱਚੀ, ਸਾਨੂੰ ਬਹੁਤ ਉਮੀਦ ਆ ਗਈ, ਮਤਲਬ ਕਿ ਸਾਡੇ ਸਿਮਰਜੀਤ ਮਾਨ ਜੀ ਬਹੁਤ ਵਧੀਆ ਵੋਟ ਲੈ ਕੇ ਜਿੱਤਣਗੇ। ਅਸੀਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਵੀ ਕਰਦੇ ਆਂਗੇ, ਬਹੁਤ ਵਧੀਆ ਹੰਗਾਰਾ ਮਿਲਦਾ ਗਾ ਸਾਨੂੰ। ਜਿਹੜੇ ਝਾੜੂ ਵਾਲੇ ਕਹਿੰਦੇ ਅਸੀਂ ਬੜੇ ਕੰਮ ਕਰੇ ਨੇ, ਕਹਿੰਦੇ 2 ਸਾਲਾਂ ਦੇ ਵਿੱਚ, ਕਹਿੰਦੇ ਕਿ ਤੁਸੀਂ ਸਾਨੂੰ ਇੱਕ ਮੌਕਾ ਹੋਰ ਦੇ ਦਿਓ, 13 ਜਿੱਤ ਕੇ ਭੇਜ ਦਿਓ, 13 ਹੱਥ ਹੋਰ ਦੇ ਦਿਓ, ਭਗਵੰਤ ਮਾਨ ਮੰਗਦਾ। ਨਹੀਂ ਜੀ, ਉਹਨਾਂ ਨੂੰ ਕੁਝ ਨਹੀਂ ਮਿਲਣਾ ਚਾਹੀਦਾ। ਕੀ ਕੀਤਾ ਗਾ ਉਹਨਾਂ ਨੇ ਕਿਸੇ ਵਾਸਤੇ? ਬੱਚੇ ਬੇਰੁਜ਼ਗਾਰ ਫਿਰਦੇ ਆਗੇ, ਗਰੀਬਾਂ ਦੇ ਬੱਚੇ ਸਕਾਲਰਸ਼ਿਪ ਉਹ ਰੋਕੀ ਬੈਠੇ ਆਗੇ, ਜਿਹੜੇ ਕਿ ਮਾਂ-ਬਾਪ ਪਤਾ ਨਹੀਂ ਕਿਵੇਂ ਕਰਕੇ ਉਹਨਾਂ ਦੀਆਂ ਫੀਸਾਂ ਭਰਦੇ ਆਗੇ, ਕੁਝ ਨਹੀਂ ਸੋਚ ਰਹੇ ਬੱਚਿਆਂ ਦੇ ਭਵਿੱਖ ਬਾਰੇ, ਪਰ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਹੁਣ। ਹਾਂਜੀ, ਬਾਕੀ ਸਾਡੇ ਨੌਜਵਾਨਾਂ ਨੂੰ ਇਹੀ ਗੁੱਸਾ ਜ਼ਿਆਦੇ ਆ, ਅਸੀਂ ਕੋਈ ਕੰਮ ਨਹੀਂ ਲੈਣਾ ਇਹਨਾਂ ਤੋਂ। ਸਾਨੂੰ ਤਾਂ ਸਿਰਫ ਇਹ ਸਾਡੀ ਨੌਜਵਾਨੀ ਜਿਹੜੀ ਇਹਨਾਂ ਜੇਲ੍ਹਾਂ ਸਿੱਟੀ ਆ, ਸਾਨੂੰ ਇਹਦਾ ਸਭ ਤੋਂ ਵੱਡਾ ਦੁੱਖ ਆ। ਅਸੀਂ ਨਹੀਂ ਚਾਹੁੰਦੇ ਇਹਨਾਂ ਨੂੰ। ਬਿਲਕੁਲ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਜੋ ਕੁਝ ਬਿਆਨ ਆ ਉਹ ਸਾਹਮਣੇ ਆ, ਜੋ ਕੁਝ ਹੋ ਰਿਹਾ। ਤਾਂ ਅਸੀਂ ਇਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਹੋਰ ਵੀ ਸਾਂਝੀਆਂ ਕਰਾਂਗੇ, ਤਸਵੀਰਾਂ ਸਾਂਝੀਆਂ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਜੋ ਰੋਡ ਸ਼ੋਅ ਦੀਆਂ ਤਸਵੀਰਾਂ ਹੋਣੀਆਂ ਉਹ ਵੀ ਸਾਂਝੀਆਂ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਅਸੀਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਰਨਾਲਾ ਦੀਆਂ ਨੇ, ਜਿੱਥੇ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਕਾਫਲਾ ਜਿਹੜਾ ਕਿ ਚੱਲ ਰਿਹਾ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਹੜੇ ਵੱਧ ਚੜ ਕੇ ਇਸ ਕਾਫਲੇ ਦੇ ਵਿੱਚ ਹਿੱਸਾ ਪਾ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਲੱਗਦਾ ਇਸ ਵਾਰ ਦੀ ਹਵਾ ਕੀ ਕਹਿੰਦੀ ਆ? ਹਵਾ ਕੀ ਕਹਿੰਦੀ ਆ ਇਸ ਵਾਰ ਦੀ? ਹਵਾ ਤਾਂ ਕਿਤੇ ਮਾਨ ਨੂੰ ਵੋਟ ਵਧੀਆ ਗਈ, ਜਿੱਤ ਜਾਣਾ ਪੂਰਾ। ਝਾੜੂ ਵਾਲੇ ਕਹਿੰਦੇ ਅਸੀਂ ਜਿੱਤਾਂਗੇ, ਇਹ ਜਿੱਤੂਗਾ, ਮਾਨ ਜਿੱਤੂ ਮਾਨ। ਅਸੀਂ ਲਗਾਤਾਰ ਇਹ ਕਵਰੇਜ ਕਰ ਰਹੇ ਹਾਂ ਤੁਹਾਡੇ ਨਾਲ, ਜਿਹੜੀਆਂ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਝਾੜੂ ਵਾਲੇ ਕਹਿੰਦੇ ਮਾਨ ਨਹੀਂ ਜਿੱਤਣਾ, ਅਸੀਂ ਜਿੱਤਾਂਗੇ। ਬਾਈ ਜੀ, ਇਹ ਤਾਂ ਪੰਥ ਦੀ ਲੜਾਈ ਆ, ਪੰਥ ਕਿਤੇ ਵੀ ਹਾਰਦਾ ਹੀ ਨਹੀਂ ਹੁੰਦਾ। ਇਹ ਤਾਂ ਛੋਟੀ ਸੋਚ ਦੀਆਂ ਗੱਲਾਂ ਕਰਦੇ ਨੇ, ਦਿੱਲੀ ਦੇ ਦਲਾਲ ਨੇ, ਇਹ ਸਿੱਖਾਂ ਦੇ ਕਿਤੇ ਹੋਈ ਨਹੀਂ। ਮੀਤ ਯਾਰ ਦਾ ਘਰ ਇੱਥੇ ਸਾਹਮਣੇ ਹੀ ਆ, ਕੀ ਕਹਿਣਾ ਚਾਹੋਗੇ? ਬਾਈ ਇੱਥੇ ਕੁੱਟ ਪਈ ਆ ਅਧਿਆਪਕਾਂ ਦੇ, ਕੀ ਕਹਿਣਾ ਚਾਹਣਾ? ਇੱਥੇ ਇਹਦੇ ਨਾਲ ਦੁਕਾਨਾਂ ਨੇ ਪਰਚੂਣ ਦੀਆਂ, ਉੱਥੇ ਹੀ ਚਿੱਟਾ ਮਿਲਦਾ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਨਸ਼ਾ ਇੱਥੋਂ ਹੀ ਮਿਲਦਾ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਇਹ ਕਾਫਲਾ ਲੰਬਾ ਅੱਗੇ ਨੂੰ ਵਧ ਰਿਹਾ, ਚੱਲ ਰਹੇ ਹੋ। 120% ਸਰਦਾਰ ਸਿਮਰਜੀਤ ਮਾਨ ਸਾਹਿਬ ਦੀ ਜਿੱਤ ਪ੍ਰਾਪਤ ਹੈ ਜੀ। ਗਰਾਊਂਡ ਪੱਧਰ ਦੇ ਲੋਕ ਨੇ ਜਿਹੜੇ, ਉਹਨਾਂ ਨੇ ਮਨ ਬਣਾ ਲਿਆ ਵੀ ਸਰਦਾਰ ਮਾਨ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਕਿਉਂਕਿ ਜਿਹੜੀਆਂ 70 ਸਾਲ ਤੋਂ ਪਹਿਲਾਂ ਵੀ ਲੋਕ ਅੱਕੇ ਪਏ ਨੇ। ਜਿਹੜਿਆਂ ਨਵੀਆਂ ਆਈ ਸੀਗੇ ਇਹਦਾ 2 ਸਾਲ ਤੋਂ ਇੰਨਾ ਅੱਕ ਗਏ, ਉਹਨਾਂ 70 ਸਾਲ ਤੋਂ ਨਹੀਂ ਅੱਕੇ। ਬਿਲਕੁਲ। ਤਾਂ ਅਸੀਂ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕੱਲੇ। ਤਾਂ ਇਹ ਤਸਵੀਰਾਂ ਨੇ, ਤਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ।
ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਤੁਹਾਨੂੰ ਦੇਖ ਰਹੇ ਹੋਣੇ ਆ, ਮੁੱਛਾਂ ਨੂੰ ਤਾ ਦਿੰਦੇ, ਤਾਂ ਇੱਥੇ ਸਨਮਾਨ ਤਾਂ ਜਿਹੜਾ ਉਹ ਵੀ ਕੀਤਾ ਜਾਣਾ ਇਹਨਾਂ ਦਾ, ਪਿੱਛੇ ਤੋਂ ਜਿਹੜਾ ਕਿ ਸਨਮਾਨ ਤਾਂ ਉਹ ਕਰ ਰਹੇ ਨੇ ਲੋਕ। ਤਾਂ ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਾਨ ਸਾਹਿਬ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਕਿ ਸਵਾਗਤ ਕੀਤਾ ਜਾ ਰਿਹਾ ਸਰਦਾਰ ਸਿਮਰਜੀਤ ਸਿੰਘ ਮਾਨ ਦਾ। ਮਾਨ ਸਾਹਿਬ ਅੱਜ ਵੱਡੇ ਕਾਫਲੇ ਦੇ ਨਾਲ ਫੇਰ ਚੱਲੇ ਹੋ, ਫੇਰ ਅੱਜ ਮੁੱਛਾਂ ਨੂੰ ਤਾ ਦਿੱਤਾ। ਤੁਹਾਡੀ ਮੁੱਛ ਮੇਥੋਂ ਬਹੁਤ ਵੱਡੀ ਹੈ ਸਾਹਿਬ ਜੀ। ਕਿਵੇਂ ਦਾ ਕੀ ਲੱਗਦਾ ਆ ਮਾਹੌਲ ਕੀ ਕਹਿੰਦਾ? ਦੇਖੋ ਮੇਰੇ ਸ਼ਹਿਰ ਹਰੇ ਭਰੇ ਹੋਣੇ ਚਾਹੀਦੇ ਹੈ। ਨਵਾਂ ਹਸਪੀਟਲ ਆ ਰਿਹਾ 56 ਕਰੋੜ ਦਾ, ਜਿਹਦੇ ਨਾਲ ਸਾਰੇ ਰਾਜਸਥਾਨ, ਹਰਿਆਣੇ, ਹਿਮਾਚਲ, ਮਾਝੇ ਦੇ, JNK ਦੇ ਸਾਰੇ ਮਰੀਜ਼ ਇੱਥੇ ਆਉਣਗੇ। ਇੱਥੇ ਹੋਟਲ ਬਣਨੇ ਹੈ, ਵੱਡਾ ਸ਼ਹਿਰ, ਦੁਕਾਨਾਂ ਹੋ ਜਾਣੀਆਂ, ਟ੍ਰੇਡ ਦਾ ਸੈਂਟਰ ਬਣ ਜਾਣਾ ਤੇ ਕਿਸੇ ਦੇ ਉੱਤੇ ਇਨਕਮ ਟੈਕਸ ED ਦੀ ਰੇਟ ਨਹੀਂ ਮੈਂ ਵੱਜਣ ਦੇਣੀ। ਇਸ ਵਾਰ ਨੌਜਵਾਨੀ ਦਾ ਬੜਾ ਹੜਾ, ਕਹਿੰਦੇ ਸਰਦਾਰ ਸਾਹਿਬ ਨੂੰ ਹੀ ਜਿਤਾਉਣਾ, ਜਿੱਥੋਂ ਵੀ ਜਿਤਾਉਣਾ ਹੈਗਾ। ਬਹੁਤ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹੈ। ਮੰਤਰੀ ਸਾਹਿਬ ਦੇ ਘਰ ਮੂਹਰ ਦੀ ਲੰਘ ਰਹੇ ਹੋ, ਮੀਤ ਹੈਰ ਦੇ ਘਰ ਮੂਹਰ ਦੀ ਲੰਘ ਰਹੇ ਹੋ। ਇੱਧਰ ਸਾਹਮਣੇ ਮੀਤ ਹੈਰ ਦਾ ਘਰ ਆ ਜੀ। ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦਾ ਹੁੰਦਾ, ਬੜੀ ਚੰਗਾ ਆਪਣਾ ਕੰਮ ਕਰੇ, ਲੋਕਾਂ ਦਾ ਸਵਾਰੇ, ਲੋਕਾਂ ਦੀ ਇਮਦਾਦ ਕਰੇ, ਪਰ ਮੇਰੇ ਖਿਲਾਫ ਸ਼ਿਕਾਇਤਾਂ ਨਾ ਕਰਿਆ ਕਰੇ। ਇਸ ਵਾਰ ਦੀ ਆਬੋ ਹਵਾ ਬਦਲ ਚੁੱਕੀ ਆ, ਪੰਜਾਬ ਕਹਿੰਦੇ ਪੰਥ ਦੀ ਲੜਾਈ ਲੜ ਰਿਹਾ। ਹਾਂ ਬਿਲਕੁਲ ਪੰਥ ਚੱਲ ਰਿਹਾ ਹੁਣ। ਖੰਡੂਰ ਸਾਹਿਬ ਵਾਲੀ ਸੀਟ ਨੂੰ ਲੈ ਕੇ ਕੀ ਕਹੋਗੇ? ਉਹ ਤਾਂ ਆਪਾਂ ਜਿੱਤਾਂਗੇ। ਹਾਂ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਸਰਦਾਰ ਸਾਹਿਬ ਦੇ ਨਾਲ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ। ਤਾਂ ਲਗਾਤਾਰ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਿੱਛੇ ਲੰਬਾ ਕਾਫਲਾ ਜਿਹੜਾ ਕਿ ਰੋਡ ਸ਼ੋਅ ਦਾ ਕਾਫਲਾ ਚੱਲ ਰਿਹਾ ਹੈਗਾ, ਜਿੱਥੇ ਨੌਜਵਾਨ ਨੇ ਉਹਨਾਂ ਦੇ ਵੱਲੋਂ ਭਰਮਾ ਜਿਹੜਾ ਕਿ ਹੰਗਾਰਾ ਮਿਲ ਰਿਹਾ ਸਰਦਾਰ ਸਾਹਿਬ ਨੂੰ। ਤਾਂ ਲਗਾਤਾਰ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਜਿਹੜੇ ਜਕਾਰੇ, ਇਹ ਜਿਹੜੇ ਨਾਰੇ ਲੱਗ ਰਹੇ ਨੇ, ਆਪਾਂ ਇਹ ਗੱਡੀ 'ਚ ਚੜ੍ਹ ਜਾਈਏ ਨਾ, ਕਾਫਲਾ ਦਿਖਾ ਦਈਏ ਸਾਰਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੇ ਕਿ ਕਾਫਲੇ ਨੇ ਉਹ ਅੱਗੇ ਵਧ ਰਹੇ ਨੇ, ਅੱਗੇ ਵੱਲ ਜਾਂਦੇ ਕਾਫਲਿਆਂ ਦੀਆਂ ਤਸਵੀਰਾਂ ਨੇ। ਤਾਂ ਇਹਨਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਬਹੁਤ ਕੁਝ ਸਾਂਝਾ ਕਰਨਾ। ਅੱਜ ਜੋ ਭਰਮਾ ਹੰਗਾਰਾ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਮਿਲ ਰਿਹਾ ਹੈ, ਉਸ ਹੰਗਾਰੇ ਦੇ ਤਹਿਤ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਥੋੜੀ ਸਾਈਡ ਤੇ ਕਰ ਲੈ ਗੱਡੀ, ਕਹਿੰਦੇ ਇੱਧਰ ਬਾਈ, ਥੱਲੇ ਵੀ ਲਾਈਵ ਚੱਲੀ ਜਾਂਦਾ। ਤਾਂ ਲਗਾਤਾਰ ਇਹ ਕਾਫਲਾ ਅੱਗੇ ਵੱਲ ਵਧਦਾ ਨਜ਼ਰ ਆ ਰਿਹਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਚਲੋ ਜੀ ਚਲੋ। ਕਹਿੰਦੇ ਮਾਨ ਸਾਹਿਬ ਕਹਿੰਦੇ ਗਰਮੀ ਬਹੁਤ ਆ, ਕਹਿੰਦੇ ਗਰਮੀ ਦੇ ਵਿੱਚ ਕਿੱਦਾਂ ਦਾ ਰੂਟ ਪਲਾਨ ਰਹਿੰਦੇ ਨੇ ਤੁਹਾਡੇ? ਇਹ ਜਿਹੜੀ ਲੂ ਹੈ ਨਾ, ਇਹ ਬੰਦੇ ਨੂੰ ਤਕੜਾ ਕਰ ਦਿੰਦੀ ਹੈ ਜੀ।
ਤੇ ਸਾਡਾ ਪਰਿਵਾਰ ਭਾੜ ਜਾਂਦਾ ਹੁੰਦਾ ਗਰਮੀਆਂ 'ਚ, ਪਰ ਮਈ ਜੂਨ ਦੀ ਲੂ ਨੂੰ ਹੰਢਾ ਕੇ ਜਾਂਦਾ। ਇਹ ਮੈਨੂੰ ਤਕੜਾ ਕਰ ਰਹੀ ਹੈ ਲੂ। ਅੱਜ ਮੁਕਾਬਲਾ ਕਿਸ ਨਾਲ ਮੰਨਦੇ ਹੋ? ਜਿਹੜੇ ਕਾਫਲੇ ਨੂੰ ਦੇਖ ਕੇ ਹੌਸਲਾ ਹੋਇਆ, ਕਹਿੰਦੇ 5 ਸਾਲ ਉਮਰ ਵਧ ਜਾਂਦੀ ਹੈ ਸਾਹਿਬ ਦੀ ਜਦੋਂ ਨੌਜਵਾਨਾਂ ਦੇ ਹੜ ਨੂੰ ਦੇਖਦੇ ਹੋ। ਨਹੀਂ ਵਧਾਉਣਾ ਚਾਹੁੰਦਾ, ਜਿਹੜਾ ਸ਼ੇਰ ਹੁੰਦਾ ਉਹ ਮਰ ਜਾਂਦਾ ਪਰ ਉਹ ਬੁੱਢਾ ਨਹੀਂ ਹੁੰਦਾ। ਬਿਲਕੁਲ, ਤਾਂ ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਥੱਲੇ ਆ ਜਾ। ਤਾਂ ਤੁਸੀਂ ਦੇਖੋ ਕਿ ਜਿਹੜਾ ਇਹ ਹਾੜਾ ਨੌਜਵਾਨਾਂ ਦਾ ਇਹ ਆਇਆ ਹੋਇਆ ਇੱਥੇ, ਤਾਂ ਲਗਾਤਾਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਨੌਜਵਾਨ ਨੇ, ਜੋ ਸੰਗਤ ਆ ਉਹ ਸਵਾਗਤ ਕਰ ਰਹੀ ਆ। ਗਗਨ, ਲਗਾਤਾਰ ਨਾਲੋਂ ਕਿਵੇਂ ਦਾ ਮਾਹੌਲ ਆ, ਕੀ ਰਿਸਪੌਂਸ ਆ ਲੋਕਾਂ ਦਾ? ਬਿਲਕੁਲ। ਸੋ ਜਿਸ ਤਰ੍ਹਾਂ ਦੇ ਨਾਲ ਆਪਾਂ ਐਜ਼ ਮੀਡੀਆ ਇਸ ਸਾਰੇ ਚੀਜ਼ ਨੂੰ ਦੇਖ ਰਹੇ ਹਾਂ, ਤੇ ਜ਼ਰੂਰ ਹੈ ਕਿ 3 ਸੀਟਾਂ ਦੇ ਸਮੀਕਰਨ ਬਦਲੇ ਨੇ। ਬੇਸ਼ੱਕ ਉਹ ਖਡੂਰ ਸਾਹਿਬ ਹੋਵੇ, ਸੰਗਰੂਰ ਹੋਵੇ ਜਾਂ ਫਰੀਦਕੋਟ ਸੀਟ ਦੀ ਗੱਲ ਕਰੀਏ, 3 ਸੀਟਾਂ ਦੇ ਸਮੀਕਰਨ ਪਿਛਲੇ ਕੁਝ ਦਿਨਾਂ 'ਚ ਬਦਲੇ ਨੇ। ਹਾਲਾਂਕਿ ਸੰਗਰੂਰ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਸੰਗਰੂਰ ਦੇ ਸਮੀਕਰਨ ਸਰਕਾਰ ਦੇ ਖਿਲਾਫ ਜਾ ਸਕਦੇ ਨੇ। ਸੋ ਬੀਤੇ ਦਿਨ ਇੱਕ ਸਰਵੇ ਵੀ ਜਿਹੜਾ ਉਹ ਆਇਆ ਹੈ, ਉਸ ਸਰਵੇ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਸੰਗਰੂਰ ਸੀਟ ਹੈ ਸਰਕਾਰ ਲਈ ਜਿੱਤਣੀ ਬਹੁਤ ਔਖੀ ਹੋ ਚੁੱਕੀ ਹੈ। ਸੋ ਉਹ ਚੀਜ਼ ਮੈਨੂੰ ਲੱਗਦਾ ਕਿ ਅੱਜ ਆਪਾਂ ਇਸ ਕਾਫਲੇ ਤੋਂ ਮਹਿਸੂਸ ਕਰ ਸਕਦੇ ਹਾਂ। ਸਰਕਾਰ ਕਹਿੰਦੀ ਕਿ ਸਾਡੀ ਰਾਜਧਾਨੀ ਆ, ਸਾਡਾ ਕਿਲ੍ਹਾ ਗਾ, ਕਹਿੰਦੇ ਅਸੀਂ ਮੁੜ ਤੋਂ ਸਰਜੀਤ ਕੀਤਾ ਕਿਲ੍ਹਾ। ਕਹਿੰਦੇ 3 ਮਹੀਨਿਆਂ ਦੇ ਵਿੱਚ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕੀ ਕੰਮ ਹੋਏ ਨੇ। ਪਰ ਇੱਥੇ ਇਹ ਵੀ ਆ ਕਿ ਜਦੋਂ ਤੁਸੀਂ ਕਿਸੇ ਹਲਕੇ ਦੇ ਵਿੱਚ ਕੰਮ ਕਰ ਰਹੇ ਹੋਵੋ, ਜਦੋਂ ਕਿਸੇ ਹਲਕੇ 'ਚ ਵਿਚਰ ਰਹੇ ਹੋਵੋ, ਤੁਹਾਨੂੰ ਉੱਥੋਂ ਮੰਤਰੀ ਉਤਾਰਨਾ ਪੈ ਜਾਵੇ ਤਾਂ ਇੱਥੋਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੱਕ ਮੌਜੂਦਾ ਮੰਤਰੀ ਤੁਸੀਂ ਮੈਦਾਨ ਦੇ ਵਿੱਚ ਉਤਾਰ ਰਹੇ ਹੋ। ਇੱਥੋਂ ਇਹ ਸਾਫ਼ ਹੈ ਕਿ ਤੁਹਾਨੂੰ ਮੁਕਾਬਲਾ ਫਸਵਾ ਨਜ਼ਰ ਆ ਰਿਹਾ। ਨਹੀਂ ਤਾਂ ਤੁਸੀਂ ਪਿਛਲੀ ਵਾਰ ਜਿਵੇਂ ਗੁਰਮੇਲ ਘਰਾਚੋ ਹੋਣਾ ਨੂੰ ਉਤਾਰਿਆ ਗਿਆ, ਉਸ ਤਰ੍ਹਾਂ ਦੇ ਨਾਲ ਤੁਸੀਂ ਕੋਈ ਕੈਂਡੀਡੇਟ ਦੇ ਸਕਦੇ ਸੀ। ਜਦੋਂ ਤੁਹਾਨੂੰ ਪਤਾ ਹੈ ਕਿ ਮੁਕਾਬਲਾ ਫਸਵਾ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਕੋਈ ਵੱਡਾ ਚਿਹਰਾ ਜਿਹੜਾ ਤਾਰਨ ਦੀ ਕੋਸ਼ਿਸ਼ ਜ਼ਰੂਰ ਕਰੋਗੇ। ਸੋ ਉਸੇ ਤਰਜ਼ ਦੇ ਉੱਤੇ ਮੰਨ ਸਕਦੇ ਹਾਂ ਕਿ ਇੱਥੇ ਮੁਕਾਬਲਾ ਸਰਕਾਰ ਵੀ ਕਿਤੇ ਨਾ ਕਿਤੇ ਮੰਨ ਚੁੱਕੀ ਹੈ ਕਿ ਮੁਕਾਬਲਾ ਫਸਵਾ ਹੋ ਚੁੱਕਿਆ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਇਹ ਸਾਡੇ ਨਾਲ ਸਾਡੇ ਸਹਿਯੋਗੀ ਪੱਤਰਕਾਰ ਸੀਗੇ ਜਿਹੜੇ ਲਗਾਤਾਰ ਇਸ ਮੁਹਿੰਮ ਨੂੰ ਕਵਰ ਕਰ ਰਹੇ ਨੇ, ਇਸ ਕਾਫਲੇ ਨੂੰ ਕਵਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਕਵਰ ਕਰ ਰਹੇ ਨੇ। ਤਾਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਹਰ ਇੱਕ ਤੋਂ ਪੁੱਛਾਂਗੇ, ਹਰ ਇੱਕ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦੀ ਆਬੋ ਹਵਾ ਕੀ ਕਹਿੰਦੀ ਹੈ, ਕਿਉਂਕਿ ਖਾਸ ਕਰਕੇ ਆ ਦੇਖੋ ਇਹ ਜਨੂਨ ਆ, ਇਹ ਲੋਕਾਂ ਦਾ ਜਨੂਨ ਆ। ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਦਿਖਾ ਰਹੇ ਹਾਂ। ਜਿਸ ਤਰ੍ਹਾਂ 2022 ਦੇ ਵਿੱਚ ਇੱਕ ਹਵਾ ਚੱਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਬਦਲਾਅ ਚੱਲਿਆ, ਤਾਂ ਉਸੇ ਤਰ੍ਹਾਂ ਹੀ ਇਸ ਆਧਾਰ ਤੇ ਇਸ ਵਾਰ ਪੰਥਕ ਹਲਕਿਆਂ ਦੇ ਵਿੱਚ ਚਰਚਾ ਗਈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਤਾਵਾਂਗੇ ਜਿਹੜੇ ਲੋਕ ਹਮੇਸ਼ਾ ਹੀ ਪੰਥ ਦੀ ਗੱਲ ਕਰਦੇ ਨੇ, ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦੇ ਨੇ। ਤਾਂ ਇਸ ਵਾਰ ਦੀ ਜਿਹੜੀ ਇਹ ਸੀਟ ਆ, ਅਸੀਂ ਤੁਹਾਨੂੰ ਸੰਗਰੂਰ ਹਲਕੇ ਤੋਂ ਜਿਹੜੀਆਂ ਕਿ ਇਹ ਦਿਖਾ ਰਹੇ ਹਾਂ ਤਸਵੀਰਾਂ, ਜਿਹੜੀਆਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਅੱਗੇ ਹੋਰ ਵੀ ਸਾਂਝਾ ਕਰਾਂਗੇ। ਕਿਉਂਕਿ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਇਸ ਹਲਕੇ ਦੇ ਵਿੱਚ 2 ਮੁੱਖ ਮੰਤਰੀਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਇਸ ਹਲਕੇ ਦੇ ਵਿੱਚ 2 ਰੋਡ ਸ਼ੋਅ ਹੋਰ ਵੀ ਨੇ, ਪਰ ਅੱਜ ਦਾ ਜੋ ਰੋਡ ਸ਼ੋਅ ਆ ਅਸੀਂ ਤੁਹਾਡੇ ਨਾਲ ਹੁਣ ਇਸ ਵਕਤ ਦਾ ਕਵਰ ਕਰ ਰਹੇ ਹਾਂ। ਇਹ ਕਿਹੜਾ ਰੋਡ ਸ਼ੋਅ ਆ? ਇਹ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਕਾਫਲਾ ਉਹ ਚੱਲ ਰਿਹਾ, ਅੱਗੇ ਵਧ ਰਹੇ ਨੇ ਲੋਕ, ਤੇ ਵੱਡਾ ਕਾਫਲਾ ਜਿਹੜਾ ਅੱਗੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਉਤਸ਼ਾਹ ਹੈਗਾ ਮਿਲ ਰਿਹਾ ਹੈਗਾ, ਕਿਵੇਂ ਜਿਹੜੇ ਕਿ ਲੋਕ ਨੇ ਦੁਕਾਨਾਂ ਤੋਂ ਬਾਹਰ ਨਿਕਲ ਕੇ ਲੋਕਾਂ ਮਿਲ ਰਹੇ ਨੇ, ਕਿਵੇਂ ਜਿਹੜਾ ਕਿ ਸਵਾਗਤ ਕਰ ਰਹੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਧਰਲੇ ਪਾਸੇ ਤਾਂ ਦਿਖਾ ਦੇ ਕਿ ਕਿਵੇਂ ਜਿਹੜੇ ਕਿ ਲੋਕ ਨੇ ਉਹ ਉਤਸ਼ਾਹ ਦੇ ਨਾਲ ਜਿਹੜਾ ਕਿ ਦੇਖਣ ਦੇ ਲਈ ਆ ਰਹੇ ਨੇ ਬਾਹਰ, ਕਿਵੇਂ ਜਿਹੜੇ ਕਿ ਲੋਕ ਨੇ ਉਹ ਵੀਡੀਓ ਬਣਾ ਰਹੇ ਨੇ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਦੌਰਾਨ ਅਸੀਂ ਤੁਹਾਨੂੰ ਜਿਹੜਾ ਇੱਕ ਰੋਡ ਸ਼ੋਅ ਫਰੀਦਕੋਟ ਦਾ ਦਿਖਾਇਆ ਸੀ, ਤੇ ਅੱਜ ਅਸੀਂ ਜਿਹੜਾ ਰੋਡ ਸ਼ੋਅ ਆ ਉਹ ਇੱਥੋਂ ਦਾ ਦਿਖਾਵਾਂਗੇ। ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਮੌਜੂਦ ਆ। ਅਸਲਾਮ ਅਲੈਕਮ, ਕਿਵੇਂ ਦਾ ਮਾਹੌਲ ਆ, ਕੀ ਹੈ ਮਾਹੌਲ ਆ ਬਾਈ ਜੀ? ਜਿੱਤ ਪਰ ਪੱਕੀ ਹੋਊਗੀ ਜੀ। ਹਾਂ, ਵਧੀਆ ਵੋਟਾਂ ਨਾਲ ਜਿਤਾਵਾਂਗੇ ਮਾਨ ਸਾਹਿਬ ਨੂੰ। ਮਰੇਲਕੋਟਲੇ ਤੋਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਮਾਨ ਸਾਹਿਬ ਨੂੰ ਜੀ। ਹਮੇਸ਼ਾ ਹੀ ਜਿਹੜੀ ਕਿ ਗੱਲ ਰੱਖਦੇ ਆਏ ਨੇ ਮਾਨ ਸਾਹਿਬ, ਮੁਸਲਿਮ ਚਾਹੇ ਦੀ ਬਿਲਕਿਸ ਬਾਨੋ ਦੀ ਗੱਲ ਕਰ ਲਈਏ, ਚਾਹੇ ਦੀ ਬਾਬਰੀ ਮਸਜਿਦ ਦੀ ਗੱਲ ਕਰ ਲਈਏ, ਹਮੇਸ਼ਾ ਹੀ ਗੱਲ ਕਰਦੇ ਆਏ ਨੇ। ਉਹ ਚੀਜ਼ਾਂ ਦਾ ਫੈਕਟ ਪਊ ਪੂਰਾ? ਹਾਂ, ਪੂਰਾ ਪਊਗਾ ਜੀ। ਇਹਨਾਂ ਤੋਂ ਬਿਨਾਂ ਕਿਸੇ ਨੇ ਗੱਲ ਕੋਈ ਨਹੀਂ ਕੀਤੀ ਸਾਡੀ ਜੀ। ਘੱਟ ਗਿਣਤੀਆਂ ਦੇ ਜੋ ਲੀਡਰ ਨੇਗੇ ਸਾਡੇ, ਇਹੀ ਲੀਡਰ ਨੇਗੇ, ਇਹਨਾਂ ਤੋਂ ਕੋਈ ਬਿਨਾਂ ਲੀਡਰ ਨਹੀਂ ਹੈਗਾ ਸਾਡਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਜਿਹੜੀਆਂ ਕਿ ਸਾਂਝੀਆਂ ਕਰਦੇ ਰਹਿੰਦੇ ਹਾਂ। ਪਿੱਛੇ ਤੋਂ ਇੱਕ ਵੱਡਾ ਕਾਫਲਾ ਵੀ ਦਿਖਾਵਾਂਗੇ, ਜਿਵੇਂ ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਕਿ
ਇਹ ਇੱਥੇ ਅੱਜ ਸਵਾਗਤ ਕੀਤਾ ਜਾ ਰਿਹਾ। ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਉਹ ਮਿਲ ਰਹੇ ਨੇ, ਮੌਜੂਦਾ ਐਮਪੀ ਵੀ ਨੇ ਇੱਥੋਂ ਦੇ, ਪਰ ਉਸੇ ਤਰ੍ਹਾਂ ਹੀ ਜਿਹੜਾ ਅਸੀਂ ਤੁਹਾਡੇ ਨਾਲ ਇਹ ਦੇਖੋ ਲੰਬਾ ਕਾਫਲਾ ਜਿਹੜਾ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੱਛੇ ਤੱਕ ਜਿਹੜੀ ਕਿ ਝਾਤ ਕੈਮਰੇ ਦੀ ਜਾਂਦੀ ਆ ਤਾਂ ਉੱਥੋਂ ਤੱਕ ਦੇ ਕਾਫਲੇ ਨੇ ਜਿਹੜੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਉੱਥੋਂ ਤੱਕ ਦੇ ਕਾਫਲੇ ਨੇ। ਹਾਂਜੀ ਨਿਰਭਉ ਜੀ। ਬਈ ਅੱਜ ਮੌਕਾ ਪੰਥ ਦੇ ਉਸ ਜਰਨੈਲ ਦਾ ਸਾਥ ਦੇਣ ਦਾ ਜਿਹਨੇ ਕਦੇ ਕੌਮ ਨੂੰ ਪਿੱਠ ਨਹੀਂ ਦਿਖਾਈ। ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਮਾਣ ਰੱਖਿਆ ਤੇ ਹੁਣ ਵੀ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਣ। ਆ ਕਾਫਲਾ ਦੱਸਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਸੀਟ ਜਿੱਤ ਰਹੇ ਨੇ ਬਹੁਤ ਵੱਡੇ ਮਾਰਜਨ ਨਾਲ। ਜੀ ਬਿਲਕੁਲ। ਹਾਂਜੀ ਤੁਸੀਂ ਕੁਝ ਕਹਿਣਾ? ਹਾਂਜੀ ਅਸੀਂ ਗਾਣਾ ਗਾਉਣਾ ਜੀ। ਹਾਂ ਚਲੋ ਜੀ 1 ਮਿੰਟ ਮਾੜਾ ਜਿਹਾ ਮੈਂ ਭੁੱਲ ਗਿਆ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਬਾਈ ਆਏ ਨੇ ਸਾਡੇ ਕੋਲ, ਕਹਿੰਦੇ ਅਸੀਂ ਵੀ ਕੁਝ ਬੋਲਣਾ ਚਾਹੁੰਦੇ ਹਾਂ, ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਇਆ ਕੁਝ ਯਾਦ? ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਫੂਨਾਂ ਉੱਤੇ ਧਿਆਨ ਜੂਥ ਦਾ ਰੱਖਦੇ ਬਿੜਕ ਪ੍ਰੀਤੀ ਦੀ ਦੇਸ ਵੇਚਣ ਨੂੰ। ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਕਰਜ਼ੇ ਥੱਲੇ ਦੱਬਿਆ ਜੱਟ ਹੋਏ ਕੌਡੀ ਵੀ ਨਹੀਂ ਬਚਦੀ। ਪ੍ਰੈਸ ਨੇ ਹੀਰੋ ਬਣਾ ਤੇ ਮੁਜਰਮ ਕੋਈ ਖਬਰ ਨਾ ਲਾਉਂਦਾ ਜੱਟ ਦੀ। ਟੈਂਸ਼ਨ ਦੇ ਵਿੱਚ ਹਰ ਇੱਕ ਬੰਦਾ ਛੇੜ ਕੋਈ ਗੱਲ ਜੱਗ ਬੀਤੀ ਦੀ ਦੇਸ ਵੇਚਣ ਨੂੰ। ਓਏ ਫਿਰਨ ਲੁਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਲਓ ਜੀ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪੋ ਆਪਣੇ ਅੰਦਾਜ਼ ਦੇ ਵਿੱਚ ਜਿਹੜੇ ਲੋਕ ਨੇ ਉਹ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਨੇ। ਕਿਸੇ ਪਾਰਟੀ ਨਾਲ ਸੰਬੰਧਿਤ ਹੋ ਜਾਂ ਵੈਸੇ ਹੀ ਕਾਫਲੇ 'ਚ ਜਾ ਰਹੇ ਹੋ? ਕਾਫਲੇ ਜਾ ਰਹੇ। ਕਾਫਲੇ 'ਚ ਜਾ ਰਹੇ ਹੋ? ਹਾਂਜੀ ਹਾਂਜੀ। ਕੀ ਲੱਗਦਾ ਮਾਹੌਲ ਕੀ ਕਹਿੰਦਾ, ਆਬੋ ਹਵਾ ਕੀ ਕਹਿ ਰਹੀ ਆ? ਵੀ ਮਾਨ ਜਾਊ, ਜਿੱਤ ਜਾਣਾ? ਹਾਂਜੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਗੇ ਚੱਲ ਕੇ ਹੋਰ ਤਸਵੀਰਾਂ ਜਿਹੜੀਆਂ ਕਿ ਉਹ ਵੀ ਸਾਂਝੀਆਂ ਕਰਾਂਗੇ। ਫਿਲਹਾਲ ਇਹ ਬਰਨਾਲੇ ਤੋਂ ਜੋ ਰੋਡ ਸ਼ੋਅ ਸ਼ੁਰੂ ਹੋਇਆ, ਅੱਗੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਭਦੌੜ ਮਹਿਲ ਕਲਾਂ ਤੱਕ ਜਾਵੇਗਾ ਤੇ ਅਸੀਂ ਨਾਲ ਕਵਰੇਜ ਕਰਕੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪੰਜਾਬ ਦੀ ਆਬੋ ਹਵਾ ਬਦਲਦੀ ਨਜ਼ਰ ਆ ਰਹੀ ਆ ਤੇ ਪੰਜਾਬ ਦੇ ਲੋਕ ਇਸ ਵਾਰ ਪੰਥਕ ਧਿਰਾਂ ਨੂੰ ਅੱਗੇ ਕਰਨਾ ਚਾਹੁੰਦੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਹਲਕਾ ਸੰਗਰੂਰ ਦੀਆਂ ਨੇ, ਲੋਕ ਸਭਾ ਹਲਕਾ ਸੰਗਰੂਰ ਪੈ ਜਾਂਦਾ, ਪਰ ਜਿੱਥੇ ਅਸੀਂ ਖੜੇ ਹਾਂ ਇਸ ਵਕਤ ਵਿਧਾਨ ਸਭਾ ਹਲਕਾ ਬਰਨਾਲਾ ਪੈ ਜਾਂਦਾ, ਜਿੱਥੇ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਇੱਕ ਰੋਡ ਸ਼ੋਅ ਆ ਜਿਹੜਾ ਉਹ ਲੀਕਿਆ ਗਿਆ। ਨੌਜਵਾਨਾਂ ਦਾ ਕਾਫੀ ਭਾਰੀ ਇਕੱਠ ਆ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਤੇ ਅਸੀਂ ਇੱਥੋਂ ਦੇ ਲੋਕਾਂ ਨਾਲ ਵੀ ਗੱਲ ਕਰਾਂਗੇ, ਕਿਉਂਕਿ ਅਕਸਰ ਇਹ ਹੁੰਦਾ ਹੈ ਕਿ ਜਿਹੜਾ ਨੌਜਵਾਨ ਨੇ, ਨੌਜਵਾਨਾਂ ਦਾ ਜਿਹੜਾ ਗਾੜਾ ਉਹ ਇਸ ਧਰਤੀ ਦੇ ਉੱਪਰ ਜਿਹੜਾ ਕਿ ਆਇਆ ਹੈਗਾ। ਕਈ ਵਾਰ ਇਹ ਹੁੰਦਾ ਅਕਸਰ ਕਿ ਨੌਜਵਾਨ ਜਿਹੜੇ ਆ ਤਾਂ ਜਾਂਦੇ ਨੇ, ਪਰ ਵੋਟਾਂ ਜਿਹੜੀਆਂ ਪਾਰਟੀਆਂ ਨੇ ਉਹ ਦੂਜੀਆਂ ਦੇ ਨਾਲ ਜੁੜੇ ਹੁੰਦੇ ਨੇ। ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਇਸ ਵਕਤ ਦੀਆਂ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿ ਨੌਜਵਾਨ ਨੇ ਇੱਥੇ ਇਕੱਠੇ ਹੋ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਧਾਨ ਸਭਾ ਹਲਕਾ ਬਰਨਾਲੇ ਦੀਆਂ ਤਸਵੀਰਾਂ ਨੇ। ਤਾਂ ਖਾਸ ਕਰਕੇ ਅਸੀਂ ਉਹਨਾਂ ਲੋਕਾਂ ਨੂੰ ਪੁੱਛਾਂਗੇ ਕਿ ਵਾਕਈ ਜਿਹੜਾ ਕਿ ਸਰਦਾਰ ਸਾਹਿਬ ਦੀ ਸਪੋਰਟ ਕਰਨ ਆਏ ਨੇ ਜਾਂ ਇੱਕ ਫੋਟੋ ਕਰਾਉਣ ਆਏ ਨੇ। ਬਈ ਜੀ ਕਿਹੜੇ ਥਾਂ ਤੋਂ ਆਏ, ਕਿਹੜਾ ਪਿੰਡ ਆ ਤੁਹਾਡਾ? ਧਨੌਲਾ ਪਿੰਡ ਆ ਬਾਈ। ਕਿਵੇਂ ਦਾ ਮਾਹੌਲ ਆ, ਕਿਵੇਂ ਦਾ ਰਿਸਪੌਂਸ ਮਿਲ ਰਿਹਾ? ਵਾਕਈ ਮਾਨ ਸਾਹਿਬ ਦੀ ਸਪੋਰਟ ਤੇ ਆਏ ਹੋ ਜਾਂ ਇੱਕ ਯਾਰ ਸਪੋਰਟ ਕਰਦਾ ਸਾਰਾ ਕੁਝ ਹੀ ਛੱਡਦਾ ਤੁਹਾਨੂੰ ਮਨਾ ਜੀ? ਹਾਂ ਸਾਰਾ ਕੁਝ ਹੀ ਆ। ਆਇਆ ਸੀ ਜੀ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ। ਹਾਂਜੀ ਉਹ ਬੰਦੇ ਨਾ ਖਨੌਰੀ ਬਾਰਡਰ ਤੋਂ ਆਏ ਸਪੈਸ਼ਲ। ਤੁਸੀਂ ਕਿਹੜੇ ਥਾਂ ਤੋਂ ਆਏ ਹੋ ਬਾਈ? ਕਿ ਖਨੌਰੀ ਬਾਰਡਰ ਤੋਂ। ਖਨੌਰੀ ਬਾਰਡਰ ਤੋਂ ਆਏ ਹੋ? ਹਾਂਜੀ। ਇੱਥੋਂ ਦਾ ਮਾਹੌਲ ਕੀ ਲੱਗ ਰਿਹਾ? ਤੁਸੀਂ ਇੱਥੇ ਮਾਨ ਸਾਹਿਬ ਦੀ ਸਪੋਰਟ ਕਰਨ ਆਏ ਹੋ, ਵੋਟ ਵੀ ਪਾਓਗੇ ਜਾਂ ਇੱਕ ਫੋਟੋ? ਕਈ ਵਾਰ ਨੌਜਵਾਨਾਂ ਦਾ ਅਕਸਰ ਇਹ ਹੁੰਦਾ ਵੀ ਬਾਹਰਲੀਆਂ ਕੰਟਰੀਆਂ ਜਾਣਾ, ਅਮਰੀਕਾ ਜਾਣਾ, ਇੱਕ ਫੋਟੋ ਕਰਾ ਲਓ ਜਾਂ ਕਰ ਲਓ। ਅਸੀਂ ਮਾਨ ਸਾਹਿਬ ਦੀ ਸਪੋਰਟ ਵਾਸਤੇ ਆਏ ਆ, ਆਪਦੇ ਦਿਲੋਂ ਤਹਿਲ ਦਿਲੋਂ ਕਰਕੇ ਆਏ ਆ। ਅਸੀਂ ਤਿੰਨੇ ਜਣੇ ਭਰਾ ਆਏ ਆ, ਆਪਣੇ ਇਲਾਕੇ 'ਚੋਂ ਇਕੱਲੇ ਆਏ ਆ। ਮਾਨ ਸਾਹਿਬ ਦੀ ਫੁੱਲ ਸਪੋਰਟ ਕਰਾਂਗੇ, ਵੱਧ ਤੋਂ ਵੱਧ ਸਪੋਰਟ ਕਰਾਂਗੇ ਜਿੰਨੀ ਹੋ ਸਕਦੀ। ਆਪਣੇ ਏਰੀਏ 'ਚ ਵੀ ਪ੍ਰਚਾਰ ਕਰਦੇ ਪਏ ਆ। ਕੱਲ ਅਸੀਂ ਪ੍ਰੋਫੈਸਰ ਮਹਿੰਦਰਪਾਲ ਦੇ ਨਾਲ ਰੋਡ ਸ਼ੋਅ ਕਰਦੇ ਪਏ ਸੀ, ਅੱਜ ਅਸੀਂ ਇੱਧਰ ਆ ਗਏ ਆ ਰੋਡ ਸ਼ੋਅ ਵਾਸਤੇ। ਸਿਮਰਜੀਤ ਮਾਨ ਦੇ ਨਾਲ ਫੁੱਲ ਸਪੋਰਟ ਹੈ, ਮੋਢੇ ਨਾਲ ਮੋਢਾ ਜੋੜ ਕੇ ਤੁਰ ਰਹੇ ਆ। ਨੌਜਵਾਨੀ ਬਹੁਤ ਨਾਲ ਹੈ, ਸਾਰੇ ਤੁਰ ਰਹੇ ਆ ਵੀਰੇ ਨਾਲ।
ਕੀ ਕਹਿੰਦੀ ਹੈ ਹਵਾ, ਕੀ ਕਹਿੰਦੀ ਹੈਗੀ ਸ਼ਹਿਰ ਦੀ ਜਿਹੜੀ ਹਵਾ ਗਈ ਉਹ ਬਦਲੀ ਇਸ ਵਾਰ ਨਜ਼ਰ ਆ ਰਹੀ ਹੈ? ਇਸ ਵਾਰ ਦਾ ਵੀ ਪੰਥ ਦੀ ਪੱਕੀ ਜਿੱਤਾ। ਅਸੀਂ ਅੱਕੇ ਪਏ ਝਾੜੂ ਵਾਲੇ ਤੋਂ, ਬਹੁਤ ਸਪੋਰਟ ਕਰੀ ਉਹਨਾਂ ਨੇ, ਕੋਈ ਫਾਇਦਾ ਨਹੀਂ ਕਰਿਆ ਸਾਡਾ। ਅਸੀਂ ਸਿਮਰਜੀਤ ਮਾਨ ਦੀ ਬਹੁਤ ਜ਼ਿਆਦਾ, ਸਾਰੇ ਜਿੰਨੇ ਸਾਡੇ ਨੌਜਵਾਨ ਆ ਫੁੱਲ ਸਪੋਰਟ ਕਰਦੇ ਜੀ। ਝਾੜੂ ਵਾਲਿਆਂ ਤੋਂ ਕਿਉਂ ਅੱਕ ਗਏ ਹੋ? ਝਾੜੂ ਵਾਲਿਆਂ ਦੀ ਤਾਂ ਜੇ ਸਰਕਾਰ ਹੀ 2 ਸਾਲ ਹੋਇਆ ਕਹਿੰਦੇ ਬੜਿਆਂ ਨੂੰ। ਉਹ ਜੀ ਜਿਹੜੇ ਉਹਨਾਂ ਨੇ ਵਾਅਦੇ ਕਰੇ ਉਹ ਸਾਰੇ ਫੇਕ ਸੀਗੇ ਜੀ। ਬੁੜੀਆਂ ਨੂੰ 1000 ਰੁਪਇਆ ਦੇ ਦੇਣਾ, ਕੋਈ 100 ਦੇ ਦੇਣਾ, ਬਸ ਗੱਲਾਂ ਵਾਲੇ ਨਹੀਂ ਜੀ ਉਹ। ਜਾਂ ਇੱਕ ਦੂਜੇ ਨੂੰ ਬਸ ਉਹ ਹੋਰ ਨੂੰ ਨਿੰਦਦਾ, ਕਿਸੇ ਦੀ ਬਾਂਹ ਫੜ ਲਈ, ਕਿਸੇ ਦੀ ਲੱਤ ਫੜ ਲਈ। ਇਹ ਬਸ ਇਹਨਾਂ ਕੋਈ ਗੱਲਾਂ ਵਾਲੇ ਨੇ ਸਾਰੇ ਜੀ। ਹਾਂਜੀ। ਇਹ ਸਾਨੂੰ ਫ੍ਰੀ ਤੇ ਰੱਖਣਾ ਚਾਹੁੰਦੇ ਨੇ ਵੀ ਆਪਣੇ ਹੱਕ ਨਾ ਮੰਗ ਸਕਣ। ਜਿਵੇਂ ਕਿ ਕਦੀ ਕੁਝ ਕਹਿ ਦਿੰਦੇ ਅਸੀਂ ਤੁਹਾਨੂੰ ਆਹ ਫ੍ਰੀ ਦੇ ਦਾਂਗੇ, ਅਸੀਂ ਤੁਹਾਨੂੰ ਆਹ ਫ੍ਰੀ ਦਾਂਗੇ। ਸਾਨੂੰ ਫ੍ਰੀ ਕੁਝ ਨਹੀਂ ਚਾਹੀਦਾ, ਸਾਨੂੰ ਸਾਡੇ ਹੱਕ ਚਾਹੀਦੇ, ਸਾਨੂੰ ਸਾਡੇ ਰਾਈਟ ਚਾਹੀਦੇ ਨੇ। ਸਾਡੇ ਕੋਲ ਰਾਈਟ ਹੋਏਗਾ ਅਸੀਂ ਆਪ ਸਾਰਾ ਕੁਝ ਆਪ ਕਮਾ ਸਕਦੇ ਹਾਂ, ਕਰ ਸਕਦੇ ਹਾਂ। ਇਹ ਜਿਹੜੀਆਂ ਨਵੀਆਂ ਸਰਕਾਰਾਂ ਆਉਂਦੀਆਂ ਨੇ ਇਹ ਕਹਿੰਦੀਆਂ ਨੇ ਅਸੀਂ ਤੁਹਾਨੂੰ ਨੌਜਵਾਨਾਂ ਨੂੰ ਆਹ ਕਰ ਦਾਂਗੇ, ਤੁਹਾਨੂੰ ਫ੍ਰੀ ਰਾਸ਼ਨ ਦੇ ਦਾਂਗੇ, ਬੀਬੀਆਂ ਦਾ ਕਿਰਾਇਆ ਮਾਫ ਕਰ ਦਾਂਗੇ, ਜਦੋਂ ਕਿ ਇਹ ਸਾਡੇ ਦੇਸ਼ ਦਾ ਲੋਸ ਹੋ ਰਿਹਾ ਨਾ ਕਿ ਵਾਧਾ ਜਾ ਰਿਹਾ ਹੈ। ਇਸ ਕਰਕੇ ਸਿਮਰਜੀਤ ਦੀ ਸੋਚ ਸਾਨੂੰ ਬਹੁਤ ਵਧੀਆ ਲੱਗੀ। ਅਸੀਂ ਸਿਮਰਜੀਤ ਮਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੁਰਨਾ ਚਾਹੁੰਦੇ ਹਾਂ ਤੇ ਨਾਲ ਫੁੱਲ ਸਪੋਰਟ ਹੈ ਜੀ ਸਾਡੀ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਲਗਾਤਾਰ ਸਾਂਝੀਆਂ ਕਰਦੇ ਹਾਂ। ਹਾਂਜੀ ਸਰਦਾਰ ਸਾਹਿਬ, ਕਿਵੇਂ ਦਾ ਜਿਹੜਾ ਮਾਹੌਲ ਆ, ਕੀ ਕਹਿੰਦੀ ਹੈ ਇਸ ਵਾਰ ਦੀ ਆਬੋ ਹਵਾ? ਵੈਸੇ ਤਾਂ ਚਲੋ ਤੁਸੀਂ ਮਾਨ ਸਾਹਿਬ ਦੀ ਸਪੋਰਟ ਕਰ ਰਹੇ ਹੋ, ਵੋਟ ਵੀ ਪਾਓਗੇ, ਪਰ ਪੂਰੇ ਨਿਰਪੱਖਤਾ ਦੇ ਨਾਲ ਦੱਸਣਾ। ਪੱਕਾ ਤਾਂ ਮੈਂ ਤਾਂ ਪਹਿਲੀ ਗੱਲ ਆਮ ਆਦਮੀ ਪਾਰਟੀ ਨੂੰ ਇਹ ਕਹਿਣੀ ਚਾਹੁੰਦਾ, ਜਿਹੜੀ 2014 ਤੋਂ ਲੈ ਕੇ ਸੰਗਰੂਰ ਨੂੰ ਆਪਦੀ ਰਾਜਧਾਨੀ ਦੱਸਦੀ ਆਉਂਦੀ ਸੀਗੀ, ਉਹਦੀਆਂ ਜੜ੍ਹਾਂ ਦਾ 2022 ਦੇ ਵਿੱਚ ਹਿੱਲ ਚੁੱਕੀਆਂ ਸੀਗੀਆਂ, ਪਰ ਐਤਕੀ ਉਹਨੂੰ ਖਾੜ ਕੇ ਇੱਥੋਂ ਜਮਨਾ ਦੇ ਪਾਰ ਸਿੱਟ ਦੇਣਾ, ਆਪਦਾ ਵੀ ਉਧਰ ਆਪਦੀ ਰਾਜਧਾਨੀ ਕੋਈ ਲੱਭ ਲੈਣਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰਦੇ ਹਾਂ ਲਗਾਤਾਰ। ਸਾਡਾ ਕੀ ਮਾਹੌਲ ਆ, ਪਿੰਡਾਂ ਦੀ ਨੌਜਵਾਨੀ ਕੀ ਕਰ ਰਹੀ ਆ, ਨੌਜਵਾਨਾਂ ਦੇ ਵਿੱਚ ਰਿਸਪੌਂਸ ਕਿੱਦਾਂ ਦਾ ਗਾ? ਅਸੀਂ ਵੀਰੇ ਦੇਖੋ ਜਾਂਦੇ ਅਸੀਂ ਪਿੰਡਾਂ ਦੇ ਵਿੱਚ ਪਹਿਲਾਂ ਤੋਂ ਅਪ੍ਰੈਲ ਤੋਂ ਜਾ ਰਹੇ ਹਾਂਗੇ, ਅਪ੍ਰੈਲ ਨਹੀਂ ਕਹਿੰਦੇ ਮਾਰਚ ਦੇ ਐਂਡ ਤੋਂ ਜਾ ਰਹੇ ਹਾਂਗੇ। ਉਸ ਤੋਂ ਲੈ ਕੇ ਅਸੀਂ ਆ ਰਹੇ ਹਾਂ। ਜਿਵੇਂ ਝਾੜੂ ਪਾਰਟੀ ਦਾ ਪਹਿਲਾਂ ਬਣਿਆ ਹੋਇਆ ਸੀ ਹਊਆ ਸੀਗਾ ਵੀ ਹਾਂ ਝਾੜੂ ਪਾਰਟੀ ਸਾਰੀਆਂ ਸੀਟਾਂ ਕੱਢ ਸਕਦੀ ਆ, ਉਸ ਤਰ੍ਹਾਂ ਇਸ ਟਾਈਮ ਆਪਣਾ ਹਊਆ ਵੀ ਆਪਣੀ ਸੀਟਾਂ ਨਿਕਲ ਸਕਦੀਆਂ ਨੇ। ਤੇ ਉਸ ਟਾਈਮ ਕੀ ਸੀ, ਅਸੀਂ ਜਦੋਂ ਜਾਂਦੇ ਸੀ ਪਿੰਡ ਕਹਿੰਦੇ ਸੀ ਝਾੜੂ ਤੋਂ ਅੱਕ ਗਏ। ਬਹੁਤ ਮੁੰਡੇ ਸਾਨੂੰ ਇੱਥੇ ਖੜੇ ਨੇ ਮਿਲਾ ਦੂੰਗਾ ਜਿਹੜੇ ਕਿ ਝਾੜੂ ਤੋਂ ਆਪਣੇ ਇੱਧਰ ਸ਼੍ਰੋਮਣੀ ਅਕਾਲੀ ਦਲ ਚੋਂ ਆਏ ਨੇਗੇ। ਤੇ ਉਸ ਤੋਂ ਬਾਅਦ ਕੀ ਆ ਗਏ ਸਾਨੂੰ ਐਂ ਨਹੀਂ ਪਤਾ ਕਹਿਣਾ ਕੀ ਆ ਕਹਿਣਾ ਕੀ ਨਹੀਂ ਹੈਗਾ ਉਹਨਾਂ ਨੂੰ। ਸਾਨੂੰ ਘੱਟੋ ਘੱਟ ਇੰਨਾ ਦਾ ਪਤਾ ਸਾਡੀ ਸੋਚ ਕੀ ਆ, ਅੱਗੇ ਜਾ ਕੇ ਕਰਨਾ ਕੀ ਆ, ਉਹਨਾਂ ਨੂੰ ਐਂ ਨਹੀਂ ਪਤਾ ਕਰਨਾ ਕੀ ਆ, ਕਿਉਂਕਿ ਉਹਨਾਂ ਨੇ ਕਦੇ ਸੋਚਿਆ ਹੀ ਨਹੀਂਗਾ ਨਾ। ਤਾਂ ਅੱਗੇ ਉਹਨੇ ਸੋਚ ਕੇ ਚੱਲੇ ਨੇਗੇ। ਤੁਸੀਂ ਜਦੋਂ ਮਰਜ਼ੀ ਦੇਖ ਲਓ ਉਹਨਾਂ ਦੀ, ਕਦੇ ਵੀ ਜਾ ਕੇ ਦੇਖ ਲਿਓ, ਉਹਨਾਂ ਕੋਲ ਇੱਕੋ ਹੀ ਗੱਲ ਹੁੰਦੀ, ਅਸੀਂ ਬਦਲਾਅ ਲਿਆਉਣਾ। ਜਿਵੇਂ ਉਹ ਪਹਿਲਾਂ ਬਦਲਾਅ ਆਇਆ ਕੀ ਆ, ਸੰਗਤ ਕਿੰਨੇ ਦੀਪ ਸਿੱਧੂ ਮੂਸੇਵਾਲ ਕਬੱਡੀ ਖਿਡਾਰੀ ਨੰਗਲ ਅੰਬੀਆਂ, ਉਸ ਤੋਂ ਬਾਅਦ ਤੁਸੀਂ ਹਰਦੀਪ ਸਿੰਘ ਨਿੱਜਰ ਬਾਹਰ, ਕਿੰਨੇ ਕਤਲ ਹੋਏ ਨੇ ਆਪਣੇ ਨੌਜਵਾਨ, ਕੋਈ ਇਨਸਾਫ ਮਿਲਿਆ? ਕੁਛ ਵੀ ਨਹੀਂ। ਤਾਂ ਸਾਰੇ ਲੋਕ ਬਹੁਤ ਮੁੰਡੇ ਮਿਲਾਓ ਤੁਹਾਨੂੰ, ਅਸੀਂ ਤਾਂ ਪਹਿਲਾਂ ਤੋਂ ਹੀ ਨਾਲ ਆ। ਜਿਹੜੇ ਮੁੰਡੇ ਝਾੜੂ ਪਾਰਟੀ ਤੋਂ ਅੱਕ ਕੇ ਇੱਧਰ ਆਏ ਨੇ, ਤੁਸੀਂ ਮਿਲ ਸਕਦੇ ਹੋ, ਮਿਲਾਵਾਂਗੇ ਤੁਹਾਨੂੰ, ਕੋਈ ਚੱਕਰ ਨਹੀਂ। ਇਹ ਵੀ ਤਾਂ ਬਾਈ ਤੁਸੀਂ ਕਿਹੜੇ ਥਾਂ ਤੋਂ ਆਏ ਹੋ, ਕਿਹੜਾ ਪਿੰਡ? ਕੈਲੀਫੋਰਨੀਆ ਤੋਂ ਆ ਬੇਸਿਕਲੀ, ਉੱਦਾਂ ਬਰਨਾਲੇ ਤੋਂ ਹੀ ਆ ਲੋਕਲ। ਮੈਂ ਵੈਸੇ ਇਲੈਕਸ਼ਨ ਦੇ ਲਈ ਕੈਲੀਫੋਰਨੀਆ ਤੋਂ ਆਇਆ ਹੈਗਾ ਤੇ ਮੈਂ ਥੋੜ੍ਹੇ ਦਿਨ ਹੀ ਹੋਏ ਆ, ਪਰ ਜਿਸ ਹਿਸਾਬ ਦੇ ਨਾਲ ਮੈਨੂੰ ਲੱਗਦਾ ਵਾ ਇੱਥੇ ਜਿਵੇਂ ਲੋਕਾਂ ਦਾ ਹੈਗਾ, ਲੋਕਾਂ ਨੇ ਜਿੱਦਾਂ ਮਾਨ ਸਾਹਿਬ ਨੇ ਸਟੈਂਡ ਨੂੰ ਦੇਖ ਕੇ ਲੋਕਾਂ ਨੇ ਸਟੈਂਡ ਲੈ ਲਿਆ। ਜਿਵੇਂ ਹੁਣ ਤੁਸੀਂ ਦੇਖਦੇ ਹੀ ਆ, ਕੋਈ ਕਿਸੇ ਪਾਰਟੀ ਨੂੰ ਛੱਡ ਕੇ ਆਇਆ, ਪਹਿਲੀ ਗੱਲ ਤਾਂ ਤੁਸੀਂ ਇਹ ਨਹੀਂ ਪਹਿਚਾਣ ਸਕਦੇ ਵੀ ਇਹ ਬੰਦਾ ਅੱਜ ਤੋਂ 3 ਪਾਰਟੀਆਂ ਕਿਹਦੇ ਵਿੱਚ ਸੀਗਾ, ਹੁਣ ਕਿਹਦੇ ਨਾਲ ਆ, ਗਾਂਹ ਨੂੰ ਕਿਹਦੇ ਨਾਲ ਹੋਊਗਾ। ਇਸ ਗੱਲ ਦਾ ਬਹੁਤ ਜ਼ਿਆਦਾ ਇਫੈਕਟ ਜਿਹੜੀ ਮੈਂ ਦੇਖਦਾ ਨਾ ਯੂਥ ਹੈਗਾ ਪਿੰਡਾਂ ਦੇ ਵਿੱਚ, ਤੇ ਉਹਨਾਂ ਨੇ ਜ਼ਿਆਦਾ ਸਟੈਂਡ ਲਿਆ ਵਾ। ਬਾਕੀ ਵੋਟ ਤਾਂ ਯੂਥ ਦੇ ਮਗਰ ਪੈਣੀ ਆ, ਬਾਕੀ ਤਾਂ ਮੈਂ ਦੇਖਦਾ ਨਹੀਂ ਕਿਸੇ ਦੀ ਗੱਲਬਾਤ ਹੈ ਨਹੀਂ ਗੀ ਪਿੰਡਾਂ 'ਚ ਜ਼ਿਆਦਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਇਕੱਲੇ ਬੰਦੇ ਕੋਲ ਪਹੁੰਚਾਂਗੇ, ਇਕੱਲੇ ਨੌਜਵਾਨ ਕਿਵੇਂ ਦਾ ਲੱਗਦਾ ਜਿਹੜਾ ਮਾਹੌਲ ਆ ਇਸ ਵਾਰ ਸੰਗਰੂਰ ਦੀ ਆਬੋ ਹਵਾ ਕੀ ਕਹਿ ਰਹੀ ਹੈਗੀ? ਬਾਪੂ ਜਿੱਤੂਗਾ ਬਾਈ ਪੱਕਾ, ਬਾਪੂ ਜਿੱਤੂਗਾ, ਸੀਟ ਲੈ ਕੇ ਜਾਊਗਾ। ਬਾਕੀ ਪਾਰਟੀਆਂ ਤਾਂ ਕਰੀ ਕੁਛ ਨਹੀਂ। ਪਹਿਲਾਂ ਅਸੀਂ ਵੀ ਝਾੜੂ ਨਾਲ ਰਹੇ ਹਾਂ, ਕੁਛ ਨਹੀਂ ਕਰਿਆ ਮੀਤ ਹਜ਼ਾਰ ਨੇ ਇੱਥੇ। ਕੋਈ ਕਾਲਜ ਨਹੀਂ ਆਇਆ, ਕੋਈ ਸਟੇਡੀਅਮ ਨਹੀਂ ਆਇਆ ਕੀ ਆ, ਕੁਛ ਨਹੀਂ ਆਇਆ। ਉਹ ਤਾਂ ਕਹਿੰਦੇ ਸੀ ਮੁਹੱਲਾ ਕਲੀਨਿਕ ਬਣਾ ਤੇ ਨੌਜਵਾਨਾਂ ਨੂੰ ਕਹਿੰਦੇ ਨੌਕਰੀਆਂ ਦਿੱਤੀਆਂ। ਕਲੀਨਿਕ ਤਾਂ ਜਿਹੜੇ ਪੁਰਾਣੇ ਮੁਹੱਲਾ ਕਲੀਨਿਕ ਸੀ ਉਹਨਾਂ ਨੂੰ ਪੇਂਟ ਕਰਕੇ ਮੁਹੱਲਾ ਕਲੀਨਿਕ ਬਣਾ ਤੇ ਉਹਨਾਂ ਨੇ ਕੀ ਕੀਤਾ, ਉੱਥੇ 300 ਤੋਂ 400 ਮੁੰਡਾ ਡੇਲੀ ਗੋਲੀਆਂ ਲੈ ਕੇ ਆਂਦਾ, ਨਸ਼ੇ ਵਾਲੀਆਂ, ਜੀਭ ਵਾਲੀਆਂ। ਆਹ ਕੰਮ ਕੀਤਾ ਉਹਨਾਂ ਨੇ। ਹਸਪੀਟਲ ਤਾਂ ਕੋਈ ਖੋਲਿਆ ਨਹੀਂ ਆਪਣਾ। ਕੋਈ ਮਰੀਜ਼ ਹੋਵੇ ਇੱਥੋਂ ਕੋਈ ਜਾਂਦਾ, ਟੀਕਾ ਲਾ ਕੇ ਕਹਿਣਗੇ ਲੈ ਜਾਓ ਫਿਰੋਜ਼ਪੁਰ, ਲੈ ਜਾਓ ਫਰੀਦਕੋਟ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। 7 ਸਾਲ ਹੋ ਗਏ ਮੀਤੇ ਨੂੰ ਬਰਨਾਲੇ ਦੇ ਵਿੱਚ ਕੀ ਕੀਤਾ, ਕੁਛ ਨਹੀਂ ਕੀਤਾ। ਮਾਨ ਸਾਹਿਬ ਨੂੰ 1.5 ਸਾਲ ਮਿਲਿਆ, 1.5 ਸਾਲ ਦੇ ਵਿੱਚ ਆਪਾਂ ਇੰਨੇ ਕੁ ਕੰਮ ਕਰਤੇ। ਵਾਹਿਗੁਰੂ ਦੀ ਕਿਰਪਾ ਨਾਲ ਆ ਦੇਖ ਲਓ, ਤੁਸੀਂ ਆਪ ਹੀ ਦੇਖਦੇ ਹੁਣ ਕਿੰਨਾ ਰਸ਼ ਹੋਇਆ ਹੋਇਆਗਾ। ਆਉਣ ਵਾਲੇ ਟਾਈਮ ਤੇ ਆਪਾਂ ਨੂੰ 5 ਸਾਲ ਹੋਰ ਮਿਲਦੇ ਆ, ਹੂਮ ਹਮਾ ਕੇ ਕੰਮ ਕਰਾਂਗੇ, ਵਧੀਆ ਤੋਂ ਵਧੀਆ ਵੋਟਾਂ ਪਾਣਗੇ ਲੋਕ। ਤਾਂ ਆਪਾਂ ਪੂਰੀ ਮਿਹਨਤ ਕਰ ਰਹੇ ਆ। ਬਾਕੀ ਉਹ ਮਾਲਕ ਦੀ ਇੱਛਾ, ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ, ਜੋ ਉਹਨਾਂ ਨੇ ਕਰਨਾ ਹੈ ਨਾ। ਸਾਡੇ ਵੱਲੋਂ ਅਸੀਂ ਪੂਰਾ ਜ਼ੋਰ ਲਾਇਆ, ਮਾਨ ਬਾਪੂ ਨੂੰ ਐਤਕੀ ਜਿਤਾਵਾਂਗੇ। ਸਿਮਰਜੀਤ ਸਿੰਘ ਮਾਨ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਹਾਂਜੀ ਬਾਈ ਤੁਸੀਂ ਕੁਝ ਕਹਿ ਰਹੇ ਸੀ। ਇਹ ਪੰਥਕ ਲਹਿਰ ਚੱਲ ਪਈ ਬਾਈ। ਦੇਖੋ ਜਿਵੇਂ ਅੰਮ੍ਰਿਤਪਾਲ ਸਾਹਿਬ ਲੜ ਰਹੇ ਨੇ ਖੰਡੂਰ ਸਾਹਿਬ ਤੋਂ, ਫਰੀਦਕੋਟ ਤੋਂ ਸਰਬਜੀਤ ਲੜ ਰਹੇ ਨੇ, ਇੱਥੋਂ ਮਾਨ ਸਾਹਿਬ ਲੜ ਰਹੇ ਨੇ,
ਹੁਣ ਪੰਥਕ ਲਹਿਰ ਚੱਲੂ ਆਉਣ ਵਾਲੇ ਸਮੇਂ 'ਚ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਨੇ ਇਹਨਾਂ ਦਾ ਬਾਈਕਾਟ ਹੋਣਾ ਬਾਈ ਪੰਜਾਬ 'ਚ। ਜੀ ਬਿਲਕੁਲ। ਤਾਂ ਇਹ ਪੁਰਾਣੇ ਜਥੇਦਾਰ ਨੇ। ਮੋਤੇ ਕਿਵੇਂ ਦਾ ਮਾਹੌਲ ਆ? ਤੁਸੀਂ ਅਕਸਰ ਲੱਖੇ ਦੇ ਨਾਲ ਦੇਖਦੇ ਹੋ ਸਾਨੂੰ, ਮਾਹੌਲ ਕਿਵੇਂ ਆ? ਅੱਜ ਤੁਸੀਂ ਇੱਧਰ ਬਰਨਾਲੇ ਵਾਲੀ ਸਾਈਡ ਨੂੰ ਆਏ ਹੋ। ਮਾਹੌਲ ਬਈ ਚਾਰੇ ਸੀਟਾਂ ਦੀ ਪੂਰਾ ਵਧੀਆ, ਖਡੂਰ ਸਾਹਿਬ, ਫਰੀਦਕੋਟ, ਸੰਗਰੂਰ ਤੇ ਬਠਿੰਡਾ, ਚਾਰਾਂ 'ਚ ਜਿਹੜੇ ਜਿੰਨੇ ਨੌਜਵਾਨ ਨੇ ਉਹ ਚਾਰੇ ਸੀਟਾਂ ਪੰਥ ਦੀ ਝੋਲੀ 'ਚ ਪਾ ਕੇ ਦੇਣਗੇ। ਹਾਂਜੀ। ਕੀ ਲੱਗਦਾ ਵੀ ਜਿਵੇਂ ਵਿਰੋਧੀ ਪਾਰਟੀਆਂ ਕਾਫੀ ਕੁਝ ਜਿਹੜਾ ਕਿ ਪ੍ਰਚਾਰ ਰਹੀਆਂ ਨੇ, ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਕਿ ਪਹਿਲਾਂ ਇਹਨਾਂ ਨੂੰ ਜਿਤਾਤਾ ਸੀਗਾ, ਕੁਝ ਵੀ ਨਹੀਂ ਹੋਇਆ, ਕੰਮ ਨਹੀਂ ਹੋਏ ਜਾਂ ਇਹ ਨਹੀਂ ਹੋਇਆ, ਬੜਾ ਕੁਝ ਜਿਹੜਾ ਕਿ ਪ੍ਰਚਾਰਿਆ ਜਾ ਰਿਹਾ ਹੈਗਾ। ਇਹਨਾਂ ਦੇ ਜੀ ਰਾਜ ਸਭਾ ਮੈਂਬਰ ਨੇ, ਉਹ ਰਾਜ ਸਭਾ 'ਚ ਹੀ ਨਹੀਂ ਗਏ। ਇਹ ਆਪਦੀ ਪੀੜੀ ਥੱਲੇ ਸੋਟਾ ਫੇਰਨ। ਸਾਡੇ ਮਾਨ ਸਾਹਿਬ ਨੇ 1.5 ਸਾਲ ਦੇ ਵਿੱਚ ਅਨੇਕਾਂ ਮੁੱਦੇ ਚੱਕੇ। ਭਾਈ ਹਰਦੀਪ ਸਿੰਘ ਨਿੱਜਰ ਦਾ, ਅਵਤਾਰ ਸਿੰਘ ਖੰਡੇਜਾਤ ਦਾ, ਅਨੇਕਾਂ ਮੁੱਦੇ, ਸਿੱਧੂ ਮੂਸੇਵਾਲੇ ਦਾ, ਦੀਪ ਸਿੱਧੂ ਦਾ, ਕੈਂਸਰ ਪੀੜਤਾਂ ਨੂੰ ਇੱਥੇ ਫੰਡ ਪੈਸੇ ਦਿੱਤੇ ਨੇ। ਪਿੰਡ ਪਿੰਡ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਆਪਣੀ ਹਾਜ਼ਰੀ ਲੱਗੀ ਹੈਗੀ ਵਿਕਾਸ ਦੇ ਤੌਰ ਤੇ। ਇਹਨਾਂ ਦੇ 7 ਰਾਜ ਸਭਾ ਮੈਂਬਰ ਨੇ, ਕੋਈ ਗਿਆ ਰਾਜ ਸਭਾ 'ਚ। ਹਰਭਜਨ ਸਿੰਘ IPL ਦੇਖੀ ਜਾਂਦਾ। ਰਾਜ ਸਭਾ ਪੈਸਾ ਪੰਜਾਬ ਦਾ, ਨਜ਼ਾਰੇ ਉਹ ਲਈ ਜਾਂਦੇ ਨੇ, ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਂਦੇ ਬਈ। ਹਾਂਜੀ। ਜਥੇਦਾਰ ਸਾਹਿਬ, ਕਾਫੀ ਲੰਬੇ ਸਮੇਂ ਤੋਂ ਤੁਸੀਂ ਮਾਨ ਸਾਹਿਬ ਦੇ ਨਾਲ ਹੋ। ਇਸ ਵਾਰ ਦੀ ਕਹਿੰਦੇ ਹਵਾ ਬਦਲ ਗਈ ਆ, ਕਹਿੰਦੇ ਇਸ ਵਾਰ ਮਾਨ ਸਾਹਿਬ ਨਹੀਂ ਜਿੱਤਦੇ ਇੱਥੋਂ। ਮਾਨ ਸਾਹਿਬ ਦੇ ਜੀ ਇੰਨਾ ਵਧੀਆ ਕੰਫੀਡੈਂਸ ਮੁਕਾਬਲੇ ਚੱਲ ਰਹੇ ਨੇ, ਗੁਰੂ ਕਿਰਪਾ ਕਰੂ ਆਪਾਂ ਰੋਲ ਦੇਣਗੇ ਬਾਈ ਜੀ, ਲੋਕ ਰੋਲ ਦੇਣਗੇ ਆਪਣੇ ਹੁੰਦਾ ਜੀ। ਇਹ ਤੋਂ ਲੋਕ ਕੱਕੇ ਪਏ ਨੇ ਆਪਣੇ ਤੋਂ। ਦੇਖੋ ਵੀ ਜੀ 2-2.5 ਮਹੀਨਿਆਂ ਬਾਅਦ ਆਪਾਂ ਲੋਕਾਂ ਦਾ ਮੋਹ ਭੰਗ ਹੋ ਗਿਆ ਸੀ। ਠੀਕ ਹੈ ਜੀ। 2 ਮਹੀਨਿਆਂ 'ਚ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਆਮ ਆਦਮੀ ਪਾਰਟੀ ਦੇ ਕੰਮ ਕੀ ਹੋਏ ਨੇ। ਕਹਿੰਦੇ ਹੁਣ 2 ਸਾਲਾਂ 'ਚ ਕੰਮ ਹੀ ਬਹੁਤ ਹੋ ਗਿਆ। ਅੱਛਾ ਜੀ। 2.5 ਸਾਲ 'ਚ ਜੋ ਕੰਮ ਕਰਾਏ ਨੇ ਵੀ ਗਿਣਿਆ ਦੇ ਕੀ ਕੰਮ ਕਰਾਤੇ? ਕਹਿੰਦੇ ਅਸੀਂ ਬਿਜਲੀ ਮੁਫਤ ਦਿੱਤੀ, ਪਾਣੀ ਲਿਆਤਾ, ਕਹਿੰਦੇ ਹੋਰ ਕੀ ਕਰੀਏ, ਕਹਿੰਦੇ ਜੱਟਾਂ ਦੇ ਲਈ ਇੰਨਾ ਹੀ ਬਹੁਤ ਹੁੰਦਾ। 20,000 ਰੁਪਏ ਪਾਤਾ, ਬੀਬੀਆਂ ਦਾ ਵਾਅਦਾ ਕੀਤਾ ਇਹਨਾਂ ਨੇ। 1000 ਰੁਪਏ ਪਾਤਾ, ਬੀਬੀਆਂ ਜਾ ਕੇ ਪਿੱਟਦੀਆਂ ਨੇ। ਰਾਸ਼ਨ ਕਾਰਡ ਜੀ ਬਣੀ ਕਣਕ ਆਉਂਦੀ ਵੀਰ ਜੀ, ਸੈਂਟਰ ਸਰਕਾਰ ਦੀ ਸੀ, ਰਾਸ਼ਨ ਕਾਰਡ ਕਟਾ ਦੇ ਵੀਰ ਜੀ ਇਹਨਾਂ ਨੇ। ਜਦੋਂ ਪੈਨਸ਼ਨ ਸੀ ਜੀ, ਉਹ ਪੈਨਸ਼ਨ ਕੱਟਦੀਆਂ ਜੀ। ਲੋਕ ਤਾਂ ਤਰ੍ਹਾਂ ਕਰ ਰਹੇ, ਬਹੁਤ ਔਖੇ ਨੇ ਜੀ। ਮਾਨ ਸਾਹਿਬ ਨੇ 3 ਹਸਪੀਟਲ ਲੈ ਕੇ ਆਏ ਜੀ, ਬਰਨਾਲਾ, ਸੰਗਰੂਰ ਤੇ ਮਲੇਰਕੋਟਲੇ ਲਈ। ਜੋ ਬਿਜਲੀ ਤਾਰਾਂ ਪਈਆਂ ਹੋਈਆਂ ਨੇ ਜੀ ਅੰਡਰਗਰਾਊਂਡ ਦੀ 351 ਕਰੋੜ ਰੁਪਏ ਇਹ ਆ ਚੁੱਕਿਆ ਜੀ। 2025 ਦਸੰਬਰ ਤੱਕ ਇਹ ਸਾਰੇ ਅੰਡਰਗਰਾਊਂਡ ਹੋ ਜਾਣਗੀਆਂ ਜੀ। ਮਾਨ ਸਾਹਿਬ ਜਿੰਨਾ ਟਾਈਮ ਮਿਲਿਆ ਸੀ ਜੀ, ਉਹ ਤੋਂ ਵੱਧ ਕੰਮ ਕਰ ਰਹੇ ਨੇ ਜੀ। ਬਿਲਕੁਲ ਬਾਈ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਪਹਿਲਾਂ ਤਾਂ ਇਹ ਦੱਸ ਦਿਓ, ਕਿਹੜੀ ਪਾਰਟੀ ਨਾਲ ਸੰਬੰਧਿਤ ਹੋ? ਸਿਮਰਜੀਤ ਮਾਨ ਨਾਲ ਵੀਰੇ। ਸਿਮਰਜੀਤ ਸਿੰਘ ਮਾਨ ਨਾਲ। ਹਾਂਜੀ ਹਾਂਜੀ। ਕੀ ਲੱਗਦਾ ਵੀ ਇੱਥੋਂ ਦੀ ਜਿਹੜੀ ਮਾਹੌਲ ਆ, ਹਵਾ ਜਿਹੜੀ ਕਿ ਬਦਲੀ ਹੈਗੀ ਕੁਛ? ਹਾਂਜੀ ਪੂਰੀ ਫੁੱਲ ਵੀਰੇ। ਕਿਉਂਕਿ ਅਸੀਂ ਇਕੱਠ ਦੇਖਦੇ ਹਾਂ, ਖਹਿਰਾ ਸਾਹਿਬ ਦੇ ਨਾਲ ਵੀ ਉਨਾ ਹੀ ਹੁੰਦਾ, ਮੀਤ ਹੇਅਰ ਦੇ ਨਾਲ ਵੀ ਉਨਾ ਹੀ ਹੁੰਦਾ, ਹਰ ਇੱਕ ਦੇ ਨਾਲ ਉਨਾ ਹੀ ਹੁੰਦਾ। ਹਾਂਜੀ, ਪਰ ਵੀਰੇ ਇੱਧਰ ਸਪੋਰਟ ਥੋੜੀ ਵੱਧ ਹੈਗੀ ਇਸ ਵਾਰ, ਕਿਉਂ ਨਵਾਂ ਯੂਥ ਬਹੁਤ ਹੈ ਇਸ ਵਾਰ ਇੱਧਰ। ਸਰਪੰਚ ਸਾਹਿਬ, ਇਹ ਮਾਹੌਲ ਜੋ ਬਦਲਿਆ, ਨੌਜਵਾਨਾਂ ਦੀ ਜੋ ਰਾਜਨੀਤੀ ਦੇ ਵਿੱਚ ਪੈਰ ਧਰਿਆ ਨੌਜਵਾਨਾਂ ਨੇ, ਇਸ ਮਾਹੌਲ ਨੂੰ ਕਿਵੇਂ ਦੇਖਦੇ ਹੋ? ਇਹ ਮਾਹੌਲ ਦਾ ਜੀ ਸਾਰੇ ਬੱਚੇ ਦੇ ਵਿੱਚ ਛਾਇਆ ਪਿਆ ਹੈ ਕਿ ਇਹਨਾਂ ਲੋਕਾਂ ਨੇ ਲੁੱਟਿਆ, ਲਾਰੇ ਲਾਇਆ, ਨਾਅਰੇ ਲਾਇਆ। ਸਿਮਰਜੀਤ ਮਾਨ ਇੱਕੋ ਹੀ ਬੰਦਾ ਹੈ ਕੌਮ ਦਾ, ਜਿਹੜਾ ਨੱਕ ਦੀ ਸੇਧ ਨਾਲ ਹੀ ਚੱਲ ਰਿਹਾ ਹੈ। ਹਰੇਕ ਕੌਮ ਦੀ ਗੱਲ ਕਰਦਾ, ਚਿੱਟੇ ਤੇ ਗੱਲ ਕਰਦਾ, ਪਾਣੀਆਂ ਤੇ ਗੱਲ ਕਰਦਾ। ਇਹ ਜਿਹੜੀ ਹਵਾ ਭਾਈ ਅੰਮ੍ਰਿਤਪਾਲ ਨੂੰ ਇਹਨਾਂ ਸਰਕਾਰਾਂ ਨੇ ਅੰਦਰ ਦਿੱਤਾ ਹੈ। ਕਿਉਂ ਦਿੱਤਾ? ਜਿਹੜਾ ਸ਼ਰੇਆਮ ਚਿੱਟਾ ਚੱਲ ਰਿਹਾ ਹੈ, ਧੜਾ ਧੜ ਚਿੱਟੇ ਨਾਲ ਨੌਜਵਾਨੀ ਮਰ ਰਹੀ ਹੈ। ਚਿੱਟੇ ਦਾ ਮੁੱਦਾ ਹੀ ਖਤਮ ਹੈ ਸਰਕਾਰਾਂ ਲਵੇ। ਕੀ ਚਿੱਟਾ ਖਤਮ ਹੋ ਗਿਆ? ਸਾਡੀ ਜਵਾਨੀ ਰੋਲਤੀ, ਸਾਡੀ ਕਿਸਾਨੀ ਰੋਲਤੀ, ਸਾਨੂੰ ਨਵੇਂ ਬਿੱਲ ਲਾਤੇ ਸਰਕਾਰਾਂ ਨੇ। ਇੱਕੋ ਕੌਮ ਦਾ ਯੋਧਾ ਹੈ ਸਿਮਰਨਜੀਤ ਮਾਨ। ਇਹ ਹਵਾ ਨੂੰ ਰੋਕ ਨਹੀਂ ਸਕਦੇ। ਭਾਈ ਅੰਮ੍ਰਿਤਪਾਲ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਲੱਖਾ ਸਿੰਘ ਸਧਾਣਾ ਫਰੀਦਕੋਟ ਤੇ ਸਰਬਜੀਤ ਸਿੰਘ ਖਾਲਸਾ, ਇਹ ਚੜ੍ਹਦੀ ਕਲਾ 'ਚ ਹੈ। ਲੋਕਾਂ ਨੂੰ ਪਤਾ ਲੱਗ ਗਿਆ, ਨੌਜਵਾਨਾਂ ਨੂੰ ਪਤਾ ਲੱਗ ਗਿਆ। ਭਾਨੇ ਸਿੱਧੂ ਵਰਗੇ ਜਾਗਦੀ ਜ਼ਮੀਰ ਵਾਲੇ ਨੌਜਵਾਨਾਂ ਦੇ ਵਿੱਚ ਇੱਕ ਰੂਹ ਫੂਕ ਦਿੱਤੀ ਹੈ। ਹੁਣ ਇਹ ਹਵਾ ਨਹੀਂ ਰੁਕੇਗੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਇੱਧਰਲੇ ਪਾਸਿਓਂ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇਹ ਤਸਵੀਰਾਂ ਨੇ ਬਹੁਤ ਕੁਝ ਜਿਹੜਾ ਕਿ ਬਿਆਨ ਕਰਦੀਆਂ ਨੇ। ਮਾਤਾ, ਕਿਵੇਂ ਦਾ ਮਾਹੌਲ ਆ? ਬਾਈ ਖਾਲਸਾ, ਬਾਈ ਫਤਿਹ, ਕਿਵੇਂ ਦਾ ਮਾਹੌਲ ਆ ਇੱਥੋਂ ਦਾ ਜੋ ਸੰਗਰੂਰ ਹਲਕੇ ਦਾ ਗਾ? ਬਹੁਤ ਵਧੀਆ ਹੈਗਾ ਬੱਚੀ, ਸਾਨੂੰ ਬਹੁਤ ਉਮੀਦ ਆ ਗਈ, ਮਤਲਬ ਕਿ ਸਾਡੇ ਸਿਮਰਜੀਤ ਮਾਨ ਜੀ ਬਹੁਤ ਵਧੀਆ ਵੋਟ ਲੈ ਕੇ ਜਿੱਤਣਗੇ। ਅਸੀਂ ਪਿੰਡਾਂ ਦੇ ਵਿੱਚ ਡੋਰ ਟੂ ਡੋਰ ਵੀ ਕਰਦੇ ਆਂਗੇ, ਬਹੁਤ ਵਧੀਆ ਹੰਗਾਰਾ ਮਿਲਦਾ ਗਾ ਸਾਨੂੰ।
ਜਿਹੜੇ ਝਾੜੂ ਵਾਲੇ ਕਹਿੰਦੇ ਅਸੀਂ ਬੜੇ ਕੰਮ ਕਰੇ ਨੇ, ਕਹਿੰਦੇ 2 ਸਾਲਾਂ ਦੇ ਵਿੱਚ, ਕਹਿੰਦੇ ਕਿ ਤੁਸੀਂ ਸਾਨੂੰ ਇੱਕ ਮੌਕਾ ਹੋਰ ਦੇ ਦਿਓ, 13 ਜਿੱਤ ਕੇ ਭੇਜ ਦਿਓ, 13 ਹੱਥ ਹੋਰ ਦੇ ਦਿਓ, ਭਗਵੰਤ ਮਾਨ ਮੰਗਦਾ। ਨਹੀਂ ਜੀ, ਉਹਨਾਂ ਨੂੰ ਕੁਝ ਨਹੀਂ ਮਿਲਣਾ ਚਾਹੀਦਾ। ਕੀ ਕੀਤਾਗਾ ਉਹਨਾਂ ਨੇ ਕਿਸੇ ਵਾਸਤੇ? ਬੱਚੇ ਬੇਰੁਜ਼ਗਾਰ ਫਿਰਦੇ ਆਗੇ, ਗਰੀਬਾਂ ਦੇ ਬੱਚੇ ਸਕਾਲਰਸ਼ਿਪ ਉਹ ਰੋਕੀ ਬੈਠੇ ਆਗੇ, ਜਿਹੜੇ ਕਿ ਮਾਂ-ਬਾਪ ਪਤਾ ਨਹੀਂ ਕਿਵੇਂ ਕਿਵੇਂ ਕਰਕੇ ਉਹਨਾਂ ਦੀਆਂ ਫੀਸਾਂ ਭਰਦੇ ਆਗੇ, ਕੁਝ ਨਹੀਂ ਸੋਚ ਰਹੇ ਬੱਚਿਆਂ ਦੇ ਭਵਿੱਖ ਬਾਰੇ, ਪਰ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਹੁਣ। ਹਾਂਜੀ, ਬਾਕੀ ਸਾਡੇ ਨੌਜਵਾਨਾਂ ਨੂੰ ਇਹੀ ਗੁੱਸਾ ਜ਼ਿਆਦੇ ਆ, ਅਸੀਂ ਕੋਈ ਕੰਮ ਨਹੀਂ ਲੈਣਾ ਇਹਨਾਂ ਤੋਂ, ਸਾਨੂੰ ਤਾਂ ਸਿਰਫ ਇਹ ਸਾਡੀ ਨੌਜਵਾਨੀ ਜਿਹੜੀ ਇਹਨਾਂ ਜੇਲ੍ਹਾਂ ਸਿੱਟੀ ਆ, ਸਾਨੂੰ ਇਹਦਾ ਸਭ ਤੋਂ ਵੱਡਾ ਦੁੱਖ ਆ, ਅਸੀਂ ਨਹੀਂ ਚਾਹੁੰਦੇ ਇਹਨਾਂ ਨੂੰ। ਬਿਲਕੁਲ, ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕੀਤੀਆਂ ਨੇ। ਇਹਨਾਂ ਤਸਵੀਰਾਂ ਦੇ ਵਿੱਚ ਜੋ ਕੁਝ ਬਿਆਨ ਆ ਉਹ ਸਾਹਮਣੇ ਆ, ਜੋ ਕੁਝ ਹੋ ਰਿਹਾ, ਤਾਂ ਅਸੀਂ ਇਸ ਤੋਂ ਬਾਅਦ ਜਿਹੜੀਆਂ ਤਸਵੀਰਾਂ ਨੇ ਹੋਰ ਵੀ ਸਾਂਝੀਆਂ ਕਰਾਂਗੇ, ਅਸੀਂ ਹੋਰ ਵੀ ਤਸਵੀਰਾਂ ਸਾਂਝੀਆਂ ਕਰਾਂਗੇ। ਤਾਂ ਇਹ ਤਸਵੀਰਾਂ ਦੇ ਵਿੱਚ ਜੋ ਰੋਡ ਸ਼ੋਅ ਦੀਆਂ ਤਸਵੀਰਾਂ ਹੋਣੀਆਂ ਉਹ ਵੀ ਸਾਂਝੀਆਂ ਕਰਾਂਗੇ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅਸੀਂ ਤੁਹਾਨੂੰ ਇਹ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਰਨਾਲਾ ਦੀਆਂ ਨੇ, ਜਿੱਥੇ ਸਿਮਰਨਜੀਤ ਸਿੰਘ ਮਾਨ ਦਾ ਵੱਡਾ ਕਾਫਲਾ ਜਿਹੜਾ ਕਿ ਚੱਲ ਰਿਹਾ ਹੈ। ਤਾਂ ਤੁਸੀਂ ਇਹ ਤਸਵੀਰਾਂ ਦੇ ਜ਼ਰੀਏ ਦੇਖ ਸਕਦੇ ਹੋ ਕਿ ਨੌਜਵਾਨ ਨੇ ਜਿਹੜੇ ਵੱਧ ਚੜ ਕੇ ਇਸ ਕਾਫਲੇ ਦੇ ਵਿੱਚ ਹਿੱਸਾ ਪਾ ਰਹੇ ਨੇ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੀ ਲੱਗਦਾ ਇਸ ਵਾਰ ਦੀ ਹਵਾ ਕੀ ਕਹਿੰਦੀ ਆ? ਹਵਾ ਕੀ ਕਹਿੰਦੀ ਆ ਇਸ ਵਾਰ ਦੀ? ਹਵਾ ਤਾਂ ਕਿਤੇ ਮਾਨ ਨੂੰ ਵੋਟ ਵਧੀਆ ਗਈ, ਜਿੱਤ ਜਾਣਾ ਪੂਰਾ। ਝਾੜੂ ਵਾਲੇ ਕਹਿੰਦੇ ਅਸੀਂ ਜਿੱਤਾਂਗੇ, ਇਹ ਜਿੱਤੂਗਾ, ਮਾਨ ਜਿੱਤੂ ਮਾਨ। ਅਸੀਂ ਲਗਾਤਾਰ ਇਹ ਕਵਰੇਜ ਕਰ ਰਹੇ ਹਾਂ ਤੁਹਾਡੇ ਨਾਲ, ਜਿਹੜੀਆਂ ਕਿ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਝਾੜੂ ਵਾਲੇ ਕਹਿੰਦੇ ਮਾਨ ਨਹੀਂ ਜਿੱਤਣਾ, ਅਸੀਂ ਜਿੱਤਾਂਗੇ। ਬਾਈ ਜੀ, ਇਹ ਤਾਂ ਪੰਥ ਦੀ ਲੜਾਈ ਆ, ਪੰਥ ਕਿਤੇ ਵੀ ਹਾਰਦਾ ਹੀ ਨਹੀਂ ਹੁੰਦਾ। ਇਹ ਤਾਂ ਛੋਟੀ ਸੋਚ ਦੀਆਂ ਗੱਲਾਂ ਕਰਦੇ ਨੇ, ਦਿੱਲੀ ਦੇ ਦਲਾਲ ਨੇ, ਇਹ ਸਿੱਖਾਂ ਦੇ ਕਦੇ ਹੋਈ ਨਹੀਂ। ਨੀਤਿਆਰ ਦਾ ਘਰ ਇੱਥੇ ਸਾਹਮਣੇ ਹੀ ਆ, ਕੀ ਕਹਿਣਾ ਚਾਹੋਗੇ? ਬਾਈ ਇੱਥੇ ਹੀ ਕੁੱਟ ਪਈ ਆ ਅਧਿਆਪਕਾਂ ਦੇ, ਕੀ ਕਹਿਣਾ ਚਾਹੁੰਦਾ? ਇੱਥੇ ਇਹਦੇ ਨਾਲ ਦੁਕਾਨਾਂ ਨੇ ਪਰਚੂਨ ਦੀਆਂ, ਉੱਥੇ ਹੀ ਚਿੱਟਾ ਮਿਲਦਾ, ਕਿਤੇ ਦੂਰ ਜਾਣ ਦੀ ਲੋੜ ਨਹੀਂ, ਨਸ਼ਾ ਇੱਥੋਂ ਹੀ ਮਿਲਦਾ। ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ? ਅੱਜ ਜਿਹੜਾ ਇਹ ਕਾਫਲਾ ਲੰਬਾ ਅੱਗੇ ਨੂੰ ਵਧ ਰਿਹਾ, ਚੱਲ ਰਹੇ ਹੋ। 120% ਸਰਦਾਰ ਸਿਮਰਜੀਤ ਮਾਨ ਸਾਹਿਬ ਦੀ ਜਿੱਤ ਪ੍ਰਾਪਤ ਹੈ ਜੀ। ਗਰਾਊਂਡ ਪੱਧਰ ਦੇ ਲੋਕ ਨੇ ਜਿਹੜੇ, ਉਹਨਾਂ ਨੇ ਮਨ ਬਣਾ ਲਿਆ ਵੀ ਸਰਦਾਰ ਮਾਨ ਤੋਂ ਬਿਨਾਂ ਅਸੀਂ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ, ਕਿਉਂਕਿ ਜਿਹੜੀਆਂ 70 ਸਾਲ ਤੋਂ ਪਹਿਲਾਂ ਵੀ ਲੋਕ ਅੱਕੇ ਪਏ ਨੇ, ਜਿਹੜੇ ਨਵੀਂ ਆਈ ਸੀਗੇ ਇਹਦਾ 2 ਸਾਲ ਤੋਂ ਇੰਨਾ ਅੱਕ ਗਏ, ਉਹਨਾਂ 70 ਸਾਲ ਤੋਂ ਨਹੀਂ ਅੱਕੇ। ਬਿਲਕੁਲ, ਤਾਂ ਅਸੀਂ ਕੱਲੀ ਕੱਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕੱਲੇ ਕੱਲੇ। ਤਾਂ ਇਹ ਤਸਵੀਰਾਂ ਨੇ, ਇਹ ਤਸਵੀਰਾਂ ਨੇ, ਤਾਂ ਅਸੀਂ ਤੁਹਾਡੇ ਨਾਲ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤਾਂ ਸਰਦਾਰ ਸਿਮਰਜੀਤ ਸਿੰਘ ਮਾਨ ਤੁਹਾਨੂੰ ਦੇਖ ਰਹੇ ਹੋਣੇ ਆ, ਮੁੱਛਾਂ ਨੂੰ ਤਾ ਦਿੰਦੇ। ਤਾਂ ਇੱਥੇ ਸਨਮਾਨ ਤਾਂ ਜਿਹੜਾ ਉਹ ਵੀ ਕੀਤਾ ਜਾਣਾ ਇਹਨਾਂ ਦਾ, ਪਿੱਛੇ ਤੋਂ ਜਿਹੜਾ ਕਿ ਸਨਮਾਨ ਤਾਂ ਉਹ ਕਰ ਰਹੇ ਨੇ ਲੋਕ। ਤਾਂ ਅਸੀਂ ਲਗਾਤਾਰ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਿਸੇ ਦੀ ਵੋਟ ਨਹੀਂ ਸੁਣੋਗੇ, ਕਿਸੇ ਦਾ ਮਾਨ ਸਾਹਿਬ, ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜਾ ਕਿ ਸਵਾਗਤ ਕੀਤਾ ਜਾ ਰਿਹਾ ਸਰਦਾਰ ਸਿਮਰਜੀਤ ਸਿੰਘ ਮਾਨ ਦਾ। ਮਾਨ ਸਾਹਿਬ, ਅੱਜ ਵੱਡੇ ਕਾਫਲੇ ਦੇ ਨਾਲ ਫੇਰ ਚੱਲੇ ਹੋ, ਫੇਰ ਅੱਜ ਮੁੱਛਾਂ ਨੂੰ ਤਾ ਦਿੱਤਾ। ਤੁਹਾਡੀ ਮੁੱਛ ਮੇਥੋਂ ਬਹੁਤ ਵੱਡੀ ਹੈ ਸਰ ਜੀ। ਕਿਵੇਂ ਦਾ ਕੀ ਲੱਗਦਾ ਆ ਮਾਹੌਲ, ਕੀ ਕਹਿੰਦਾ? ਦੇਖੋ, ਮੇਰੇ ਸ਼ਹਿਰ ਹਰੇ ਭਰੇ ਹੋਣੇ ਚਾਹੀਦੇ ਹੈ। ਨਵਾਂ ਹਸਪੀਟਲ ਆ ਰਿਹਾ 56 ਕਰੋੜ ਦਾ, ਜਿਹਦੇ ਨਾਲ ਸਾਰੇ ਰਾਜਸਥਾਨ, ਹਰਿਆਣੇ, ਹਿਮਾਚਲ, ਮਾਝੇ ਦੇ, JNK ਦੇ ਸਾਰੇ ਮਰੀਜ਼ ਇੱਥੇ ਆਉਣਗੇ। ਇੱਥੇ ਹੋਟਲ ਬਣਨੇ ਹੈ, ਵੱਡਾ ਸ਼ਹਿਰ, ਦੁਕਾਨਾਂ ਹੋ ਜਾਣੀਆਂ, ਟ੍ਰੇਡ ਦਾ ਸੈਂਟਰ ਬਣ ਜਾਣਾ, ਤੇ ਕਿਸੇ ਦੇ ਉੱਤੇ ਇਨਕਮ ਟੈਕਸ ED ਦੀ ਰੇਟ ਨਹੀਂ ਮੈਂ ਵੱਜਣ ਦੇਣੀ। ਇਸ ਵਾਰ ਨੌਜਵਾਨੀ ਦਾ ਬੜਾ ਹੜਾ, ਕਹਿੰਦੇ ਸਰਦਾਰ ਸਾਹਿਬ ਨੂੰ ਹੀ ਜਿਤਾਉਣਾ, ਜਿੱਥੋਂ ਵੀ ਜਿਤਾਉਣਾ ਹੈਗਾ। ਬਹੁਤ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹੈ। ਮੰਤਰੀ ਸਾਹਿਬ ਦੇ ਘਰ ਮੂਹਰ ਦੀ ਲੰਘ ਰਹੇ ਹੋ, ਮੀਤ ਹਿਆਰ ਦੇ ਘਰ ਮੂਹਰ ਦੀ ਲੰਘ ਰਹੇ ਹੋ। ਇੱਧਰ ਸਾਹਮਣੇ ਮੀਤ ਹਿਆਰ ਦਾ ਘਰ ਆ ਜੀ। ਮੈਂ ਕਿਸੇ ਦੇ ਖਿਲਾਫ ਨਹੀਂ ਗੱਲ ਕਰਦਾ ਹੁੰਦਾ, ਬੜੀ ਚੰਗਾ ਹੈ, ਆਪਣਾ ਕੰਮ ਕਰੇ, ਲੋਕਾਂ ਦਾ ਸਵਾਰੇ, ਲੋਕਾਂ ਦੀ ਇਮਦਾਦ ਕਰੇ,
ਪਰ ਮੇਰੇ ਖਿਲਾਫ ਸ਼ਿਕਾਇਤਾਂ ਨਾ ਕਰਿਆ ਕਰੇ। ਇਸ ਵਾਰ ਦੀ ਆਬੋ ਹਵਾ ਬਦਲ ਚੁੱਕੀ ਆ, ਪੰਜਾਬ ਕਹਿੰਦੇ ਪੰਥ ਦੀ ਲੜਾਈ ਲੜ ਰਿਹਾ। ਹਾਂ ਬਿਲਕੁਲ ਪੰਥ ਚੱਲ ਰਿਹਾ ਹੁਣ। ਖੰਡੂਰ ਸਾਹਿਬ ਵਾਲੀ ਸੀਟ ਨੂੰ ਲੈ ਕੇ ਕੀ ਕਹੋਗੇ? ਉਹ ਤਾਂ ਆਪਾਂ ਜਿੱਤਾਂਗੇ। ਹਾਂ ਬਹੁਤ ਬਹੁਤ ਸ਼ੁਕਰੀਆ। ਤਾਂ ਅਸੀਂ ਇਸ ਵਕਤ ਸਰਦਾਰ ਸਾਹਿਬ ਦੇ ਨਾਲ ਜਿਹੜੀ ਕਿ ਗੱਲਬਾਤ ਸੀ ਉਹ ਕਰ ਰਹੇ ਸੀ, ਤਾਂ ਲਗਾਤਾਰ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਪਿੱਛੇ ਲੰਬਾ ਕਾਫਲਾ ਜਿਹੜਾ ਕਿ ਰੋਡ ਸ਼ੋਅ ਦਾ ਕਾਫਲਾ ਚੱਲ ਰਿਹਾ ਹੈਗਾ, ਜਿੱਥੇ ਨੌਜਵਾਨ ਨੇ ਉਹਨਾਂ ਦੇ ਵਿੱਚੋਂ ਉਹਨਾਂ ਦੇ ਵੱਲੋਂ ਭਰਮਾ ਜਿਹੜਾ ਕਿ ਹੰਗਾਰਾ ਮਿਲ ਰਿਹਾ ਸਰਦਾਰ ਸਾਹਿਬ ਨੂੰ। ਤਾਂ ਲਗਾਤਾਰ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤਾਂ ਇਹ ਜਿਹੜੇ ਜਕਾਰੇ, ਇਹ ਜਿਹੜੇ ਨਾਰੇ ਲੱਗ ਰਹੇ ਨੇ, ਆਪਾਂ ਇਹ ਗੱਡੀ 'ਚ ਚੜ੍ਹ ਜਾਈਏ ਨਾ, ਕਾਫਲਾ ਦਿਖਾ ਦਈਏ ਸਾਰਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਨੇ ਜਿਹੜੀਆਂ ਉਹ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਜਿਹੜੇ ਕਿ ਕਾਫਲੇ ਨੇ ਉਹ ਅੱਗੇ ਵਧ ਰਹੇ ਨੇ, ਅੱਗੇ ਵੱਲ ਜਾਂਦੇ ਕਾਫਲਿਆਂ ਦੀਆਂ ਤਸਵੀਰਾਂ ਨੇ। ਤਾਂ ਇਹਨਾਂ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਬਹੁਤ ਕੁਝ ਸਾਂਝਾ ਕਰਨਾ। ਅੱਜ ਜੋ ਭਰਮਾ ਹੰਗਾਰਾ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਮਿਲ ਰਿਹਾ ਹੈ, ਉਸ ਹੰਗਾਰੇ ਦੇ ਤਹਿਤ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਥੋੜੀ ਸਾਈਡ ਤੇ ਕਰ ਲੈ ਗੱਡੀ, ਕਹਿੰਦੇ ਇਧਰੋਂ ਬਾਈ ਥੱਲੇ ਵੀ ਲਾਈਵ ਚੱਲੀ ਜਾਂਦਾ। ਤਾਂ ਲਗਾਤਾਰ ਇਹ ਕਾਫਲਾ ਅੱਗੇ ਵੱਲ ਵਧਦਾ ਨਜ਼ਰ ਆ ਰਿਹਾ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਚਲੋ ਜੀ ਚਲੋ। ਕਹਿੰਦੇ ਮਾਨ ਸਾਹਿਬ ਕਹਿੰਦੇ ਗਰਮੀ ਬਹੁਤ ਆ, ਕਹਿੰਦੇ ਗਰਮੀ ਦੇ ਵਿੱਚ ਕਿੱਦਾਂ ਦਾ ਰੂਟ ਪਲਾਨ ਰਹਿੰਦੇ ਨੇ ਤੁਹਾਡੇ? ਇਹ ਜਿਹੜੀ ਲੂ ਹੈ ਨਾ, ਇਹ ਬੰਦੇ ਨੂੰ ਤਕੜਾ ਕਰ ਦਿੰਦੀ ਹੈ ਜੀ, ਤੇ ਸਾਡਾ ਪਰਿਵਾਰ ਭਾੜ ਜਾਂਦਾ ਹੁੰਦਾ ਗਰਮੀਆਂ 'ਚ, ਪਰ ਮਈ ਜੂਨ ਦੀ ਲੂ ਨੂੰ ਹੰਢਾ ਕੇ ਜਾਂਦਾ। ਇਹ ਮੈਨੂੰ ਤਕੜਾ ਕਰ ਰਹੀ ਹੈ ਲੂ। ਅੱਜ ਮੁਕਾਬਲਾ ਕਿਸ ਨਾਲ ਮੰਨਦੇ ਹੋ? ਜਿਹੜਾ ਕਾਫਲੇ ਨੂੰ ਦੇਖ ਕੇ ਹੌਸਲਾ ਹੋਇਆ, ਕਹਿੰਦੇ 5 ਸਾਲ ਉਮਰ ਵਧ ਜਾਂਦੀ ਹੈ ਸਾਹਿਬ ਦੀ, ਜਦੋਂ ਨੌਜਵਾਨਾਂ ਦੇ ਹੜ ਨੂੰ ਦੇਖਦੇ ਹੋ? ਮੈਂ ਨਹੀਂ ਵਧਾਉਣਾ ਚਾਹੁੰਦਾ। ਜਿਹੜਾ ਸ਼ੇਰ ਹੁੰਦਾ ਉਹ ਮਰ ਜਾਂਦਾ ਪਰ ਉਹ ਬੁੱਢਾ ਨਹੀਂ ਹੁੰਦਾ। ਬਿਲਕੁਲ। ਤਾਂ ਅਸੀਂ ਲਗਾਤਾਰ ਇਹ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਥੱਲੇ ਆ ਜਾ। ਤਾਂ ਤੁਸੀਂ ਦੇਖੋ ਕਿ ਜਿਹੜਾ ਇਹ ਹਾੜਾ ਨੌਜਵਾਨਾਂ ਦਾ ਇਹ ਆਇਆ ਹੋਇਆ ਇੱਥੇ। ਤਾਂ ਲਗਾਤਾਰ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਨੌਜਵਾਨ ਨੇ, ਜੋ ਸੰਗਤ ਆ ਉਹ ਸਵਾਗਤ ਕਰ ਰਹੀ ਆ। ਗਗਨ ਲਗਾਤਾਰ ਨਾਲੋਂ ਕਿਵੇਂ ਦਾ ਮਾਹੌਲ ਆ, ਕੀ ਰਿਸਪੌਂਸ ਆ ਲੋਕਾਂ ਦਾ? ਬਿਲਕੁਲ। ਸੋ ਜਿਸ ਤਰ੍ਹਾਂ ਦੇ ਨਾਲ ਆਪਾਂ ਐਜ਼ ਏ ਮੀਡੀਆ ਇਸ ਸਾਰੇ ਚੀਜ਼ ਨੂੰ ਦੇਖ ਰਹੇ ਹਾਂ, ਤੇ ਜ਼ਰੂਰ ਹੈ ਕਿ 3 ਸੀਟਾਂ ਦੇ ਸਮੀਕਰਨ ਬਦਲੇ ਨੇ। ਬੇਸ਼ੱਕ ਉਹ ਖਡੂਰ ਸਾਹਿਬ ਹੋਵੇ, ਸੰਗਰੂਰ ਹੋਵੇ ਜਾਂ ਫਰੀਦਕੋਟ ਸੀਟ ਦੀ ਗੱਲ ਕਰੀਏ, 3 ਸੀਟਾਂ ਦੇ ਸਮੀਕਰਨ ਪਿਛਲੇ ਕੁਝ ਦਿਨਾਂ 'ਚ ਬਦਲੇ ਨੇ। ਹਾਲਾਂਕਿ ਸੰਗਰੂਰ ਦਾ ਪਹਿਲਾਂ ਹੀ ਕਿਹਾ ਜਾ ਰਿਹਾ ਸੀ ਕਿ ਸੰਗਰੂਰ ਦੇ ਸਮੀਕਰਨ ਸਰਕਾਰ ਦੇ ਖਿਲਾਫ ਜਾ ਸਕਦੇ ਨੇ। ਸੋ ਬੀਤੇ ਦਿਨ ਇੱਕ ਸਰਵੇ ਵੀ ਜਿਹੜਾ ਉਹ ਆਇਆ ਹੈ, ਉਸ ਸਰਵੇ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਸੰਗਰੂਰ ਸੀਟ ਹੈ ਸਰਕਾਰ ਲਈ ਜਿੱਤਣੀ ਬਹੁਤ ਔਖੀ ਹੋ ਚੁੱਕੀ ਹੈ। ਸੋ ਉਹ ਚੀਜ਼ ਮੈਨੂੰ ਲੱਗਦਾ ਕਿ ਅੱਜ ਆਪਾਂ ਇਸ ਕਾਫਲੇ ਤੋਂ ਮਹਿਸੂਸ ਕਰ ਸਕਦੇ ਹਾਂ। ਸਰਕਾਰ ਕਹਿੰਦੀ ਕਿ ਸਾਡੀ ਰਾਜਧਾਨੀ ਆ, ਸਾਡਾ ਕਿਲ੍ਹਾ ਹੈਗਾ, ਕਹਿੰਦੇ ਅਸੀਂ ਮੁੜ ਤੋਂ ਸਰਜੀਤ ਕੀਤਾ ਕਿਲ੍ਹਾ। ਕਹਿੰਦੇ 3 ਮਹੀਨਿਆਂ ਦੇ ਵਿੱਚ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਿਆ ਕੀ ਕੰਮ ਹੋਏ ਨੇ। ਪਰ ਇੱਥੇ ਇਹ ਵੀ ਆ ਕਿ ਜਦੋਂ ਤੁਸੀਂ
ਕਿਸੇ ਹਲਕੇ ਦੇ ਵਿੱਚ ਕੰਮ ਕਰ ਰਹੇ ਹੋਵੋ, ਜਦੋਂ ਕਿਸੇ ਹਲਕੇ 'ਚ ਵਿਚਰ ਰਹੇ ਹੋਵੋ, ਤੁਹਾਨੂੰ ਉੱਥੋਂ ਮੰਤਰੀ ਉਤਾਰਨਾ ਪੈ ਜਾਵੇ ਤਾਂ ਇੱਥੋਂ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਇੱਕ ਮੌਜੂਦਾ ਮੰਤਰੀ ਤੁਸੀਂ ਮੈਦਾਨ ਦੇ ਵਿੱਚ ਉਤਾਰ ਰਹੇ ਹੋ। ਇੱਥੋਂ ਇਹ ਸਾਫ਼ ਹੈ ਕਿ ਤੁਹਾਨੂੰ ਮੁਕਾਬਲਾ ਫਸਵਾ ਨਜ਼ਰ ਆ ਰਿਹਾ। ਨਹੀਂ ਤਾਂ ਤੁਸੀਂ ਪਿਛਲੀ ਵਾਰ ਜਿਵੇਂ ਗੁਰਮੇਲ ਘਰਾਚੋ ਹੋਣਾ ਨੂੰ ਉਤਾਰਿਆ ਗਿਆ, ਉਸ ਤਰ੍ਹਾਂ ਦੇ ਨਾਲ ਤੁਸੀਂ ਕੋਈ ਕੈਂਡੀਡੇਟ ਦੇ ਸਕਦੇ ਸੀ। ਜਦੋਂ ਤੁਹਾਨੂੰ ਪਤਾ ਹੈ ਕਿ ਮੁਕਾਬਲਾ ਫਸਵਾ ਹੈ ਤਾਂ ਤੁਸੀਂ ਇਸ ਤਰ੍ਹਾਂ ਦੇ ਨਾਲ ਕੋਈ ਵੱਡਾ ਚਿਹਰਾ ਜਿਹੜਾ ਤਾਰਨ ਦੀ ਕੋਸ਼ਿਸ਼ ਜ਼ਰੂਰ ਕਰੋਗੇ। ਸੋ ਉਸੇ ਤਰਜ਼ ਦੇ ਉੱਤੇ ਮੰਨ ਸਕਦੇ ਹਾਂ ਕਿ ਇੱਥੇ ਮੁਕਾਬਲਾ ਸਰਕਾਰ ਵੀ ਕਿਤੇ ਨਾ ਕਿਤੇ ਮੰਨ ਚੁੱਕੀ ਹੈ ਕਿ ਮੁਕਾਬਲਾ ਫਸਵਾ ਹੋ ਚੁੱਕਿਆ। ਜੀ ਬਿਲਕੁਲ। ਤਾਂ ਇਹ ਤਸਵੀਰਾਂ ਸਾਡੇ ਨਾਲ ਸਾਡੇ ਸਹਿਯੋਗੀ ਪੱਤਰਕਾਰ ਸੀਗੇ ਜਿਹੜੇ ਲਗਾਤਾਰ ਇਸ ਮੁਹਿੰਮ ਨੂੰ ਕਵਰ ਕਰ ਰਹੇ ਨੇ, ਇਸ ਕਾਫਲੇ ਨੂੰ ਕਵਰ ਕਰ ਰਹੇ ਨੇ, ਇਹਨਾਂ ਲੋਕਾਂ ਨੂੰ ਕਵਰ ਕਰ ਰਹੇ ਨੇ। ਤਾਂ ਲਗਾਤਾਰ ਇਹ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅਸੀਂ ਹਰ ਇੱਕ ਤੋਂ ਪੁੱਛਾਂਗੇ, ਹਰ ਇੱਕ ਤੋਂ ਪੁੱਛਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਦੀ ਆਬੋ ਹਵਾ ਕੀ ਕਹਿੰਦੀ ਆ, ਕਿਉਂਕਿ ਖਾਸ ਕਰਕੇ ਆ ਦੇਖੋ ਇਹ ਜਨੂਨ ਆ, ਇਹ ਲੋਕਾਂ ਦਾ ਜਨੂਨ ਆ। ਅਸੀਂ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਕਿ ਦਿਖਾ ਰਹੇ ਹਾਂ। ਜਿਸ ਤਰ੍ਹਾਂ 2022 ਦੇ ਵਿੱਚ ਇੱਕ ਹਵਾ ਚੱਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਬਦਲਾਅ ਚੱਲਿਆ, ਤਾਂ ਉਸੇ ਤਰ੍ਹਾਂ ਹੀ ਇਸ ਆਧਾਰ ਤੇ ਇਸ ਵਾਰ ਪੰਥਕ ਹਲਕਿਆਂ ਦੇ ਵਿੱਚ ਚਰਚਾ ਗਈ ਕਿ ਅਸੀਂ ਉਹਨਾਂ ਲੋਕਾਂ ਨੂੰ ਜਿਤਾਵਾਂਗੇ ਜਿਹੜੇ ਲੋਕ ਹਮੇਸ਼ਾ ਹੀ ਪੰਥ ਦੀ ਗੱਲ ਕਰਦੇ ਨੇ, ਹਮੇਸ਼ਾ ਹੀ ਪੰਜਾਬ ਦੀ ਗੱਲ ਕਰਦੇ ਨੇ। ਤਾਂ ਇਸ ਵਾਰ ਦੀ ਜਿਹੜੀ ਇਹ ਸੀਟ ਆ, ਅਸੀਂ ਤੁਹਾਨੂੰ ਸੰਗਰੂਰ ਹਲਕੇ ਤੋਂ ਜਿਹੜੀਆਂ ਕਿ ਇਹ ਦਿਖਾ ਰਹੇ ਹਾਂ ਤਸਵੀਰਾਂ, ਜਿਹੜੀਆਂ ਤਸਵੀਰਾਂ ਦੇ ਜ਼ਰੀਏ ਬਹੁਤ ਕੁਝ ਜਿਹੜਾ ਕਿ ਅੱਗੇ ਹੋਰ ਵੀ ਸਾਂਝਾ ਕਰਾਂਗੇ। ਕਿਉਂਕਿ ਅੱਜ ਦੀ ਗੱਲ ਕਰ ਲਈਏ ਤਾਂ ਅੱਜ ਇਸ ਹਲਕੇ ਦੇ ਵਿੱਚ 2 ਮੁੱਖ ਮੰਤਰੀਆਂ ਨੇ ਪ੍ਰੋਗਰਾਮ ਰੱਖਿਆ ਹੋਇਆ ਹੈਗਾ। ਇਸ ਹਲਕੇ ਦੇ ਵਿੱਚ 2 ਰੋਡ ਸ਼ੋਅ ਹੋਰ ਵੀ ਨੇ, ਪਰ ਅੱਜ ਦਾ ਜੋ ਰੋਡ ਸ਼ੋਅ ਆ ਅਸੀਂ ਤੁਹਾਡੇ ਨਾਲ ਹੁਣ ਇਸ ਵਕਤ ਦਾ ਕਵਰ ਕਰ ਰਹੇ ਹਾਂ। ਇਹ ਕਿਹੜਾ ਰੋਡ ਸ਼ੋਅ ਆ? ਇਹ ਸਰਦਾਰ ਸਿਮਰਜੀਤ ਸਿੰਘ ਮਾਨ ਹੋਰਾਂ ਦੇ ਹੱਕ ਦੇ ਵਿੱਚ ਇੱਕ ਵੱਡਾ ਜਿਹੜਾ ਕਿ ਕਾਫਲਾ ਉਹ ਚੱਲ ਰਿਹਾ, ਅੱਗੇ ਵਧ ਰਹੇ ਨੇ ਲੋਕ, ਤੇ ਵੱਡਾ ਕਾਫਲਾ ਜਿਹੜਾ ਅੱਗੇ ਵੱਲ ਨੂੰ ਵੱਧਦਾ ਨਜ਼ਰ ਆ ਰਿਹਾ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਦਾ ਜੋ ਉਤਸ਼ਾਹ ਹੈਗਾ ਮਿਲ ਰਿਹਾ ਹੈਗਾ, ਕਿਵੇਂ ਜਿਹੜੇ ਕਿ ਲੋਕ ਨੇ ਦੁਕਾਨਾਂ ਤੋਂ ਬਾਹਰ ਨਿਕਲ ਕੇ ਲੋਕਾਂ ਮਿਲ ਰਹੇ ਨੇ, ਕਿਵੇਂ ਜਿਹੜਾ ਕਿ ਸਵਾਗਤ ਕਰ ਰਹੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਸੰਗਰੂਰ ਤੋਂ ਸਾਂਝੀਆਂ ਕਰ ਰਹੇ ਹਾਂ। ਇੱਧਰਲੇ ਪਾਸੇ ਤਾਂ ਦਿਖਾ ਦੇ ਕਿ ਕਿਵੇਂ ਜਿਹੜੇ ਕਿ ਲੋਕ ਨੇ ਉਹ ਉਤਸ਼ਾਹ ਦੇ ਨਾਲ ਜਿਹੜਾ ਕਿ ਦੇਖਣ ਦੇ ਲਈ ਆ ਰਹੇ ਨੇ ਬਾਹਰ, ਕਿਵੇਂ ਜਿਹੜੇ ਕਿ ਲੋਕ ਨੇ ਉਹ ਵੀਡੀਓ ਬਣਾ ਰਹੇ ਨੇ। ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਿਛਲੇ ਦਿਨਾਂ ਦੇ ਦੌਰਾਨ ਅਸੀਂ ਤੁਹਾਨੂੰ ਜਿਹੜਾ ਇੱਕ ਰੋਡ ਸ਼ੋਅ ਫਰੀਦਕੋਟ ਦਾ ਦਿਖਾਇਆ ਸੀ, ਤੇ ਅੱਜ ਅਸੀਂ ਜਿਹੜਾ ਰੋਡ ਸ਼ੋਅ ਆ ਉਹ ਇੱਥੋਂ ਦਾ ਦਿਖਾਵਾਂਗੇ। ਤਾਂ ਮੁਸਲਿਮ ਭਾਈਚਾਰਾ ਵੀ ਇੱਥੇ ਮੌਜੂਦ ਆ। ਅਸਲਾਮ ਅਲੈਕਮ, ਕਿਵੇਂ ਦਾ ਮਾਹੌਲ ਆ, ਕੀ ਹੈ ਮਾਹੌਲ ਆ ਬਾਈ ਜੀ? ਜਿੱਤ ਪਰ ਪੱਕੀ ਹੋਊਗੀ ਜੀ। ਹਾਂ, ਵਧੀਆ ਵੋਟਾਂ ਜਿਤਾਵਾਂਗੇ ਮਾਨ ਸਾਹਿਬ ਨੂੰ। ਮਰੇਲਕੋਟਲੇ ਤੋਂ ਅਪੀਲ ਕਰਦੇ ਆ ਕਿ ਵੱਧ ਤੋਂ ਵੱਧ ਵੋਟਾਂ ਪਾਓ ਮਾਨ ਸਾਹਿਬ ਨੂੰ ਜੀ। ਹਮੇਸ਼ਾ ਹੀ ਜਿਹੜੀ ਕਿ ਗੱਲ ਰੱਖਦੇ ਆਏ ਨੇ ਮਾਨ ਸਾਹਿਬ, ਮੁਸਲਿਮ ਚਾਹੇ ਦੀ ਬਿਲਕਿਸ ਬਾਨੋ ਦੀ ਗੱਲ ਕਰ ਲਈਏ, ਚਾਹੇ ਦੀ ਬਾਬਰੀ ਮਸਜਿਦ ਦੀ ਗੱਲ ਕਰ ਲਈਏ, ਹਮੇਸ਼ਾ ਹੀ ਗੱਲ ਕਰਦੇ ਆਏ ਨੇ। ਉਹ ਚੀਜ਼ਾਂ ਦਾ ਫੈਕਟ ਪਊ ਪੂਰਾ? ਹਾਂ, ਪੂਰਾ ਪਊਗਾ ਜੀ। ਇਹਨਾਂ ਤੋਂ ਬਿਨਾਂ ਕਿਸੇ ਨੇ ਗੱਲ ਕੋਈ ਨਹੀਂ ਕੀਤੀ ਸਾਡੀ ਜੀ। ਘੱਟ ਗਿਣਤੀਆਂ ਦੇ ਜੋ ਲੀਡਰ ਨੇਗੇ ਸਾਡੇ, ਇਹੀ ਲੀਡਰ ਨੇਗੇ, ਇਹਨਾਂ ਤੋਂ ਕੋਈ ਬਿਨਾਂ ਲੀਡਰ ਨਹੀਂ ਹੈਗਾ ਸਾਡਾ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਹਮੇਸ਼ਾ ਹੀ ਜਿਹੜੀਆਂ ਕਿ ਸਾਂਝੀਆਂ ਕਰਦੇ ਰਹਿੰਦੇ ਹਾਂ। ਪਿੱਛੇ ਤੋਂ ਇੱਕ ਵੱਡਾ ਕਾਫਲਾ ਵੀ ਦਿਖਾਵਾਂਗੇ, ਜਿਵੇਂ ਇਹ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਕਿ ਇਹ ਇੱਥੇ ਅੱਜ ਸਵਾਗਤ ਕੀਤਾ ਜਾ ਰਿਹਾ, ਕਿਸ ਤਰ੍ਹਾਂ ਜਿਹੜੇ ਕਿ ਲੋਕ ਨੇ ਉਹ ਮਿਲ ਰਹੇ ਨੇ। ਮੌਜੂਦਾ MP ਵੀ ਨੇ ਇੱਥੋਂ ਦੇ, ਪਰ ਉਸੇ ਤਰ੍ਹਾਂ ਹੀ ਜਿਹੜਾ ਅਸੀਂ ਤੁਹਾਡੇ ਨਾਲ ਇਹ ਦੇਖੋ ਲੰਬਾ ਕਾਫਲਾ ਜਿਹੜਾ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਿੱਛੇ ਤੱਕ ਜਿਹੜੀ ਕਿ ਝਾਤ ਕੈਮਰੇ ਦੀ ਜਾਂਦੀ ਆ, ਤਾਂ ਉੱਥੋਂ ਤੱਕ ਦੇ ਕਾਫਲੇ ਨੇ ਜਿਹੜੇ ਕਿ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਉੱਥੋਂ ਤੱਕ ਦੇ ਕਾਫਲੇ ਨੇ। ਹਾਂਜੀ ਨਿਰਭਉ ਜੀ। ਬਈ ਅੱਜ ਮੌਕਾ ਪੰਥ ਦੇ ਉਸ ਜਰਨੈਲ ਦਾ ਸਾਥ ਦੇਣ ਦਾ ਜਿਹਨੇ ਕਦੇ ਕੌਮ ਨੂੰ ਪਿੱਠ ਨਹੀਂ ਦਿਖਾਈ। ਸੰਗਰੂਰ ਦੇ ਲੋਕਾਂ ਨੇ ਪਹਿਲਾਂ ਵੀ ਮਾਣ ਰੱਖਿਆ ਤੇ ਹੁਣ ਵੀ ਮਾਨ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਣ। ਆ ਕਾਫਲਾ ਦੱਸਦਾ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸੰਗਰੂਰ ਸੀਟ ਜਿੱਤ ਰਹੇ ਨੇ ਬਹੁਤ ਵੱਡੇ ਮਾਰਜਨ ਨਾਲ। ਜੀ ਬਿਲਕੁਲ। ਹਾਂਜੀ, ਤੁਸੀਂ ਕੁਝ ਕਹਿਣਾ? ਹਾਂਜੀ, ਅਸੀਂ ਗਾਣਾ ਗਾਉਣਾ ਜੀ। ਹਾਂ, ਚਲੋ ਜੀ, ਇੱਕ ਮਿੰਟ ਮਾੜਾ ਜਿਹਾ ਮੈਂ ਭੁੱਲ ਗਿਆ। ਬਿਲਕੁਲ। ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਵੇਂ ਬਾਈ ਆਏ ਨੇ ਸਾਡੇ ਕੋਲ, ਕਹਿੰਦੇ ਅਸੀਂ ਵੀ ਕੁਝ ਬੋਲਣਾ ਚਾਹੁੰਦੇ ਹਾਂ, ਤਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਇਆ ਕੁਝ ਯਾਦ? ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਓਏ ਉੱਠ ਕੇ ਸਵੇਰੇ ਗੱਲ ਤੋਰ ਲਈ, ਸਾਮੀ ਦਾਰੂ ਪੀਤੀ ਦੀ ਦੇਸ ਵੇਚਣ ਨੂੰ। ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਓਏ ਫੂਨਾਂ ਉੱਤੇ ਧਿਆਨ ਯੂਥ ਦਾ ਰੱਖਦੇ ਬਿੜਕ ਪ੍ਰੀਤੀ ਦੀ। ਦੇਸ ਵੇਚਣ ਨੂੰ ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ।
ਓਏ ਕਰਜੇ ਥੱਲੇ ਦੱਬਿਆ ਜੱਟ ਹੋਏ ਕੌਡੀ ਵੀ ਨਹੀਂ ਬਚਦੀ ਪ੍ਰੈਸ ਨੇ ਹੀਰੋ ਬਣਾ ਤੇ ਮੁਜਰਮ ਕੋਈ ਖਬਰ ਨਾ ਲਾਉਂਦਾ ਜੱਟ ਦੀ ਟੈਨਸ਼ਨ ਦੇ ਵਿੱਚ ਹਰ ਇੱਕ ਬੰਦਾ ਛੇੜ ਕੋਈ ਗੱਲ ਜੱਗ ਬੀਤੀ ਦੀ ਦੇਸ਼ ਵੇਚਣ ਨੂੰ ਹੋਏ ਫਿਰਨ ਲਟੇਰੇ ਗੱਲ ਛੇੜ ਕੋਈ ਰਾਜਨੀਤੀ ਦੀ। ਲਓ ਜੀ ਤਾਂ ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਆਪੋ ਆਪਣੇ ਅੰਦਾਜ਼ ਦੇ ਵਿੱਚ। ਜਿਹੜੇ ਲੋਕ ਨੇ ਉਹ ਸਿਮਰਜੀਤ ਸਿੰਘ ਮਾਨ ਦੀ ਸਪੋਰਟ ਕਰ ਰਹੇ ਨੇ। ਕਿਸੇ ਪਾਰਟੀ ਨਾਲ ਸੰਬੰਧਿਤ ਹੋ ਜਾਂ ਵੈਸੇ ਹੀ ਕਾਫਲੇ 'ਚ ਜਾ ਰਹੇ ਹੋ? ਕਾਫਲੇ ਜਾ ਰਹੇ ਕਾਫਲੇ 'ਚ ਜਾ ਰਹੇ ਹੋ? ਹਾਂਜੀ ਹਾਂਜੀ। ਕੀ ਲੱਗਦਾ ਮਾਹੌਲ ਕੀ ਕਹਿੰਦਾ, ਆਬੋ ਹਵਾ ਕੀ ਕਹਿ ਰਹੀ ਆ? ਵੀ ਮਾਨ ਜਾਊ, ਜਿੱਤ ਜਾਣਾ? ਹਾਂਜੀ। ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਜਿਹੜੀਆਂ ਕਿ ਸਾਂਝੀਆਂ ਕਰ ਰਹੇ ਹਾਂ। ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਅੱਗੇ ਚੱਲ ਕੇ ਹੋਰ ਤਸਵੀਰਾਂ ਜਿਹੜੀਆਂ ਕਿ ਉਹ ਵੀ ਸਾਂਝੀਆਂ ਕਰਾਂਗੇ। ਫਿਲਹਾਲ ਇਹ ਬਰਨਾਲੇ ਤੋਂ ਜੋ ਰੋਡ ਸ਼ੋਅ ਸ਼ੁਰੂ ਹੋਇਆ ਅੱਗੇ ਪਿੰਡਾਂ ਵਿੱਚ ਦੀ ਹੁੰਦਾ ਹੋਇਆ ਭਦੌੜ ਮਹਿਲ ਕਲਾਂ ਤੱਕ ਜਾਵੇਗਾ ਤੇ ਅਸੀਂ ਨਾਲ ਨਾਲ ਕਵਰੇਜ ਕਰਕੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਪੰਜਾਬ ਦੀ ਆਬੋ ਹਵਾ ਬਦਲਦੀ ਨਜ਼ਰ ਆ ਰਹੀ ਆ ਤੇ ਪੰਜਾਬ ਦੇ ਲੋਕ ਇਸ ਵਾਰ ਪੰਥਕ ਧਿਰਾਂ ਨੂੰ ਅੱਗੇ ਕਰਨਾ ਚਾਹੁੰਦੇ ਨੇ। ਤਾਂ ਅਸੀਂ ਤੁਹਾਡੇ ਨਾਲ ਇਹ ਤਸਵੀਰਾਂ ਜਿਹੜੀਆਂ ਕਿ ਉਹ ਸਾਂਝੀਆਂ ਕਰ ਰਹੇ ਹਾਂ। ਹਲਕਾ ਸੰਗਰੂਰ ਦੀਆਂ ਨੇ। ਲੋਕ ਸਭਾ ਹਲਕਾ ਸੰਗਰੂਰ ਪੈ ਜਾਂਦਾ, ਪਰ ਜਿੱਥੇ ਅਸੀਂ ਖੜੇ ਹਾਂ ਇਸ ਵਕਤ ਵਿਧਾਨ ਸਭਾ ਹਲਕਾ ਬਰਨਾਲਾ ਪੈ ਜਾਂਦਾ, ਜਿੱਥੇ ਕਿ